ਉਹ ਵੀ ਉਹਨਾਂ ਦੇ ਪਾਸ ਜਮ੍ਹਾਂ ਕਰਵਾ ਦਿੱਤੀਆਂ ਜਾਣ। ਜਿਹੜਾ ਕੋਲ ਇਹ ਕਾਪੀ ਨਹੀਂ ਗਈ ਉਹ ਵੀ ਕਿਰਪਾ ਕਰਕੇ ਪ੍ਰਾਪਤ ਕਰ ਲੈਣ। ਵੱਖ-ਵੱਖ ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਪਹੁੰਚ ਚੁੱਕੇ ਹਨ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਇਮਾਨ ਸਿੰਘ ਜੀ ਮਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਗੁਰਨੈਬ ਸਿੰਘ ਜੀ ਰਾਮਪੁਰਾ PAC ਮੈਂਬਰ, ਸਰਦਾਰ ਬਹਾਦਰ ਸਿੰਘ ਜੀ ਪਸੌੜ, ਹਿੰਦ ਸਾਹਿਬ ਹਰਦੇਵ ਸਿੰਘ ਜੀ ਪੱਪੂ ਜੋ ਤੇ ਵੱਖ-ਵੱਖ ਸਰਦਾਰ ਸੰਗਾਰਾ ਸਿੰਘ ਜੀ ਬਡਲਾ ਜ਼ਿਲ੍ਹਾ ਪ੍ਰਧਾਨ ਸ੍ਰੀ ਫਤਿਹਗੜ੍ਹ ਸਾਹਿਬ, ਸਰਦਾਰ ਗੁਰਪ੍ਰੀਤ ਸਿੰਘ ਜੀ ਝਾਂਪਰ ਜ਼ਿਲ੍ਹਾ ਪ੍ਰਧਾਨ ਯੂਥ ਸ੍ਰੀ ਫਤਿਹਗੜ੍ਹ ਸਾਹਿਬ, ਸਰਦਾਰ ਮਨਪ੍ਰੀਤ ਸਿੰਘ ਜੀ ਇੰਚਾਰਜ IT ਸੈੱਲ ਫਤਿਹਗੜ੍ਹ ਸਾਹਿਬ, ਸਰਦਾਰ ਕਸ਼ਮੀਰਾ ਸਿੰਘ ਜੀ ਬਹਾਦਰਗੜ੍ਹ, ਉਹਨਾਂ ਦੇ ਭਰਾਤਾ ਪਹਿਲਵਾਨ ਜੀ ਵੀ ਪਹੁੰਚੇ ਹਨ, ਧੰਨਵਾਦ। ਸਰਦਾਰ ਭੁਪਿੰਦਰ ਸਿੰਘ ਜੀ ਮਹਿਦੂਦਾ ਸੀਨੀਅਰ ਆਗੂ, ਸਰਦਾਰ ਸੁਖਦੇਵ ਸਿੰਘ ਜੀ ਗੱਗੜਵਾਲ, ਸਰਦਾਰ ਅਵਤਾਰ ਸਿੰਘ ਜੀ ਮੋਹਨ ਮਾਜਰਾ, ਸਰਦਾਰ ਹਰਮਲ ਸਿੰਘ ਜੀ ਲਟੌਰ, ਸਰਦਾਰ ਰਜਿੰਦਰ ਸਿੰਘ ਜੀ ਜਵਾਹਰ ਕੇ, ਸਰਦਾਰ ਪਵਨਪ੍ਰੀਤ ਸਿੰਘ ਜੀ ਢੋਲੇਵਾਲ, ਸਰਦਾਰ ਗੁਰਪ੍ਰੀਤ ਸਿੰਘ ਜੀ ਜੋ ਖੂਨਦਾਨ ਕੈਂਪ ਦੀ ਅਗਵਾਈ ਕਰ ਰਹੇ ਹਨ, ਬਹੁਤ-ਬਹੁਤ ਧੰਨਵਾਦ। ਸਰਦਾਰ ਕੁਲਦੀਪ ਸਿੰਘ ਜੀ ਪਹਿਲਵਾਨ, ਭਾਈ ਲਾਡੀ ਜੀ ਜੋ ਸਾਡੇ ਯੂਥ ਆਗੂ ਹਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਮਾਸਟਰ ਕਰਨੈਲ ਸਿੰਘ ਜੀ ਨਾਰੀ ਕੇ ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣੇ ਵੱਡੇ ਕਾਫਲੇ ਦੇ ਨਾਲ ਪੰਡਾਲ ਦੇ ਵਿੱਚ ਸ਼ਾਮਲ ਹੋ ਰਹੇ ਹਨ। ਜੀ ਆਇਆਂ ਨੂੰ, ਧੰਨਵਾਦ। ਸਰਦਾਰ ਦਲਜੀਤ ਸਿੰਘ ਜੀ ਮੀਡੀਆ ਇੰਚਾਰਜ ਫਤਿਹਗੜ੍ਹ ਸਾਹਿਬ, ਆਪਣੇ ਮਰੰਡੇ ਦੀ ਟੀਮ ਖੱਬੇ ਹੱਥ ਬੈਠੀ ਆ, ਬਹੁਤ-ਬਹੁਤ ਭਾਈ ਚਰਨ ਸਿੰਘ ਜੀ, ਸਾਰੇ ਸੱਜਣ ਬੈਠੇ ਹਨ, ਧੰਨਵਾਦ। ਜੀ ਆਇਆਂ ਨੂੰ। ਬੀਬੀ ਤੇਜ ਕੌਰ ਵੱਡਾ ਜੱਥਾ ਲੈ ਕੇ ਆਏ ਹਨ, ਜ਼ਿਲ੍ਹਾ ਰੋਪੜ ਤੋਂ ਪ੍ਰਧਾਨ ਹਨ, ਬਹੁਤ-ਬਹੁਤ ਧੰਨਵਾਦ। ਨਵਦੀਪ ਕੁਮਾਰ ਗੋਪੀ ਜੀ ਜੋ ਵਪਾਰ ਮੰਡਲ ਦੇ ਇੰਚਾਰਜ ਹਨ ਪੰਜਾਬ ਦੇ, ਪਹੁੰਚੇ ਹਨ, ਜੀ ਆਇਆਂ ਨੂੰ। ਸਰਦਾਰ ਬਲਕਾਰ ਸਿੰਘ ਜੀ ਭੁੱਲਰ, ਭਾਈ ਗੋਪਾਲਾ ਜੀ ਜੋ ਅੰਮ੍ਰਿਤਸਰ ਤੋਂ ਚੇਚੇ ਤੌਰ ਤੇ ਪਹੁੰਚੇ ਹਨ, ਸਾਥੀਆਂ ਸਮੇਤ ਧੰਨਵਾਦ। ਸਰਦਾਰ ਗੁਰਪ੍ਰੀਤ ਸਿੰਘ ਜੀ ਦੁਲਮਾ, ਸਰਦਾਰ ਤਰਲੋਚਨ ਸਿੰਘ ਜੀ ਜਲਵੇੜੀ, ਦਰਜਾ ਪਰਦਾਜਾ ਅਹੁਦੇਦਾਰ ਸਾਹਿਬਾਨ ਪਹੁੰਚੇ ਹਨ, ਧੰਨਵਾਦ। ਹੁਣ ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਤਕਰੀਬਨ 2017 ਤੋਂ ਇਸੇ ਦਿਨ ਲੰਗਰਾਂ ਦੀ ਸੇਵਾ ਕਰਦੇ ਹਨ, ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ ਹੈ, ਪਕੌੜਿਆਂ ਦਾ ਲੰਗਰ ਬਾਬਾ ਗੁਰਦਿਆਲ ਸਿੰਘ ਜੀ ਭਿੰਡਰ ਵੱਲੋਂ। ਭਾਈ ਸਤਨਾਮ ਸਿੰਘ ਜੀ ਬਰਕਤਪੁਰ,
ਬੀਬੀ ਮਨਦੀਪ ਕੌਰ ਜੀ ਲੁਧਿਆਣੇ ਤੋਂ ਉਚੇਚੇ ਤੌਰ ਤੇ ਪਹੁੰਚੇ ਹਨ, ਧੰਨਵਾਦ ਜੀ ਆਇਆਂ ਨੂੰ। ਸਰਦਾਰ ਮਲਾਗਰ ਸਿੰਘ ਜੀ ਲੋਹਾਰੀ ਪਹੁੰਚੇ ਹਨ, ਧੰਨਵਾਦ। ਸਰਦਾਰ ਗੁਰਦੀਪ ਸਿੰਘ ਜੀ ਢੁੱਡੀ ਜ਼ਿਲ੍ਹਾ ਪ੍ਰਧਾਨ ਫਰੀਦਕੋਟ, ਮਾਸਟਰ ਜੀ ਸਾਹਿਬਾਨ ਜੋ ਉੱਥੇ ਜਥੇਬੰਦੀ ਦਾ ਜੋ ਸਰਦਾਰ ਅਜੈਬ ਸਿੰਘ ਜੀ ਹਿੰਦੂਪੁਰ ਸਾਥੀਆਂ ਸਮੇਤ ਪਹੁੰਚੇ ਹਨ, ਧੰਨਵਾਦ ਜੀ ਆਇਆਂ ਨੂੰ। ਸਰਦਾਰ ਦਲਜੀਤ ਸਿੰਘ ਜੀ ਬਸੀ ਪਠਾਣਾ ਜੋ ਮੀਡੀਆ ਦਾ ਵੀ ਕੰਮ ਕਰਦੇ ਹਨ, ਪਾਰਟੀ ਦੀ ਵੀ ਸੇਵਾ ਕਰਦੇ ਹਨ। ਕਿਹੜਾ ਚੈਨਲ ਹੈ ਸਾਡਾ? ਤਾਂ ਇਹ ਟੀਵੀ 84। ਸਰਦਾਰ ਜਗਤਾਰ ਸਿੰਘ ਜੀ ਜੱਗਾ ਹੇੜੀਆਂ ਵਾਈਸ ਪ੍ਰਧਾਨ ਖੰਨਾ ਉਚੇਚੇ ਤੌਰ ਤੇ ਪਹੁੰਚੇ ਹਨ, ਧੰਨਵਾਦ ਜੀ ਆਇਆਂ ਨੂੰ। ਸਟੇਜ ਦੇ ਸੱਜੇ ਹੱਥ ਜਦੋਂ ਗੇਟ ਐਂਟਰ ਕਰਨਾ ਹੈ, ਖੂਨਦਾਨ ਕੈਂਪ ਸ਼ੁਰੂ ਹੋ ਚੁੱਕਿਆ ਹੈ। ਸਰਦਾਰ ਗੁਰਪ੍ਰੀਤ ਸਿੰਘ ਜੀ ਉਸ ਕੈਂਪ ਦੀ ਅਗਵਾਈ ਕਰ ਰਹੇ ਹਨ। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਦੁਖੀਆਂ ਦਰਦੀਆਂ ਦੇ ਲਈ ਖੂਨ ਦੀ ਸੇਵਾ ਕਰਨੀ ਹੈ, ਉਹ ਤਕਰੀਬਨ ਉਹ ਪਿਛਲੇ ਪਾਸੇ ਪੰਡਾਲ ਦੇ ਅੰਦਰ ਹੀ ਆਪਣਾ ਖੂਨ ਦੇ ਸਕਦੇ ਹਨ। ਸਰਦਾਰ ਅਮਰੀਕ ਸਿੰਘ ਜੀ ਅਨਾਇਤਪੁਰ ਆਪਣੇ ਪਰਿਵਾਰ ਸਮੇਤ ਪਹੁੰਚੇ ਹਨ, ਧੰਨਵਾਦ ਜੀ ਆਇਆਂ ਨੂੰ। ਸਰਦਾਰ ਸੁਖਦੇਵ ਸਿੰਘ ਜੀ ਕਰਨਾਲ
ਸ਼ਹੀਦ ਭਾਈ ਦੀਪ ਸਿੰਘ ਸਿੱਧੂ ਦੇ ਨਾਲ ਇਹ ਤਿਹਾੜ ਜੇਲ੍ਹ ਦੇ ਵਿੱਚ ਵੀ ਰਹੇ ਹਨ, ਸਟੇਜ ਤੇ ਸੁਜੋਗਤ ਹਨ। ਜੀ ਆਇਆਂ ਨੂੰ ਧੰਨਵਾਦ। ਮੈਂ ਸੰਗਤਾਂ ਨੂੰ ਬੇਨਤੀ ਕਰਦਿਆਂ ਕਿ ਸਟੇਜ ਦੇ ਖੱਬੇ ਹੱਥ ਸਰਦਾਰ ਗੁਰਚਰਨ ਸਿੰਘ ਜੀ ਕੱਟੂ, ਜਨਰਲ ਸੈਕਟਰੀ ਅਕਾਲੀ ਦਲ ਅੰਮ੍ਰਿਤਸਰ, ਉਹ ਜੋ ਭਰਤੀ ਦੀਆਂ ਪਰਚੀਆਂ ਹਨ, ਕਾਪੀਆਂ ਹਨ, ਉਹ ਦੇ ਰਹੇ ਹਨ। ਜਿਨ੍ਹਾਂ ਨੇ ਪਰਚੀਆਂ ਭਰੀਆਂ ਹੋਈਆਂ ਹਨ ਉਹ ਵੀ ਉਹਨਾਂ ਦੇ ਪਾਸ ਜਮ੍ਹਾਂ ਕਰਵਾ ਦਿੱਤੀਆਂ ਜਾਣ। ਸਰਦਾਰ ਛੋਟਾ ਸਿੰਘ ਜੀ ਫਤਿਹਪੁਰ ਜੱਟਾਂ ਉਚੇਚੇ ਤੌਰ ਤੇ ਸੰਗਤਾਂ ਸਮੇਤ ਪਹੁੰਚੇ ਹਨ। ਧੰਨਵਾਦ। ਸਟੇਜ ਜੋ ਬੁਲਾ ਰਹੇ ਨੇ ਲਿਖਾ ਹੀ ਲਾ ਦਿੰਦੇ, ਕੀਰਤਨੀਆਂ ਲਾ ਦਿੰਦੇ। ਆਹ ਹਜੇ ਭਾਜੀ ਆਹ ਵਾਲੇ ਨਾ ਚਲਾਇਓ, ਮੈਨੂੰ ਮਾੜੀ ਜਿਹੀ ਸੈਟਿੰਗ ਕਰ ਲੈਂਦੇ। ਮੈਂ ਕਿਹਾ ਆਹ ਵਾਲੇ ਨਾ ਔਨ ਕਰਿਓ ਹਜੇ। ਇਹਦੇ ਅੱਗੇ ਨਾ ਕੈਮਰਾ ਸਵਿਚ ਤੇ ਇੱਧਰ। ਓਕੇ ਮਤਲਬ ਉਧਰ ਤਾਂ ਨਹੀਂ ਤੁਸੀਂ ਜਾਣਾ, ਇੱਥੋਂ ਜਾਣਾ ਤੇ ਠੀਕ ਠੀਕ ਥੈਂਕ ਯੂ। अच्छा लोकल ही हाँ है पार्टी के मेंबर ही हैं किसान नहीं नहीं टीम संगठन नाम हाँ जी मैंने दसिया नहीं कि किसी ने साढ़ा सगों उधर गुरुद्वारा साहब प्रोग्राम जो लाइव करना वो मैं छड्ड के इधर आया, नहीं तो मैं लेके ले लेंदा। वो यूथ प्रधान अपना कब्बा ना है ना भाई, कब्बा ओ भाई कद्दा गई है। आ जा चलिए दा क्या क्या हो रहा है जी। साउंड की तार मिली हुई है अपन ने कहने एक्सल लगा दिया साउंड की ये लाई है एक्सल लगा दिया। तो बुलारा तो नहीं सरदार जोरा सिंह जी मकारोंपुर, मैंबर लोकल गुरुद्वारा प्रबंधक श्री मकारोंपुर साहब, इकबाल सिंह जी बरीवाल फरीदकोट तो पहुंचे हैं, धन्यवाद। सरदार सज्जू सिंह जी सेके, सरदार गुरमीत सिंह जी पैल, सरदार बलवीर सिंह जी सेवी प्रधान जटपुरा, सरदार करमजीत सिंह जी सरपंच सलार, अमित कुमार मनी जी मीत प्रधान व्यापार बैंक, दीदी ਅਤੇ सौरभ कुमार लुधियाने तो पहुंचे हैं, धन्यवाद। जी आयां नूं। अच्छा चलो दो ही जिले दे देने तुहानूं। बरीवाल साहब माफ करना, सरदार इकबाल सिंह जी बरीवाला, सरदार बलवंत सिंह जी फौजी शहरी प्रधान, बलदेव सिंह जी, राजविंदर सिंह जी, बहादुर सिंह जी, सुखदेव सिंह जी, जोगिंदर सिंह जी, गुरजोत सिंह जी, गुरजीवन सिंह जी, गोरा सिंह 7 ਗੱਡੀਆਂ ਲੈ ਕੇ ਮੁਕਤਸਰ ਸਾਹਿਬ ਦੀ ਧਰਤੀ ਤੋਂ ਪਹੁੰਚੇ ਹਨ, ਧੰਨਵਾਦ। ਸੁਖਦੇਵ ਸਿੰਘ ਸੀਕੇ ਤੋਂ ਸਰਦਾਰ ਪਰਮ ਸਿੰਘ ਜੀ ਸਲਾਰ, ਸੁਰਿੰਦਰ ਸਿੰਘ ਜੀ, ਜਗਜੀਤ ਸਿੰਘ ਜੀ, ਟੇਕ ਸਿੰਘ ਜੀ, ਮਨਜੀਤ ਸਿੰਘ ਜੀ, ਹਰਦੀਪ ਸਿੰਘ ਜੀ ਸਲਾਰ ਤੋਂ ਪਹੁੰਚੇ ਹਨ, ਧੰਨਵਾਦ। ਜੀ ਆਇਆਂ ਨੂੰ।
ਹਾਂਜੀ ਦਲਜੀਤ ਸਿੰਘ ਜੀ ਉਹ ਮੈਨੂੰ ਉਹਨਾਂ ਤੋਂ ਆਊਟਪੁੱਟ ਲੈ ਕੇ ਦਿਓ ਭਾਵੇਂ ਮਿਊਜ਼ਿਕ ਦੀ ਭਾਵੇਂ ਅੱਛਾ ਲੱਗਦਾ ਕੈਮਰੇ ਦੀ ਹਾਂ ਇਹਨਾਂ ਨੇ ਹਾਲ ਤਾਂ ਮੈਂ ਸ਼ੁਰੂ ਨਹੀਂ ਕੀਤਾ ਇਹਨਾਂ ਨੇ ਕੀਤਾ ਮੈਂ ਸਵਿਚ ਇੱਧਰ ਕਰ ਬਈ ਕੀ ਕਰਨਾ ਦੱਸੋ ਮੈਨੂੰ। ਸੰਗਤ ਵੱਲੋਂ ਮੈਂ ਕਹਿ ਰਿਹਾ ਨਾ ਦੋਨੋਂ ਸਹੀ ਹੈ ਜੀ। ਠੀਕ ਹੈ ਜੀ। ਸਰਦਾਰ ਹਰਪਾਲ ਸਿੰਘ ਜੀ ਵਲੇਰ, ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸੰਗਤਾਂ ਸਮੇਤ ਪਹੁੰਚੇ ਹਨ। ਧੰਨਵਾਦ ਜੀ ਆਇਆਂ ਨੂੰ। ਸਟੇਜ ਦੇ ਦੋਨਾਂ ਪਾਸੇ ਨੌਜਵਾਨ ਆਗੂ ਖੜੇ ਹਨ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਸਟੇਜ ਤੇ ਪ੍ਰਬੰਧਕਾਂ ਨੇ ਆਪਣਾ ਸਿਸਟਮ ਬਣਾ ਕੇ ਚੱਲੇ ਹਨ ਕਿ ਜਿਸ ਸਾਈਡ ਬੀਬੀਆਂ ਬੈਠੀਆਂ ਹਨ ਜਾਂ ਦੂਸਰੀ ਜਿਹੜੀ ਸਟੇਜ ਹੈ, ਸਟੇਜ ਦੇ ਨਾਲ ਹੀ ਲਵਾਈ ਹੋਈ, ਉਹਦੇ ਵਿੱਚ ਸ਼ਹੀਦ ਪਰਿਵਾਰਾਂ ਦੇ ਮੈਂਬਰ ਸਾਹਿਬਾਨ ਬੈਠਣਗੇ ਤੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਖ-ਵੱਖ ਹਲਕਿਆਂ ਦੇ ਬੈਠਣਗੇ। ਸੋ ਨਿਮਰਤਾ ਸਹਿਤ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਸਜਣ ਦੀ ਕਿਰਪਾਲਤਾ ਕਰੋ ਜੀ। ਪੱਤਰਕਾਰ ਸਾਹਿਬਾਨਾਂ ਦਾ, ਮੀਡੀਆ ਇੰਚਾਰਜਾਂ ਦਾ ਬਹੁਤ-ਬਹੁਤ ਧੰਨਵਾਦ। ਸਰਦਾਰ ਭਿੰਦਰ ਸਿੰਘ ਜੀ ਫਿਰੋਜ਼ਪੁਰ, ਜਿਨ੍ਹਾਂ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਲਿਆ ਹੈ, ਉਹ ਕਿਰਪਾ ਕਰਕੇ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। गुरु की साजी नवाजी साध संगत जी, आप जी ਨੂੰ ਨਿਮਰਤਾ ਸਹਿਤ ਫਤਿਹ ਅੱਜ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦਾ ਜਨਮ ਦਿਹਾੜਾ ਔਰ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਇੱਥੇ ਇਕੱਤਰ ਹੋਏ ਹਾਂ। ਬਾਬਾ ਰਵਿਦਾਸ ਜੀ ਨੇ ਆਪਣੇ ਸਮੇਂ 'ਚ ਉਸ ਹਕੂਮਤ ਦਾ ਵਿਰੋਧ ਕੀਤਾ ਜਿਹੜੀ ਹਕੂਮਤ ਗਰੀਬਾਂ ਨੂੰ ਧਰਮ ਦਾ ਨਾਂ ਲੈਣ ਤੋਂ, ਪ੍ਰਚਾਰ ਕਰਨ ਤੋਂ ਰੋਕਦੀ ਸੀ। ਇੱਥੋਂ ਤੱਕ ਕਿ ਜਿਹੜੇ ਗਰੀਬ ਲੋਕ ਧਰਮ ਦਾ ਨਾਂ ਸੁਣਦੇ ਸੀ, ਉਹਨਾਂ ਦੇ ਕੰਨਾਂ 'ਚ ਸਿੱਕਾ ਢਾਲ ਕੇ ਪਾਇਆ ਜਾਂਦਾ ਸੀ। ਜਿਹੜੇ ਬੋਲਣ ਦੀ ਕੋਸ਼ਿਸ਼ ਕਰਦੇ ਸੀ, ਉਹਨਾਂ ਦੀ ਜੀਭ ਕੱਟ ਦਿੱਤੀ ਜਾਂਦੀ ਸੀ। ਉਸ ਸਮੇਂ ਇਸ ਜ਼ੁਲਮ ਦੇ ਖਿਲਾਫ ਬਾਬਾ ਰਵਿਦਾਸ ਜੀ ਬੋਲੇ। ਉਸੇ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜਦੋਂ ਇਸ ਪੰਜਾਬ ਦੀ ਧਰਤੀ ਤੇ
ਸਿੱਖਾਂ ਦੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀ ਸਟੇਟ ਵੱਲੋਂ। ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ। ਇੰਡੀਅਨ ਸਟੇਟ ਨੇ ਤੀਜਾ ਵੱਡਾ ਘੱਲੂਘਾਰਾ ਜੂਨ 84 ਵਰਤਾਇਆ, ਜਿਸ ਦੇ ਵਿੱਚ ਸੰਤ ਜੀ ਬਾਬਾ ਠਾਰਾ ਸਿੰਘ ਜੀ, ਜਨਰਲ ਸੁਵੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਔਰ ਬਹੁਤ ਹੀ ਸਿੱਖ ਸੰਗਤ ਸੋ ਜਦੋਂ ਦਮਦਮੀ ਟਕਸਾਲ ਨੇ ਸੰਤਾਂ ਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ ਔਰ ਅਕਾਲ ਤਖਤ ਸਾਹਿਬ ਤੋਂ ਸੰਤਾਂ ਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ ਗਿਆ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਇਹ ਤਹਈਆ ਕੀਤਾ ਕਿ ਆਪਾਂ ਆਪਣੇ ਸੱਜਣ ਨੂੰ, ਆਪਣੇ ਲੀਡਰ ਨੂੰ ਕਿਵੇਂ ਯਾਦ ਕਰ ਸਕਦੇ ਹਾਂ। ਇੰਡੀਅਨ ਸਟੇਟ ਚਾਹੁੰਦੀ ਸੀ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦਾ ਨਾਮ ਮਿਟ ਜਾਵੇ, ਸਾਰੇ ਲੋਕ ਭੁੱਲ ਜਾਣ। ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਹ ਤਹਈਆ ਕੀਤਾ ਕਿ ਸੰਤਾਂ ਦਾ ਜਨਮ ਦਿਹਾੜਾ ਮਨਾਇਆ ਜਾਵੇ। ਸੋ ਸ਼ੁਰੂ ਵਿੱਚ ਸਾਨੂੰ ਬਹੁਤ ਦਿੱਕਤਾਂ ਆਈਆਂ, ਪਰ ਤੁਸੀਂ ਸਾਰੇ, ਅਸੀਂ ਸਾਰਿਆਂ ਨੇ ਰਲ ਮਿਲ ਕੇ ਬਹੁਤ ਤਸ਼ੱਦਦ ਵੀ ਝੱਲਿਆ, ਅੱਜ ਹੋਰ ਕੱਲ ਹੋਰ। ਸੋ ਅੱਜ ਇੱਥੇ ਹਜ਼ਾਰਾਂ ਸੰਗਤਾਂ ਦਾ ਇਕੱਠ ਹੁੰਦਾ ਹੈ ਔਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਇੰਡੀਅਨ ਸਟੇਟ ਨੂੰ ਕਿ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਹ ਸੋਚ, ਸਿੱਖੀ ਸੋਚ, ਸੱਚ ਦੀ ਸੋਚ, ਕੌਮ ਦੀ ਸੋਚ ਹਰ ਰੋਜ਼ ਅੱਗੇ ਨੂੰ ਵਧ ਰਹੀ ਹੈ। ਅੱਜ ਜਿਹੜਾ ਇੱਥੇ ਇਕੱਠ ਹੋਊਗਾ ਉਹ ਤੁਹਾਨੂੰ ਇਸ ਗੱਲ ਦੀ ਸ਼ਾਦੀ ਭਰੂਗਾ ਕਿ ਸਾਡੀ ਆਜ਼ਾਦ ਸਿੱਖ ਬਾਦਸ਼ਾਹੀ, ਸੋਵਰਨ ਸਿੱਖ ਸਟੇਟ ਸਥਾਪਿਤ ਕਰਨ ਲਈ ਇਹ ਸੰਗਤ ਜੁੜਦੀ ਹੈ, ਹਰ ਸਾਲ ਜੁੜਦੀ ਹੈ ਔਰ ਅਸੀਂ ਉਨੀ ਦੇਰ ਚੁੱਪ ਕਰਕੇ ਨਹੀਂ ਬੈਠਾਂਗੇ ਜਿੰਨੀ ਦੇਰ ਸਾਡਾ ਆਜ਼ਾਦ ਖਾਲਿਸਤਾਨ ਸਥਾਪਿਤ ਨਹੀਂ ਹੋ ਜਾਂਦਾ। ਸਤਿ ਸ੍ਰੀ ਅਕਾਲ। ਸੋ ਹੁਣ ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਸਰਦਾਰ ਸਿੰਗਾਰਾ ਸਿੰਘ ਜੀ ਬਟਲਾ, ਉਹ ਆਈਆਂ ਸਿੱਖ ਸੰਗਤਾਂ ਨੂੰ ਜੀ ਆਇਆਂ ਕਹਿਣਗੇ ਤੇ ਆਪਣੇ ਵਿਚਾਰ ਪੇਸ਼ ਕਰਨਗੇ। ਸਰਦਾਰ ਸਿੰਗਾਰਾ ਸਿੰਘ ਜੀ ਬਟਲਾ। ਕਾਉਂਸਲਰ ਜਗਦੀਪ ਸਿੰਘ ਜੀ ਪਰਥ ਆਸਟ੍ਰੇਲੀਆ ਤੋਂ ਉਚੇਚੇ ਤੌਰ ਤੇ ਪਹੁੰਚੇ ਹਨ, ਧੰਨਵਾਦ। ਬੀਬੀ ਰਜਿੰਦਰ ਕੌਰ ਜੈਤੋਂ, ਪ੍ਰਧਾਨ ਇਸਤਰੀ ਵਿੰਗ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸ਼ਹੀਦ ਭਾਈ ਪਰਮਜੀਤ ਸਿੰਘ ਜੀ, ਬਾਬਾ ਆਨੰਦ ਸਿੰਘ ਜੀ ਤੁਗਲਵਾਲਾ ਗੁਰਦਾਸਪੁਰ। ਸ਼ਹੀਦ ਭਾਈ ਮੁਖਤਿਆਰ ਸਿੰਘ ਜੀ ਕਾਲਾਵਾਲਾ ਗੁਰਦਾਸਪੁਰ। ਸ਼ਹੀਦ ਭਾਈ ਪੰਜਾਬ ਸਿੰਘ ਜੀ ਢਪਈ ਗੁਰਦਾਸਪੁਰ। ਆਈਆਂ ਸੰਗਤਾਂ ਦਾ ਫਿਰ ਧੰਨਵਾਦ। ਸਰਦਾਰ ਸਿੰਗਾਰਾ ਸਿੰਘ ਜੀ ਬਟਲਾ, ਜ਼ਿਲ੍ਹਾ ਪ੍ਰਧਾਨ ਸ੍ਰੀ ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਵਿੱਚ ਦੋ ਮਹਾਨ ਕ੍ਰਾਂਤੀਕਾਰੀ ਯੋਧਿਆਂ ਦਾ ਜਨਮ ਦਿਨ ਮਨਾਉਣ ਖਾਤਰ ਪਹੁੰਚੀ ਹੋਈ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸੰਗਤ ਦਾ ਧੰਨਵਾਦ ਵੀ ਕਰਦਾ ਅਤੇ ਇੱਥੇ ਪਹੁੰਚਣ ਤੇ ਸਮੁੱਚੀ ਜ਼ਿਲ੍ਹਾ ਜਥੇਬੰਦੀ ਵੱਲੋਂ ਜਿਉ ਆਇਆਂ ਆਖਦਾ ਹਾਂ
ਤੇ ਉਹਨਾਂ ਮਹਾਨ ਯੋਧਿਆਂ ਦਾ ਜਨਮ ਦਿਹਾੜੇ ਦੇ ਉੱਤੇ ਆਪ ਜੀ ਪਹੁੰਚਿਓ। ਸ਼੍ਰੋਮਣੀ ਭਗਤ ਰਵਿਦਾਸ ਜੀ ਜਿਹੜੇ ਸਮੇਂ ਦੇ ਹਾਕਮਾਂ ਨਾਲ ਔਰ ਸਮਾਜ ਦੇ ਠੇਕੇਦਾਰਾਂ ਨਾਲ, ਧਰਮ ਦੇ ਠੇਕੇਦਾਰਾਂ ਨਾਲ ਇੱਕ ਬੜੀ ਜੰਗ ਲੜੀ। ਉਹ ਕ੍ਰਾਂਤੀਕਾਰੀ ਤੇ ਸਾਇੰਸਦਾਨ ਵੀ ਤੇ ਅੱਜ ਦੇ ਜ਼ਮਾਨੇ ਦੇ ਵਿੱਚ ਜੇ ਅਸੀਂ ਦੇਖੀਏ ਉਹਨਾਂ ਦੀ ਸਾਇੰਸਦਾਨ ਜਿਹੜਾ ਗੁਰਬਾਣੀ ਦੇ ਵਿੱਚ ਉਹਨਾਂ ਦੀ ਬਾਣੀ ਆ ਰਹੀ ਹੈ ਉਹ ਸਾਇੰਸ ਦੇ ਆਧਾਰ ਤੇ ਆ ਰਹੀ ਹੈ। ਅੱਜ ਸਾਇੰਸ ਸਿੱਧ ਕਰਦੀ ਹੈ ਕਿ ਬੰਦੇ ਦਾ ਜਿਹੜਾ ਸਰੀਰ ਹੈ ਇਹ 60% ਪਾਣੀ ਹੈ। ਪਰ ਭਗਤ ਜੀ ਨੇ ਸਾਨੂੰ ਇਹ ਬਾਣੀ ਦੇ ਵਿੱਚ 550 ਸਾਲ ਪਹਿਲਾਂ ਹੀ ਐਲਾਨ ਕਰਤਾ ਕਿ ਜਲ ਕੀ ਭੀਤ ਪਵਨ ਕਾ ਥੰਬਾ ਰਤ ਕਬਿੰਦ ਕਾ ਗਾਰਾ। ਉਹਨਾਂ ਨੇ ਸਾਨੂੰ ਪਹਿਲਾਂ ਹੀ ਇਹ ਚੀਜ਼ ਸਪਸ਼ਟ ਕਰੀ ਕਿ ਜਿਹੜਾ ਸਰੀਰ ਹੈ ਤੇਰਾ ਇਹ ਪਾਣੀ ਦਾ ਬੁਲਬੁਲਾ ਹੈ, ਪਾਣੀ ਦੀ ਕੰਧ ਹੈ, ਪਰ ਖੜੀ ਕਿਵੇਂ ਆ? ਭਗਤ ਜੀ ਉਹਦਾ ਜਵਾਬ ਦਿੰਦੇ ਆ ਜਲ ਕੀ ਭੀਤ ਪਵਨ ਕਾ ਥੰਬਾ। ਉਹ ਕਹਿੰਦੇ ਇਹਨੂੰ ਥੰਮੀ ਹਵਾ ਦੀ ਆ, ਜਿੰਨਾ ਚਿਰ ਸਰੀਰ ਦੇ ਵਿੱਚ ਹਵਾ ਕ੍ਰਾਸ ਕਰਦੀ ਆ ਉਹਨਾਂ ਚਿਰ ਖੜਾ। ਉਹਨਾਂ ਨੇ ਵੀ 4 ਧਿਰੀ ਜੰਗ ਲੜੀ। ਜਿਹੜੇ ਮੌਕੇ ਦੇ ਹਾਕਮ ਤੇ ਉਹ ਵੀ ਵਿਰੋਧ ਤੇ ਪਰਿਵਾਰ ਵੀ ਉਹਨਾਂ ਦਾ ਵਿਰੋਧ ਕਰਦਾ था, ਕਿਉਂਕਿ ਗਰੀਬੀ ਦੇ ਵਿੱਚੋਂ ਉੱਠ ਕੇ ਇਸ ਲਹਿਰ ਨੂੰ ਜਨਮ ਦੇਣਾ ਇਹ ਬਹੁਤ ਬੜੀ ਗੱਲ ਹੁੰਦੀ ਹੈ। ਦੂਜਾ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਜਿਹੜੇ ਸਾਡੇ ਸਮਕਾਲੀ ਤੇ ਸਾਡੇ ਆਲੇ ਦੁਆਲੇ ਉਹਨਾਂ ਦਾ ਜਿਹੜਾ ਵਰਤਾਰਾ ਤਾਂ ਉਹ ਵਾਪਰਿਆ। ਉਹਨਾਂ ਨੇ ਕੌਮ ਦੀ ਆਜ਼ਾਦੀ ਖਾਤਰ ਜਿਹੜਾ ਸੰਘਰਸ਼ ਵਿੱਢਿਆ ਉਹ ਲਗਾਤਾਰ ਜਾਰੀ ਰਹੂਗਾ। ਜਿਹੜੀ ਸੋਚ ਭਗਤ ਰਵਿਦਾਸ ਜੀ ਦੀ ਬੇਗਮਪੁਰਾ ਸ਼ਹਿਰ ਕੋਲੋਂ ਉਹ ਸੋਚ ਨੂੰ ਲੈ ਕੇ ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਅੱਗੇ ਵਧ ਰਹੇ ਤੇ ਪਰ ਉਹ ਬੜੀ ਸੂਝ-ਬੂਝ ਨਾਲ ਜਿਹੜੀ ਇਹ ਲਹਿਰ ਸੀ ਉਹਨੂੰ ਚਲਾ ਰਹੇ ਤੇ ਪਰ ਮੌਕੇ ਦੀ ਹਕੂਮਤ ਦੀ ਜਿਹੜੀ ਉਹਨੂੰ ਉਹ ਚੀਜ਼ ਪਸੰਦ ਨਹੀਂ ਸੀ। ਅੱਜ ਵੀ ਉਹ ਚੀਜ਼ ਹੈ ਜਿਹੜਾ ਸਿੱਖ ਕੋਈ ਆਜ਼ਾਦੀ ਦੀ ਗੱਲ ਕਰਦਾ ਹੈ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਚਾਹੇ ਇੱਥੇ ਨੇ, ਉਹਨਾਂ ਨੂੰ ਕਤਲ ਕਰਾਇਆ ਜਾ ਰਿਹਾ ਹੈ। ਪਰ ਇਹ ਹਕੂਮਤ ਦੀ ਸੋਚ ਆ ਜਿਹੜੀ ਉਹ ਗਲਤ ਹੈ, ਕਿਉਂਕਿ ਹਕੂਮਤ ਚਾਹੁੰਦੀ ਹੈ ਅਸੀਂ ਇਹਨਾਂ ਨੂੰ ਮਾਰ ਕੇ ਬੰਦ ਕਰ ਦਾਂਗੇ। ਮਾਰ ਕੇ ਸਾਡੀ ਜਿਹੜੀ ਸੋਚ ਆ ਉਹ ਮੀਰ ਮੰਨੂ ਵੀ ਬੰਦ ਨਹੀਂ ਕਰ ਸਕਿਆ। ਮੀਰ ਮੰਨੂ ਦੇ ਟਾਈਮ ਦੇ ਵਿੱਚ ਸਿੱਖ ਗਾਉਣ ਲੱਗ ਗਏ ਤੇ ਕਿ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਮੰਨੂ ਵੱਢਦਾ ਅਸੀਂ ਦੂਹ ਸਵਾਏ ਹੋਏ। ਪਰ ਅੱਜ ਵੱਖਰੀ ਗੱਲ ਹੈ, ਉਹ ਸਾਡੇ ਪਹਿਰਾਵੇ ਵਾਲੇ ਹੀ ਲੋਕ ਦੂਏ ਪਾਸੇ ਨੂੰ ਚੱਲ ਪਏ। ਸਰਕਾਰ ਦੇ ਤਾਲਬੇ ਚੱਟਣ ਲੱਗੇ ਹੋਏ ਨੇ। ਕਿਸੇ ਪੰਜਾਬੀ ਦੇ ਸ਼ਾਇਰ ਨੇ 2 ਲਾਈਨਾਂ ਲਿਖੀਆਂ ਕਿ ਇੱਕ ਉਹ ਵੀ ਨੇ ਜੋ ਲਿਖ ਗਏ ਸੱਚ ਨੂੰ ਵਿਦਾਵਾ, ਛੱਡ ਜੂਝਣੇ ਦੀ ਗੱਲ ਝੂਠਾ ਪਹਿਨ ਪਹਿਰਾਵਾ। ਅੱਜ ਉਹ ਗੱਲ ਬਿਲਕੁਲ ਸੱਚ ਹੈ। ਉਹ ਬੰਦੇ ਜੂਝਣੇ ਦੀ ਗੱਲ ਛੱਡ ਗਏ, ਪਹਿਰਾਵਾ ਜ਼ਰੂਰ ਹੈ। ਛੱਡ ਜੂਝਣੇ ਦੀ ਗੱਲ ਝੂਠਾ ਪਹਿਨ ਪਹਿਰਾਵਾ, ਇੱਕ ਜੂਝਦੇ ਨੇ ਰਹਿਣ ਸਿਰ ਧਲੀ ਤੇ ਟਿਕਾਈ। ਇੱਕ ਅੱਜ ਉਹ ਵੀ ਨੇ ਜਿਹੜੀ ਆ ਪਾਮ ਜਿੱਥੇ ਇਕੱਠੀ ਹੋ ਰਹੀ ਹੈ, ਇਹਨਾਂ ਨੇ ਸਿਰ ਆਪਣਾ ਧਲੀ ਤੇ ਟਿਕਾ ਕੇ ਉਸ ਹੱਕ ਸੱਚ ਦਾ ਜਿਹੜਾ ਰਸਤਾ ਹੈ ਉਹਨੂੰ ਛੱਡਿਆ ਨਹੀਂ ਔਰ ਲਗਾਤਾਰ ਉਸ ਮੰਜ਼ਿਲ ਵੱਲ ਵਧ ਰਹੇ ਹਾਂ। ਅਸੀਂ ਜਿਹੜੀ ਮੰਜ਼ਿਲ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਤੋਂ ਹੀ ਸ਼ੁਰੂ ਹੋਈ ਹੈ ਔਰ ਜਿਨ੍ਹਾਂ ਨੂੰ ਸੰਤ ਜਰਨੈਲ ਸਿੰਘ ਨੇ ਅਪਣਾ ਕੇ ਆਪਣੀ ਸ਼ਹਾਦਤ ਦਿੱਤੀ ਔਰ ਕੌਮ ਨੂੰ ਸੇਧ ਦਿੱਤੀ ਕਿ ਆਪਣੇ ਘਰ ਬਿਨਾਂ ਸਾਡਾ ਗੁਜ਼ਾਰਾ ਨਹੀਂ। ਅਸੀਂ ਕੌਮੀ ਘਰ ਖਾਤਰ ਲਗਾਤਾਰ ਜਿਹੜਾ ਸੰਘਰਸ਼ ਹੈ ਉਹ ਜਾਰੀ ਰੱਖਾਂਗੇ। तो मैं आई हुई संगत नूं फिर जी आखदा होया धन्नवाद करदा होया फतेह अर्ज करदा है। वाहिगुरू जी का खालसा वाहिगुरू जी की फतेह। बहुत बहुत धन्नवाद वडला साहब जी का। चुन्नी कलां तो सरदार अमरीक सिंह जी, हरजिंदर सिंह जी, राजेश कुमार, हरजीत सुखजीत पहुंचे हैं। धन्नवाद सरदार गुरबेर सिंह जी वीर पिंड जंड, अजयदीप सिंह जी, सरदार सुखविंदर सिंह जी सुखा,
ਸਰਪੰਚ ਸਾਹਿਬ ਨਰੈਣ ਸਿੰਘ ਜੀ, ਬਲਦੇਵ ਸਿੰਘ ਜੀ, ਮਨਜੀਤ ਸਿੰਘ ਜੀ, ਲਵਪ੍ਰੀਤ ਸਿੰਘ ਜੀ ਮਾੜੀ, ਯਾਦਵੀਰ ਸਿੰਘ ਜੀ ਮਾੜੀ ਮਾਝੇ ਤੋਂ ਸੰਗਤਾਂ ਪਹੁੰਚੀਆਂ ਹਨ, ਧੰਨਵਾਦ। ਸਰਦਾਰ ਜਸਵਿੰਦਰ ਸਿੰਘ ਜੀ ਮੰਡਵੀ, ਸਰਦਾਰ ਗੁਰਮੁਖ ਸਿੰਘ ਜੀ ਮੰਡਵੀ, ਸਰਦਾਰ ਸ਼ੇਰ ਸਿੰਘ ਜੀ ਮੂਨਕ, ਸਰਦਾਰ ਬਲਕਾਰ ਸਿੰਘ ਜੀ ਭੁੱਲਰ ਪੀਐਸਸੀ ਮੈਂਬਰ, ਸਰਦਾਰ ਜਗਜੀਤ ਸਿੰਘ ਜੀ ਰਾਜਪੁਰਾ ਜੋ ਸਾਥੀਆਂ ਸਮੇਤ ਪਹੁੰਚੇ ਹਨ, ਧੰਨਵਾਦ। ਸਰਦਾਰ ਜੰਗ ਸਿੰਘ ਜੀ ਪਨੈਚਾ, ਸਰਦਾਰ ਗੁਰਮੀਤ ਸਿੰਘ ਜੀ ਪਨੈਚਾ ਸਾਥੀਆਂ ਸਮੇਤ ਪਹੁੰਚੇ ਹਨ, ਧੰਨਵਾਦ। ਸਰਦਾਰ ਜੋਗਿੰਦਰ ਸਿੰਘ ਜੀ ਸੈਂਪਲਾ, ਸਰਦਾਰ ਗੁਰਕਿਰਪਾਲ ਸਿੰਘ ਜੀ ਥਲੇਸਾ, ਸਰਦਾਰ ਗੁਰਪ੍ਰੀਤ ਸਿੰਘ ਜੀ ਮਵਾਲ ਪਹੁੰਚੇ ਹਨ, ਜੀ ਆਇਆਂ ਨੂੰ ਸਟੇਜ ਵੱਲੋਂ ਧੰਨਵਾਦ। ਸਰਦਾਰ ਭਸੌੜ ਸਾਹਿਬ ਜੀ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਸਾਰੀਆਂ ਇਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਇਧਰ ਉਧਰ ਘੁੰਮ ਰਹੀਆਂ ਨੇ, ਜਲ ਪਾਣੀ ਛਕ ਰਹੀਆਂ ਨੇ, ਉਹ ਛਕ ਕੇ ਜਲਦੀ ਤੋਂ ਜਲਦੀ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰਨ। ਸੋ ਹੁਣ ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਯੂਥ ਵਿੰਗ ਦੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹ ਆਪਣੇ ਵਿਚਾਰ 5 ਮਿੰਟ ਲਈ ਤੁਹਾਡੇ ਨਾਲ ਸਾਂਝੇ ਕਰਨਗੇ। ਸਰਦਾਰ ਗੁਰਪ੍ਰੀਤ ਸਿੰਘ ਜੀ। ਸਰਦਾਰ ਬਲਦੇਵ ਸਿੰਘ ਜੀ ਬੜਿੰਗ, ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ, ਇਹਨਾਂ ਦੇ ਨਾਲ ਸੰਗਤਾਂ ਪਹੁੰਚੀਆਂ ਹਨ, ਧੰਨਵਾਦ। ਫਰੀਦਕੋਟ ਤੋਂ ਸੁਖਚੈਨ ਸਿੰਘ ਜੀ, ਮਾਸਟਰ ਜਗਤਾਰ ਸਿੰਘ ਜੀ, ਗੁਰਮੇਜ ਸਿੰਘ ਜੀ, ਬੀਬੀ ਗੁਰਵੀਰ ਕੌਰ, ਰਣ ਸਿੰਘ ਵਾਲਾ, ਬੀਬੀ ਸਰਦਾਰ ਸੁਰਿੰਦਰ ਸਿੰਘ ਜੀ ਖਾਲਸਾ, ਬਿਆਨ ਸਿੰਘ ਜੀ, ਗੋਰਾ ਸਿੰਘ ਜੀ। ਇਹ 6 ਗੱਡੀਆਂ ਇੱਕ ਬੱਸ ਸ੍ਰੀ ਫਰੀਦਕੋਟ ਸਾਹਿਬ ਤੋਂ ਆਈਆਂ ਹਨ, ਧੰਨਵਾਦ। ਜੀ ਆਇਆਂ ਨੂੰ। ਭਾਈ ਗੁਰਪ੍ਰੀਤ ਸਿੰਘ ਜੀ ਝਾਮਪੁਰ। ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਮੁਕੱਦਸ ਸ਼ਹੀਦੀ ਸਥਾਨ ਵਿਖੇ ਬਾਬਾ ਏ ਕੌਮ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਪਹੁੰਚੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਿਛਲੇ ਸਮੇਂ ਦੇ ਮੁਕਾਬਲੇ ਅੱਜ ਦਾ ਜੋ ਸਮਾਂ ਹੈ ਆਪਣੀ ਗੱਲ ਕਹਿਣ ਦਾ, ਉਹ ਬਹੁਤ ਆਸਾਨ ਹੈ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ। ਮੈਂ ਆਪਣੇ ਸੀਨੀਅਰ ਜਥੇਦਾਰਾਂ ਤੋਂ ਬਹੁਤ ਵਾਰ ਬੈਠ ਕੇ ਵਿਚਾਰਾਂ ਸੁਣਦਾ ਹਾਂ, ਗੱਲਾਂ ਸੁਣਦਾ ਹਾਂ। ਉਹ ਸਮੇਂ ਦੀਆਂ, ਜਿਸ ਸਮੇਂ ਸੈਂਟਰ ਦੀ ਹਕੂਮਤ, ਸੈਂਟਰ ਦੀਆਂ ਸਰਕਾਰਾਂ ਸਾਡੇ ਅੰਦਰੋਂ ਇਹ ਸੋਚ ਨੂੰ ਖਤਮ ਕਰ ਦੇਣਾ ਚਾਹੁੰਦੀਆਂ ਸੀ, ਜਿਹੜੀ ਅੱਜ ਅਸੀਂ ਨਹੀਂ ਕਰਦੇ ਹਾਂ। ਅੱਜ ਅਸੀਂ ਸੰਤਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਪਰ ਸਰਕਾਰਾਂ ਦਾ ਜ਼ੋਰ ਸੀ ਵੀ ਕਿਸੇ ਤਰ੍ਹਾਂ ਡਰਾ ਧਮਕਾ ਕੇ ਲੋਕਾਂ ਅੰਦਰੋਂ ਇਹ ਸੋਚ ਨੂੰ ਖਤਮ ਕਰ ਦਿੱਤਾ ਜਾਵੇ, ਤਾਂ ਜੋ ਲੋਕ ਆਪਣੀ ਇਹ ਗੱਲਾਂ ਨਾ ਕਰ ਸਕਣ, ਆਪਣੇ ਕੌਮੀ ਘਰ ਦੀਆਂ ਗੱਲਾਂ ਨਾ ਕਰ ਸਕਣ, ਸਿੱਖੀ ਵਾਲੇ ਪਾਸੇ ਨਾ ਜਾ ਸਕਣ। ਉਹ ਇੱਧਰੋਂ ਮੋੜ ਕੇ ਸਾਨੂੰ ਆਪਣੇ ਵੱਲ ਲਾਉਣਾ ਚਾਹੁੰਦੇ ਸਨ। ਪਰ ਮੈਂ ਸਦਕੇ ਜਾਵਾਂ ਆਪਣੇ ਜਰਨੈਲਾਂ ਦੇ, ਆਪਣੇ ਪਾਰਟੀ ਦੇ ਪੁਰਾਣੇ ਆਗੂਆਂ ਦੇ, ਜਿਨ੍ਹਾਂ ਚੋਂ ਕਈ ਤਾਂ ਸਰਕਾਰ ਨਾਲ ਟੱਕਰ ਲੈਂਦੇ ਹੋਏ ਇਹ ਦੁਨੀਆ ਤੋਂ ਰੁਖਸਤ ਹੋ ਚੁੱਕੇ ਹਨ। ਮੈਨੂੰ ਬਹੁਤ ਮਾਣ ਹੁੰਦਾ ਹੈ ਜਦੋਂ ਮੈਂ ਇਹਨਾਂ ਦੀ ਗੱਲਾਂ ਸੁਣਦਾ ਹਾਂ ਵੀ ਕਿਵੇਂ ਇਹਨਾਂ ਨੇ ਉਹ ਸਮਿਆਂ ਦੇ ਵਿੱਚ ਸੰਘਰਸ਼ ਦੀ ਲੋਹ ਨੂੰ ਜਿਉਂਦਾ ਰੱਖਿਆ, ਖਾਲਿਸਤਾਨ ਦੀ ਸੋਚ ਨੂੰ ਜਿਉਂਦਾ ਰੱਖਿਆ, ਸੰਤਾਂ ਦੇ ਨਾਮ ਨੂੰ ਜਿਉਂਦਾ ਰੱਖਿਆ। ਅੱਜ ਸਾਰਿਆਂ ਦੇ ਦਿਲਾਂ ਵਿੱਚ ਸੰਤ ਭਿੰਡਰਾਂ ਵਾਲੇ ਵਸਦੇ ਹਨ। ਆਪਾਂ ਗੱਡੀਆਂ ਤੇ ਫੋਟੋਆਂ ਲਾਉਂਦੇ ਹਾਂ, ਟੀ-ਸ਼ਰਟਾਂ ਪਾਉਂਦੇ ਹਾਂ, ਔਰ ਜਗ੍ਹਾ ਜਗ੍ਹਾ ਸੰਤਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਹਨ। ਇਸ ਪਿੱਛੇ ਇਸ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਤੇ ਮਾਨ ਸਾਹਿਬ ਦਾ ਬਹੁਤ ਵੱਡਾ ਸੰਘਰਸ਼ ਹੈ। ਉਹਨਾਂ ਨੇ ਉਹ ਔਖਾ ਪੈਂਡਾ ਲੰਘ ਕੇ ਸਾਡੇ ਲਈ ਰਾਹ ਸਖਾਵਾਂ ਕੀਤਾ ਹੈ।
ਕੋਈ ਖੇਡ ਨਹੀਂ ਸੀਗੀ ਵੀ ਉਹ ਸਮਿਆਂ ਦੇ ਵਿੱਚ ਜਦੋਂ ਸੰਗਤ ਘੱਟ ਹੁੰਦੀ ਸੀ ਤੇ ਕਈ ਗੁਣਾ ਵੱਧ ਪ੍ਰਸ਼ਾਸਨ ਤੇ ਪੁਲਿਸ ਦਾ ਇਕੱਠ ਹੁੰਦਾ ਸੀ ਵੀ ਕਿਤੇ ਇਹ ਗੱਲਾਂ ਨਾ ਕਰ ਜਾਣ, ਲੋਕਾਂ ਤੱਕ ਸੁਨੇਹਾ ਨਾ ਪਹੁੰਚਾ ਦੇਣ। ਸਾਡੇ ਜਥੇਦਾਰਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਉਹ ਔਖਾ ਪੈਂਡਾ ਤੈਅ ਕਰਕੇ ਤੇ ਸਾਨੂੰ ਅੱਜ ਇਹ ਸਖਾਵਾ ਮਾਹੌਲ ਦਿੱਤਾ ਹੈ ਤੇ ਅਸੀਂ ਗੱਜ ਕੇ ਖਾਲਿਸਤਾਨ ਦੀ ਗੱਲ ਕਰ ਸਕਦੇ ਹਾਂ, ਸੰਤਾਂ ਦੀ ਗੱਲ ਕਰ ਸਕਦੇ ਹਾਂ, ਆਪਣੇ ਕੌਮੀ ਘਰ ਦੀ ਗੱਲ ਕਰ ਸਕਦੇ ਹਾਂ। ਸਾਨੂੰ ਮਾਣ ਹੋਣਾ ਚਾਹੀਦਾ ਹੈ। ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹ ਮੇਰੇ ਸੀਨੀਅਰ ਜਥੇਦਾਰ ਜਿਹੜੇ ਮੇਰੇ ਬਜ਼ੁਰਗ ਨੇ ਉਹ ਸਾਡਾ ਮਾਰਗਦਰਸ਼ਨ ਕਰਦੇ ਨੇ ਵੀ ਨੌਜਵਾਨੋ ਅਸੀਂ ਆਪਣੀ ਜ਼ਿੰਦਗੀਆਂ ਲਾਤੀਆਂ 40-40 ਸਾਲ, ਹੁਣ ਅੱਗੇ ਨੂੰ ਵਾਗਡੋਰ ਤੁਸੀਂ ਸੰਭਾਲਣੀ ਹੈ, ਤਕੜੇ ਹੋ ਕੇ ਚੱਲੋ, ਅਸੀਂ ਤੁਹਾਡੇ ਨਾਲ ਹਾਂ। ਦਾਸ ਬੋਲਦੇ ਹੋਇਆ ਕੋਈ ਗਲਤੀ ਹੋ ਗਈ ਹੋਏ ਕੀਮਤ ਦਾ ਜਾਚਕ ਹੈ ਜੀ, ਤੇ ਆਪ ਸਭ ਨੂੰ ਇੱਥੋਂ ਆਇਆਂ ਨੂੰ ਜੀ ਆਇਆਂ ਆਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਚੈਨਲ ਟੀਵੀ ਕਾਰਡ ਦੇ ਦਿਓ। ਬਹੁਤ ਬਹੁਤ ਧੰਨਵਾਦ ਸਰਦਾਰ ਸੁਖਰਾਜ ਸਿੰਘ ਜੀ ਮੁਕਤਸਰ ਸਾਹਿਬ, ਸਰਦਾਰ ਦਵਿੰਦਰ ਸਿੰਘ ਜੀ ਫਤਿਹਪੁਰ, ਸਰਦਾਰ ਸੁਰਜੀਤ ਸਿੰਘ ਜੀ ਗੋਹਲਵੜ, ਜਥੇਦਾਰ ਕਰਨੈਲ ਸਿੰਘ ਜੀ ਦੋਦਰ ਮੋਗਾ, ਇੱਕ ਬੱਸ ਲੈ ਕੇ ਆਏ ਬਹਾਦਰ ਸਿੰਘ ਜੀ ਬੁੱਟਰ, ਸ਼ਮਸ਼ੇਰ ਸਿੰਘ ਜੀ ਥਾਣੇਦਾਰ ਸਾਹਿਬ, ਜੁਗਰਾਜ ਸਿੰਘ ਜੀ ਸੱਦੋਕੇ, ਮੈਨੇਜਰ ਹਰਵਿੰਦਰ ਸਿੰਘ ਜੀ ਅਹਿਮਦਗੜ੍ਹ, ਜਥੇਦਾਰ ਸੁਰਜੀਤ ਸਿੰਘ ਜੀ ਤਲਵੰਡੀ, ਮਾਤਾ ਚਰਨਜੀਤ ਕੌਰ, ਮਾਤਾ ਭਾਈ ਖੰਡਾ ਜੀ ਦੀ ਮਾਤਾ ਜੀ ਸਟੇਜ ਤੇ ਸੁਸ਼ੋਭਿਤ ਹਨ। ਉਹਨਾਂ ਦੇ ਆਉਣ ਤੇ ਇੱਕ ਜੈਕਾਰਾ ਲਾਈਏ। ਪੰਥ ਦੀ ਬਹੁਤ ਹੀ ਮਹਾਨ ਸ਼ਖਸੀਅਤ ਸ਼ਹੀਦ ਭਾਈ ਖੰਡਾ ਜੀ ਦੀ ਮਾਤਾ ਜੀ ਹਨ। ਬੋਲੇ ਸੋ ਨਿਹਾਲ ਸ੍ਰੀ ਅਕਾਲ। ਫਰੀਦਕੋਟ ਤੋਂ ਗੁਰਮੀਤ ਸਿੰਘ ਜੀ ਸੂਰਪੁਰੀ ਇੱਕ ਬੱਸ ਲੈ ਕੇ ਆਏ ਹਨ। ਬਹੁਤ ਬਹੁਤ ਧੰਨਵਾਦ। ਸਰਦਾਰ ਮਹਿੰਦਰ ਸਿੰਘ ਜੀ ਮਨੈਲੀ, ਸਰਦਾਰ ਸੁਖਦੇਵ ਸਿੰਘ ਜੀ ਕਲੇਰ ਪਹੁੰਚੇ ਹਨ ਸੰਗਤਾਂ ਸਮੇਤ। ਧੰਨਵਾਦ, ਜੀ ਆਇਆਂ ਨੂੰ। ਗੁਰੂ ਰੂਪ ਖਾਲਸਾ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਜਥੇਦਾਰ ਸਾਹਿਬਾਨ ਜਥੇ ਲੈ ਕੇ ਆਉਂਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਸਾਰਿਆਂ ਨੇ ਰਲ ਮਿਲ ਕੇ ਅਨੁਸ਼ਾਸਨ 'ਚ ਰਹਿਣਾ ਹੈ। ਸੋ ਜਿਹੜੀ ਸੱਜੇ ਪਾਸੇ ਸਟੇਜ ਲੱਗੀ ਹੈ, ਉੱਥੇ ਹਲਕਾ ਇੰਚਾਰਜ ਸਾਹਿਬਾਨ ਬੈਠਣਗੇ। ਜਿਹੜੀ ਇਹ ਮੇਨ ਸਟੇਜ ਹੈ, ਇੱਥੇ ਜ਼ਿਲ੍ਹਾ ਪ੍ਰਧਾਨ, ਵਰਕਿੰਗ ਕਮੇਟੀ ਮੈਂਬਰ, ਪੀਏਸੀ ਮੈਂਬਰ, ਜਨਰਲ ਸਕੱਤਰ ਸਾਹਿਬਾਨ ਅਤੇ ਸਾਡੇ ਗੈਸਟ ਉਹ ਬੈਠਣਗੇ। ਸਾਰਿਆਂ ਹੀ ਵੀਰਾਂ ਨੇ ਸਹਿਯੋਗ ਕਰਨਾ ਹੈ। ਸਾਡਾ ਆਪਣਾ ਸਮਾਗਮ ਹੈ। ਅਸੀਂ ਸਾਰਿਆਂ ਨੇ ਜਾਬਤੇ 'ਚ ਰਹਿ ਕੇ ਇਸ ਸਮਾਗਮ ਨੂੰ ਸੰਪੂਰਨ ਕਰਨਾ ਹੈ। ਗੁਰੂ ਮਹਾਰਾਜ ਦੀ ਰਹਿਨੁਮਾਈ ਦੇ ਹੇਠ ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਲਵਪ੍ਰੀਤ ਸਿੰਘ ਜੀ ਤੂਫਾਨ ਜਿਨ੍ਹਾਂ ਨੇ ਚੋਣ ਵੀ ਲੜੀ ਹੈ, ਸਾਡੇ ਯੂਥ ਦੇ ਲੀਡਰ ਨੇ, ਉਹਨਾਂ ਨੂੰ ਕਿ ਆਓ ਆਉਣ ਔਰ ਆਪਣੇ ਵਿਚਾਰ 5 ਮਿੰਟ ਲਈ ਸੰਗਤਾਂ ਨਾਲ ਸਾਂਝੇ ਕਰਨ। ਸਰਦਾਰ ਲਵਪ੍ਰੀਤ ਸਿੰਘ ਜੀ ਤੂਫਾਨ। ਸਾਡੇ ਦਰਮਿਆਨ ਸਰਦਾਰ ਇਕਬਾਲ ਸਿੰਘ ਜੀ ਟਵਾਣਾ, ਮੀਡੀਆ ਸਲਾਹਕਾਰ ਤੇ ਮੁੱਖ ਬੁਲਾਰਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਗਿੱਲ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਹਨ। ਧੰਨਵਾਦ।
ਜੀ ਆਇਆਂ ਨੂੰ। ਲਵਪ੍ਰੀਤ ਜੀ। ਪਰਮ ਸਨਮਾਨਯੋਗ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਰੱਬ ਵਰਗੀਆਂ ਰੂਹਾਂ ਤੇ ਪਾਵਨ ਪਵਿੱਤਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਦਾ ਨਿੱਘ ਮਾਣ ਰਹੀ ਸਤ ਸੰਗੀ ਜਨੋ, ਆਓ ਗੁਰਮਤਿ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਲਕਰਗੀਧਰ ਪਿਤਾ ਵੱਲੋਂ ਬਖਸ਼ੀ ਕੀਤੀ ਹੋਈ ਫਤਿਹ ਦੀ ਸਾਂਝ ਪਾ ਕਰਕੇ ਤੇ ਉਹਨਾਂ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਾਓ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਪਾਠ ਲਗ ਜੀਓ, ਫਿਰ ਕਿਉਂ ਦਰਸ਼ਨ ਦੇਖੇ। ਤੇ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 20ਵੀਂ ਸਦੀ ਦੇ ਮਹਾਨ ਸੂਰਬੀਰ ਯੋਧੇ ਜਰਨੈਲ ਜਨਮ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਮੁੱਚੀ ਲੀਡਰਸ਼ਿਪ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜੋ ਕਿ ਤਕਰੀਬਨ 40-42 ਸਾਲ ਤੋਂ, ਸਾਡੀ ਉਨੀ ਉਮਰ ਵੀ ਨਹੀਂ ਸੀ ਹੈਗੀ ਜਦੋਂ ਤੇ ਮਾਨ ਸਾਹਿਬਾਂ ਵੱਲੋਂ ਸੁਣਦੇ ਆ ਰਹੇ ਆ। ਉਹ ਵੀ ਸਮਾਂ ਸੀ ਜਦੋਂ ਸੰਤਾਂ ਦੀ ਤਸਵੀਰ ਰੱਖਣ ਦੇ ਉੱਤੇ ਤੇ ਸੰਤਾਂ ਦਾ ਨਾਮ ਲੈਣ ਤੇ ਦੇਸ਼ ਧਰੋਹ ਵਰਗੇ ਭੈੜੇ ਜਿਹੜੇ ਕਾਨੂੰਨ ਲਾ ਕੇ ਤੇ ਲੰਮੇ ਸਮੇਂ ਲਈ ਜੇਲ੍ਹਾਂ 'ਚ ਡੱਕ ਦਿੱਤਾ ਜਾਂਦਾ ਸੀ। ਪਰ ਇਹ ਪਿਰਤ ਜਿਹੜੀ ਤੋੜੀ ਆ ਸਰਦਾਰ ਮਾਨ ਸਾਹਿਬਾਂ ਨੇ ਤੋੜੀ ਆ। ਭਾਵੇਂ ਕੁਝ ਲੀਡਰਸ਼ਿਪ ਬਥੇਰੀਆਂ ਪਾਰਟੀਆਂ ਬਣੀਆਂ, ਬਥੇਰੀਆਂ ਜਥੇਬੰਦੀਆਂ ਹੋਈਆਂ, ਬਥੇਰੀਆਂ ਭੰਗ ਹੋਈਆਂ, ਪਰ ਇੱਕੋ ਇੱਕ ਜੇ ਕੋਈ ਖਾਲਿਸਤਾਨ ਤੇ ਰਾਜ ਤੇ ਆਜ਼ਾਦੀ ਦੀ ਗੱਲ ਦੇ ਸੰਕਲਪ ਦੇ ਉੱਤੇ ਟਿਕੇ ਹੋਏ ਨੇ, ਬੇਗਮਪੁਰੇ ਦੇ ਸੰਕਲਪ ਤੇ ਟਿਕੇ ਹੋਏ ਨੇ, ਪਾਤਸ਼ਾਹੀ ਦਾਅਵੇ ਦੇ ਸੰਕਲਪ ਤੇ ਟਿਕੇ ਹੋਏ ਨੇ, ਉਹ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਤੇ ਇੱਕੋ ਇੱਕ ਪਾਰਟੀ ਪੰਥ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਕਿ ਸੰਤ ਗਿਆਨੀ ਜਰਨੈਲ ਸਿੰਘ ਉਹਨਾਂ ਦੇ ਮਹਾਰਾਜ ਦੇ ਥਾਪੜੇ ਦੇ ਨਾਲ ਤੇ ਉਹਨਾਂ ਦੇ ਬਾਪੂ ਜੋਗਿੰਦਰ ਸਿੰਘ ਹਰਾਂ ਨੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਕੱਲ ਉਸੇ ਫਲਫਲੇ ਦੇ ਚੱਲ ਰਹੇ ਨੇ। ਸੋ ਗੁਰੂ ਰਵਿਦਾਸ ਜੀ ਵੀ ਇਹੋ ਫਰਮਾਨ ਕਰਦੇ ਨੇ, ਆਂਦੇ ਵੀ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਆਂਦੇ ਮੈਨੂੰ ਬਹੁਤ ਸਮਾਂ ਹੋ ਗਿਆ ਸੀ, ਮੈਂ ਰੋਂਦਾ ਵਿਰਲਾਪ ਕਰਦਾ ਸੀ ਕਿ ਅੱਜ ਤੇਰੇ ਦਰਸ਼ਨਾਂ ਨੂੰ ਮੈਂ ਲੋਚਦਾ ਆ। ਇਹ ਦਰਸ਼ਨ ਦਿਦਾਰੇ ਤੇਰੇ ਅੱਜ ਕਰਕੇ ਤੇ ਮੈਂ ਨਿਹਾਲ ਹੋ ਗਿਆ ਵਾਂ। ਸੋ ਬੇਗਮਪੁਰਾ ਸ਼ਹਿਰ ਕੋ ਨਾਓ, ਬੇਗਮਪੁਰੇ ਸ਼ਹਿਰ ਦੇ ਵਿੱਚ ਰਵਿਦਾਸ ਜੀ ਉਹਨਾਂ ਨੇ ਇਹ ਜ਼ਿਕਰ ਕੀਤਾ ਆ ਵੀ ਬੇਗਮਪੁਰਾ ਦੇ ਜਿਹੜੇ ਸ਼ਹਿਰ ਦੇ ਬਸ਼ਿੰਦੇ ਆ, ਉਹ ਸ਼ਹਿਰ ਹੋਵੇਗਾ ਜਿਸ ਵਿੱਚ ਊਚ ਨੀਚ ਜਾਤ ਪਾਤ ਦਾ ਸਾਰਾ ਖੰਡਨ ਕਰਕੇ ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਣਾਈ, ਚੌਵਰਨਾ ਕੋ ਉਪਦੇਸ਼ ਸਾਂਝਾ, ਰਾਹ ਦੋਵੇਂ ਖਸਮ ਇੱਕ ਤੇ ਸਭੇ ਸਾਂਝੀ ਵਾਇਰ ਸਦਾਇਨ ਕੋਈ ਨਾ ਦਿਸੇ ਬਾਰਾ। ਉਹ ਚੀਜ਼ ਦਾ ਉਪਦੇਸ਼ ਜਿਹੜਾ ਬੇਗਮਪੁਰਾ, ਚਾਹੇ ਉਹਨੂੰ ਖਾਲਿਸਤਾਨ ਕਹ ਲੋ, ਰਾਜ ਬਾਗ ਆਜ਼ਾਦੀ ਦੇ ਜਿਹੜੇ ਬਸ਼ਿੰਦੇ ਆ, ਉਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹਦਾ ਜ਼ਿਕਰ ਕੀਤਾ ਆ। ਉਹਦੇ ਵਿੱਚ ਸਾਰੇ ਅਮਨ ਚੈਨ ਤੇ ਸ਼ਾਂਤੀ ਦੇ ਨਾਲ ਰਹਿ ਸਕਣਗੇ, ਜਿਹਦੀ ਲੜਾਈ ਜੱਦੋ-ਜਹਿਦ 40 ਸਾਲਾਂ ਤੋਂ ਸੰਘਰਸ਼ ਲੜ ਰਹੇ ਆ। ਆਪ ਸਭ ਨੂੰ ਪਤਾ ਹੀ ਆ ਵੀ ਜੋ ਜ਼ੁਲਮ ਜਬਰ ਸਿੱਖ ਕੌਮ ਦੇ ਨਾਲ ਹੋਇਆ ਆ, ਜੋ ਵਧੀਕੀਆਂ ਹੋਇਆ ਆ, ਆਪਣਾ ਸੂਨਾ ਦਾ ਬਲਿਦਾਨ ਦੇ ਕੇ ਸਾਡੇ ਯੋਧਿਆਂ ਨੇ, ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਹੋਰ ਕਿੰਨੀਆਂ ਸ਼ਹੀਦੀਆਂ, ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਤੇ ਸਾਡੇ ਨਵੇਂ ਜਿਹੜੇ ਸ਼ਹੀਦ ਭਾਈ ਦੀਪ ਸਿੰਘ ਜੀ ਸਿੱਧੂ, ਤੇ ਜਿਹੜੀ ਲੰਡਨ ਦੀ ਸਟੇਟ ਦੇ ਵਿੱਚ, ਜਿਹੜੀ ਇੰਗਲੈਂਡ ਦੀ ਧਰਤੀ ਦੇ ਉੱਤੇ ਸਾਡੇ ਭਰਾ ਤੇ ਸਾਡੇ ਨਤੜਕ ਯੋਧੇ, ਆਉਣ ਵਾਲੇ ਸਾਡੇ ਸਮੁੱਚੇ ਲੀਡਰ ਜਿਹੜੇ ਭਾਈ ਅਵਤਾਰ ਸਿੰਘ ਜੀ ਖੰਡਾ, ਉਹਨਾਂ ਨੂੰ ਯੂਕੇ ਦੇ ਵਿੱਚ ਇੰਡੀਅਨ ਸਟੇਟ ਵੱਲੋਂ ਕਤਲ ਕਰਾ ਦਿੱਤਾ ਗਿਆ। ਭਾਈ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਾ ਦਿੱਤਾ ਗਿਆ। ਕਿੱਥੇ ਕਿਤੇ ਇੰਡੀਅਨ ਸਟੇਟ ਨੇ ਇੱਥੇ ਇੰਡੀਆ ਦੇ ਵਿੱਚ ਸਾਡੇ ਕਤਲ ਕਰਾਏ ਆ। ਉਹਦੇ ਪਿੱਛੇ ਚਾਹੇ ਕੋਈ ਕਿਸੇ ਦਾ ਵੀ ਹੱਥ ਕੜੇ, ਪਰ ਇੰਡੀਅਨ ਸਟੇਟ ਜ਼ਰੂਰ ਉਹਦੇ ਵਿੱਚ ਇਨਵੋਲਵ ਹੈ। ਕੁਝ ਆਪਣੇ ਜਿਹੜੇ ਆ ਰੂਹ ਪੁਸ਼ਪ ਦੇ, ਜਿਨ੍ਹਾਂ ਨੇ ਸਿੱਖੀ ਦਾ ਤੇ ਆਪਣੇ ਭੇਖ ਬਣਾ ਕੇ ਤੇ ਕੌਮ ਨੂੰ ਜਿਹੜਾ ਲਾਂਬੂ ਲਾਇਆ, ਆਪਾਂ ਨੂੰ ਸਾਰਿਆਂ ਨੂੰ ਪਛਾਣਨ ਦੀ ਲੋੜ ਆ। ਮੇਰਾ ਜਿਹੜਾ ਰੋ ਜਿਹੜਾ ਗੱਜ ਹੋਇਆ ਅੱਜ ਧਰਤੀ ਨੂੰ ਵੇਖਦੇ ਹੋਏ, ਤੇ ਮੈਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਅਰਦਾਸ ਬੇਨਤੀ ਕਰਦਾ ਆ ਤੇ ਨੌਜਵਾਨਾਂ ਨੂੰ ਇਹੋ ਕਿ ਬੇਨਤੀ ਕਰਦਾ ਆ, ਇਹ ਨਸ਼ਿਆਂ ਦੇ ਵਿੱਚ ਜਿਹੜੇ ਗੁਲਤਾਨ ਹੋ ਰਹੇ ਨੌਜਵਾਨੋ, ਆਜੋ ਨਸ਼ਿਆਂ ਦੀ ਭੈੜੀ ਜਿਹੜੀ ਦਲਦਲ ਨੂੰ ਛੱਡ ਕੇ ਮੁਰ ਸਿੱਖੀ ਨੂੰ ਸਰਜੀਤ ਕਰੀਏ ਤੇ ਆਪਣੇ ਪਾਤਸ਼ਾਹੀ ਦਾਵੇ ਰਾਜ ਭਾਗ ਖਾਲਿਸਤਾਨ ਨੂੰ ਆਜ਼ਾਦ ਕਰਾਈਏ। ਇਸ ਇੰਡੀਅਨ ਸਟੇਟ ਦੇ ਜੰਗਲਾਂ ਚੋਂ ਸਾਡੇ ਬੰਦੀ ਸਿੰਘ ਜਿਹੜੇ 30 35 ਸਾਲਾਂ ਚੋਂ ਜੇਲ੍ਹਾਂ ਚੋਂ ਡੱਕੇ ਨੇ, ਕੁਝ ਸਾਡੇ ਸਾਥੀ ਡਿਬਰੂਗੜ੍ਹ ਵੀ ਨੇ, ਕੁਝ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚ ਵੀ ਨੇ।
ਆਓ ਉਹਨਾਂ ਦੀ ਗੱਲਬਾਤ ਪਾਈਏ ਤੇ ਪਾਤਸ਼ਾਹੀ ਦੇ ਪੰਥ ਦੇ ਪ੍ਰਸਤ ਦੀ ਏਕ ਦੀ ਗੱਲ ਕਰੀਏ, ਨੌਜਵਾਨ ਏਕਤਾ ਕਰੀਏ, ਕਾਇਮ ਕਰੀਏ, ਸਿੱਖੀ ਸਰੂ ਸੰਭੀਏ ਤੇ ਗੁਰੂ ਕਲਗੀਧਰ ਪਿਤਾ ਤੇ ਜਿਹੜੇ ਜਿਹੜੇ ਸੰਤ ਗਿਆਨੀ ਜਨਾਂ ਅਸੀਂ ਖਾਲਸਾ ਭਿੰਡਰਾਂ ਵਾਲਿਆਂ ਨੂੰ ਪਿਆਰ ਕਰਦੇ ਨੇ, ਉਹ ਆਪਣੇ ਸਿਰਾਂ ਤੇ ਦਸਤਾਰਾਂ ਤੇ ਬੀਬੀਆਂ ਵੀ ਆਪਣੇ ਕੇਸ ਕਤਲ ਨਾ ਕਰਾਇਆ ਕਰਨ ਦੇ, ਆਪੇ ਬੱਚਿਆਂ ਨੂੰ ਇਹੋ ਚੀਜ਼ਾਂ ਲਈ ਉਪਦੇਸ਼ ਕਰੀਏ ਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਉਹਨਾਂ ਵਰਗੇ ਆਪਣੇ ਬੱਚੇ ਵਾਰਸ ਪੈਦਾ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਮੈਂ ਪ੍ਰਵਾਨ ਕਰਦਾ। ਸਾਡੇ ਨਾਲ ਗੁਰਦਾਸਪੁਰ ਦੀ ਧਰਤੀ ਤੋਂ ਜਿਹੜੇ ਆ ਸ਼ਹੀਦ ਪਰਿਵਾਰ ਕੁਝ ਬੀਬੀਆਂ ਵੀ ਆਈਆਂ ਨੇ, ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮਾਨ ਸਾਹਿਬ ਦੇ ਥਾਪੜੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚੋਂ ਮੈਂ ਇਸ ਇਕੱਤਰਤਾ ਦੇ ਵਿੱਚੋਂ ਇਹ ਚੀਜ਼ ਦਾ ਬਚਨ ਮੰਨਿਆ ਵੀ ਗੁਰਦਾਸਪੁਰ ਤੇ ਮਾਝੇ ਦੀ ਬਿਲਡ ਦੇ ਵਿੱਚੋਂ ਆਪਾਂ ਆਪ ਸਭ ਦੇ ਆਸ਼ੀਰਵਾਦ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਬਹੁਤ ਵੱਡੀ ਮੁਹਿੰਮ ਜਿਹੜੀ ਨਸ਼ਿਆਂ ਦੇ ਪ੍ਰਤੀ ਤੇ ਸਿੱਖੀ ਦੇ ਪ੍ਰਤੀ ਜਿਹੜੀ ਆ ਵਿੱਢਣ ਜਾਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹਾਂ, ਖਿਮਾ ਦਾ ਜੱਜ ਗਿਆ ਆਸ਼ੀਰਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਦੀਦਾਰ ਕਰਦੇ ਫਿਰਦੇ ਆ। ਫਤਿਹ ਦੀ ਸਾਂਝ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗਦੇਵ ਸਿੰਘ ਜੀ ਪਾਂਗਲੀ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਯੂਥ, ਆਪਣੇ ਸਾਥੀਆਂ ਸਮੇਤ ਵੰਡੀ। ਸਰਦਾਰ ਬਲਵਿੰਦਰ ਸਿੰਘ ਜੀ ਬਿੱਲਾ ਉਚੇਚੇ ਤੌਰ ਤੇ ਪਹੁੰਚੇ ਹਨ। ਸਰਦਾਰ ਸੁਖਦੇਵ ਉਚੇਚੇ ਤੌਰ ਤੇ ਪਹੁੰਚੇ ਹਨ। ਸਰਦਾਰ ਸੁਖਦੇਵ ਸਿੰਘ ਜੀ ਬਾਜਵਾ, ਬਲਵਿੰਦਰ ਸਿੰਘ ਜੀ, ਸਰਦਾਰ ਗੁਰਬਚਨ ਸਿੰਘ ਜੀ ਪਵਾਰ ਆਪਣੇ ਸਾਥੀਆਂ ਸਮੇਤ ਪਹੁੰਚੇ ਹਨ। ਧੰਨਵਾਦ। ਹਰਿੰਦਰਪਾਲ ਸਿੰਘ ਜੀ ਸ਼ਾਹੀ, ਬਲਵਿੰਦਰ ਸਿੰਘ ਜੀ ਬਾਜਵਾ ਸਾਥੀਆਂ ਸਮੇਤ ਪਹੁੰਚੇ ਹਨ। ਧੰਨਵਾਦ। ਭਾਈ ਗੜੋਲੀਆਂ ਸਾਹਿਬ, ਸੁਖਦੇਵ ਸਿੰਘ ਜੀ ਪਵਾਲਾ ਸਾਹਿਬ ਪਹੁੰਚੇ ਹਨ। ਧੰਨਵਾਦ। ਜੀ ਆਇਆਂ ਨੂੰ। ਪਸੌੜ ਸਾਹਿਬ। ਗੁਰੂ ਕੀ ਸਾਜੀ ਨਵਾਜ਼ੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਬੀਬੀ ਮਨਦੀਪ ਕੌਰ ਜੀ, ਜੋ ਕਿ ਸਾਡੇ ਇਸਤਰੀ ਵਿੰਗ ਦੇ ਲੀਡਰ ਨੇ। ਬੀਬੀ ਮਨਦੀਪ ਕੌਰ ਜੀ ਲੁਧਿਆਣਾ, ਉਹ 3 ਮਿੰਟ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬੀਬੀ ਮਨਦੀਪ ਕੌਰ ਜੀ। ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਜੀ, ਧਰਮ ਦੇ ਪਿਤਾ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਪਹੁੰਚੇ ਹਨ। ਜੀ ਆਇਆਂ ਨੂੰ। ਧੰਨਵਾਦ। ਬੀਬੀ ਜੀ। ਫਤਿਹਗੜ੍ਹ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਪੰਥਕ ਇਕੱਠ, ਬੇਗਮਪੁਰਾ ਪੰਥਕ ਇਕੱਠ ਦੇ ਵਿੱਚ ਪਹੁੰਚੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 20ਵੀਂ ਸਦੀ ਦੇ ਮਹਾਨ ਸੂਰਮੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਮਨਾਉਣ ਦੇ ਲਈ ਇਸ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਆ। ਇੱਕ ਸ਼ਹੀਦਾਂ ਦੀ ਧਰਤੀ ਆ, ਜਿੱਥੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਨੇ ਸ਼ਹਾਦਤ ਦੇ ਕੇ ਇੱਕ ਵੱਖਰੇ ਰਾਜ ਦੀ, ਸਿੱਖ ਰਾਜ ਦੀ ਨੀਂਹ ਰੱਖੀ ਸੀ। ਪਰ ਵੀਰੋ, ਬਜ਼ੁਰਗੋ, ਮਤਾਵੋ, ਭੈਣੋ, ਫਤਿਹ ਦੀ ਆਵਾਜ਼ ਬੜੀ ਢਿੱਲੀ ਆਈ ਆ। ਇੱਕ ਵਾਰੀ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰੀਏ ਉਸ ਯੋਧੇ, ਮਹਾਨ ਸੂਰਮੇ, 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਵੀਰੋ, ਮੈਂ ਆਪਣੀ ਕੋਈ ਵੀਡੀਓ ਨਹੀਂ ਦੇਖੀਆਂ, ਕੋਈ ਕੈਸਟਾਂ ਨਹੀਂ ਸੁਣੀਆਂ, ਪਰ ਜੋ ਮੈਂ ਆਪਣੇ ਕੰਨਾਂ ਨਾਲ, ਜੋ ਅੱਖਾਂ ਨਾਲ ਬਚਪਨ ਦੇ ਵਿੱਚ ਦੇਖਿਆ, ਸੰਤਾਂ ਦੀ ਜਿਹੜੀ ਆਵਾਜ਼ ਸਾਡੇ ਕੰਨਾਂ ਦੇ ਵਿੱਚ ਅੱਜ ਵੀ ਗੂੰਜਦੀ ਆ। ਉਹ ਸਮਾਂ ਸੀਗਾ ਜਿਹੜੇ ਸਾਡੀਆਂ ਮੌਕੇ ਦੀਆਂ ਸਰਕਾਰਾਂ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਬੋਲ, ਸਾਡੇ ਖਾਲਸਾ ਰਾਜ, ਸਾਡਾ ਸਿੱਖ ਰਾਜ ਲੈਣ ਦੇ ਲਈ ਸਾਡੀ ਆਵਾਜ਼ ਨੂੰ ਦਬਾ ਕੇ ਰੱਖ ਦਿੱਤਾ ਸੀਗਾ। ਉਹ ਸਮਾਂ ਸੀਗਾ ਜਦੋਂ ਬੀਬੀਆਂ ਭੈਣਾਂ ਨੇ ਪੂਰਾ ਮੂਹਰੇ ਵੀਰਾਂ ਦੇ ਨਾਲ ਡਟ ਕੇ ਆਪਣਾ ਸੰਘਰਸ਼ ਕੀਤਾ ਤੇ ਆਪਣੀਆਂ ਸ਼ਹਾਦਤਾਂ ਵੀ ਦਿੱਤੀਆਂ। ਵੀਰੋ, ਛੋਟੇ ਛੋਟੇ ਬੱਚਿਆਂ ਨੇ ਵੀ ਸ਼ਹਾਦਤਾਂ ਦਿੱਤੀਆਂ। ਜਦੋਂ ਬਾਬਾ ਥਾਰਾ ਸਿੰਘ ਤੇ ਭਾਈ ਅਮਰੀਕ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, 6 ਸਾਲ ਦੀ ਉਮਰ ਦੇ ਵਿੱਚ ਅਸੀਂ ਗ੍ਰਿਫਤਾਰੀਆਂ ਦਿੱਤੀਆਂ। ਜਦੋਂ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਲੁਧਿਆਣੇ ਤਾਜਪੁਰ ਚ ਆਏ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਛਾਤੀ ਨਾਲ ਲਾ ਕੇ ਜਕਾਰੇ ਛੱਡੇ ਤੇ ਕਿਹਾ, ਮੇਰੇ ਜਿਉਂਦੇ ਸ਼ਹੀਦ ਤੇ ਸਾਡੀ ਫੌਜ ਆ ਗਈ ਆ। ਆਹ ਖਿਤਾਬ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ। ਉਹਨਾਂ ਨੇ ਕਿਹਾ ਸੀ, ਸੱਚ ਤੇ ਪਹਿਰਾ ਦੇਣਾ। ਤੇ ਆਪਾਂ ਜਿਹੜੀ ਸਾਡੀ ਆਵਾਜ਼ ਆ ਖਾਲਿਸਤਾਨ ਦੀ, ਮੈਂ ਖਾਸ ਕਰਕੇ ਬੀਬੀਆਂ ਭੈਣਾਂ ਨੂੰ ਕਹਾਂਗੀ, ਤੁਸੀਂ ਇਹਨੂੰ ਦਬਾ ਕੇ ਰੱਖ ਲਿਆ, ਤੁਸੀਂ ਅੰਦਰ ਇਸ ਨੂੰ ਆਪਣੇ ਨੂੰ ਖਤਮ
ਨਹੀਂ ਆ ਕਿਹੜੇ ਕਰਾਹੇ ਤੁਰੀ ਜਾ ਰਹੀ ਆ, ਨਸ਼ਾ ਵਿੱਚ ਜਾ ਰਹੀ ਆ। ਸਾਡਾ ਊੜਾ ਤੇ ਜੂੜਾ ਸਾਡੇ ਤੋਂ ਖੋਹ ਲਿਆ ਗਿਆ, ਸਾਡੀ ਸਿੱਖੀ ਦਾ ਕਹਾਣ ਕਰ ਦਿੱਤਾ। ਜੇਕਰ ਅਸੀਂ ਖਾਲਿਸਤਾਨ ਦੀ ਗੱਲ ਕਰਾਂਗੇ, ਆਪਣੇ ਰਾਜ ਦੀ ਗੱਲ ਕਰਾਂਗੇ, ਸਿੱਖੀ ਦੀ ਗੱਲ ਕਰਾਂਗੇ, ਤਾਂ ਸਾਡੇ ਪੇਟ ਦੇ ਵਿੱਚੋਂ ਸਾਡੀ ਜਿਹੜੀ ਪਨੀਰੀ ਆ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਸੂਰਮੇ, ਬਾਬਾ ਬਗੇਲ ਸਿੰਘ ਵਰਗੇ ਸੂਰਮੇ ਸਾਡੇ ਜਨਮ ਲੈਣਗੇ ਭੈਣੋ। ਜੇਕਰ ਅਸੀਂ ਫਿਲਮਾਂ ਜਾਂ ਵੀਡੀਓ ਮੋਬਾਈਲਾਂ ਤੇ ਬੱਚਿਆਂ ਨੂੰ ਲਾ ਦਾਂਗੇ ਤਾਂ ਸਾਡੇ ਹਾਲਾਤ ਜਿਹੜੇ ਪੰਜਾਬ ਦੇ ਆ ਉਹ ਆਪਾਂ ਦੇਖ ਹੀ ਰਹੇ ਆ। ਹੁਣ ਮੈਂ ਭੈਣਾਂ ਨੂੰ ਕਹਾਂਗੀ ਕਿ ਤੁਸੀਂ ਆਪਣਾ ਪਿੰਡਾਂ ਦੇ ਵਿੱਚ ਜਾ ਕੇ ਆਪਣਾ ਜਿਹੜੀ ਆਵਾਜ਼ ਆ ਜਿਹੜੀ ਸਾਡੀ ਸਿੱਖੀ ਦੀ ਖਤਮ ਕੀਤੀ ਆ, ਇਹਨੂੰ ਅਸੀਂ ਉਠਾਉਣਾ। ਤੇ ਜੇ ਗੱਲ ਕਰੀਏ ਸਾਡੇ ਵੱਖਰੇ ਰਾਜ ਦੀ, ਸਾਡੇ ਖਾਲਿਸਤਾਨ ਦੀ, ਸਾਡੇ ਸਿੱਖ ਰਾਜ ਦੀ, ਤਾਂ ਉਹ ਸਾਡੇ ਆਤਮਾ ਵਿੱਚ ਵੀ ਆ ਤੇ ਸਾਡੀ ਰੂਹ ਦੇ ਵਿੱਚ ਵੀ ਆ। ਇਹਨੂੰ ਕੋਈ ਦਬਾ ਨਹੀਂ ਸਕਦਾਗਾ। ਸਮੇਂ ਦੀਆਂ ਸਰਕਾਰਾਂ ਨੇ ਦਬਾਇਆ, ਹੁਣ ਵੀ ਦਬਾ ਰਹੀਆਂ ਨੇ। ਅਸੀਂ ਇਹਨੂੰ ਦਬਾਉਣਾ ਨਹੀਂ। ਸਾਡੇ ਜਿਹੜੇ ਅਸੀਂ ਮਾਤਾਵਾਂ ਭੈਣਾਂ ਦੀ ਆਵਾਜ਼, ਮੈਂ ਇਹੀ ਕਹਾਂਗੀ ਕਿ ਖਾਲਿਸਤਾਨ ਹੀ ਆ ਸਾਡਾ ਰਾਜ। ਖਾਲਸਾ ਜਦੋਂ ਸਾਨੂੰ ਮਿਲਦਾ ਨਹੀਂ ਤਾਂ ਅਸੀਂ ਕਿਸੇ ਜੋਗੇ ਨਹੀਂ। ਸਾਡੇ ਜਿਹੜਾ ਪੰਜਾਬ ਆ ਸਾਡਾ ਗਰਕ ਹੁੰਦਾ ਜਾ ਰਿਹਾ, ਇਹਨੂੰ ਆਪਾਂ ਬਚਾ ਸਕਦੀਆਂ, ਕਿਉਂਕਿ ਮਾਂ ਹੀ ਸੇਧ ਦੇ ਸਕਦੀ ਬੱਚੇ ਨੂੰ। ਇਹ ਸਾਨੂੰ ਖਤਮ ਕਰਨਾ ਚਾਹੁੰਦੇ ਸਾਡੀ ਆਵਾਜ਼ ਨੂੰ। ਪਰ ਮੈਂ ਇਹ ਤੜਕ ਹੋ ਕੇ ਗੱਲ ਇਸ ਸਟੇਜ ਤੇ ਸ਼ਹੀਦਾਂ ਦੀ ਧਰਤੀ ਤੇ ਕਵਾਂਗੀ ਕਿ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਸਾਡੇ ਬਜ਼ੁਰਗਾਂ ਨੇ ਜੇਲਾਂ ਕੱਟੀਆਂ, ਅਸੀਂ ਬਚਪਨ 'ਚ ਜੇਲਾਂ ਕੱਟੀਆਂ। ਜਿਹੜੀ ਆਵਾਜ਼ ਆ ਸਾਡੇ ਰੂਹ ਦੇ ਵਿੱਚ ਵੀ ਖਾਲਿਸਤਾਨ ਆ, ਸਾਡੇ ਸੀਨੇ 'ਚ ਵੀ ਖਾਲਿਸਤਾਨ ਆ ਤੇ ਸਾਡੇ ਖੂਨ ਦੇ ਵਿੱਚ ਵੀ ਖਾਲਿਸਤਾਨ ਆ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜੀਤ ਸਿੰਘ ਜੀ ਇੱਕ ਲਦਾਲ ਇੱਕ ਬੱਸ ਲੈ ਕੇ ਸਾਥੀਆਂ ਸਮੇਤ ਪਹੁੰਚਿਆ। ਗੁਰਬਚਨ ਸਿੰਘ ਜੀ ਪਰਮਾਰ, ਕੁੰਦਨ ਸਿੰਘ ਜੀ ਜੀਰਾ ਸਾਥੀਆਂ ਸਮੇਤ ਫਿਰੋਜ਼ਪੁਰ ਤੋਂ ਪਹੁੰਚੇ ਹਨ। ਸਰਦਾਰ ਬਲਵਿੰਦਰ ਸਿੰਘ ਜੀ ਕਾਕਾ ਜੀ ਸਾਥੀਆਂ ਸਮੇਤ ਵੱਡੇ ਕਾਫਲੇ 'ਚ ਪਹੁੰਚੇ ਹਨ, ਧੰਨਵਾਦ। ਬੀਬੀ ਹਰਪਾਲ ਕੌਰ ਜੀ ਮੁਕਤਸਰ ਤੋਂ ਪਹੁੰਚੇ ਹਨ, ਧੰਨਵਾਦ। ਸਰਦਾਰ ਇਕਬਾਲ ਸਿੰਘ ਜੀ ਜੋ ਸਾਡੇ ਦਫ਼ਤਰ ਦੇ ਵਿੱਚ ਕਾਰਡ ਬਣਾਉਂਦੇ ਹਨ ਧਨੌਲੇ ਤੋਂ, ਉਹ ਪਹੁੰਚੇ ਹਨ। ਸਰਦਾਰ ਲਖਵੀਰ ਸਿੰਘ ਜੀ ਲੱਖਾ ਦਫ਼ਤਰ ਸਕੱਤਰ, ਸਰਦਾਰ ਗੁਰਦੇਵ ਸਿੰਘ ਜੀ ਜੋ ਦਫ਼ਤਰ ਦੇ ਵਿੱਚ ਕੰਮ ਕਰਦੇ ਹਨ, ਸਰਦਾਰ ਹਰਭਜਨ ਸਿੰਘ ਜੀ ਕਸ਼ਮੀਰੀ, ਦਰਸ਼ਨ ਸਿੰਘ ਜੀ ਭਾਊ ਸਾਥੀਆਂ ਸਮੇਤ ਵੱਡੇ ਕਾਫਲੇ 'ਚ ਕਸ਼ਮੀਰੀ ਸਾਹਿਬ ਪਹੁੰਚੇ ਹਨ, ਧੰਨਵਾਦ ਜੀ ਆਇਆਂ ਨੂੰ। ਸਰਦਾਰ ਸਿਮਰਨਜੀਤ ਸਿੰਘ ਜੀ ਐਡਵੋਕੇਟ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਹਨ, ਧੰਨਵਾਦ ਜੀ ਆਇਆਂ ਨੂੰ। ਪਸੌੜ ਸਾਹਿਬ ਜੀ। ਗੁਰੂ ਕੇ ਸਾਜਨ ਵਾਜੇ ਸਾਧ ਸੰਗਤ ਜੀ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ, ਜੋ ਸਰਦਾਰ ਸਿਮਰਨ ਸਿੰਘ ਮਾਨ ਨੇ ਬਹੁਤ ਸੋ ਫੇਰ ਦੁਬਾਰਾ ਸਾਡੀ ਨੌਜਵਾਨ ਪੀੜ੍ਹੀ ਦੇ ਚਰਨਾਂ 'ਚ ਬੇਨਤੀ ਹੈ ਪ੍ਰਧਾਨ ਸਾਹਿਬ ਵੱਲੋਂ ਕਿ ਭਾਈ ਦਾੜੀ ਕੇਸ ਨਾ ਕਤਲ ਕਰਾਓ। ਜੋ ਕਿ ਜ਼ਿਲ੍ਹੇ ਦੇ ਜਨ ਸਕੱਤਰ ਨੇ ਉਹ 2 ਮਿੰਟ, ਜੋ ਕਿ ਜ਼ਿਲ੍ਹੇ ਦੇ ਜਨ ਸਕੱਤਰ ਨੇ ਉਹ 2 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਕੁਲਦੀਪ ਸਿੰਘ ਜੀ ਪਹਿਲਵਾਨ ਦੀ ਸਾਂਝ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਜਨਮ ਦਿਨ ਦੀ ਗੱਲ ਕਰ ਰਹੇ ਹਾਂ, ਜਿਹੜਾ ਆਪਾਂ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ। ਸਾਧ ਸੰਗਤ ਜੀ, ਜਨਮ ਦਿਨ ਹਰੇਕ ਇਨਸਾਨ ਦੇ ਨਹੀਂ ਮਨਾਏ ਜਾਂਦੇ। ਜਨਮ ਦਿਨ ਉਹ ਇਨਸਾਨ ਦੇ ਮਨਾਏ ਜਾਂਦੇ ਆ ਜਿਨ੍ਹਾਂ ਨੇ ਕੋਈ ਦੇਸ਼ ਦੇ ਪਿੱਛੇ ਕੁਰਬਾਨੀ ਕੀਤੀ ਹੋਵੇ, ਜਿਨ੍ਹਾਂ ਨੇ ਆਪਣੇ ਕੌਮ ਦੇ ਖਾਤਰ ਕੁਰਬਾਨੀ ਕੀਤੀ ਹੋਵੇ। ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਸੁੱਤੀ ਪਈ ਕੌਮ ਨੂੰ ਜਗਾਇਆ। ਸਾਧ ਸੰਗਤ ਜੀ, ਅੱਜ ਉਹ ਸੰਤ ਮਹਾਂਪੁਰਸ਼ਾਂ ਦਾ ਆਲ ਵਰਲਡ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ। ਸਾਧ ਸੰਗਤ ਜੀ, ਅੱਜ ਮੈਂ ਥੋੜੀ ਜਿਹੀ ਜ਼ੁਲਮ ਸਰਕਾਰਾਂ ਦੀ ਵੀ ਗੱਲ ਕਰਦੇ ਆ। ਜੇ ਅਸੀਂ ਅੱਜ ਸੈਂਟਰ ਸਰਕਾਰ ਦੀ ਗੱਲ ਕਰਦੇ ਆ ਤੇ ਸੂਬਾ ਸਰਕਾਰ ਦੀ ਗੱਲ ਕਰਦੇ ਆ
ਤੇ ਇਹਨਾਂ ਨੇ ਸਾਡਾ ਨੌਜਵਾਨਾਂ ਨੂੰ ਰੋਲ ਕੇ ਰੱਖਤਾ। ਸਾਧ ਸੰਗਤ ਜੀ, ਅੱਜ ਜੇ ਪਾਰਲੀਮੈਂਟ ਦੀਆਂ ਗੱਲਾਂ ਕਰਦੇ ਆ, ਸੈਂਟਰ ਸਰਕਾਰ ਨੇ ਪੂਰਾ ਸੰਗਰੂਰ ਦੀ ਸੀਟ ਤੇ ਪੂਰਾ ਜ਼ੋਰ ਲਾਤਾ। ਝਾੜੂ ਨੇ ਇੱਕ ਦਿਨ ਰਾਤ ਕਰਕੇ ਤਿੱਲਾ ਕਰਕੇ ਇਹਨਾਂ ਨੇ ਪੂਰਾ ਪੰਜਾਬ ਦੇ ਵਿੱਚ ਸਾਰਾ ਸੰਗਰੂਰ ਦੇ ਵਿੱਚ ਜ਼ੋਰ ਲਾਤਾ। ਸਾਧ ਸੰਗਤ ਜੀ, ਇੱਕ ਸਾਡਾ ਲੀਡਰ ਤਾਂ ਕੌਮ ਦਾ ਹੀਰਾ ਜਿਹੜਾ ਸਰਦਾਰ ਸਿਮਰਜੀਤ ਸਿੰਘ ਮਾਨ, ਜਿਹੜਾ ਕੌਮ ਦੀ ਗੱਲ ਕਰਨ ਵਾਲਾ, ਆਪਣੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ ਵਾਲਾ, ਪਾਣੀਆਂ ਦੀ ਗੱਲ ਕਰਨ ਵਾਲਾ, ਪੰਜਾਬ ਦੇ ਬੋਲਦੇ ਸੂਬੇ ਦੀ ਗੱਲ ਕਰਨ ਵਾਲਾ, ਪਾਕਿਸਤਾਨ ਦੇ ਬਾਰਡਰ ਖੋਲਣ ਦੀ ਗੱਲ ਕਰਨ ਵਾਲਾ। ਸਾਧ ਸੰਗਤ ਜੀ, ਅੱਜ ਤੁਸੀਂ ਪੁੱਛੋ, ਮੈਂ ਪੁੱਛਦਾ ਸੂਬਾ ਸਰਕਾਰ ਨੂੰ ਵੀ ਤੁਸੀਂ ਦੱਸੋ, ਜਿਹੜੇ ਤੁਸੀਂ ਪਾਰਲੀਮੈਂਟ ਦੇ ਵਿੱਚ ਬੰਦੇ ਭੇਜੇ ਆ, ਕਿਹੜੇ ਨੌਜਵਾਨਾਂ ਦੀ ਗੱਲ ਕਰ ਰਹੇ ਆ ਕਿ ਕਿਹੜੀ ਗੱਲਾਂ ਸਾਡੀ ਅੱਜ ਨੌਜਵਾਨੀ ਦੀ ਗੱਲ ਕਰ ਰਹੇ ਆ। ਸਾਧ ਸੰਗਤ ਜੀ, ਅੱਜ ਸਾਡੇ ਸਰਦਾਰ ਸਿਮਰਜੀਤ ਸਿੰਘ ਮਾਨ ਵਰਗੇ ਹੀਰੇ, ਜਿਹੜੇ IPS ਅਫਸਰ ਹੋਣ, ਅੰਨੀ ਪੜ੍ਹਾਈ ਪੜ੍ਹੇ ਵੇ ਹੋਣ, ਸਾਧ ਸੰਗਤ ਜੀ, ਉਹਨਾਂ ਨੂੰ ਇਹਨਾਂ ਨੇ ਬਹੁਤ ਵੱਡਾ ਜ਼ੁਲਮ ਕੀਤਾ। ਸਾਧ ਸੰਗਤ ਜੀ, ਹੁਣ 1 ਮਿੰਟ ਜੀ, ਤੇ ਅੱਜ ਜੇ ਆਪਾਂ ਕਿੰਨਾ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਆ, ਆਪਾਂ ਨੂੰ ਪੰਥਕ ਦੀ ਗੱਲ ਕਰਦੇ ਆ, ਅੱਜ ਜੇ ਆਪਾਂ ਪੂਰੀ ਇਕੱਠ ਦੀ ਗੱਲ ਕਰਦੇ ਆ, ਸਟੇਟ ਦੀ ਗੱਲ ਕਰਦੇ ਆ, ਵੱਖ-ਵੱਖ ਜਥੇਬੰਦੀਆਂ ਦੀ ਗੱਲ ਕਰਦੇ ਆ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਅੱਜ ਮੌਕਾ ਵਾਲਾ ਸਮਾਂ ਸ਼੍ਰੋਮਣੀ ਕਮੇਟੀ ਦਾ, ਆਓ ਆਪਾਂ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਏਜੰਡੇ ਥੱਲੇ ਇਕੱਠੇ ਹੋ ਕੇ ਆਪਾਂ ਕਿੰਨਾ ਤੇ ਆਪਾਂ ਬਾਦਲਾਂ ਨੂੰ ਰੋਲਣਾ, ਤਾਂ ਕਿੰਨਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਏਜੰਡੇ ਥੱਲੇ ਇਕੱਠੇ ਹੋ ਜਾਈਏ। ਸਾਧ ਸੰਗਤ ਜੀ, ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ, ਮੈਂ ਆਲ ਬਣਦੇ ਸਿੱਖਾਂ ਨੂੰ, ਮੈਂ ਨੌਜਵਾਨਾਂ ਨੂੰ, ਮੈਂ ਪੰਜਾਬ ਦੀ ਬਾਦਿਆਂ ਨੂੰ ਤੇ ਸਾਡੀਆਂ ਧੀਆਂ ਨੂੰ, ਸਾਰੇ ਸਿੱਖ ਜਥੇਬੰਦੀਆਂ ਨੂੰ, ਸਾਰਿਆਂ ਨੂੰ ਲੱਖ ਮੁਬਾਰਕਬਾਦ ਦਿੰਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਵਾਰਸ ਪੰਜਾਬ ਦੇ ਦੇਸ਼ ਸੂਬੇ ਦੇ ਪਲਵਿੰਦਰ ਸਿੰਘ ਜੀ ਤਲਵਾੜਾ, ਮਾਤਾ ਕੁਲਵੀਰ ਕੌਰ ਜੀ ਕੌਲੇ, ਜਥੇਦਾਰ ਗੁਰਮੁਖ ਸਿੰਘ ਜੀ, ਨੰਬਰਦਾਰ ਅਮਰ ਸਿੰਘ ਜੀ ਕੈਨੇਡਾ, ਮਾਘ ਮੁਹੰਮਦ ਚੌਂਕੀਦਾਰ ਯੂਨੀਅਨ ਦੇ ਪ੍ਰਧਾਨ ਹਨ ਜਤਿੰਦਰ ਸਿੰਘ ਜੀ ਬਿਜਲੀਪੁਰ ਵਾਲੇ, ਸਾਥੀਆਂ ਸਮੇਤ ਪਹੁੰਚੇ ਹਨ। ਧੰਨਵਾਦ। ਸਰਦਾਰ ਚਰਨਜੀਤ ਸਿੰਘ ਜੀ ਸਰਪੰਚ ਹੁਸੈਨਪੁਰਾ, ਹਰਚਰਨ ਸਿੰਘ ਜੀ ਪਸੌੜ, ਗੱਡੀਆਂ ਲੈ ਕੇ ਜਥਾ ਪਹੁੰਚਿਆ ਹੈ। ਹਰਜੀਤ ਸਿੰਘ ਜੀ ਹਰਿਆਣਾ ਸਟੇਟ ਪ੍ਰਧਾਨ, ਹਰਮੇਸ਼ ਸਿੰਘ ਜੀ ਮੋਦੀ ਸੋਢੀ ਪਟਿਆਲੇ ਤੋਂ, ਮੁੱਖਾ ਸਿੰਘ ਜੀ, ਸਰਦਾਰ ਬੇਅੰਤ ਸਿੰਘ ਜੀ ਖਾਲਸਾ ਪੰਜਗਰਾਈ ਤੋਂ ਗੱਡੀਆਂ ਸਮੇਤ ਪਹੁੰਚੇ ਹਨ। ਧੰਨਵਾਦ। ਸਰਦਾਰ ਅਜੈਬ ਸਿੰਘ ਜੀ ਹਿੰਦੂਪੁਰ ਸਾਥੀਆਂ ਸਮੇਤ ਪਹੁੰਚੇ ਹਨ। ਸਰਦਾਰ ਸਵਰਨ ਸਿੰਘ ਜੀ ਫਾਟਕ ਮਾਜਰੀ ਸਾਥੀਆਂ ਸਮੇਤ ਪਹੁੰਚੇ ਹਨ। ਧੰਨਵਾਦ। ਪਸੌੜ ਸਾਹਿਬ ਜੀ। ਗੁਰੂ ਕੇ ਸਾਜੇ ਨਵਾਜ਼ੇ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਭਾਈ ਬਲਵੰਤ ਸਿੰਘ ਜੀ ਗੋਪਾਲਾ, ਉਹ 5 ਮਿੰਟ ਲਈ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨਗੇ। ਭਾਈ ਬਲਵੰਤ ਸਿੰਘ ਜੀ ਗੋਪਾਲਾ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਸਾਹਿਬ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਸਤਿਕਾਰਯੋਗ ਮਾਤਾ ਜੀ ਮਾਤਾ ਗੁਜਰ ਕੌਰ ਸਾਹਿਬ ਜੀ ਦੇ ਪਵਿੱਤਰ ਚਰਨਾਂ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਖਾਂ ਦਾ ਪਵਿੱਤਰ ਜਨਮ ਦਿਹਾੜਾ ਮਨਾਉਣ ਲਈ ਇਕੱਤਰ। ਸੋ ਮੇਰੀਆਂ ਕੁਝ ਬੇਨਤੀਆਂ ਨੇ। ਇੱਕੋ ਇੱਕ ਪੰਥ ਕੌਮ ਤੇ ਸਿੱਖਾਂ ਦੀ ਵਾਹਦ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬੋਲਾਂ ਤੇ ਪਹਿਰਾ ਦਿੰਦਿਆਂ ਖਰੇ ਉਤਰਦਿਆਂ ਸਿਧਾਂਤਾਂ ਦੀ, ਸਿੱਖ ਰਾਜ ਦੀ, ਖਾਲਿਸਤਾਨ ਦੀ ਪ੍ਰਾਪਤੀ ਦੀ ਗੱਲ ਕਰਦਿਆਂ ਹਿੰਦ ਹਕੂਮਤ ਨੂੰ ਸਿੱਧੇ ਲਫ਼ਜ਼ਾਂ ਦੇ ਵਿੱਚ ਆਣ ਕੇ ਖੜ ਕੇ ਮੈਦਾਨ ਦੇ ਵਿੱਚ ਉਹਨਾਂ ਨੇ ਝੰਡਾ ਬੁਲੰਦ ਕੀਤਾ। ਇਸ ਜਿੱਤ ਦਾ ਸਿਹਰਾ, ਇਸ ਆਜ਼ਾਦੀ ਦੀ ਲੜਾਈ ਦਾ ਸਿਹਰਾ
ਜਿੱਥੇ ਸਾਡੇ ਹੋਰ ਪੰਥਕ ਆਗੂਆਂ ਨੂੰ ਜਾਂਦਾ ਉੱਥੇ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਇਹਦੇ ਵਿੱਚ ਮੋਹਰੀ ਹੋ ਕੇ ਨਿਤਰੇ ਨੇ। ਦੂਸਰੀ ਮੈਂ ਬੇਨਤੀਆਂ ਲੈ ਕੇ ਆ ਖਾਲਸਾ ਜੀ ਆਪਦੇ ਕੋਲੇ ਸੰਗਤ ਕੋਲ ਦਮਦਮੀ ਟਕਸਾਲ ਦਾ ਵਿਦਿਆਰਥੀ ਹੋਣ ਦੇ ਨਾਤੇ ਕੁਝ ਸਵਾਲ ਜੋ ਜਵਾਬ ਮੰਗਦੇ ਨੇ। ਅੱਜ ਗੱਲ ਕਿੱਥੇ ਖੜ ਗਈ? ਜਿਸ ਤੁਸੀਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਉਸ ਮਰਦੇ ਮੌਜਾਦ ਦੇ ਪਵਿੱਤਰ ਜਨਮ ਦਿਹਾੜੇ ਨੂੰ ਮਨਾ ਰਹੇ ਹੋ। ਅੱਜ ਉਸ ਕਲਗੀਧਰ ਪਾਤਸ਼ਾਹ ਦੀ ਸਾਜੀ ਨਵਾਜੀ ਦਮਦਮੀ ਟਕਸਾਲ ਦੇ ਉੱਤੇ ਸਿੱਧੇ ਤੌਰ ਤੇ ਸਰਕਾਰੀ ਹਕੂਮਤਾਂ ਦੇ ਇਸ਼ਾਰਿਆਂ ਤੇ ਚੋਰ ਦਰਵਾਜ਼ੇ ਰਾਹੀਂ ਰਾਤ ਦੇ ਹਨੇਰੇ ਵਿੱਚ ਖਾਲਸਾ ਪੰਥ ਦੀ ਆਵਾਜ਼ ਬੁਲੰਦ ਕਰਨ ਵਾਲੀ ਮਰਦਾਂ ਯੋਧਿਆਂ ਦੀ ਜਥੇਬੰਦੀ ਦਮਦਮੀ ਟਕਸਾਲ ਦੇ ਵਿੱਚ ਇੱਕ ਉਹ ਵਿਅਕਤੀ ਲਿਆ ਕੇ ਬਿਠਾਤਾ ਜਿਸਦਾ ਨਾਮ ਸੀ ਹਰਨਾਮ ਸਿੰਘ ਧੁੰਮਾ। ਖਾਲਸਾ ਜੀ ਮੈਂ ਬਿਲਕੁਲ ਇਸ ਗੱਲ ਤੋਂ ਗਰੇਜ਼ ਨਹੀਂ ਕਰੂੰਗਾ। ਅੱਜ ਮੈਂ ਸੱਚ ਦੱਸਣ ਲਈ ਸਾਹਮਣੇ ਹੋਇਆ। ਤੁਸੀਂ ਇਹ ਦੱਸੋ, ਬਹੁਤ ਬਜ਼ੁਰਗ ਤੇ ਦਮਦਮੀ ਟਕਸਾਲ ਨਾਲ ਲੰਬੇ ਸਮੇਂ ਤੋਂ ਸੰਬੰਧਿਤ ਪਰਿਵਾਰ ਬੈਠੇ ਹੋ, ਇਹ ਦੱਸਿਓ ਤੁਸੀਂ ਕਦੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਕਿਤੇ ਇੰਦਰਾ ਗਾਂਧੀ ਦੇ ਕੋਲ ਬੈਠਿਆ, ਕਿਤੇ ਕਿਸੇ ਮੁੱਖ ਮੰਤਰੀ ਦੇ ਕੋਲ ਬੈਠਿਆ, ਕਿਸੇ ਨਾਲ ਸਮਝੌਤੇ ਕਰਦਿਆਂ, ਕਿਸੇ ਲਈ ਝੋਲੀ ਅੱਡ ਕੇ ਵੋਟਾਂ ਮੰਗਦਿਆਂ ਜਾਂ ਲੋਕਾਂ ਦੀਆਂ ਵੋਟਾਂ ਮੰਗਣ ਵਾਲਿਆਂ ਦੀਆਂ ਅਰਦਾਸਾਂ ਕਰਦਿਆਂ ਵੇਖਿਆ ਹੋਵੇ ਤਾਂ ਸੰਗਤ ਜੀ ਜ਼ਰੂਰ ਦੱਸ ਕੇ ਜਾਇਓ। ਕਿਤੇ ਤੁਸੀਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਭਾਰਤ ਦੀ ਹੁਕਮਰਾਨ ਇੰਦਰਾ ਗਾਂਧੀ ਸੁਨੇਹੇ ਲਾਉਂਦੀ ਰਹੀ ਕਿ ਮੇਰੇ ਨਾਲ ਕੁਝ ਮੰਗਾਂ ਦੇ ਉੱਤੇ ਸਮਝੌਤੇ ਕਰ ਲਓ। ਤੁਸੀਂ ਆਪ ਦਾ ਮੁੱਖ ਮੰਤਰੀ ਲਾ ਸਕਦੇ ਹੋ, ਅਕਾਲੀ ਦਲ ਦਾ ਪ੍ਰਧਾਨ ਬਣਾ ਸਕਦੇ ਹੋ, ਤੁਸੀਂ ਜੋ ਚਾਹੋ ਪੰਜਾਬ ਲਈ ਲੈ ਸਕਦੇ ਹੋ, ਪਰ ਮੇਰੀਆਂ ਕੁਝ ਸ਼ਰਤਾਂ ਨਾਲ ਮੇਰੇ ਨਾਲ ਮੀਟਿੰਗ ਕਰੋ। ਉਹਦੀਆਂ ਸ਼ਰਤਾਂ ਕੀ ਸੀ? ਉਹ ਕਹਿੰਦੀ ਮਤਾ ਸ੍ਰੀ ਅਨੰਦਪੁਰ ਸਾਹਿਬ ਛੱਡ ਦਿਓ। ਜੇ ਸ੍ਰੀ ਅਨੰਦਪੁਰ ਸਾਹਿਬ ਦਾ ਸਿੱਖ ਮਤਾ ਛੱਡਦਾ ਹੈ, ਤੁਹਾਡੇ ਪੰਜਾਬੀ ਬੋਲਦੇ ਇਲਾਕੇ ਪਾਣੀ ਸਿੱਖੀ ਸਿਧਾਂਤ ਜਾਂ ਤੁਹਾਡੇ ਗਲ ਪਾਈ ਗਾਤਰੇ ਸ੍ਰੀ ਸਾਹਿਬ ਲੈ ਕੇ ਨਾ ਤੁਸੀਂ ਕਿਸੇ ਵਿਧਾਨ ਸਭਾ, ਨਾ ਤੁਸੀਂ ਕਿਤੇ ਹਵਾਈ ਸਫ਼ਰ ਦੇ ਵਿੱਚ, ਨਾ ਤੁਸੀਂ ਕਿਸੇ ਪਾਰਲੀਮੈਂਟ, ਕਿਸੇ ਵੀ ਜਗ੍ਹਾ ਤੇ ਤੁਸੀਂ ਆਪਣੇ ਸ਼ਸਤਰ ਕਿਰਪਾਨਾਂ ਲੈ ਕੇ ਨਹੀਂ ਸੀ ਖੜ ਸਕਦੇ। ਇਹ ਮਤਾ ਸੰਤ ਜਰਨੈਲ ਸਿੰਘ ਛੱਡਦੇ ਤੇ ਸਭ ਕੁਝ ਹੀ ਜਾਂਦਾ ਸੀ ਪੰਜਾਬ ਦੇ ਹੱਥੋਂ। ਪਰ ਉਹ ਮਰਦ ਨੇ ਕਿਹਾ, ਐ ਬੀਬੀ ਇੰਦਰਾ, ਤੇਰੀਆਂ ਸਾਰੀਆਂ ਮੰਗਾਂ ਨੂੰ, ਤੇਰੇ ਸੱਦਿਆਂ ਨੂੰ ਮੈਂ ਆਪਦੀ ਜੁੱਤੀ ਦੀ ਨੋਕ ਤੇ ਠਕਰਾਉਣਾ। ਮੈਂ ਤੇਰੇ ਨਾਲ ਕੋਈ ਸਮਝੌਤਾ ਨਹੀਂ ਕਰੂੰਗਾ, ਮੈਂ ਖਾਲਿਸਤਾਨ ਦੇ ਸੰਘਰਸ਼ ਦੀ ਗੱਲ ਕਰੂੰਗਾ। ਉਹ ਮਰਦ ਸੀ, ਉਹਨੇ ਇੱਕ ਗੱਲ ਆਖੀ, ਜੇ ਸਾਨੂੰ ਮਜਬੂਰ ਕੀਤਾ ਪਾਵਨ ਹਰਮੰਦਰ ਦੀਆਂ ਪਰਿਕਰਮਾ 'ਚ ਪੈਰ ਟਿਕਾਏ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਇਸ ਮਰਦ ਦੇ ਬੋਲ ਸੀ, ਉਹਨੇ ਆਖਰੀ ਸਮੇਂ ਤੱਕ ਨਿਭਾਏ ਨੇ। ਭਾਈ ਅਮਰੀਕ ਸਿੰਘ ਖਾਲਸਾ, ਉਹਨਾਂ ਵਰਗੇ ਮਹਾਨ ਬਹਾਦਰ ਸੂਰਬੀਰ ਯੋਧਿਆਂ ਦਾ, ਜਨਰਲ ਸ਼ਬੇਗ ਸਿੰਘ ਵਰਗੇ ਬਹਾਦਰਾਂ ਦਾ ਸਾਥ ਕਾਫਲਾ ਲੈ ਕੇ ਉਹ ਡਟ ਕੇ ਲੜੇ। ਤੇ ਮੈਂ ਸਵਾਲ ਕਰਦਾ ਕਿ ਅੱਜ ਵਰਗੀ ਸੀ ਦਮਦਮੀ ਟਕਸਾਲ? ਦਮਦਮੀ ਟਕਸਾਲ ਜਿਉਂਦੀ ਤਿਉਂ ਕਾਇਮ ਹੈ। ਪਰ ਹਰਨਾਮ ਸਿੰਘ ਨੂੰ ਮੈਂ ਸਵਾਲ ਕਰਦਾ ਕਿ ਉਹ ਦੱਸੇ ਉਹ ਕਿਹੜੀ ਨੀਤ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਜਾ ਕੇ ਮੀਟਿੰਗਾਂ ਕਰਦਾ ਤੇ ਉਹਨਾਂ ਲਈ ਵੋਟਾਂ ਮੰਗਦਾ ਮਹਾਰਾਸ਼ਟਰ ਦੇ ਵਿੱਚ, ਜਿੱਥੇ ਕੌਣ ਜਮਾਤ ਹੈ, ਜਿੱਥੇ ਸ਼ਿਵ ਸੈਨਾ ਬੈਠੀ ਹੈ। ਸ਼ਿਵ ਸੈਨਾ ਕੌਣ ਹੈ? ਜਿਨ੍ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਥਾਂ ਥਾਂ ਤੇ ਪੁਤਲੇ ਸਾੜੇ ਨੇ, ਜਿਨ੍ਹਾਂ ਇੰਦਰਾ ਗਾਂਧੀ ਦੇ ਪੋਸਟਰ ਲਾਏ ਨੇ, ਤੇ ਜਿਹੜੀ ਬੀਜੇਪੀ ਸੰਤ ਜਰਨੈਲ ਸਿੰਘ ਨੂੰ ਭਸਮਾਸੁਰ ਦੇ ਦਿੰਦੀ ਆ, ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਕਹਿੰਦੀ ਆ, ਯਾਰ ਉਹਦੇ ਨਾਲ ਜਰਾਨੇ। ਜਿਹੜੀ ਭਾਰਤੀ ਜਨਤਾ ਪਾਰਟੀ ਦੇ ਗੁੰਡਿਆਂ ਨੇ, ਹਰਬੰਸ ਲਾਲ ਵਰਗਿਆਂ ਨੇ ਗੁਰੂ ਰਾਮਦਾਸ ਦੀ ਨਗਰੀ 'ਚ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਤੋੜਿਆ ਹੋਵੇ, ਗੁਰੂ ਰਾਮਦਾਸ ਦੀ ਫੋਟੋ ਤੋੜ ਕੇ ਉੱਤੇ ਜੁੱਤੀਆਂ ਸਮੇਤ ਭੰਗੜੇ ਪਾਏ ਹੋਣ, ਸਿਗਰਟਾਂ ਨਾਲ ਅੰਮ੍ਰਿਤਸਰ ਦੇ ਵਿੱਚ ਮਾਰਚ ਕੀਤੇ ਹੋਣ, ਉਸ ਬੀਜੇਪੀ ਨਾਲ ਨਾਤਾ ਜੋੜ ਲਈਏ। ਉਹ ਕਿਤੇ ਤਾਂ ਦੱਸੋ, ਕੋਈ ਮੈਂ ਗੱਲ ਝੂਠੀ ਆਖੀ ਤਾਂ ਮੈਨੂੰ ਸਾਬਤ ਕਰਿਓ ਕਿ ਭਗਵੀਆਂ ਖਬੜੀਆਂ ਪਾ ਕੇ ਨਾਂਗਿਆਂ ਦੇ ਨਾਲ, ਮੈਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦਾ, ਉਹਨਾਂ ਨੂੰ ਉਹਨਾਂ ਦਾ ਧਰਮ ਮੁਬਾਰਕ ਹੋ ਸਕਦਾ,
ਉਹ ਜੀ ਸਦਕੇ ਜਮ ਜਮ ਨਾਉਣ ਉਹਨਾਂ ਦੇ ਤੀਰਥ ਨੇ, ਉਹਨਾਂ ਨੂੰ ਮੁਬਾਰਕ ਨੇ। ਪਰ ਯਾਰੋ ਉਸ ਮਹਾਨ ਜਥੇਬੰਦੀ ਜਿਸ ਕਲਗੀਧਰ ਚੋਜੀ ਪ੍ਰੀਤਮ ਨੇ ਖਾਲਸੇ ਪੰਥ ਦੀ ਸਿਰਜਣਾ ਕਰਕੇ ਲਕੀਰ ਖਿੱਚ ਦਿੱਤੀ ਸੀ, खालसा अकालपुर की फौज प्रगट्यो खालसा परमात्मा की मौज। जब लग खालसा रह न्यारा तब लग तेज यूं मैं सारा। जब यह गए विपरण की रीत मैं ना करो इनकी प्रतीत। होर विपरां दी रीति केड़ी है जी? उत्थे बीड़ियां सिगटां फूकी जाते हैं, तू जाके उन्हां दा हरनाम सिंह वेटर बने उत्थे खिचड़ियां वंडदा फिरदा बाल्टियां फड़ के। तू भगवियां खबड़ियां पा के यार उन्हां नाल मैं चुबियां लाउंदा फिरदा यार। किते तां खड़ जो, किते सरदार सिमरनजीत सिंह मान ने इतना कीता कौमी योद्धा है, किते तां गल दसो मैं झूठ की बोलिया। वो कहंदे ने बलवंत सिंह आखे दमदमी टकसाल दे मुखी बाबा हरनाम सिंह खालसा नूं बहुत माड़े शब्द बोलदा है ते इहदे परिवार नूं दसना चाहुंदे आ कि इहदा हुण अंत हो गया है। सीधे तौर ते जानो मारन दी धमकियां ने। हाँ मैं कहना कि मैनू जानो मारो, मार जाओ, पर मैं दमदमी टकसाल लिए अपना खून डोल के जाऊंगा। मैं कलगीधर पातशाह दी दमदमी टकसाल च पढ़िया, मैं कलंक नहीं लगन देना। ये दमदमी टकसाल है यार जिस दे मुखिया ने लड़के शहादतां दित्तियां, जिन्हां ने तलियां ते शीश टकाए। आज यार तुसीं उन्हां लोकां नाल जराने पाउणे हो ਜਿਹੜੇ ਆਂਦੇ 2% ਇਹਨਾਂ ਨੂੰ ਕੁਚਲ ਦਿਆਂਗੇ। ਉਹਨਾਂ 50 ਵਾਰੀ ਆਖਿਆ ਦਿੱਲੀੋਂ। ਉਹ ਜਿਸ ਹਿੰਦ ਹਕੂਮਤ ਨੇ ਤੁਹਾਡੇ ਹਰਮੰਦਰ ਤੇ ਹਮਲੇ ਦੇ ਜਸ਼ਨ ਮਨਾਏ ਹੋਣ, ਜਿਨ੍ਹਾਂ ਨੇ ਟੈਂਕਾਂ ਤੋਪ ਚੜਾਏ ਹੋਣ, ਜਿਨ੍ਹਾਂ ਨੇ ਤੁਹਾਡੇ ਦੁੱਧ ਚੁੰਗਦੇ ਬਾਅਦ ਤੁਹਾਡੀਆਂ ਮਾਵਾਂ ਭੈਣਾਂ ਤੇ ਗੁਰਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾ ਕੇ ਸਾੜ ਦਿੱਤੇ ਹੋਣ, ਤੁਸੀਂ ਉਹਨਾਂ ਦੀ ਵੋਟਾਂ ਮੰਗਦੇ ਹੋ। जवाब दो पंथ नूं। अज पंथ की कचहरी में खड़ के मैं इन्नियां बेनतियां करदा होया खालसे पंथ नूं अपील करके चलिया। खालसा जी कलगीधर पातशाह दी दमदमी टकसाल उस बहादुर योधे संत बाबा जरनैल सिंह दीआं रवायतां नूं कायम रखण लई जे तुसीं मैदान च ना नितरे, ये तां शरेआम कहदे असीं बीजेपी दी पंजाब सरकार बना के अपना मुख मंत्री लावांगे। उन्हां दीआं रिकॉर्डिंगां कढा के वेख लो, उन्हां दे बुलारे बोलदे पए आ। मैं बहुत समा लै गया, इन्नियां बेनतियां मैं पंथ दे आगूआं नूं बेनती करदा कि इस गल ही मैदान विच ना नितरे ते ओह दिन दूर नहीं जिस दिन इत्थे भगवे आण के संत जरनैल सिंह बहादुरां दी मर्दां दी जथेबंदी विच आण के नागे नचणगे। वाहिगुरू जी का खालसा। बहुत बहुत धन्यवाद जथेदार बलवंत सिंह जी गपाला जी दा। बड़े जथे दे नाल जूथ आगू भाई सतनाम सिंह जी रत्तो के संगरूर तो पहुंचे ने, धन्यवाद है। हलका बाबा बकाला तो सरदार बहादुर सिंह, डॉक्टर कुलदीप सिंह उन्हां दी अगवाई च जथा है, धन्यवाद है। समाणे तो बड़े भारी जथे दे नाल जथेदार सहजपुरा साहब साथियां समेत पहुंचे ने, धन्यवाद है। सरदार सतनाम सिंह जी, मेहर सिंह जी, सरनजीत सिंह जी बसां दे काफले लेके आए ने, बहुत धन्यवाद। इस तरह लवप्रीत सिंह जी मान कनेडा यूथ विंग प्रधान, बाबा सलविंदर सिंह जी नहिंग मुखी किसान विंग गुरदासपुर, उन्हां दा धन्यवाद है। हलका सतराणा तो सरदार सुखविंदर सिंह जी दुगाल, निर्मल सिंह जी घग्गा, हरभजन सिंह जी पातड़ा, बाबा सुखा सिंह जी की अगवाई जथा आया, धन्यवाद है। टियाला देहाती तो सहजपुरा की अगवाई 5 बसां अते 3 गड्डियां का काफला है, धन्यवाद है। भाई भुपिंदर सिंह जी फतेहपुर उन्हां दी अगवाई जथा है। अवतार सिंह जी सलाणी, बीबी रणदीप कौर फतेहपुर उन्हां दा धन्यवाद है। जसपाल सिंह जी बमाल बस लेके आए ने, उन्हां दा बहुत धन्यवाद है। सो इस तरह बसां ट्रैक्टर अते गड्डियां दे काफले नाल मलेरकोटले दी पवित्र धरती तो पप्पू दी भाई हरदेव सिंह पप्पू जी की अगवाई च जथा पहुंचे। सरदार गुरमुख सिंह जी गरेवाल, प्रीत सिंह जी बापला, पत्रकार जसवीर सिंह जी फरवाड़ी,
ਇਹਨਾਂ ਸਾਰਿਆਂ ਦਾ ਧੰਨਵਾਦ ਹੈ। ਇਸੇ ਤਰ੍ਹਾਂ ਸਰਦਾਰ ਹਰਪਾਲ ਸਿੰਘ ਜੀ ਕੁੱਸਾ ਜੋ ਕਿ ਪਾਰਟੀ ਦੇ ਵਰਕਿੰਗ ਕਮੇਟੀ ਮੈਂਬਰ ਨੇ, ਜਥੇ ਸਮੇਤ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਮੈਂ ਕੀਰਾ ਨਾਂ ਲਵਾਂ, ਵੱਡੇ ਕਾਫਲਿਆਂ ਦੇ ਨਾਲ ਤੁਸੀਂ ਪੰਜਾਬ ਦੇ ਹਰ ਕੋਨੇ ਚੋਂ ਪਹੁੰਚ ਰਹੇ ਹੋ। ਸਮੇਂ ਤੇ ਤੁਹਾਡਾ ਨਾਂ ਬੋਲਿਆ ਜਾਵੇਗਾ। ਫਤਿਹ ਗੱਜ ਕੇ ਜਾਓ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਨਵਨੀਤ ਕੁਮਾਰ ਜੀ ਗੋਪੀ ਜੋ ਕਿ ਸਾਡੇ ਪੰਜਾਬ ਦੇ ਆਗੂ ਨੇ, ਨਵਨੀਤ ਕੁਮਾਰ ਜੀ ਗੋਪੀ, ਉਹਨਾਂ ਨੂੰ ਕਿ ਉਹ 5 ਮਿੰਟ ਲਈ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਟੇਜ ਤੇ ਬੈਠੇ ਲੀਡਰ ਸਾਹਿਬਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਬੈਠੀ ਸੰਗਤ, ਆਓ ਪਹਿਲਾਂ ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਅੱਜ ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਮੌਕੇ, ਉਸ ਦਿਹਾੜੇ ਤੇ, ਉਸ ਕ੍ਰਾਂਤੀਕਾਰੀ ਸੋਚ ਦੇ, ਉਹਨਾਂ ਦੇ ਨਾਲ ਨਾਲ ਸਿੱਖ ਕੌਮ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜਨਮ ਦਿਵਸ ਦੇ ਮੌਕੇ ਤੇ ਅੱਜ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਠਾਠਾਂ ਮਾਰਦਾ ਇਕੱਠ ਸਿੱਖ ਕੌਮ ਦੀ ਆਜ਼ਾਦ ਬਾਦਸ਼ਾਹੀ ਅਤੇ ਆਪ ਦੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਲਈ ਸੰਘਰਸ਼ ਕਰ ਰਹੇ ਹਰ ਇੱਕ ਉਸ ਵਿਅਕਤੀ ਦੇ ਨਾਮ ਹੈ ਜੋ ਆਪ ਦੇ ਕੌਮੀ ਘਰ ਖਾਲਿਸਤਾਨ ਦੇ ਲਈ, ਉਸ ਘਰ ਦੇ ਲਈ ਜਿੱਥੇ ਉਸ ਆਜ਼ਾਦੀ ਦਾ ਨਿੱਘ ਮਾਣਨਾ ਚਾਹੁੰਦਾ, ਜਿਸ ਕੌਮੀ ਘਰ ਦੇ ਲਈ ਕਈ ਸ਼ਹੀਦਾਂ ਨੇ ਇਸ ਧਰਤੀ ਤੇ ਆਪਣਾ ਖੂਨ ਡੋਲਿਆ, ਆਪਣਾ ਪਰਿਵਾਰ ਵਾਰਿਆ, ਪਰ ਕਦੀ ਵੀ ਜ਼ੁਲਮ ਦੇ ਅੱਗੇ ਈਨ ਨਾ ਮੰਨੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਅੱਜ ਤੱਕ ਸਮੇਂ ਦੀ ਹਕੂਮਤ ਤੇ ਕਦੀ ਅੱਗੇ ਗੋਡੇ ਨਹੀਂ ਟੇਕੇ। ਅਸੀਂ ਮੁੱਲ ਮੋੜਨਾ ਇਸ ਮਿੱਟੀ ਦਾ, ਅਸੀਂ ਮੁੱਲ ਮੋੜਨਾ ਇਸ ਪੰਜਾਬ ਦੀ ਮਿੱਟੀ ਦਾ, ਜਿਸ ਮਿੱਟੀ ਦੇ ਵਿੱਚ ਅਸੀਂ ਖਾਕ ਹੋਣਾ। ਅਸੀਂ ਮੁੱਲ ਮੋੜਨਾ ਉਹਨਾਂ ਦਰਿਆਵਾਂ ਦਾ, ਜਿਸ ਦਰਿਆਵਾਂ ਦੇ ਵਿੱਚ ਅਸੀਂ ਸੁਆਹ ਹੋਣਾ। ਅਸੀਂ ਮੁੱਲ ਮੋੜਨਾ ਉਹਨਾਂ ਪਾਣੀਆਂ ਦਾ, ਜਿਹਨੂੰ ਲੁੱਟਣ ਨੂੰ ਬੈਠੇ ਦੂਜੇ ਸੂਬੇ ਸਲਾਹ ਕਰਕੇ ਜਿਨ੍ਹਾਂ ਪਾਣੀਆਂ ਦੇ ਪਿੱਛੇ ਜਾਨਾਂ ਦਿੱਤੀਆਂ। ਬਲਵਿੰਦਰ ਸਿੰਘ ਜਟਾਣੇ ਵਰਗੇ ਯੋਧੇ ਤੇ ਚਰਨਜੀਤ ਚੰਨੇ ਵਰਗੇ ਯੋਧਿਆਂ ਨੇ, ਇਹ ਸਾਰੇ ਯੋਧੇ ਜਰਨੈਲ ਸੰਤ ਭਿੰਡਰਾਂਵਾਲਿਆਂ ਦੀ ਸੋਚ ਤੇ ਚੱਲਦੇ ਸੀ। ਮੈਂ ਤੁਹਾਡਾ ਹਿੰਦੂ ਵੀਰ, ਸੰਤਾਂ ਦੀ ਸੋਚ ਤੇ ਚੱਲਣ ਵਾਲਾ, ਸੰਤਾਂ ਨੂੰ ਮੰਨਣ ਵਾਲਾ, ਆਪ ਦੇ ਕੌਮੀ ਘਰ ਖਾਲਿਸਤਾਨ ਦੀ ਰਾਹ ਵੇਖਦਾ ਹੋਇਆ ਅੱਜ ਤੁਹਾਡੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦੇ ਵਿੱਚ ਬੈਠ ਕੇ ਪ੍ਰਣ ਲੈਣਾ ਕਿ ਅਸੀਂ ਜਿੰਨੇ ਲੋਕ ਇੱਥੇ ਆਏ ਹੋਏ ਆ, ਅੱਜ ਅਸੀਂ ਆਪ ਦੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਸਾਥ ਦਈਏ। ਅਸੀਂ ਪ੍ਰਣ ਲਈਏ ਇੱਥੇ ਅੱਜ ਕਿ ਅੱਜ ਅਸੀਂ, ਜੇਕਰ ਅਸੀਂ ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣਾ, ਪੰਜਾਬ ਦੀ ਮਿੱਟੀ ਨੂੰ ਬਚਾਉਣਾ, ਪੰਜਾਬ ਦੇ ਪਾਣੀਆਂ ਨੂੰ ਬਚਾਉਣਾ, ਤੇ ਅਸੀਂ ਸਿਰਫ ਇੱਕੋ ਇੱਕ ਪਾਰਟੀ ਜਿਹੜੀ ਅੱਜ ਤੱਕ ਆਪਣੇ ਸਟੈਂਡ ਤੋਂ ਹਿੱਲੀ ਨਹੀਂ, ਥਿਰਕੀ ਨਹੀਂ, ਜਿਹੜੇ ਕੌਮ ਦੇ ਮਹਾਨ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਤਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅੱਜ ਤੱਕ
ਕਦੀ ਵੀ ਕਿਸੇ ਸਰਕਾਰ ਅੱਗੇ ਉਹਨਾਂ ਨੇ ਗੋਡੇ ਨਹੀਂ ਟੇਕੇ। ਸੋ ਵੀਰੋ, ਅੱਜ ਤੁਸੀਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਝੋਲੀਆਂ ਅੜਦੇ ਆ ਕਿ ਤੁਸੀਂ ਅੱਜ ਇਸ ਜਨਮ ਦਿਹਾੜੇ ਦੇ ਮੌਕੇ ਤੇ ਪ੍ਰਣ ਲਵੋ ਕਿ ਇਸ ਵਾਰ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇ ਕੇ ਕੌਮ ਦੇ ਲਈ, ਪੰਥ ਦੇ ਲਈ, ਆਪਣੇ ਕੌਮੀ ਘਰ ਖਾਲਿਸਤਾਨ ਦੇ ਲਈ ਉਹ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ, ਉਹਨਾਂ ਦਾ ਸਾਥ ਦੇ ਕੇ ਸਰਕਾਰ ਬਣਾ ਕੇ ਆਪਣੇ ਸੂਬੇ ਦੀ ਪ੍ਰਾਪਤੀ ਕਰੀਏ। ਤਾਂ ਇਹਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਅਗਰ ਮੈਂ ਗੱਲ ਕਰਦੇ ਹੋਇਆ ਕੋਈ ਗੱਲ ਵੱਧ ਕਰਤੀ ਹੋਵੇ ਤੇ ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਨਵਦੀਪ ਗੋਪੀ ਜੀ ਦੇ ਬੀਬੀ ਰਸਪਿੰਦਰ ਕੌਰ ਜੋ ਕਿ ਅੰਮ੍ਰਿਤਸਰ ਤੋਂ ਯੂਥ ਵਿੰਗ ਦੇ ਇਸਤਰੀ ਅਕਾਲੀ ਦਲ ਦੇ ਜਨਰਲ ਸਕੱਤਰ ਨੇ ਪਹੁੰਚੇ ਨੇ, ਧੰਨਵਾਦ ਹੈ। ਇਸੇ ਤਰ੍ਹਾਂ ਇੰਜੀਨੀਅਰ ਅਮਰਤਵੀਰ ਸਿੰਘ ਜੀ ਭੱਲ ਮਾਜਰਾ ਯੂਥ ਵਿੰਗ ਹਲਕਾ ਪਟਿਆਲਾ, ਧੰਨਵਾਦ ਹੈ। ਹਰਜੀਤ ਸਿੰਘ ਜੀ ਚਤਾਮਲਾ ਯੂਥ ਪ੍ਰਧਾਨ ਰੋਪੜ, ਗੁਰਦੀਪ ਸਿੰਘ ਜੀ ਪਹਾੜਪੁਰ, ਇਹਨਾਂ ਨੌਜਵਾਨ ਆਗੂਆਂ ਦਾ ਧੰਨਵਾਦ। ਇਸੇ ਤਰ੍ਹਾਂ ਕੁਲਦੀਪ ਸਿੰਘ ਜੀ ਬਾਲੀਆਂ, ਰਣਜੀਤ ਸਿੰਘ ਜੀ ਬਾਲੀਆਂ, ਬੀਬੀ ਹਰਪਾਲ ਕੌਰ, ਕੁਲਵੰਤ ਸਿੰਘ ਜੀ ਲੱਡੀ, ਕੁਲਦੀਪ ਸਿੰਘ ਜੀ, ਰਾਮ ਸਿੰਘ ਜੀ, ਕਾਕੂ ਸਿੰਘ ਜੀ, ਗੁਰਚਰਨ ਸਿੰਘ ਜੀ, ਇਹਨਾਂ ਸਾਰੇ ਆਗੂਆਂ ਦਾ ਧੰਨਵਾਦ। ਹਲਕਾ ਪੈਲ ਤੋਂ ਵੱਡਾ ਜਥਾ ਲੈ ਕੇ ਆਏ ਨੇ ਪਿਰਤਪਾਲ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ, ਸਰਦਾਰ ਜੋਗਾ ਸਿੰਘ ਜੀ। ਇਸੇ ਤਰ੍ਹਾਂ ਅੰਮ੍ਰਿਤਸਰ ਜੰਡਿਆਲਾ ਗੁਰੂ ਤੋਂ ਭਾਈ ਸ਼ਮਸ਼ੇਰ ਸਿੰਘ ਜੀ ਬਰਾੜ, ਦਲਵੀਰ ਸਿੰਘ ਜੀ ਬਾਡਲਾ, ਬਲਜੀਤ ਸਿੰਘ ਜੀ ਬੋਟਰ, ਮਹਿੰਦਰਪਾਲ ਸਿੰਘ ਜੀ ਮਹਿਤਾ, ਬਹੁਤ ਧੰਨਵਾਦ। ਸਤਿਕਾਰਯੋਗ ਜਸਵੀਰ ਸਿੰਘ ਜੀ ਬਾਚੜੇ, ਹਰਜੀਤ ਸਿੰਘ ਜੀ ਮੀਆਂਪੁਰ ਜੋ ਕਿ ਤਰਨਤਾਰਨ ਦੇ ਪ੍ਰਧਾਨ ਨੇ, ਕਾਫਲੇ ਸਮੇਤ ਆਏ ਨੇ, ਧੰਨਵਾਦ ਹੈ। ਇਸੇ ਤਰ੍ਹਾਂ ਸਾਡੇ ਪਾਰਟੀ ਦੇ ਜਨਰਲ ਸਕੱਤਰ ਜਿਹੜੇ ਇੱਕ ਵਰਕਰ ਬਣ ਕੇ ਵੱਡਾ ਜਥਾ ਲੈ ਕੇ ਆਏ ਨੇ, ਸਰਦਾਰ ਕੁਲਦੀਪ ਸਿੰਘ ਜੀ ਭਾਗਵਾਲ, ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਉਹਨਾਂ ਦੇ ਨਾਲ ਜਥੇਦਾਰ ਦਿਲਬਾਗ ਸਿੰਘ ਜੀ, ਹੋਰ ਵੀ ਆਗੂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤਰਲੋਕ ਸਿੰਘ ਜੀ, ਬਲਜੀਤ ਸਿੰਘ ਜੀ, ਸੁਖਜਿੰਦਰ ਸਿੰਘ ਜੀ ਕੈਨੇਡੀ, ਦਲਵੀਰ ਸਿੰਘ ਜੀ ਅੰਮ੍ਰਿਤਸਰ ਤੋਂ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ। ਸਾਡੇ ਵਿੱਚ ਸਾਡੇ ਮੁਸਲਮਾਨ ਆਗੂ ਹਾਜੀ ਅਨਵਰ ਅਹਿਮਦ ਬਿੱਟੂ ਚੌਹਾਨ ਜੀ ਵਿਰਾਜਮਾਨ ਹੋਏ ਨੇ ਜੋ ਕਿ ਹਲਕਾ ਮਰੇਰਕੋਟਲਾ ਤੋਂ ਨੇ, ਉਹ ਇੱਥੇ ਪਹੁੰਚੇ ਨੇ, ਬਹੁਤ ਧੰਨਵਾਦ। ਇਸੇ ਤਰ੍ਹਾਂ ਅੱਤ ਸਤਿਕਾਰਯੋਗ ਬਾਬਾ ਮੁਖਤਿਆਰ ਸਿੰਘ ਜੀ ਮੁਕੀ ਜਿਹੜੇ ਦਮਦਮੀ ਟਕਸਾਲ ਦੇ ਬਹੁਤ ਟਕਸਾਲੀ ਆਗੂ ਨੇ, ਬਾਬਾ ਮੁਖਤਿਆਰ ਸਿੰਘ ਜੀ ਮੁਕੀ, ਉਹ ਵੀ ਪਹੁੰਚੇ ਨੇ, ਧੰਨਵਾਦ ਹੈ। ਸਮਾਣੇ ਤੋਂ ਸਤਨਾਮ ਸਿੰਘ, ਹਰਜੀਤ ਸਿੰਘ, ਮੇਰ ਸਿੰਘ, ਰਜਿੰਦਰ ਸਿੰਘ, ਸਰਨਜੀਤ ਸਿੰਘ, ਇਹ 3 ਬੱਸਾਂ ਦਾ ਕਾਫਲਾ ਲੈ ਕੇ ਆਏ ਨੇ, ਇਹਨਾਂ ਦਾ ਧੰਨਵਾਦ ਹੈ। ਇਸੇ ਤਰ੍ਹਾਂ ਵਿਦੇਸ਼ਾਂ ਦੀ ਧਰਤੀ ਤੋਂ ਚੱਲ ਕੇ ਆਏ ਨੇ ਸਰਦਾਰ ਅਵਤਾਰ ਸਿੰਘ ਜੀ ਚੱਕ ਜੋ ਕਿ ਦੁਬਈ ਯੂਨਿਟ ਦੇ ਪ੍ਰਧਾਨ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਇਸੇ ਤਰ੍ਹਾਂ ਆਸਟ੍ਰੇਲੀਆ ਦੀ ਧਰਤੀ ਤੋਂ ਸਰਦਾਰ ਜਗਦੀਪ ਸਿੰਘ ਜੋ ਉੱਥੇ ਕਾਉਂਸਲਰ ਨੇ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਹੈ। ਅਮਰਿੰਦਰ ਸਿੰਘ ਜੀ ਜੋਗਾ ਯੂਥ ਪ੍ਰਧਾਨ ਦਿਹਾਤੀ ਧਨੌਰ, ਉਹਨਾਂ ਦਾ ਬਹੁਤ ਧੰਨਵਾਦ। ਕੁਲਵੀਰ ਸਿੰਘ ਜੀ ਹਰਗਣਾ ਸਾਥੀਆਂ ਸਮੇਤ ਇੱਥੇ ਪਹੁੰਚੇ ਨੇ, ਬਹੁਤ ਧੰਨਵਾਦ। ਅਕਵਾਲ ਸਿੰਘ ਜੀ ਮੁੰਸੀ, ਉਹ ਵੀ ਪਹੁੰਚੇ ਨੇ, ਧੰਨਵਾਦ ਹੈ। ਮੇਰੇ ਸਤਿਕਾਰਯੋਗ ਭੈਣ ਬੀਬੀ ਕਮਲਜੀਤ ਕੌਰ ਜੀ ਲਹਾਰੀਆ, ਉਹ ਪਹੁੰਚੇ ਨੇ, ਧੰਨਵਾਦ ਹੈ। ਗੁਰਚਰਨ ਸਿੰਘ ਜੀ ਕੋਟਲੀ ਬਠਿੰਡੇ ਤੋਂ ਭਾਰੀ ਜਥੇ ਦੇ ਨਾਲ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, ਧੰਨਵਾਦ ਹੈ। ਹਰਿਆਣਾ ਤੋਂ ਸਰਦਾਰ ਖਜਾਨ ਸਿੰਘ ਕਾਫਲੇ ਸਮੇਤ ਪਹੁੰਚ ਰਹੇ ਨੇ, ਉਹਨਾਂ ਦੀ ਵੀ ਇੱਥੇ ਪਹੁੰਚਣ ਤੇ ਧੰਨਵਾਦ। ਗੁਰੂ ਕੇ ਸਾਜੇ ਨਵਾਜੇ ਸਾਧ ਸੰਗਤ ਜੀ, ਸਰਦਾਰ ਦਸਨ ਸਿੰਘ ਜੀ ਸੰਧੂ ਅਮਰੀਕਾ ਤੋਂ, ਉਹਨਾਂ ਨੇ ਸੰਗਤਾਂ ਨੂੰ ਫਤਿਹ ਬੁਲਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਚਰਨਜੀਤ ਸਿੰਘ ਸਮਰਾ ਕੈਲੀਫੋਰਨੀਆ USA ਤੋਂ ਆਏ ਹੋਏ ਨੇ, ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣਦੇ ਨੇ ਉਹ ਸਟੇਜ ਤੇ ਪਹੁੰਚ ਜਾਣ। ਹੁਣ ਮੈਂ ਬੇਨਤੀ ਕਰੂੰਗਾ ਰਜਿੰਦਰ ਸਿੰਘ ਜੀ ਦਿਓਲ ਸਾਡੇ ਯੂਥ ਪ੍ਰਧਾਨ,
ਉਹ 5 ਮਿੰਟ ਲਈ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਸਰਦਾਰ ਤੇਜਿੰਦਰ ਸਿੰਘ ਜੀ ਦਿਓਲ। ਦਿਓਲ ਸਾਹਿਬ ਦੇ ਬੋਲਣ ਤੋਂ ਪਹਿਲਾਂ ਮੈਂ ਸਟੇਜ ਤੇ ਜਿਹੜੇ ਯੂਥ ਆਗੂ ਡਿਊਟੀਆਂ ਨਿਭਾ ਰਹੇ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਫੋਟੋ ਕਲਚਰ ਸਟੇਜ ਤੋਂ ਖਤਮ ਕਰੋ, ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝੋ। ਧੰਨਵਾਦ ਜੀ। ਮਰਦਾਂ ਦੀ ਧਰਤੀ ਉੱਤੇ ਮਰਦ ਯੋਧੇ ਦਾ ਜਨਮ ਦਿਨ ਮਨਾ ਰਹੀ ਸਮੂਹ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਦਿਨ ਜਿੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦਾ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਨਮ ਦਿਨ ਮਨਾ ਕੇ ਸਰਕਾਰ ਦੀ ਹਿੱਕ ਤੇ ਦੀਵਾ ਬਾਲਿਆ ਜਾਂਦਾ ਹੈ ਕਿ ਜਿਸ ਸੰਤ ਦੀ ਸੋਚ ਨੂੰ ਤੁਸੀਂ ਖਤਮ ਸਮਝਦੇ ਸੋ, ਅੱਜ ਫੇਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਸੇ ਸੰਤ ਦੀ ਸੋਚ ਤੇ ਪਹਿਰਾ ਦਿੰਦੇ ਇੱਥੇ ਪਹੁੰਚਦੇ ਨੇ। ਤੇ ਵੱਡੇ ਭਾਗਾਂ ਵਾਲੀ ਗੱਲ ਹੈ ਕਿ ਅੱਜ ਹੀ ਭਗਤ ਰਵਿਦਾਸ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਨੇ ਕਿਹਾ ਸੀ ਕਹਿ ਰਵਿਦਾਸ ਖਲਾਸ ਜਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਸੋ ਖਾਲਸਾ ਜੀਓ, ਅੱਜ ਦਾ ਜਨਮ ਦਿਨ ਮਨਾਉਣ ਦੇ ਕਈ ਕਾਰਨ ਨੇ, ਕਿਉਂਕਿ ਜਿੱਥੇ ਅਸੀਂ ਆਪਣੇ ਯੋਧੇ ਦਾ ਜਨਮ ਦਿਨ ਮਨਾਉਣੇ ਆ, ਉੱਥੇ ਕੇਂਦਰ ਸਰਕਾਰ ਨੂੰ ਸਾਡੇ ਨੌਜਵਾਨਾਂ ਦੀ ਇੱਕ ਵੰਗਾਰ ਹੁੰਦੀ ਏ। ਇਹ ਦਿੱਲੀਏ, ਤੂੰ ਜਿੰਨਾ ਸਾਨੂੰ ਦਬਾਏਂਗੀ ਅਸੀਂ ਓਨਾ ਉੱਚੇ ਨੂੰ ਜਾਵਾਂਗੇ, ਤੂੰ ਜਿੰਨਾ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੇਂਗੀ ਓਨਾ ਹੀ ਖਾਲਸਾ ਪੰਥ ਚੜ੍ਹਦੀ ਕਲਾ ਵੱਲ ਜਾਵੇਗਾ। ਸੋ ਖਾਲਸਾ ਜੀ, ਸਾਡੀਆਂ ਵੀ ਬੜੀਆਂ ਜ਼ਿੰਮੇਵਾਰੀਆਂ ਨੇ, ਕਿਉਂਕਿ ਨੌਜਵਾਨ ਵਰਗ ਹਮੇਸ਼ਾ ਭਟਕਣਾ ਦੇ ਵਿੱਚ ਰਹਿੰਦਾ ਹੈ। ਜਦੋਂ ਕੋਈ ਨਵਾਂ ਲੀਡਰ ਨਵੀਂ ਗੱਲ ਕਰਦਾ ਹੈ ਤਾਂ ਨੌਜਵਾਨ ਆਪਣਾ ਆਪ ਤਿਆਗ ਕੇ ਉਸ ਤੋਂ ਨਿਸ਼ਾਵਰ ਕਰ ਦਿੰਦੇ ਨੇ ਕਿ ਸ਼ਾਇਦ ਸਾਡੀ ਕੌਮ ਦੀ ਇਹ ਜ਼ਿੰਦਗੀ ਸਵਾਰ ਦੇਵੇਗਾ। ਪਰ ਭਟਕਣਾ ਹਮੇਸ਼ਾ ਭਟਕਣਾ ਰਹਿੰਦੀ ਹੈ। ਸਾਡੇ ਕੋਲ ਦੋ ਸੋਚਾਂ ਨੇ, ਜੋਸ਼ ਤੇ ਹੋਸ਼। ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਹਮੇਸ਼ਾ ਇੱਕ ਦਿਆਨਤਦਾਰੀ ਸਿਆਣਪ ਤੋਂ ਕੰਮ ਲੈਂਦਿਆਂ ਆਪਣੇ ਨੌਜਵਾਨਾਂ ਨੂੰ, ਜਿੱਥੇ ਇਸ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਤੋਂ ਨਿਜਾਤ ਦਿਵਾਈ, ਉੱਥੇ ਸਾਡੇ ਨੌਜਵਾਨਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਸੈੱਟ ਕਰਕੇ ਭਾਰਤ ਸਰਕਾਰ ਦੇ ਨੱਕ ਵਿੱਚ ਦਮ ਕੀਤਾ ਹੋਇਆ ਹੈ। ਅੱਜ ਜਦੋਂ ਭਾਰਤ ਸਰਕਾਰ ਇਸ ਪੰਜਾਬ ਦੀ ਧਰਤੀ ਤੇ ਜਦੋਂ ਜ਼ੁਲਮ ਕਰਦੀ ਏ ਤਾਂ ਸਾਡੇ ਬਾਹਰਲੇ ਨੌਜਵਾਨ ਉੱਥੋਂ ਦੀਆਂ ਅੰਬੈਸੀਆਂ ਘੇਰ ਕੇ ਇਸ ਭਾਰਤ ਸਰਕਾਰ ਦੇ ਨੱਕ ਵਿੱਚ ਦਮ ਕਰ ਦਿੰਦੇ ਨੇ। ਖਾਲਸਾ ਜੀ, ਇਹ ਦਿੱਲੀ ਜਿਹੜੀ ਹਮੇਸ਼ਾ ਕਹਿੰਦੀ ਕੁਛ ਹੋਰ ਏ, ਕਰਦੀ ਕੁਛ ਹੋਰ ਏ, ਅਸੀਂ ਦਿੱਲੀ ਨੂੰ ਸਮਝ ਨਹੀਂ ਸਕੇ। ਪਰ ਖਾਲਸਾ ਜੀ, ਦਿੱਲੀ ਤੁਹਾਡੇ ਸਮਝਦੀ ਏ, ਜਿੰਦੇ ਅੰਦਰੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰ ਦਿਸਦੀ ਹੋਵੇ, ਉਸ ਦੀ ਸੋਚ ਦਿਸਦੀ ਹੋਵੇ, ਦਿੱਲੀ ਉਹਨੂੰ ਕਦੇ ਵੀ ਛੱਡਣਾ ਨਹੀਂ ਚਾਹੁੰਦੀ, ਜਾਂ ਉਸ ਨੂੰ ਮਾਰ ਦੇਣਾ ਚਾਹੁੰਦੀ ਏ ਜਾਂ ਜੇਲ੍ਹਾਂ ਵਿੱਚ ਡੱਕ ਦੇਣਾ ਚਾਹੁੰਦੀ ਏ। ਖਾਲਸਾ ਜੀ, ਜਿਸ ਜਗ੍ਹਾ ਉੱਤੇ ਜ਼ੁਲਮ ਹੁੰਦਾ ਹੋਵੇ ਸਾਨੂੰ ਉੱਥੋਂ ਹੀ ਆਵਾਜ਼ ਬੁਲੰਦ ਕਰਨੀ ਪੈਂਦੀ ਏ। ਜੇ ਸਾਡੇ ਦੇ ਜ਼ੁਲਮ ਦਿੱਲੀ ਪੰਜਾਬ ਦੀ ਧਰਤੀ ਇਸ ਹਿੰਦੁਸਤਾਨ ਵਿੱਚ ਕਰ ਰਹੀ ਏ, ਸਾਨੂੰ ਆਵਾਜ਼ ਵੀ ਇੱਥੋਂ ਬੁਲੰਦ ਕਰਨੀ ਪਵੇਗੀ, ਨਹੀਂ ਤਾਂ ਸਾਡੀ ਦੁਨੀਆ ਦੇ ਸਮੁੰਦਰਾਂ ਦੇ ਕੰਢਿਆਂ ਦੇ ਖਲੋਤੀਆਂ ਦੇ ਚੀਕਾਂ ਕਿਸੇ ਨਹੀਂ ਸੁਣਨੀਆਂ। ਜੇ ਤੁਸੀਂ ਇੱਥੇ ਖਲੋ ਕੇ ਆਪਣੇ ਉੱਤੇ ਹੋ ਰਿਹਾ ਜ਼ੁਲਮ ਦੀ ਆਵਾਜ਼ ਉਠਾਓਗੇ ਤਾਂ ਦੁਨੀਆ ਤੁਹਾਡੇ ਵੱਲੇ ਵੇਖੇਗੀ। ਅੱਜ ਦੁਨੀਆ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਸਾਡੇ ਲੀਡਰਾਂ ਕਰਕੇ ਅੱਜ ਸਾਡੀ ਕੌਮ ਤੇ ਹੋ ਰਹੇ ਜ਼ੁਲਮ ਨੂੰ ਦੇਖ ਰਹੀ ਏ, ਸੁਣ ਰਹੀ ਏ, ਸਮਝ ਰਹੀ ਏ, ਪਰ ਉਸ ਨੂੰ ਸਮਝਾਉਣ ਵਾਸਤੇ ਸਾਨੂੰ ਸਹਿਰਦ ਆਗੂਆਂ ਦੀ ਲੋੜ ਰਹਿਣੀ ਏ। ਸੋ ਆਪ ਜੀ ਅੱਗੇ ਬੇਨਤੀ ਏ ਕਿ ਆਉਣ ਵਾਲੇ ਸਮੇਂ ਵਿੱਚ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਖਾਲਸਾ ਪੰਥ ਹਮੇਸ਼ਾ ਤਰੱਕੀ ਕਰੇ, ਸਾਡੀ ਸਿੱਖ ਕੌਮ ਦੇ ਉੱਤੇ ਜਿਹੜੇ ਹੋ ਰਹੇ ਜ਼ੁਲਮ ਨੇ ਇਹਨਾਂ ਨੂੰ ਬੰਦ ਕੀਤਾ ਜਾ ਸਕੇ, ਤਾਂ ਸਾਨੂੰ ਇੱਕੋ ਸੋਚ ਨੱਕ ਦੀ ਸੇਧ ਹੋ ਕੇ ਖਾਲਿਸਤਾਨ ਦੀ ਗੱਲ ਕਰਨੀ ਪਵੇਗੀ।
ਸਾਨੂੰ ਸਿੱਖ ਰਾਜ ਸਿੱਖ ਬਫਰ ਸਟੇਟ ਦੀ ਗੱਲ ਕਰਨੀ ਪਵੇਗੀ। ਜਿਹੜਾ ਆਗੂ ਉਸ ਤੋਂ ਮੁਨਕਰ ਹੋਏਗਾ ਉਸ ਤੋਂ ਤੁਸੀਂ ਪਾਸਾ ਵਟਣਾ ਪਏਗਾ। ਜੇ ਐਵੇਂ ਨਾ ਕੀਤਾ ਤਾਂ ਦਿੱਲੀ ਸਾਡੇ ਆਗੂਆਂ ਨੂੰ ਖਰੀਦ ਕੇ ਆਪਣੇ ਨਾਲ ਰਲਾਉਂਦੀ ਰਹੇਗੀ ਤੇ ਅਸੀਂ ਇਸੇ ਤਰ੍ਹਾਂ ਜੁੱਤੀਆਂ ਖਾਂਦੇ ਰਵਾਂਗੇ। ਸੋ ਆਪ ਜੀ ਅੱਗੇ ਬੇਨਤੀ ਹੈ, ਕਿਉਂਕਿ ਵੱਡੇ ਬੁਲਾਰਿਆਂ ਨੇ ਬੋਲਣਾ ਹੈ। ਅੱਜ ਬੜੀ ਖੁਸ਼ੀ ਹੈ ਕਿ ਅੱਜ ਆਪ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਜੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਯੂਥ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਆਪਣੇ ਸੰਗਤ ਲੈ ਕੇ ਇੱਥੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਦਿਓਲ ਸਾਹਿਬ ਦਾ, ਜਿਨ੍ਹਾਂ ਨੇ ਸੀਮਤ ਸ਼ਬਦਾਂ 'ਚ ਆਪਣੇ ਵਿਚਾਰ ਸਾਂਝੇ ਕੀਤੇ ਨੇ। ਵੱਡੇ ਕਾਫਲੇ ਦੇ ਨਾਲ ਪਹੁੰਚੇ ਨੇ ਹੁਸ਼ਿਆਰਪੁਰ ਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਸਿੰਗੜੀ ਵਾਲਾ, ਉਹਨਾਂ ਦੇ ਨਾਲ ਸਰਦਾਰ ਗੁਰਦੀਪ ਸਿੰਘ ਜੀ ਖੁਣਖੁਣ, ਸਰਦਾਰ ਸੰਦੀਪ ਸਿੰਘ ਜੀ ਟਾਂਡਾ, ਪਰਵਿੰਦਰ ਸਿੰਘ ਜੀ ਮਕੇਰੀਆਂ, ਉਹਨਾਂ ਦੇ ਸਾਰੇ ਵੱਡੇ ਛੋਟੇ ਅਹੁਦੇਦਾਰ, ਸਤਿਕਾਰਯੋਗ ਬੀਬੀਆਂ ਵੱਡੇ ਕਾਫਲੇ ਸਮੇਤ ਆਏ ਨੇ। ਉਹਨਾਂ ਦਾ ਧੰਨਵਾਦ ਹੈ। ਇਸੇ ਤਰ੍ਹਾਂ ਪਾਰਟੀ ਦੇ ਕਿਰਤੀ ਸਾਡੇ ਆਗੂ ਸਰਦਾਰ ਬਲਦੇਵ ਸਿੰਘ ਜੀ ਗਗੜਾ ਸਾਹਿਬ, ਦੇਖੋ ਕਿਵੇਂ ਵੱਡੇ ਕਾਫਲੇ ਦੇ ਨਾਲ ਹੱਥ ਝੰਡੇ ਲੈ ਕੇ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਉਹਨਾਂ ਦੇ ਸਾਥੀ, ਉਹਨਾਂ ਦੇ ਇੱਥੇ ਪਹੁੰਚਣ ਤੇ ਧੰਨਵਾਦ। ਲਖਵੀਰ ਸਿੰਘ ਜੀ ਕੋਟਲਾ ਜੋ ਕਿ ਖਲੜ ਹਲਕੇ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਜਗਦੀਪ ਸਿੰਘ ਜੀ ਕੰਸਾਲਾ, ਬਲਜਿੰਦਰ ਸਿੰਘ ਜੀ
ਕੀਤੀ ਹੈ, ਮੁਸਲਮਾਨ ਕੌਮ ਦੀ ਵੀ ਗੱਲ ਕੀਤੀ ਹੈ। ਜਦੋਂ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਸੀ ਤਾਂ ਉਸ ਟਾਈਮ ਜਿੱਥੇ ਜ਼ਾਲਮ ਬਾਦਲ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਜਥੇ ਭੇਜ ਕੇ ਬਾਬਰੀ ਮਸਜਿਦ ਨੂੰ ਸ਼ਹੀਦ ਕਰਵਾਇਆ ਸੀ, ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਆਪਣੇ ਜਥੇ ਭੇਜ ਕੇ ਗ੍ਰਿਫਤਾਰੀਆਂ ਦਿੱਤੀਆਂ ਸੀਗੀਆਂ। ਸੋ ਅਸੀਂ ਮੁਸਲਮਾਨ, ਚਾਹੇ ਉਹ ਮਲੇਰਕੋਟਲੇ ਬਸਦਾ ਹੈ, ਚਾਹੇ ਉਹ ਪੰਜਾਬ ਦੇ ਵਿੱਚ ਬਸਦਾ ਹੈ, ਚਾਹੇ ਉਹ ਪੂਰੇ ਹਿੰਦੁਸਤਾਨ ਦੇ ਵਿੱਚ ਬਸਦਾ ਹੈ, ਅਸੀਂ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਇਹ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹ ਸਾਡਾ ਸਭ ਤੋਂ ਵੱਡਾ ਇਤਿਹਾਸਿਕ ਮਸਜਿਦ ਸੀ ਜੋ ਬਾਬਰੀ ਮਸਜਿਦ ਨੂੰ ਕਾਂਗਰਸ ਦੇ ਸਮੇਂ ਸ਼ਹੀਦ ਕੀਤਾ ਗਿਆ ਸੀਗਾ। ਉਸੇ ਕਾਂਗਰਸ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਹੈ, ਉਸੇ ਕਾਂਗਰਸ ਨੇ ਦਿੱਲੀ ਦੇ ਵਿੱਚ ਸਿੱਖਾਂ ਨੂੰ ਕਤਲ ਕੀਤਾ ਹੈ, ਮੁਸਲਮਾਨਾਂ ਨੂੰ ਕਤਲ ਕੀਤਾ ਹੈ। ਗੁਜਰਾਤ ਦੇ ਵਿੱਚ ਮੇਵਾਤ ਦੇ ਵਿੱਚ ਬੀਜੇਪੀ ਸਰਕਾਰ ਨੇ ਮੁਸਲਮਾਨਾਂ ਨੂੰ ਚੁਣ ਚੁਣ ਕੇ ਮਾਰਿਆ। ਸੋ ਅਸੀਂ ਅੱਜ ਇਕੱਤਰ ਹੋ ਕੇ ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਔਰ ਦਲਿਤ ਭਾਈਚਾਰਾ ਅਸੀਂ ਇਸ ਸੋਚ ਦੇ ਉੱਪਰ ਨਾਰਾ ਬੁਲੰਦ ਕਰਦੇ ਹਾਂ ਕਿ ਖਾਲਿਸਤਾਨ ਖਾਲਿਸਤਾਨ ਖਾਲਿਸਤਾਨ। ਇਨ੍ਹਾਂ ਸ਼ਬਦਾਂ ਦੇ ਨਾਲ ਮੈਂ ਭੁੱਲਾਂ ਦੀਆਂ ਖਿਮਾ ਮੰਗਦਾ ਹੋਇਆ ਸਭ ਤੋਂ ਇਜਾਜ਼ਤ ਮੰਗਦਾ। ਅੱਲਾ ਹਾਫਿਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਬਹੁਤ ਸਤਿਕਾਰਯੋਗ ਹਰਦੀਪ ਸਿੰਘ ਜੀ ਨਾਰੀ ਕੇ ਜਥੇ ਸਮੇਤ ਆਏ ਨੇ, ਜਸਪ੍ਰੀਤ ਸਿੰਘ ਜੀ ਨਾਰੀ ਕੇ, ਇਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਜਥੇਦਾਰ ਅਜਮੇਰ ਸਿੰਘ ਜੀ ਡਾਂਗੀਆਂ, ਮਨਜੀਤ ਸਿੰਘ ਜੀ ਮੀਤਾ, ਸੁਖਵਿੰਦਰ ਸਿੰਘ ਜੀ ਅਬੂਪੁਰ, ਇਹ ਜਗਰਾਉਂ ਹਲਕੇ ਤੋਂ ਜਥਾ ਲੈ ਕੇ ਪਹੁੰਚੇ ਨੇ, ਧੰਨਵਾਦ ਹੈ। ਪ੍ਰੀਤਮ ਸਿੰਘ ਜੀ ਮਾਨਗੜ੍ਹ ਜੋ ਕਿ ਦਿਹਾਤੀ ਲੁਧਿਆਣਾ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਸਰਪੰਚ ਬਲਵੰਤ ਸਿੰਘ ਜੀ ਇੱਕ ਬੱਸ ਦੀ ਸੇਵਾ ਉਹ ਆਪਣੇ ਕੋਲੋਂ ਲੈ ਕੇ ਆਏ ਨੇ। ਸਿਕੰਦਰ ਸਿੰਘ ਜੀ ਕਨੇਜ, ਜਸਪ੍ਰੀਤ ਸਿੰਘ ਜੀ, ਸ਼ੇਰ ਸਿੰਘ ਜੀ, ਕਮਲਜੀਤ ਸਿੰਘ ਜੀ ਪੰਗਲੀਆਂ, ਇਹਨਾਂ ਸਾਰੇ ਆਗੂਆਂ ਦਾ ਧੰਨਵਾਦ। ਗੁਰਵਿੰਦਰ ਸਿੰਘ ਜੀ ਮੋਹਾਲੀ ਜੋ ਕਿ ਯੂਥ ਪ੍ਰਧਾਨ ਨੇ, ਉਹਨਾਂ ਦੀ ਵੀ ਹਾਜ਼ਰੀ। ਇਸੇ ਤਰ੍ਹਾਂ ਸਤਿਕਾਰਯੋਗ ਕਰਨੈਲ ਸਿੰਘ ਜੀ, ਰਿਟਾਇਰਡ ਜਰਨੈਲ ਸਿੰਘ ਜੀ, ਰਿਟਾਇਰਡ ਮੈਨੇਜਰ ਸਾਹਿਬ ਮੁੱਲਾਪੁਰ ਤੋਂ, ਤੇਜਿੰਦਰ ਸਿੰਘ ਜੀ ਲੁਧਿਆਣਾ, ਤਰਸੇਲ ਸਿੰਘ ਜੀ, ਇਹਨਾਂ ਸਾਰੇ ਆਗੂਆਂ ਦਾ ਧੰਨਵਾਦ ਹੈ। ਭਗਵਾਨ ਸਿੰਘ ਜੀ ਉਰਫ ਗਾਮਾ ਹਾਂਗਕਾਂਗ ਵਾਲੇ ਡਾਕਟਰ ਬਲਵਿੰਦਰ ਸਿੰਘ ਜੀ, ਡਾਕਟਰ ਗੋਰਾ ਸਿੰਘ ਜੀ ਸਮਾਲਸਰ ਤੋਂ ਆਏ ਨੇ, ਧੰਨਵਾਦ। ਭਦੌੜ ਸਰਕਲ ਤੋਂ ਕਰਮਜੀਤ ਸਿੰਘ ਜੀ ਢਿੱਲੋਂ ਦੀ ਦੇਖ ਰੇਖ ਚ ਜਥਾ ਪਹੁੰਚਿਆ, ਧੰਨਵਾਦ। ਹਲਕਾ ਮੌੜ ਬਠਿੰਡਾ ਤੋਂ ਮੈਂ ਬੋਲ ਚੁੱਕਿਆ ਸੀ। ਗੁਰਚਰਨ ਸਿੰਘ ਜੀ ਕੋਟਲੀ, ਮਖਤਿਆਰ ਸਿੰਘ ਜੀ, ਅਮਨਦੀਪ ਸਿੰਘ ਜੀ ਜੋਧਪੁਰ, ਕਾਲਾ ਸਿੰਘ ਜੀ, ਇਹਨਾਂ ਸਾਰੇ ਆਗੂਆਂ ਦਾ ਧੰਨਵਾਦ। ਗੋਪਾਲ ਸਿੰਘ ਜੀ ਸਿੱਧੂ ਜੋ ਕਿ ਹਰਿਆਣਾ, ਜੋ ਕਿ ਚੰਡੀਗੜ੍ਹ ਸਟੇਟ ਦੇ ਪ੍ਰਧਾਨ ਨੇ, ਉਹ ਵੀ ਜਥੇ ਸਮੇਤ ਪਹੁੰਚੇ ਨੇ। ਸਰਦਾਰ ਮਨਮੋਹਨ ਸਿੰਘ ਜੀ, ਭਾਈ ਚਰਨਜੀਤ ਸਿੰਘ ਜੀ, ਬਿੰਦਰਜੀਤ ਸਿੰਘ ਜੀ, ਇਹਨਾਂ ਸਾਰੇ ਆਗੂਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਇਸੇ ਤਰ੍ਹਾਂ ਐਸਜੀਪੀਸੀ ਦੇ ਸੁਖਵਿੰਦਰ ਸਿੰਘ ਜੀ ਮਹਿਤਾ, ਉਹਨਾਂ ਦਾ ਵੀ ਧੰਨਵਾਦ। ਭਾਈ ਬਲਜੀਤ ਸਿੰਘ ਜੀ ਭਊ ਜੋ ਕਿ ਟਕਸਾਲੀ ਪੰਥਕ ਆਗੂ ਨੇ, ਉਹ ਵੀ ਪਹੁੰਚ ਰਹੇ ਨੇ। ਮੱਖਣ ਸਿੰਘ ਜੀ ਸਮਾਓ, ਪ੍ਰਗਟ ਸਿੰਘ ਜੀ ਗਾਗਾ, ਗੁਰਚਰਨ ਸਿੰਘ ਜੀ ਸਕੇਪਲ, ਸਹਿਬਾਜ਼ ਸਿੰਘ ਜੀ ਡਸਕਾ, ਮੈਂ ਕਿਹਦਾ ਨਾਮ ਲਵਾਂ, ਵੱਡੇ ਜਥਿਆਂ ਦੇ ਨਾਲ ਪਹੁੰਚ ਰਹੇ ਨੇ, ਧੰਨਵਾਦ ਹੈ। ਇਸੇ ਤਰ੍ਹਾਂ ਬਲਜਿੰਦਰ ਸਿੰਘ ਜੀ ਧਰਮਕੋਟ, ਬੱਸ ਦਾ ਨੰਬਰ ਵੀ ਉਹਨਾਂ ਨੇ ਮੈਨੂੰ ਲਿਖ ਕੇ ਭੇਜਿਆ, ਉਹ ਬੱਸ ਲੈ ਕੇ ਆਏ ਨੇ, ਧੰਨਵਾਦ ਹੈ। ਬੀਬੀ ਬਲਜੀਤ ਕੌਰ ਜੋ ਕਿ ਲੇਡੀਜ਼ ਵਿੰਗ ਸੰਗਰੂਰ ਦੇ ਪ੍ਰਧਾਨ ਨੇ। ਭਾਈ ਸੁਖਜੀਤ ਸਿੰਘ ਜੀ ਖੋਸਾ ਸਾਹਿਬ ਜੋ ਕਿ ਸਤਿਕਾਰ ਕਮੇਟੀ ਦੇ ਆਗੂ ਨੇ, ਉਹ ਵੀ ਬਿਰਾਜਮਾਨ ਹੋਏ ਨੇ। ਰਿਣੀਆਂ ਉਹਨਾਂ ਦੇ ਇੱਥੇ ਪਹੁੰਚਣ ਤੇ ਫਰੀਦਕੋਟ ਤੋਂ ਸੁਖਚੈਨ ਸਿੰਘ ਜੀ ਰਣ ਸਿੰਘ ਵਾਲਾ, ਬੀਬੀ ਕੁਲਵੀਰ ਕੌਰ ਇਸਤਰੀ ਵਿੰਗ, ਗੁਰਮੁਖ ਸਿੰਘ ਜੀ ਜਥੇਦਾਰ ਸਾਹਪੁਰ ਕਲਾਂ ਬੁੱਢਾ ਦਲ, ਉਹਨਾਂ ਦਾ ਧੰਨਵਾਦ। ਤੇ ਇਸੇ ਤਰ੍ਹਾਂ ਹਰਜੀਤ ਸਿੰਘ ਜੀ ਬਿਰਕ ਹਰਿਆਣਾ ਸਟੇਟ, ਹਰਜੀਤ ਸਿੰਘ ਜੀ ਸਮਾਣਾ, ਸਤਨਾਮ ਸਿੰਘ ਜੀ ਸਮਾਣਾ, ਬੀਬੀ ਪ੍ਰੀਤਮ ਕੌਰ ਜਟਾਣਾ, ਸੁਖਵਿੰਦਰ ਸਿੰਘ ਜੀ ਭਾਟੀਆ ਜੋ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਨੇ, ਉਹ ਵੀ ਪਹੁੰਚੇ ਨੇ। ਸੁਖਵਿੰਦਰ ਸਿੰਘ ਜੀ ਮੱਤੇਵਾਲ, ਮਹਿੰਦਰ ਸਿੰਘ ਜੀ ਮਹਿਤਾ ਤਰਨਤਾਰਨ ਜ਼ਿਲ੍ਹੇ ਤੋਂ, ਹਰਦਿਆਲ ਸਿੰਘ ਜੀ, ਸੁਖਜੀਤ ਸਿੰਘ ਜੀ, ਇਸੇ ਤਰ੍ਹਾਂ ਸਾਡੇ
ਪਹਿਲਵਾਨ ਗੋਲੂ ਚੀਮਾ ਜੀ ਵੱਡੇ ਜਥੇ ਸਮੇਤ ਆ ਰਹੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਜੀ। ਗੁਰੂ ਕੀ ਸਾਜੀ ਨਵਾਜੇ ਸਾਧ ਸੰਗਤ ਜੀ, ਸਾਡੇ ਦਰਮਿਆਨ ਬੀਬੀ ਅਮਰਤ ਕੌਰ ਜੀ, ਸ਼ਹੀਦ ਭਾਈ ਬੇਅੰਤ ਸਿੰਘ ਜੀ ਸਟੇਜ ਤੇ ਪਹੁੰਚੇ ਨੇ। ਸਟੇਜ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਆਪਾਂ ਉਹਨਾਂ ਦੀ ਆਮਦ 'ਚ ਇੱਕ ਜਕਾਰਾ ਵਜਾਵਾਂਗੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇਸੇ ਤਰ੍ਹਾਂ ਹੀ ਭਾਈ ਬੇਅੰਤ ਸਿੰਘ ਜੀ ਜਿਹੜੇ ਕਿ ਸ਼ਹੀਦ ਭਾਈ ਕੇਰ ਸਿੰਘ ਜੀ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਸਾਡੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ। ਸੋ ਇਹਨਾਂ ਸ਼ਹੀਦਾਂ ਦਾ ਪਾਰਟੀ ਵੱਲੋਂ, ਸਾਰੇ ਕੌਮ ਵੱਲੋਂ ਬਹੁਤ ਬਹੁਤ ਰਿਣੀ ਆ ਸੀ ਇਹਨਾਂ ਦੇ। ਭਾਈ ਬੇਅੰਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹ 2 ਮਿੰਟ ਲਈ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸ਼ਹੀਦ ਭਾਈ ਬੇਅੰਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ, ਸ਼ਹੀਦ ਭਾਈ ਕੇਰ ਸਿੰਘ ਜੀ। मानयोग सत्कारयोग गुरु रूप प्यारी साध संगत जी, वाहिगुरु जी का खालसा वाहिगुरु जी की फतेह। आज असी इस शहीदी स्थान ते सवेर तो ही एकत्रित होए हाँ। उस शहीद वास्ते, उन्हां दे जन्म दिन वास्ते शहीद भाई जरनैल सिंह जी खालसा पिंडा वाले, उन्हां दी याद दे विच इकट्ठित होए हाँ। और इस सब संगत नूं जोड़न वास्ते सरदार सिमरनजीत सिंह मान सारे तो पहला आगे आए सी। अगर किसी ने जन्मदिन मनाया है संत जी का, सारे तो पहला तो मान साहब ने मनाया है। ऐसे तरह ही साढ़े पिताजी ने शहीद भाई केर सिंह जी, उन्होंने शहीद भाई बेअंत सिंह, शहीद भाई सतवंत सिंह नूं ਤਿਆਰ ਬਰ ਤਿਆਰ ਕਰਕੇ ਉਸ ਅਕਾਲ ਤਖਤ ਸਾਹਿਬ ਜੀ ਦਾ ਬਦਲਾ ਲਿੱਤਾ ਤੇ ਉਹ ਆਪਣੇ ਉਸ ਲੱਗੇ ਖੂਨ ਦੇ ਤੱਪੇ ਨੂੰ ਅਕਾਲ ਤਖਤ ਤੇ ਆਪਣੇ ਖੂਨ ਨਾਲ ਧੋ ਦਿੱਤਾ ਤੇ ਸਿੱਖਾਂ ਦੀ ਲੱਥੀ ਹੋਈ ਪੱਗ ਮੁੱਢ ਸਿੱਖਾਂ ਤੇ ਸਿਰ ਤੇ ਸਜਾ ਦਿੱਤੀ। ਜਦ 6 ਜਨਵਰੀ 1989 ਨੂੰ ਸਾਡੇ ਪਿਤਾ ਜੀ ਸ਼ਹੀਦ ਭਾਈ ਕੇਰ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ ਨੂੰ ਫਾਂਸੀ ਹੋਈ ਸੀ। उस वक्त भी माहौल बड़ा गर्म सी, कोई किसी दी बरसी मनाने तो डरता सी। पर सारे तो पहला नाल ही साडा पिंड मुस्तफाबाद, उत्थे सरदार सिमरनजीत सिंह मान ने साढ़े 22 जनवरी ਨੂੰ ਉੱਥੇ ਜਾ ਕੇ ਪਹਿਲੀ ਬਰਸੀ ਉਹਨਾਂ ਨੇ ਐਸੀ ਹੁਮਾ ਕੇ ਮਨਾਈ ਸੀ ਕਿ ਦਿੱਲੀ ਦੇ ਤਖਤ ਨੂੰ ਹੱਥ ਪੈਰ ਦੀ ਭਾਜੀ ਪੈ ਗਈ ਸੀ। ਖਾਲਸਾ ਜੀ 100 ਸਾਲ ਹੋ ਗਏ ਅਕਾਲੀ ਦਲ ਬਣਿਆ ਨੂੰ, ਕਿੰਨੇ ਹੀ ਅਕਾਲੀ ਦਲ ਆਏ, ਕਿੰਨੇ ਅਕਾਲੀ ਦਲ ਚਲੇ ਗਏ, ਕਿੰਨੇ ਬਣ ਚੁੱਕੇ, ਕਿੰਨੇ ਬਣ ਰਹੇ ਹੈ, ਪਰ ਇੱਕੋ ਇੱਕ ਅਕਾਲੀ ਦਲ ਆਇਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜਾ ਜਿਹੜਾ ਕਿ ਸਿੱਖ ਪਰਿਵਾਰਾਂ ਦੀ ਬਾਹ ਫੜਦਾ ਹੈ, ਜਿਹੜਾ ਕਿ ਮਜਲੂਮਾਂ ਦੀ ਬਾਹ ਫੜਦਾ ਹੈ, ਜਿਹੜਾ ਕਿ ਨਾ ਟੁੱਟਿਆ ਹੈ, ਨਾ ਵਿਗੜਿਆ ਹੈ, ਨਾ ਕਿਸੇ ਤੋਂ ਡਰਿਆ ਹੈ, ਹਰ ਕਿਸੇ ਤੇ ਤੋੜ ਤੇ ਜਾ ਕੇ ਦਿਆ ਬਾਲਦੇ ਹੈ। ਜਿੱਦਾਂ ਆਸ ਅਸੀਂ ਇੱਥੇ ਤੁਸੀਂ ਆਪਣਾ ਸਾਥ ਦਿਖਾ ਕੇ ਸਾਬਿਤ ਕਰ ਦਿੱਤਾ ਕਿ ਅਸੀਂ ਸਰਕਾਰਾਂ ਦੀ ਤੋੜ ਤੇ ਵੀ ਦਾ ਬਾਲ ਕੇ ਅਸੀਂ ਅੱਗੇ ਅਸੀਂ ਵਧਣਾ ਹੈ। ਸਾਨੂੰ ਕਿਸੇ ਸੀਟਾਂ ਦੀ ਐਮਐਲਏ ਐਮਪੀਆਂ ਦੀ ਕੋਈ ਲਾਲਚ ਨਹੀਂ ਹੈ, ਪਰ ਸਿੱਖ ਪੰਥ ਨੂੰ ਸਹੀ ਰਸਤੇ ਲੈ ਕੇ ਜਾਣ ਵਾਸਤੇ ਅਸੀਂ ਆਪਣਾ ਪਾਣੀ ਬਚਾਉਣਾ ਹੈ, ਅਸੀਂ ਆਪਣੀ ਚੰਡੀਗੜ੍ਹ ਬਚਾਉਣਾ ਹੈ, ਅਸੀਂ ਆਪਣੇ ਹੋਰ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਇਸ ਨਸ਼ੇ ਦਾ ਕਾਰੋਬਾਰ ਚੱਲੇ ਇਸ ਨੂੰ ਖਤਮ ਕਰਨਾ ਹੈ। ਤੇ ਮੈਂ ਇਸ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੇ ਨਾਲ ਜਿਹੜੇ ਨਾਲ ਦੇ ਜਥੇ ਨੇ ਭਾਈ ਜਸਵੀਰ ਸਿੰਘ ਜੀ ਲੋਡੇ, ਭਾਈ ਗੁਰਦੀਪ ਸਿੰਘ ਜੀ ਬਠਿੰਡਾ, ਬਾਪੂ ਜੀ, ਇਹਨਾਂ ਨੂੰ ਸਾਰਿਆਂ ਨੂੰ ਕਹਾਂਗਾ ਤੁਸੀਂ ਸਾਹ ਲੈ ਕੇ ਐਸਾ ਜਥਾ ਖੜਾ ਕਰੋ
ਜਿਹੜਾ ਕਿ ਅੱਗੇ ਨੂੰ ਸਾਰਿਆਂ ਸਾਥ ਲੈ ਕੇ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜਥੇਦਾਰ ਜੀ ਦਾ। ਇਸ ਮੰਚ ਦੇ ਉੱਤੇ ਬਿਰਾਜਮਾਨ ਨੇ ਜਥੇਦਾਰ ਕਰਨੈਲ ਸਿੰਘ ਜੀ ਪੰਜੌਲੀ, ਜਿਹੜੇ ਕਿਸੇ ਜਾਣਕਾਰੀ ਦੇ ਮਹਤਾਜ ਨਹੀਂ, ਉਹਨਾਂ ਦੇ ਇੱਥੇ ਪਹੁੰਚਣ ਤੇ ਧੰਨਵਾਦ ਹੈ। ਕਰਮਜੀਤ ਸਿੰਘ ਜੀ, ਗੁਰਮੇਲ ਸਿੰਘ ਜੀ ਹਿਰਦਾਪੁਰ ਵਾਲੇ, ਉਹ ਵੀ ਆਏ ਨੇ, ਧੰਨਵਾਦ ਹੈ। ਸਨਾਮ ਤੋਂ ਕਰਨੈਲ ਸਿੰਘ, ਕਾਕਾ ਸਿੰਘ, ਹਰਜਿੰਦਰ ਸਿੰਘ, ਜਖੇਪਲ ਚੋਂ ਗੁਰਚਰਨ ਸਿੰਘ ਜੀ, ਉਹ ਵੀ ਜਥਾ ਲੈ ਕੇ ਪਹੁੰਚੇ ਨੇ, ਧੰਨਵਾਦ ਹੈ। ਅਮਰਜੀਤ ਸਿੰਘ ਜੀ ਬਾਦਸ਼ਾਹਪੁਰ, ਉਹਨਾਂ ਵੱਲੋਂ ਵੀ ਜਥਾ ਪਹੁੰਚਿਆ, ਧੰਨਵਾਦ ਹੈ। ਕਾਕਾ ਕਾਲਾ ਸਿੰਘ ਜੀ ਗੁਰਾਇਆ, ਚਰਨਜੀਤ ਸਿੰਘ ਜੀ ਬਡੂੰਗਰ, ਉਹ ਵੀ ਪਹੁੰਚੇ ਨੇ, ਧੰਨਵਾਦ ਹੈ। ਹਲਕਾ ਬਲਾਚੌਰ ਤੋਂ ਜਥੇਦਾਰ ਕੁਲਦੀਪ ਸਿੰਘ, ਸਾਡੇ ਬੀਰੋਵਾਲ ਵਾਲੇ, ਉਹਨਾਂ ਦੇ ਨੇੜਲੇ ਸਾਥੀ ਸੋਹਣ ਸਿੰਘ ਜੀ, ਉਹ ਵੀ ਪਹੁੰਚੇ ਨੇ, ਧੰਨਵਾਦ ਹੈ। ਗੁਰਪ੍ਰੀਤ ਸਿੰਘ ਜੀ ਦੁਲਮਾ, ਜਸਜੀਤ ਸਿੰਘ ਜੀ ਸੂਚਕ, ਮਹਿਤਾਬ ਸਿੰਘ ਜੀ ਹੁੰਦਲ, ਪਰਮਜੀਤ ਸਿੰਘ ਜੀ ਮੈਂਗੋਵਾਲ, ਜਗਦੀਸ਼ ਸਿੰਘ ਜੀ ਚੱਬੇਵਾਲ, ਗੁਰਚਰਨ ਸਿੰਘ ਜੀ ਭੁੱਲਰ, ਜੋ ਕਿ ਪਾਰਟੀ ਦੇ ਫਿਰੋਜ਼ਪੁਰ ਦੇ ਪ੍ਰਧਾਨ ਨੇ। ਇਸੇ ਤਰ੍ਹਾਂ ਪਰਮਿੰਦਰ ਸਿੰਘ ਜੀ ਬਾਲਿਆਮਾਲੀ ਸਾਹਿਬ, ਸੀਨੀਅਰ ਆਗੂ, ਉਹ ਵੀ ਮੰਚ ਤੇ ਬਿਰਾਜਮਾਨ ਨੇ, ਧੰਨਵਾਦ ਹੈ। ਸੂਬੇਦਾਰ ਅਵਤਾਰ ਸਿੰਘ ਜੀ ਰੋਪੜ, ਦਲਵਾਗ ਸਿੰਘ ਜੀ ਬੁਰਜਵਾਲਾ, ਅਮਰਜੀਤ ਸਿੰਘ ਜੀ, ਗੁਰਮੇਲ ਸਿੰਘ ਜੀ ਮਨੌਲੀ, ਜਸਵਿੰਦਰ ਸਿੰਘ ਜੀ ਚਮਕੌਰ ਸਾਹਿਬ, ਬਲਜੀਤ ਸਿੰਘ ਜੀ, ਪਲਵਿੰਦਰ ਸਿੰਘ ਜੀ ਰਾਮਪੁਰ, ਧੰਨਵਾਦ ਹੈ। ਗੁਰਲਾਲ ਸਿੰਘ ਜੀ ਅੰਮ੍ਰਿਤਸਰ ਤੋਂ ਆਏ ਨੇ, ਪ੍ਰਿੰਸੀਪਲ ਭੁਪਿੰਦਰ ਸਿੰਘ ਜੀ, ਹਰਵਿੰਦਰ ਸਿੰਘ ਜੀ ਗਾਂਧੀ, ਨਾਰੰਗਵਾਲ ਵਾਲੇ, ਰਣਜੀਤ ਸਿੰਘ ਜੀ, ਇਹਨਾਂ ਦਾ ਧੰਨਵਾਦ ਹੈ। ਗੁਰਵਿੰਦਰ ਸਿੰਘ ਜੀ ਜੂਥ ਆਗੂ ਮਹਾਲਮ, ਲਵਪ੍ਰੀਤ ਸਿੰਘ ਜੀ ਤੂਫਾਨ, ਹਰਮੀਤ ਸਿੰਘ ਜੀ ਸੋਢੀ ਪਟਿਆਲਾ ਅਤੇ ਗੁਰਪ੍ਰੀਤ ਸਿੰਘ ਜੀ ਥਰਾਜ ਮੋਗਾ, ਅਮਰਿੰਦਰ ਸਿੰਘ ਜੀ ਪਟਿਆਲਾ, ਜਗਦੇਵ ਸਿੰਘ ਜੀ ਪਾਂਗਲੀ, ਪਵਨਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ, ਜਸਕਰੀਤ ਸਿੰਘ ਜੀ ਮੁੰਡੀ, ਗੁਰਪ੍ਰੀਤ ਸਿੰਘ ਜੀ ਦੁਲਮਾ, ਜਗਜੀਤ ਸਿੰਘ ਜੀ ਸੂਸਕ, ਇਹਨਾਂ ਸਾਰਿਆਂ ਦਾ ਧੰਨਵਾਦ ਹੈ ਜੀ। ਗੁਰੂ ਕੇ ਸਾਜੀ ਨਵਾਜੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਹਰਦੇਵ ਸਿੰਘ ਜੀ, ਜੋ ਕਿ ਸਾਡੇ ਪੰਜਾਬ ਦੇ ਕਿਸਾਨ ਦੇ ਪ੍ਰਧਾਨ ਨੇ, ਉਹਨਾਂ ਨੂੰ ਉਹ 5 ਮਿੰਟ ਲਈ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸਰਦਾਰ ਹਰਦੇਵ ਸਿੰਘ ਜੀ। ਸ਼ਹੀਦਾਂ ਦੀ ਮਹਾਨ ਧਰਤੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਬਿਰਾਜਮਾਨ ਸਮੁੱਚੇ ਪੰਜਾਬ ਤੋਂ, ਵੱਖ-ਵੱਖ ਸਟੇਟਾਂ ਤੋਂ ਆਏ ਹੋਏ ਸਿੱਖ ਸੰਗਤਾਂ ਦੇ ਰੂਪ ਵਿੱਚ ਅੱਜ ਦੇ ਮਹਾਨ ਸਮਾਗਮ ਉੱਪਰ ਹਾਜ਼ਰੀ ਭਰ ਰਹੀ ਸਾਧ ਸੰਗਤ ਜੀ ਨੂੰ ਫਤਿਹ ਬੁਲਾਉਂਦੇ ਆ ਜੀ। ਆਖੋ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਪਾਰਟੀ ਦੇ ਸੇਵਾਦਾਰ ਰੂਪ ਦੇ ਵਿੱਚ ਕਿਸਾਨ ਵਿੰਗ ਵੱਲੋਂ ਜ਼ਿੰਮੇਵਾਰੀ ਦੇ ਤੌਰ ਤੇ ਪੰਜਾਬ ਦੇ ਨਿਵਾਸੀਆਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅੱਜ ਦੇ ਜਨਮ ਦਿਹਾੜੇ ਉੱਪਰ ਅਪੀਲ ਦੇ ਰੂਪ ਵਿੱਚ ਬੇਨਤੀ ਕਰੂੰਗਾ ਕਿ ਪੰਜਾਬ ਨੂੰ ਹਰ ਪਾਸਿਓਂ ਖਤਮ ਕਰ ਦਿੱਤਾ ਗਿਆ ਹੈ। ਜਿਵੇਂ ਸਾਡੇ ਸਤਿਕਾਰਯੋਗ ਵੀਰ ਨੇ ਸਾਡੀਆਂ ਕਿਸਾਨ ਯੂਨੀਅਨਾਂ ਨੂੰ ਦਿੱਲੀ 'ਚ ਆਖਿਆ ਸੀ ਵੀ ਜਿਹੜੀ ਸਾਡੀ ਲੜਾਈ ਹੈ ਇਹ ਸਾਡੀਆਂ ਨਸਲਾਂ ਦੀ ਨਹੀਂ, ਸਾਡੀਆਂ ਫਸਲਾਂ ਦੀ ਨਹੀਂ, ਸਾਡੀ ਹੋਂਦ ਦੀ ਨਹੀਂ, ਇਦੋਂ ਬਲਕਿ ਸਾਡਾ ਸਾਰਾ ਕੁਝ ਹੀ ਤਹਿਸ ਨਹਿਸ ਕਰਨ ਵੱਲ ਨੂੰ ਸਾਨੂੰ ਕੇਂਦਰ ਸਰਕਾਰ ਨੇ ਰੁਖ ਇਖਤਿਆਰ ਕੀਤਾ ਹੈ। ਅੱਜ ਕੇਂਦਰ ਦੀ ਸਰਕਾਰ ਦੇ ਮੂਹਰੇ ਪੰਜਾਬ ਦੀ ਕੋਈ ਪਾਰਟੀ ਨਹੀਂ ਟਿਕ ਸਕਦੀ। ਸਾਡੇ ਵੱਖ-ਵੱਖ ਰੂਪ ਦੇ ਵਿੱਚ ਧਰਨੇ ਚੱਲ ਰਹੇ ਨੇ। ਅੱਜ ਹੀ 12 ਫਰਵਰੀ ਨੂੰ ਖਨੌਰੀ ਬਾਰਡਰ ਤੇ ਜੋ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਹਨੂੰ ਕਿਸਾਨ ਪੰਚਾਇਤ ਦਾ ਨਾਮ ਦਿੱਤਾ ਗਿਆ ਹੈ, ਉਸ ਪੰਚਾਇਤ ਨੂੰ ਅੱਜ ਦੇ ਅਸੀਂ ਮਹਾਨ ਦਿਹਾੜੇ ਦੀ ਅਹਿਮੀਅਤ ਦੱਸਦੇ ਹੋਏ ਉੱਥੇ ਬੇਨਤੀ ਕੀਤੀ ਸੀ ਕਿ ਸਾਡੇ ਬੰਦੀ ਸਿੰਘਾਂ ਦਾ ਮੋਰਚਾ ਮੋਹਾਲੀ ਵਿੱਚ ਵੀ ਚੱਲ ਰਿਹਾ ਹੈ। ਉਸ ਮੋਰਚੇ ਦੀ ਅਗਵਾਈ ਕਰ ਰਹੇ ਸਾਡੇ ਬਾਪੂ ਗੁਰਚਰਨ ਸਿੰਘ ਜੀ ਅੱਜ ਦੇ ਮਹਾਨ ਦਿਹਾੜੇ ਦੇ ਉੱਪਰ ਇੱਥੇ ਸੰਗਤਾਂ ਨੂੰ ਦਰਸ਼ਨ ਵੀ ਦੇ ਰਹੇ ਨੇ ਔਰ ਹਾਜ਼ਰੀ ਭਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਿਸਾਨ ਵਿੰਗ ਨੇ
ਬੇਨਤੀ ਰੂਪ ਵਿੱਚ ਕਿਹਾ ਸੀ ਕਿ ਭਾਈ ਅੱਜ ਉਸ ਇਕੱਠ ਨੂੰ ਆਪਾਂ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਤੇ ਮਨਾਈਏ। ਇੱਥੇ ਮਨਾਉਣ ਦਾ ਮਕਸਦ ਕੀ ਹੈ ਕਿ ਸਾਡੇ ਕੋਲ ਸਾਡੇ ਪੰਜਾਬ ਦਾ ਪਾਣੀ ਆਉਣ ਵਾਲੇ ਸਿਰਫ 5-7 ਸਾਲਾਂ ਦਾ ਜ਼ਮੀਨ ਦੇ ਥੱਲੇ ਰਹਿ ਗਿਆ। ਸਾਡੀ ਫਸਲ ਜਿਹੜੀ ਖੇਤੀ ਆ ਉਹ ਬਰਬਾਦ ਹੋਊਗੀ ਔਰ ਪੰਜਾਬ ਦੀਆਂ ਨਹਿਰਾਂ ਦਾ ਪਾਣੀ ਸਾਡਾ ਲੁੱਟਿਆ ਜਾ ਰਿਹਾ ਹੈ, ਜਿਹਦੇ ਲਈ ਸਾਡੇ ਕੌਮ ਦੇ ਜੁਝਾਰੂਆਂ ਨੇ ਜਾਨਾਂ ਵੀ ਵਾਰੀਆਂ। ਸਾਡੀ ਇੱਥੇ ਦੀ ਜਿਹੜੀ ਪ੍ਰੋਕਿਉਰਮੈਂਟ ਖਰੀਦ ਕਰਨ ਵਾਲੀਆਂ ਏਜੰਸੀਆਂ ਨੇ ਉਹਨਾਂ ਦੇ ਅਦਾਰਿਆਂ ਨੂੰ ਖਤਮ ਕੀਤਾ ਗਿਆ ਹੈ ਔਰ ਇੱਥੇ ਅਡਾਨੀ ਅਬਾਨੀ ਨੂੰ ਸਿੱਧਾ ਪੰਜਾਬ ਦੇ ਵਿੱਚ ਫਸਲ ਨੂੰ ਖਰੀਦਣ ਔਰ ਸਾਡੀਆਂ ਜ਼ਮੀਨਾਂ ਨੂੰ ਹੜੱਪਣ ਲਈ ਨੀਤੀਆਂ ਬਣ ਚੁੱਕੀਆਂ ਨੇ। ਅੱਜ ਅਸੀਂ ਵੱਖਰੇ ਵੱਖਰੇ ਰੂਪਾਂ ਦੇ ਵਿੱਚ ਵੱਖਰੇ ਵੱਖਰੇ ਧੜਿਆਂ ਦੇ ਵਿੱਚ ਵੰਡੇ ਹੋਏ ਹੋਣ ਕਰਕੇ ਵੱਖ-ਵੱਖ ਥਾਵਾਂ ਤੇ ਆਪਣੇ ਪੰਜਾਬ ਦੀ ਲੜਾਈ ਲੜ ਰਹੇ ਹਾਂ। ਸਾਰੇ ਸਤਿਕਾਰਯੋਗ ਨੇ। ਸਾਰਿਆਂ ਨੂੰ ਬੇਨਤੀ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕੀਤੀ ਸੀ ਕਿ ਜਿਸ ਦਿਨ ਭਾਰਤੀ ਹਕੂਮਤ ਅਕਾਲ ਤਖਤ ਸਾਹਿਬ ਤੇ ਹਮਲਾ ਕਰੇਗੀ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਸਾਧ ਸੰਗਤ ਜੀ ਅੱਜ 40 ਸਾਲ ਹੋ ਗਏ ਨੇ ਤਕਰੀਬਨ ਸਾਡੇ ਪੰਜਾਬ ਦੇ ਵਿੱਚ ਸਾਡੀ ਹਾਲਤ ਦਿਨੋਂ ਪਰ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਪਰ ਮੈਂ ਮਾਣ ਮਹਿਸੂਸ ਕਰਦਾ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਿੱਖ ਕੌਮ ਨਾਲ ਦਰਦ ਰੱਖਣ ਵਾਲੇ, ਕੌਮ ਦੇ ਸਿਧਾਂਤਾਂ ਨੂੰ ਸਮਝਣ ਵਾਲੇ, ਕੌਮ ਪ੍ਰਤੀ ਹਮਦਰਦੀ ਰੱਖਣ ਵਾਲੇ, ਕੌਮ ਦਾ ਖਾ ਕੇ ਕੌਮ ਦਾ ਜਸ ਗਾਉਣ ਵਾਲੇ ਸੰਗਤਾਂ ਇਕੱਤਰਤ ਹੋਈਆਂ ਨੇ। ਪਰ ਪੰਜਾਬ ਨੂੰ ਲੋੜ ਹੈ ਸਾਰੀ ਇੱਕ ਵੱਡੀ ਤਾਕਤ ਦੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿੰਨੀ ਵੀ ਲੜਾਈ ਆ ਪਿਛਲੇ ਸਾਲਾਂ ਤੋਂ ਇਤਿਹਾਸ ਵਾਰ ਕੇ ਜੇ ਦੇਖੀਏ, ਜਿਹੜਾ ਆਪਾਂ ਅਕਾਲੀ ਦਲ ਅਕਾਲ ਪੁਰਖ ਨੂੰ ਮੰਨਣ ਵਾਲਿਆਂ ਦਾ ਕਹਿੰਦੇ ਆ, ਸਾਰੀ ਲੜਾਈ ਸਾਡੇ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਲੜੀ ਹੈ। ਪੰਜਾਬ ਤੇ ਜਦੋਂ ਵੀ ਕੋਈ ਹਮਲਾ ਕੇਂਦਰੀ ਹਕੂਮਤ ਨੇ ਕੀਤਾ ਕਿਸੇ ਰੂਪ ਵਿੱਚ ਵੀ ਹੋਇਆ, ਚਾਹੇ ਸਾਡੀ ਨੌਜਵਾਨੀ ਤੇ ਹੋਇਆ, ਚਾਹੇ ਸਾਡੀ ਕਿਸਾਨੀ ਤੇ ਹੋਇਆ, ਜਾਂ ਪੰਜਾਬ ਦੇ ਹਾਲਾਤਾਂ ਤੇ ਪੰਜਾਬ ਦੇ ਉੱਪਰ ਹੋਇਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹਮੇਸ਼ਾ ਧਰਨੇ ਮੁਜ਼ਾਹਰੇ ਪ੍ਰੋਟੈਸਟ ਕਰਕੇ ਪੰਜਾਬ ਦੀ ਪਹਿਰੇਦਾਰੀ ਕੀਤੀ ਹੈ। ਇਸ ਗੱਲ ਦਾ ਮਾਣ ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਪ੍ਰਣਾਏ ਹੋਏ ਲੋਕਾਂ ਨੂੰ ਜਾਂਦਾ ਹੈ, ਜਿਹੜੇ ਅੱਜ ਇਸ ਸਟੇਜ ਤੇ ਬੈਠੇ ਨੇ। ਆਖਰ ਦੇ ਵਿੱਚ ਮੈਂ ਪਿੰਡਾਂ 'ਚ ਰਹਿਣਾ ਸਾਧ ਸੰਗਤ ਜੀ, ਮੇਰੀ ਬੇਨਤੀ ਆ ਵੀ ਜਿੰਨੇ ਤੁਸੀਂ ਪਿੰਡਾਂ 'ਚੋਂ ਆਏ ਹੋ, ਜਦੋਂ ਸੰਗਤ ਨੂੰ ਲਿਜਾਣਾ ਹੁੰਦਾ ਜਾਂ ਕੋਈ ਕੌਮ ਦੀ ਗੱਲ ਹੁੰਦੀ ਹੈ, ਹਰ ਪਿੰਡ ਦੇ ਵਿੱਚ ਘੱਟ ਤੋਂ ਘੱਟ 5 ਮੈਂਬਰ ਸੁਹਿਰਦ ਜਿਹੜੇ ਪਿੰਡ ਦੇ ਵਿੱਚੋਂ ਧੜੇਬੰਦੀ ਖਤਮ ਕਰਕੇ ਇੱਕ ਕੌਮੀ ਸੋਚ ਦੇ ਅਨੁਸਾਰ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਜਾਗਰਿਤ ਕਰਕੇ ਆਪਾਂ ਇੱਕ ਤਗੜਾ ਪਲੇਟਫਾਰਮ ਪੈਦਾ ਕਰੀਏ। ਕਿਉਂਕਿ ਇਹ ਗੱਲਾਂ ਜਿਵੇਂ ਅੱਜ MSP ਦੀ ਲੜਾਈ ਚੱਲਦੀ ਹੈ, ਟੇਬਲ ਤੇ ਨਾ ਸਰਕਾਰ ਮੰਨੂਗੀ ਤੇ ਨਾ ਗਾਰੰਟੀ ਦੇਵੇਗੀ, ਕਿਉਂਕਿ ਹਾਲਾਤ ਇਸ ਕਦਰ ਪੈਦਾ ਹੋ ਚੁੱਕੇ ਨੇ। ਪੰਜਾਬ ਦੇ ਨਾਲੋਂ ਦੂਜੀਆਂ ਸਟੇਟਾਂ ਨੇ ਵੀ ਅਨਾਜ ਪੈਦਾ ਕਰਨਾ ਸ਼ੁਰੂ ਕਰ ਦਿੱਤਾ ਹੈ। ਅੱਜ ਇੱਥੇ ਰੇਲਵੇ ਟਰੈਕਾਂ ਰਾਹੀਂ ਕੋਈ ਇੱਥੇ ਪੰਜਾਬ ਦਾ ਅਨਾਜ ਚੱਕਣ ਨੂੰ ਤਿਆਰ ਨਹੀਂ ਸਿਵਾਏ ਕਣਕ ਤੋਂ। ਜੀਰੀ ਦੇ ਭੰਡਾਰ ਅੱਜ ਵੀ ਸੈਲਰਾਂ 'ਚ ਭਰੇ ਪਏ ਆ ਔਰ ਗੋਦਾਮ ਵੀ ਇੱਥੇ ਕੋਈ ਮੂਵਮੈਂਟ ਰਾਈਸ ਦੀ ਨਹੀਂ ਹੋ ਰਹੀ। ਮਤ ਸੋਚਿਓ ਕਿ ਆਉਣ ਵਾਲੇ ਸਮੇਂ ਲਈ ਸਾਡੇ ਕਿਸਾਨਾਂ ਦੀ ਜੀਰੀ ਸਰਕਾਰ ਦੀਆਂ ਏਜੰਸੀਆਂ ਖਰੀਦਣਗੀਆਂ ਜਾਂ ਖਰੀਦੀ ਜਾਊਗੀ। ਜਿਵੇਂ ਇਸ ਵਾਰ ਕਿਸਾਨ ਮੰਡੀਆਂ 'ਚ ਰੁਲਿਆ, ਆਉਣ ਵਾਲੇ ਸਮੇਂ 'ਚ ਵੀ ਇਹ ਸਾਰੇ ਇਸੇ ਤਰ੍ਹਾਂ ਦੇ ਹੀ ਚਾਂਸ ਦਿਖਾਈ ਦੇ ਰਹੇ ਨੇ ਕਿ ਕਿਸਾਨ ਰੁਲਣਗੇ। ਖੇਤੀਬਾੜੀ ਨਾਲ ਸੰਬੰਧਿਤ ਵੀ ਆਏ ਨੇ ਸਾਡੇ ਵਪਾਰੀ ਦੇ। ਅੱਜ ਸਾਡਾ ਪੰਜਾਬ ਦਾ ਵਪਾਰ ਜੋ ਵੀ ਹੈ ਸਾਰਾ ਤਬਾਹੀ ਵੱਲ ਹੈ। ਭਾਵੇਂ ਬੰਦਾ ਦੇਖਣ ਨੂੰ ਸਰੂਪ ਆਪਣਾ ਦਿਖਾ ਰਿਹਾ ਹੈ, ਹਕੀਕਤ ਰੂਪ ਦੇ ਵਿੱਚ ਸਾਡੀ ਸਾਰਿਆਂ ਦੀ ਖਰੀਦ ਸ਼ਕਤੀ ਆ ਜਿਹੜੀ ਉਹ ਮੱਧਮ ਪੈ ਚੁੱਕੀ ਹੈ। ਸਾਧ ਸੰਗਤ ਜੀ, ਇਹ ਸਾਰੇ ਸਾਡੇ ਗੁਲਾਮ ਰੱਖਣ ਦੇ ਸਾਡੇ ਤੇ ਬਾਰੂ-ਬਾਰ ਹੋ ਰਹੇ ਨੇ। ਮੈਨੂੰ ਪਿੱਛੋਂ ਇਸ਼ਾਰਾ ਹੋ ਗਿਆ, ਦਾਸ ਤੁਹਾਡੇ ਜੋੜੇ ਝਾੜ ਬੇਨਤੀ ਕਰਦਾ ਬਈ ਅੱਜ ਜੇ ਆਪਾਂ ਇੱਥੋਂ ਆਏ ਆ, ਇੱਥੋਂ ਸੁਣਨ ਤੋਂ ਉਪਰੰਤ ਹਰ ਪਿੰਡ ਦੇ ਵਿੱਚ ਆਪਣੀ ਕੌਮ ਪ੍ਰਤੀ ਹਮਦਰਦੀ ਰੱਖਣ ਵਾਲਿਆਂ ਦੀ ਇੱਕ ਤਗੜੀ ਕਮੇਟੀ ਆਪਾਂ ਬਣਾਈਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਆਪ ਜੀ ਦੇ ਹੱਕਾਂ ਲਈ, ਆਪ ਜੀ ਦੇ ਹਿੱਤਾਂ ਲਈ ਹਮੇਸ਼ਾ ਸੰਘਰਸ਼ ਕਰਨ ਵਾਲੀ ਪਾਰਟੀ ਹੈ। ਸਾਨੂੰ ਮਾਣ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਨਿਰੰਤਰ ਲੜਾਈ ਲੜਦਿਆਂ ਹੋਇਆਂ ਗੁਰੂ ਮਹਾਰਾਜ ਦੇ ਓਟ ਆਸਰੇ ਅਨੁਸਾਰ ਸਿੱਖ ਕੌਮ ਦੇ ਅਣਖ ਤੇ ਸਵੈਮਾਨ ਦੀ ਗੱਲ ਕੀਤੀ ਹੈ। ਅੱਜ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਨੂੰ ਪ੍ਰਣਾਈ ਹੋਈ ਸੰਗਤ ਪਹੁੰਚ ਰਹੀ ਹੈ। ਸਾਰੇ ਭਾਈ ਅੱਜ ਦੇ ਦਿਹਾੜੇ ਤੇ ਹਾਜ਼ਰੀ ਭਰ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਹੈ। ਆਉਣ ਵਾਲੇ ਬੁਲਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਮੇਂ ਦੀ ਨਿਜਾਤ ਦਾ ਧਿਆਨ ਰੱਖਿਆ ਜਾਵੇ। ਅਤ ਸਤਿਕਾਰਯੋਗ ਭਾਈ ਪਰਮਜੀਤ ਸਿੰਘ ਜੀ ਸਹੌਲੀ ਸਾਹਿਬ ਜੋ ਕਿ ਸੁਤੰਤਰ ਅਕਾਲੀ ਦਲ ਦੇ ਪ੍ਰਧਾਨ ਨੇ, ਪਹੁੰਚੇ ਨੇ, ਧੰਨਵਾਦ ਹੈ। ਰਜਿੰਦਰ ਸਿੰਘ ਜੀ ਜਵਾਰ ਕੇ, ਇੰਦਰਜੀਤ ਸਿੰਘ ਜੀ ਮਾਨਸਾਈਆ, ਪਵਨਪ੍ਰੀਤ ਸਿੰਘ ਜੀ ਰਮਦਿੱਤੇ ਵਾਲਾ ਪਹੁੰਚੇ ਨੇ, ਧੰਨਵਾਦ। ਡਾਕਟਰ ਬਲਵੀਰ ਸਿੰਘ ਜੀ ਸਰਾਵਾ, ਯੂਥ ਪ੍ਰਧਾਨ ਫਰੀਦਕੋਟ, ਭਾਈ ਰਣਜੀਤ ਸਿੰਘ ਜੀ ਬਾਂਦਰ, ਬਲਵਿੰਦਰ ਸਿੰਘ ਜੀ ਭਾਗੀ ਬਾਂਦਰ, ਲਵਪ੍ਰੀਤ ਸਿੰਘ ਜੀ, ਗੁਰਫਤਿਹ ਸਿੰਘ ਜੀ ਜਥਾ ਲੈ ਕੇ ਆਏ ਨੇ, ਧੰਨਵਾਦ ਹੈ। ਇਸੇ ਤਰ੍ਹਾਂ ਹਲਕਾ ਡਿੜਬਾ ਤੋਂ ਬੀਬੀ ਬਲਜੀਤ ਕੌਰ, ਹਰਮਿੰਦਰ ਸਿੰਘ ਜੀ ਜੇਜੀਆਂ, ਮਲਕੀਤ ਸਿੰਘ ਜੀ ਖੇਤਲਾ, ਅਵਤਾਰ ਸਿੰਘ ਜੀ, ਸੁਖਜਿੰਦਰ ਸਿੰਘ ਜੀ, ਰਾਜ ਸਿੰਘ ਜੀ ਡਿੜਬਾ, ਇਹਨਾਂ ਸਾਰਿਆਂ ਦਾ ਧੰਨਵਾਦ ਹੈ। ਜਥੇਦਾਰ ਅਰਜਨ ਸਿੰਘ ਕਿਸ਼ਨਪੁਰਾ ਜੋ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੇ ਹੋਣਹਾਰ ਬੇਟੇ ਸਰਦਾਰ ਰਜਿੰਦਰ ਸਿੰਘ ਜੀ ਧਰਮਕੋਟ ਤੋਂ ਵੱਡੇ ਕਾਫਲੇ ਦੇ ਨਾਲ ਆਏ ਨੇ। ਉਹਨਾਂ ਸਾਰੇ ਲੰਬੀ ਲਿਸਟ ਹੈ, ਪੜਨ ਲੱਗ ਗਿਆ ਸਮਾਂ ਲੱਗ ਜੂ। ਉਹਨਾਂ ਦੀ ਹਾਜ਼ਰੀ ਸਟੇਜ ਤੋਂ ਪ੍ਰਵਾਨ ਹੈ ਜੀ। ਪਿੰਡ ਇੰਦਰਗੜ੍ਹ ਤੋਂ ਸੰਗਤ ਆਈ ਹੈ, ਲੰਬੀ ਲਿਸਟ ਹੈ। ਪਲੀਜ਼ ਸਾਰੀ ਸੰਗਤ ਦਾ ਹੱਥ ਜੋੜ ਕੇ ਗੁਰੂ ਮਹਾਰਾਜ ਉਹਨਾਂ ਦੇ ਨਾਂ ਜਾਣੀ ਜਾਣ ਨੇ, ਧੰਨਵਾਦ ਹੈ। ਬੀਬੀ ਜਸਵੀਰ ਕੌਰ, ਇਸਤਰੀ ਵਿੰਗ ਫਿਰੋਜ਼ਪੁਰ, ਗੁਰਪ੍ਰੀਤ ਸਿੰਘ ਜੀ ਬੈਰਕਾ, ਮਨਪ੍ਰੀਤ ਸਿੰਘ ਜੀ ਮਹਾਲਮ, ਭੁਪਿੰਦਰ ਸਿੰਘ ਜੀ ਬਹਾਦਰ ਵਾਲਾ, ਧੰਨਵਾਦ। ਇਮਾਨ ਸਿੰਘ ਜੀ ਸੰਧੂ, ਚਮਕੌਰ ਸਿੰਘ ਜੀ, ਪਿਰਤਪਾਲ ਸਿੰਘ ਜੀ ਘਨੌਰ, ਇਹਨਾਂ ਦਾ ਧੰਨਵਾਦ ਹੈ। ਬੀਬੀ ਜਸਵੀਰ ਕੌਰ, ਇਹਨਾਂ ਦਾ ਧੰਨਵਾਦ ਹੈ। ਸੁਖਚੈਨ ਸਿੰਘ ਜੀ ਡਸਕਾ ਬੱਸ ਲੈ ਕੇ ਆਏ ਨੇ, ਬਹੁਤ ਧੰਨਵਾਦ। ਰਵਿੰਦਰ ਸਿੰਘ ਜੀ ਕਾਕਾ, ਗੁਰਵਿੰਦਰ ਸਿੰਘ ਜੀ ਸਾਨਿਆਲ, ਪ੍ਰਗਟ ਸਿੰਘ ਜੀ ਸਕੇਪਲ, ਧੰਨਵਾਦ ਹੈ। ਨੰਗਲ ਤੋਂ ਨੌਜਵਾਨ ਵੱਡੇ ਕਾਫਲੇ ਸਮੇਤ ਪਹੁੰਚੇ ਨੇ, ਧੰਨਵਾਦ ਹੈ। ਨਰਿੰਦਰ ਸਿੰਘ ਜੀ ਖਾਲਸਾ ਜੋ ਕਿ ਜੰਮੂ ਕਸ਼ਮੀਰ ਦੇ ਬਹੁਤ ਸਤਿਕਾਰਯੋਗ ਆਗੂ ਨੇ, ਉਹ ਇਸ ਇਕੱਠ ਵਿੱਚ ਬਿਰਾਜਮਾਨ ਨੇ, ਜੀ ਆਇਆਂ। ਮੈਂ ਜਿਵੇਂ ਪਹਿਲਾਂ ਬੋਲਿਆ ਸੀ, ਸਤਿਕਾਰਯੋਗ ਬਲਜੀਤ ਸਿੰਘ ਜੀ ਭਾਊ, ਉਹਨਾਂ ਦੇ ਨਾਲ ਭੁਪਿੰਦਰ ਸਿੰਘ ਜੀ, ਭਰਪੂਰ ਸਿੰਘ ਜੀ, ਪਾਲ ਸਿੰਘ ਜੀ, ਅਮਰੀਕ ਸਿੰਘ ਜੀ, ਬਲਵਿੰਦਰ ਸਿੰਘ ਜੀ, ਚਰਨਜੀਤ ਸਿੰਘ ਜੀ, ਗੁਰਲਾਲ ਸਿੰਘ ਜੀ, ਇਹਨਾਂ ਸਾਰਿਆਂ ਦਾ ਧੰਨਵਾਦ। ਹਰਜੀਤ ਸਿੰਘ ਦੀ ਉਦਾਸੀ, ਇਹਨਾਂ ਦਾ ਧੰਨਵਾਦ। ਦਰਸ਼ਨ ਸਿੰਘ ਜੀ ਡੇੜਕਾ ਜਗਰਾਉਂ ਵਾਲੇ, ਇਹਨਾਂ ਦਾ ਵੀ ਧੰਨਵਾਦ ਹੈ। ਤਰਨਤਾਰਨ ਜ਼ਿਲ੍ਹੇ ਤੋਂ ਫਤਿਹ ਸਿੰਘ ਮੋਹਨਪੁਰ ਤੋਂ ਹਰਪਾਲ ਸਿੰਘ ਜੀ ਬਚੜੇ, ਅਮਨ ਸਿੰਘ ਜੀ ਫੌਜੀ, ਧੰਨਵਾਦ ਹੈ। ਨਿਹੰਗ ਸਿੰਘ ਬੁੱਢਾ ਦਲ, ਗੁਰਬਖਸ਼ ਸਿੰਘ, ਇਹਨਾਂ ਦਾ ਧੰਨਵਾਦ ਹੈ। ਬਲਵਿੰਦਰ ਸਿੰਘ ਜੀ ਧੂਰਕੋਟ, ਬੀਬੀ ਅਮਨਦੀਪ ਕੌਰ ਧੂਰਕੋਟ, ਚਰਨਜੀਤ ਸਿੰਘ ਜੀ ਬਿਲਾਸਪੁਰ, ਭਲਿੰਦਰ ਸਿੰਘ ਜੀ ਬਿਲਾਸਪੁਰ, ਇਹਨਾਂ ਸਾਰੇ ਆਗੂਆਂ ਦਾ ਧੰਨਵਾਦ। ਗੁਰੂ ਕੀ ਸਾਜੀ ਨਵਾਜ਼ੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਬੀਬੀ ਰਜਿੰਦਰ ਕੌਰ ਜੀ ਜੈਤੋਂ ਜੋ ਕਿ ਪਾਰਟੀ ਦੇ ਇਸਤਰੀ ਵਿੰਗ ਦੇ ਪ੍ਰਧਾਨ ਨੇ, ਉਹ 5 ਮਿੰਟ ਲਈ ਤੋਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਬੀਬੀ ਰਜਿੰਦਰ ਕੌਰ ਜੀ ਜੈਤੋਂ। ਸਹਿਬੇ ਕਮਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੁਕੱਦਸ ਧਰਤੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਅੱਜ ਇਸ ਪਵਿੱਤਰ ਸਥਾਨ ਤੇ ਅਸੀਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਤੇ ਭਗਤ ਰਵਿਦਾਸ ਜੀ ਜੋ ਕਿ ਸਾਡੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬੜਾ ਉਹਨਾਂ ਦਾ ਨਿਆਰਾਪਨ ਹੈ। ਉਹਨਾਂ ਨੇ ਉਸ ਸਮੇਂ ਸਮਾਜਿਕ ਕੁਰੀਤੀਆਂ ਦਾ ਬੜਾ ਜ਼ੋਰਦਾਰ ਖੰਡਨ ਕੀਤਾ। ਅਸੀਂ ਉਹਨਾਂ ਨੂੰ ਅੱਜ ਨਤਮਸਤਕ ਹੋਣ ਆਏ ਆ, ਉਹਨਾਂ ਦਾ ਜਨਮ ਦਿਹਾੜਾ ਮਨਾਉਣ ਆਏ ਆ। ਤਾਂ ਗੁਰੂ ਪਿਆਰਿਓ, ਅੱਜ ਗੱਲ ਕੀ ਹੈ? ਅੱਜ ਗੱਲ ਹੈ ਕਿ ਅਸੀਂ ਸਿੱਖ ਅੱਜ ਗੁਲਾਮ ਹੈ। ਅੱਜ ਅਸੀਂ ਗੁਲਾਮੀ ਵਾਲਾ ਜੀਵਨ ਬਤੀਤ ਕਰ ਰਹੇ ਹਾਂ। ਕਹਿਣ ਨੂੰ ਭਾਵਾਂ ਦੀ ਅਸੀਂ ਆਜ਼ਾਦ ਹੈ, ਪਰ ਨਹੀਂ, ਅਸੀਂ ਗੁਲਾਮ ਹੈ। ਮੈਂ ਜੰਗਨਾਮਾ ਪੜਿਆ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਪੰਜਾਬ ਅੱਡ ਸੀ, ਹਿੰਦੁਸਤਾਨ ਅੱਡ ਸੀ। ਹਿੰਦੁਸਤਾਨ ਨੂੰ ਅੰਗਰੇਜ਼ ਨੇ 1749 ਵਿੱਚ ਆਪਣੇ ਅਧੀਨ ਕਰ ਲਿਆ ਸੀ। ਪੰਜਾਬ 90 ਸਾਲ ਬਾਅਦ ਗੁਲਾਮ ਹੋਇਆ ਸੀ, ਉਹ ਵੀ ਡੋਗਰਿਆਂ ਦੀ ਬਦਕਾਰੀ ਕਰਕੇ। ਡੋਗਰਿਆਂ ਨੇ ਸਾਡੇ ਨਾਲ ਗਦਾਰੀ ਕੀਤੀ ਸੀ। ਅਸੀਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ,
ਸਾਡਾ ਸਿੱਖ ਰਾਜ ਸੀ। 80 ਸਾਲ ਦੇ ਕਰੀਬ ਅਸੀਂ ਸਿੱਖਾਂ ਨੇ ਰਾਜ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਅਫਗਾਨਿਸਤਾਨ ਤੱਕ ਸਾਡੀਆਂ ਜੜ੍ਹਾਂ ਸੀ। ਖੈਬਰ ਦਰਾ ਜਿਹੜਾ ਅੱਜ ਅਮਰੀਕਾ ਤੋਂ ਸਰ ਨਹੀਂ ਹੋਇਆ, ਸਿੱਖਾਂ ਨੇ ਸਰ ਕੀਤਾ ਹੋਇਆ ਸੀ। ਸਿੱਖ ਜੋਧੇ ਜਰਨੈਲਾਂ ਦੀ ਕੌਮ ਹੈ। ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਹੋਈ, ਜਿਨ੍ਹਾਂ ਸਾਹਿਬ ਨੂੰ ਪਾਕਿਸਤਾਨ ਮਿਲ ਗਿਆ, ਹਿੰਦੁਸਤਾਨ ਨੂੰ ਨਹਿਰੂ ਨੂੰ ਹਿੰਦੁਸਤਾਨ ਮਿਲ ਗਿਆ, ਤਾਂ ਸਾਡੇ ਲੀਡਰਾਂ ਦੇ ਭੇਚਲੇ ਚ ਆ ਗਏ। ਸਾਨੂੰ ਸਾਡਾ ਸਿੱਖਸਤਾਨ ਮਿਲਣਾ ਸੀ, ਸਾਡੇ ਲੀਡਰ ਭੇਚਲੇ ਚ ਆ ਗਏ। ਸਾਨੂੰ ਕਿਹਾ ਗਿਆ ਤੁਹਾਨੂੰ ਇੱਕ ਅੱਡ ਖਿੱਤਾ ਮਿਲੇਗਾ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕਦੇ ਹੋ। ਸਾਡੇ ਨਾਲ ਇਹਨਾਂ ਨੇ ਸਾਡੀ ਪਿੱਠ 'ਚ ਛੁਰਾ ਮਾਰਿਆ। ਜਦੋਂ ਅਸੀਂ ਇਹਨਾਂ ਦੇ ਭੇਚਲੇ ਚ ਆ ਕੇ ਇਹਨਾਂ ਦੇ ਨਾਲ ਰਹਿ ਪਏ, ਸਾਨੂੰ ਕਿਹਾ ਗਿਆ ਤੁਹਾਨੂੰ ਕਿਰਪਾਨ ਪਾਉਣ ਦੀ ਆਗਿਆ ਹੋਏਗੀ ਜਦੋਂ ਤੁਹਾਨੂੰ ਲੱਗੇਗਾ ਕਿ ਸਾਡੇ ਅਧਿਕਾਰਾਂ ਦਾ ਹਨਨ ਹੋ ਰਿਹਾ ਹੈ। ਤੁਸੀਂ ਕਿਰਪਾਨ ਦੇ ਜ਼ੋਰ ਨਾਲ ਆਪਦੇ ਅਧਿਕਾਰ ਲੈ ਸਕਦੇ ਹੋ। ਤਾਂ ਬੜੀ ਨਾ ਦੀ ਕਮੀਨੀ ਕੌਮ ਇਹ ਹਿੰਦੁੱਤਵਾ RSS ਇਹ ਹਿੰਦੁੱਤਵਾ ਨੇ ਕੀ ਕੀਤਾ? ਜਸਟ ਬਾਅਦ ਵੱਲਭ ਭਾਈ ਪਟੇਲ ਨੇ ਇੱਕ ਸਰਕੂਲੇਸ਼ਨ ਜਾਰੀ ਕਰਕੇ ਡੀਸੀਆਂ ਨੂੰ ਕਿਹਾ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਗੁਰੂ ਪਿਆਰਿਓ, ਸ਼ੁਰੂ ਤੋਂ ਸਾਡੇ ਨਾਲ ਧੋਖੇ ਹੁੰਦੇ ਆਏ। ਦੇਸ਼ ਆਜ਼ਾਦ ਹੋਇਆ 1947 ਚ, ਅਸੀਂ ਇਹਨਾਂ ਦੇ ਭੇਚਲੇ ਚ ਆ ਕੇ ਇਹਨਾਂ ਦੇ ਨਾਲ ਰਹਿ ਪਏ, ਪਰ ਸਾਨੂੰ ਕੋਈ ਵੱਖਰੇ ਅਧਿਕਾਰ ਨਹੀਂ ਦਿੱਤੇ। ਥਾਂ ਥਾਂ ਤੇ ਸਾਡੇ ਅਧਿਕਾਰਾਂ ਦਾ ਹਨਨ ਹੋਇਆ। 1955 ਵਿੱਚ ਆਪਣੇ ਦਰਬਾਰ ਸਾਹਿਬ ਤੇ ਭਾਰਤੀ ਫੌਜ ਚੜੀ। ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ, ਅਸੀਂ ਅੱਜ ਗੁਲਾਮ ਹੈ। ਸਾਡੇ ਜੇ ਕਿਸਾਨ ਲੀਡਰ ਜਾ ਰਹੇ ਸੀ ਡੋਮੈਸਟਿਕ ਉਡਾਨ ਚ, ਉਹਨਾਂ ਨੂੰ ਕਕਾਰ ਲਾਉਣ ਲਈ ਮਜਬੂਰ ਕੀਤਾ ਗਿਆ। ਸਾਡੀ ਸਿੱਖ ਬੱਚੀ ਜੱਜ ਦਾ ਪੇਪਰ ਦੇਣ ਜਾ ਰਹੀ ਸੀ, ਉਹਨੂੰ ਕਕਾਰ ਲਾਉਣ ਲਈ ਮਜਬੂਰ ਕੀਤਾ ਗਿਆ। ਸਾਡੇ ਬੰਦੀ ਸਿੰਘ 25-25 30 ਸਾਲਾਂ ਚੋਂ ਜੇਲ੍ਹਾਂ 'ਚ ਬੰਦ ਨੇ। ਅਸੀਂ ਗੁਲਾਮ ਹੈ, ਅਸੀਂ ਗੁਲਾਮੀ ਵਾਲਾ ਜੂਲਾ ਲਾਉਣਾ। ਜਿਨ੍ਹਾਂ ਸੰਤਾਂ ਦਾ ਅੱਜ ਜਨਮ ਦਿਨ ਮਨਾਉਣ ਆਏ ਹੋ, ਉਹਨਾਂ ਨੇ ਕਿਹਾ ਸੀ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਜਿਸ ਦਿਨ ਹਰਮੰਦਰ ਸਾਹਿਬ ਤੇ ਭਾਰਤੀ ਫੌਜਾਂ ਦੇ ਪੈਰ ਪੈ ਗਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਖਾਲਿਸਤਾਨ ਸਾਡੀ ਮੰਜ਼ਿਲ ਹੈ, ਖਾਲਿਸਤਾਨ ਸਾਡੀ ਲੜਾਈ ਹੈ। ਮਤਾ ਕਿਸੇ ਭਰਮ ਭੁਲੇਖਿਆਂ 'ਚ ਰਿਹਾ ਕਰੋ ਕਿ ਅਸੀਂ ਆਜ਼ਾਦ ਹੈ। ਅਸੀਂ ਗੁਲਾਮ ਹੈ, ਅਸੀਂ ਇਹ ਗੁਲਾਮੀ ਦਾ ਜੂਲਾ ਗਲੋਂ ਲਾਉਣਾ। ਸਾਡੇ ਕੋਲ ਕੋਈ ਪਲੇਟਫਾਰਮ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਪਲੇਟਫਾਰਮ, ਜੋ 40 ਸਾਲਾਂ ਤੋਂ ਸਿੱਖ ਕੌਮ ਦਾ ਸੰਘਰਸ਼ ਲੜ ਰਹੇ ਨੇ। ਉਹ ਯੋਧਾ ਨਾ ਕਦੇ ਵਿਕਿਆ ਤੇ ਨਾ ਕਦੇ ਝੁਕਿਆ। ਇਹ ਸੰਤਾਂ ਦਾ ਜਨਮ ਦਿਨ ਮਨਾਉਣ ਦੀ ਲੋੜ ਕਿਉਂ ਪਈ ਸੀ? ਕਿਉਂਕਿ ਸੰਤਾਂ ਦੀ ਕੁਰਬਾਨੀ ਨੂੰ ਲੁਕੋਇਆ ਜਾ ਰਿਹਾ ਸੀ, ਦੱਸਿਆ ਹੀ ਨਹੀਂ ਸੀ ਜਾ ਰਿਹਾ ਕਿ ਸੰਤ ਸ਼ਹੀਦ ਹੋਏ ਨੇ। ਉਹ ਮਰਜੀਵੜਾ, ਉਹ ਅਣਖੀ ਯੋਧਾ ਜਿਹਨੇ 72 ਗੋਲੀਆਂ ਸੀਨੇ 'ਚ ਖਾ ਕੇ ਕੁਰਬਾਨੀ ਪ੍ਰਾਪਤ ਕੀਤੀ ਹੋਵੇ, ਉਹਦੀ ਕੁਰਬਾਨੀ ਨੂੰ ਲੁਕੋਇਆ ਗਿਆ ਸੀ। ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸੰਤਾਂ ਦਾ ਜਨਮ ਦਿਨ ਮਨਾਉਣਾ ਸ਼ੁਰੂ ਕੀਤਾ। ਸ਼ਹੀਦ ਕੇਰ ਸਿੰਘ ਦੇ ਬੇਟਾ ਜੀ ਬੈਠੇ ਨੇ, ਉਹ ਦੱਸ ਕੇ ਗਏ ਨੇ ਕਿ ਜਦੋਂ ਸ਼ਹੀਦ ਭਾਈ ਸਤਵੰਤ ਸਿੰਘ ਤੇ ਕੇਰ ਸਿੰਘ ਨੂੰ ਫਾਂਸੀ ਹੋਈ ਸੀ, ਉਦੋਂ ਪੱਤਾ ਨਹੀਂ ਸੀ ਝੁਲਦਾ, ਜਿਹੜੀ ਚੂ ਨਹੀਂ ਸੀ ਕਰਦੀ, ਇੰਨਾ ਜ਼ਬਰ ਜ਼ੁਲਮ ਪੰਜਾਬ ਪੁਲਿਸ ਕਰ ਰਹੀ ਸੀ। ਤਾਂ ਇਹਨਾਂ ਦੀ ਬਰਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਹਿਲੀ ਵਾਰ ਮਨਾਈ ਸੀ। ਇੱਕ ਯੋਧਾ ਹੈ, ਜਰਨੈਲ ਹੈ ਸਿੱਖ ਕੌਮ ਕੋਲ, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਪਲੇਟਫਾਰਮ ਤੇ ਇਕੱਠੇ ਹੋਈਏ। ਸਾਡੀ ਲੜਾਈ ਖਾਲਿਸਤਾਨ ਸਾਡੀ ਮੰਜ਼ਿਲ ਹਮੇਸ਼ਾ ਜਾਰੀ ਰਹੂਗੀ। ਜਿਹੜੀਆਂ ਬੀਬੀਆਂ ਸਾਡੀ ਇਸਤਰੀ ਵਿੰਗ ਦੀਆਂ ਆਈਆਂ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਬੀਬੀ ਜੀ ਦਾ। ਫਰੀਦਕੋਟ ਤੋਂ ਗੁਰਜੰਟ ਸਿੰਘ ਜੀ ਸਾਦਕ, ਜਸਵੰਤ ਸਿੰਘ ਜੀ ਦੀਪਵਾਲਾ, ਕੁਲਵੰਤ ਸਿੰਘ ਜੀ ਗੋਲੇਵਾਲਾ, ਭਾਜਨ ਸਿੰਘ ਜੀ ਜਥੇ ਸਮੇਤ ਆਏ ਨੇ। ਧੰਨਵਾਦ ਹੈ। ਜਗਦੇਵ ਸਿੰਘ ਪਿੰਡ ਪੰਧੇਰ ਤੋਂ ਵੱਡੇ ਕਾਫਲੇ ਨਾਲ ਆਏ ਨੇ। ਬਹੁਤ ਹੀ ਸਤਿਕਾਰਯੋਗ ਮੇਜਰ ਸਿੰਘ ਜੀ ਪੰਧੇਰ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਹੈ। ਦੁਆਬੇ ਦੀ ਧਰਤੀ ਤੋਂ ਸਾਡੇ ਪ੍ਰਧਾਨ ਸੁਖਜੀਤ ਸਿੰਘ ਜੀ ਡਰੌਲੀ ਅਤੇ ਸੁਰਜੀਤ ਸਿੰਘ ਜੀ ਖਾਲਸਤਾਨੀ, ਸਰਦਾਰ ਬਲਜੀਤ ਸਿੰਘ ਜੀ, ਮਨਜੀਤ ਸਿੰਘ ਜੀ ਰੀਰੂ, ਜਗਰੂਪ ਸਿੰਘ ਜੀ ਵੱਡੇ ਕਾਫਲੇ ਸਮੇਤ ਜਥਾ ਲੈ ਕੇ ਆਏ ਨੇ, ਉਹਨਾਂ ਦਾ ਪਹੁੰਚਣ ਤੇ ਧੰਨਵਾਦ। ਪਾਲ ਸਿੰਘ ਜੀ ਖਾਈ ਜੋ ਕਿ ਦਿੜਬੇ ਤੋਂ ਨੇ, ਉਹ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਹੈ। ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਮੋਗਾ ਬਲਰਾਜ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਪ੍ਰੀਤਮ ਸਿੰਘ ਜੀ ਧਰਮੀ ਫੌਜੀ, ਜਗਜੀਤ ਸਿੰਘ ਜੀ ਧਰਮਕੋਟ, ਦਾਰਾ ਸਿੰਘ ਜੀ, ਹਰਨੇਕ ਸਿੰਘ ਜੀ ਧਰਮਕੋਟ ਵੱਡੇ ਕਾਫਲੇ ਨਾਲ ਆਏ ਨੇ, ਉਹਨਾਂ ਦਾ ਧੰਨਵਾਦ। ਗੁਰਜੀਤ ਸਿੰਘ ਜੀ ਸੈਣਾ ਯੂਥ ਪ੍ਰਧਾਨ, ਜੋ ਕਿ ਹਰਦੀਪ ਸਿੰਘ ਜੀ ਜੰਗੀਆਣਾ, ਅਜੀਤ ਸਿੰਘ ਜੀ ਗਰੇਵਾਲ, ਸੰਧੂਰਾ ਸਿੰਘ ਜੀ ਭੋਤਣਾ, ਗੁਰਮੁਖ ਸਿੰਘ ਜੀ ਪੰਚ ਸੈਣਾ, ਉਹ ਆਏ ਨੇ, ਧੰਨਵਾਦ ਹੈ। ਜਥੇਦਾਰ ਮਨਪ੍ਰੀਤ ਸਿੰਘ ਜੀ, ਅਰਸ਼ਪ੍ਰੀਤ ਸਿੰਘ ਜੀ,
ਕੁਲਵਿੰਦਰ ਸਿੰਘ ਜੀ ਹਲਕਾ ਰਾਏਕੋਟ ਤੋਂ ਆਏ ਨੇ, ਪ੍ਰਗਟ ਸਿੰਘ ਗਾਗਾ ਜਥੇ ਸਮੇਤ ਉਹਨਾਂ ਦੇ ਨਾਲ ਕੁਲਦੀਪ ਸਿੰਘ ਪਟਾਲ ਸਾਥੀਆਂ ਸਮੇਤ ਆਏ ਨੇ, ਧੰਨਵਾਦ ਹੈ। ਮਾਛੀਵਾੜੇ ਤੋਂ ਬਲਜੀਤ ਸਿੰਘ ਜੀ, ਸੰਗਾਰਾ ਸਿੰਘ ਜੀ, ਰਣਜੀਤ ਸਿੰਘ ਜੀ, ਮਾਛੀਵਾੜਾ ਤੋਂ ਮਨਮੋਹਨ ਸਿੰਘ, ਹਰਜੀਤ ਕੌਰ ਆਏ ਨੇ, ਧੰਨਵਾਦ ਹੈ। ਨਾਭੇ ਤੋਂ ਕਰਮਜੀਤ ਸਿੰਘ ਜੀ, ਲਖਵੀਰ ਸਿੰਘ ਫੌਜੀ ਕਾਫਲੇ ਸਮੇਤ ਆਏ ਨੇ, ਧੰਨਵਾਦ ਹੈ। ਸ਼ਹਿਰੀ ਪ੍ਰਧਾਨ ਸਮਰਾਲਾ ਵਿੱਕੀ ਜੀ, ਕੁਲਵੰਤ ਜੀ, ਸ਼ੇਰ ਸਿੰਘ ਜੀ ਬੁੱਟਰ, ਧੰਨਵਾਦ ਹੈ। ਜ਼ਿਲ੍ਹਾ ਫਾਜ਼ਿਲਕਾ ਤੋਂ ਲੱਖਾ ਸਿੰਘ, ਪਰਮਜੀਤ ਸਿੰਘ, ਸ਼ੇਰਗੜ੍ਹ ਸਾਹਿਬ ਸਿੰਘ ਕੰਧਾਰਵਾਲਾ, ਸੋਨੂ ਬਿਰਕ, ਸਤਨਾਮ ਸਿੰਘ ਸਾਥੀਆਂ ਸਮੇਤ ਆਏ ਨੇ, ਬਹੁਤ ਬਹੁਤ ਧੰਨਵਾਦ ਜੀ। ਬੇਨਤੀ ਕਰਾਂ ਜਿਹੜੀ ਸੰਗਤ ਬਾਹਰ ਲੰਗਰ ਦੇ ਵਿੱਚ ਜਾਂ ਇੱਧਰ ਉੱਧਰ ਖੜੀ ਹੈ ਕਿ ਉਹ ਜਿਸ ਮਕਸਦ ਦੇ ਲਈ ਆਪਾਂ ਇੱਥੇ ਇਕੱਠੇ ਹੋਇਆ, ਆਪਾਂ ਪੰਡਾਲ ਦੇ ਵਿੱਚ ਜੁੜੀਏ ਤਾਂ ਜੋ ਕਿ ਆਪਾਂ ਆਪਣੇ ਆਗੂ ਸਾਹਿਬਾਨਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਸਰਵਣ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਭਾਈ ਕਰਨੈਲ ਸਿੰਘ ਜੀ ਪੰਜੋਲੀ, ਉਹ 5 ਮਿੰਟ ਲਈ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਭਾਈ ਕਰਨੈਲ ਸਿੰਘ ਜੀ ਪੰਜੋਲੀ। परम सम्मानयोग पूजनीक माता गुजरी जी, महान शहीद बाबा जोरावर सिंह, बाबा फतेह सिंह साहब जी दे पवित्र लहू नाल पवित्र हुई धरती गुरुद्वारा श्री फतेहगढ़ साहब विखे शब्द गुरु साहब श्री गुरु ग्रंथ साहब पातशाह जी दी पावन पवित्र गोद विच सभायमान गुरु रूप साध संगत बुलाओ फतेह। वाहिगुरु जी का खालसा, वाहिगुरु जी की फतेह। सब तो पहला मैं आप सारी संगत नूं भगत रविदास जी दे और महान जरनैल संत बाबा जरनैल सिंह जी खालसा पिंडरां वालियां जी दे जन्म दिहाड़े दी आप सारी संगत नूं बहुत बहुत मुबारकबाद देना। जिस किस्म की लड़ाई भगत रविदास जी ने जात पात शक्ल पहरावा बोली सभ्याचार इहदे खिलाफ जिहड़ी जद्दोजहद कीती सी, उस जद्दोजहद नूं रूपमान कलगीधर दशमेश पिता गुरु गोबिंद सिंह साहब पातशाह जी ने 1699 की विसाखी वाले दिन आनंदपुर साहब की सरजमीन दे उत्ते एक मनुख नूं अमर छका के उन्हां नूं अपना रूप, अपना स्वरूप, अपना सज्जन, अपना सूरा, इथों तक के अपना सतगुर कह के सन्मान ते बड़ाई बख्शिश कीती सी। और गुरु साहब जी ने कहा सी, जिनकी जात वरण कुल माही सरदारी ना भई कदाही, तिन ही को सरदार बनाऊं तब गोबिंद सिंह नाम कहाऊं। मैं ये समझदा कि जेड़ी जोत भगत रविदास जी ने जगाई, उस जोत नूं संसार दे विच रूप ते स्वरूप जिहड़ा सी, सिद्धांत ते विचारधारा जिहड़ी सी, वो कलगीधर दशमेश पिता गुरु गोबिंद सिंह साहब जी ने प्रगट करके खालसे दे रूप विच ओदे उत्ते मोहर ला दी। और गुरु नानक साहब जी ने जिहड़ी ये गल भाई गुरदास जी ने कहा सी, मारिया सिक्का जगत विच नानक निर्मल पंथ चलाया, उस निर्मल पंथ नूं प्रगट कलगीधर दशमेश पिता गुरु गोबिंद सिंह साहब पातशाह जी ने संसार विच कीता सी। और दूसरी गल, अज आपां श्रीमान संत बाबा जरनैल सिंह जी खालसा पिंडरां वालियां दा जन्म दिहाड़ा बहुत वड्डी पद्धर ते संसार विच मनाउण दा यतन क्यों कीता जा रहा है। 20वीं सदी दे अंदर संत तां होर भी बहुत होए ने, सेवा भी उन्हां दी बड़ी है, कुर्बानी भी बहुत वड्डी है, लेकिन संत सिपाही दा रूप एक केवल ते केवल ये संत बाबा जरनैल सिंह जी खालसा
ਭਿੰਡਰਾਂ ਵਾਲਿਆਂ ਦੇ ਹਿੱਸੇ ਵਿੱਚ ਹੀ ਆਇਆ। ਮੈਨੂੰ ਯਾਦ ਹੈ ਜਦੋਂ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ, ਹਮਲੇ ਤੋਂ ਬਾਅਦ ਬਹੁਤ ਸਾਰੇ ਸੱਜਣ ਪਟਿਆਲੇ ਨਾਭੇ ਦੀ ਜੇਲ੍ਹ ਵਿੱਚ, ਬਹੁਤ ਸਾਰੇ ਨੌਜਵਾਨ ਜੇਲ੍ਹਾਂ ਵਿੱਚ ਨਜ਼ਰਬੰਦ ਸਨ। ਮੈਂ ਭਾਈ ਮਹਿੰਦਰਪਾਲ ਸਿੰਘ MP ਸਾਹਿਬ ਇੱਥੇ ਬੈਠੇ ਨੇ, ਉਹ ਵੀ ਅਸੀਂ ਬਹੁਤ ਲੰਮਾ ਸਮਾਂ ਨਾਭੇ ਤੇ ਪਟਿਆਲੇ ਦੀ ਜੇਲ੍ਹ ਵਿੱਚ ਇਕੱਠੇ ਰਹੇ। ਤੇ ਮੇਰੇ ਘਰ ਵਿੱਚ ਜਦੋਂ ਮੈਂ ਜੇਲ੍ਹ ਤੋਂ ਛੁੱਟ ਕੇ ਆਇਆ, ਪਹਿਲੀ ਵਾਰ ਮੈਂ ਆਪਣੇ ਘਰ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਤਸਵੀਰ ਲਾਈ ਔਰ ਮੇਰੇ ਘਰ ਵਿੱਚ ਕਈ ਵਾਰ ਪੁਲਿਸ ਆਈ, ਇੱਕ ਵਾਰ ਨਹੀਂ ਬਹੁਤ ਵਾਰ। ਮੈਨੂੰ ਕਹਿੰਦੇ ਰਹੇ ਵੀ ਸੰਤਾਂ ਦੀ ਤਸਵੀਰ ਲਾਓ। ਮੈਂ ਕਿਹਾ ਜੀ ਕਾਰਨ ਕੀ ਹੈ? ਕਹਿੰਦੇ ਜੀ ਸੰਤ ਦੇਸ਼ ਧਰੋਹੀ ਨੇ, ਸੰਤਾਂ ਨੇ ਦੇਸ਼ ਦੇ ਖਿਲਾਫ ਜੰਗ ਲੜੀ ਹੈ। ਮੈਂ ਕਿਹਾ ਤੁਹਾਡੀ ਨਜ਼ਰ ਵਿੱਚ ਸੰਤ ਜਰਨੈਲ ਸਿੰਘ ਕੁਝ ਵੀ ਹੋ ਸਕਦਾ ਹੈ, ਲੇਕਿਨ ਖਾਲਸੇ ਦੇ ਹਿਰਦਿਆਂ ਵਿੱਚ, ਖਾਲਸੇ ਦੇ ਰੋਮ ਰੋਮ ਦੇ ਅੰਦਰ ਸੰਤ ਜਰਨੈਲ ਸਿੰਘ ਉਹਨੀ ਬਸੇ ਹੋਏ ਨੇ। ਤੁਸੀਂ ਉਹਨਾਂ ਦੀ ਤਸਵੀਰ ਦੀਵਾਰ ਤੋਂ ਤਾਂ ਲਾ ਸਕਦੇ ਹੋ, ਲੇਕਿਨ ਕਿਸੇ ਸਿੱਖ ਦੇ ਹਿਰਦੇ ਵਿੱਚੋਂ ਸੰਤ ਜਰਨੈਲ ਸਿੰਘ ਦੀ ਤਸਵੀਰ ਨਹੀਂ ਲਾਈ ਜਾ ਸਕਦੀ। ਪਹਿਲੀ ਵਾਰ ਜਦੋਂ ਇੱਥੇ ਸ਼੍ਰੀਮਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਨੇ ਇਸੇ ਧਰਤੀ ਤੇ, ਇਸੇ ਸਥਾਨ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਇਆ, ਬਹੁਤ ਵੱਡਾ ਇਕੱਠ ਹੋਇਆ। ਉਦੋਂ ਲੋਕਾਂ ਦੇ ਮਨਾਂ ਵਿੱਚ ਭੈ ਵੀ ਬੜਾ ਸੀ, ਡਰ ਬਹੁਤ ਸੀ, ਲੋਕ ਜ਼ੁਰਤ ਨਹੀਂ ਸੀ ਕਰਦੇ। ਵੱਡੇ ਵੱਡੇ ਲੀਡਰ ਜਿਹੜੇ ਸਨ ਉਹ ਵੀ ਆਕੀ ਹੋ ਗਏ ਸਨ, ਸਰਕਾਰ ਦੇ ਜ਼ਬਰ ਜ਼ੁਲਮ ਅਤਿਆਚਾਰ ਦੇ ਸਾਹਮਣੇ ਉਹ ਵੀ ਸ਼ਿਕਸਤ ਖਾ ਗਏ। ਲੇਕਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੂਰੀ ਦਲੇਰੀ ਨਾਲ, ਪੂਰੀ ਨਿਰਭੈਤਾ, ਸਿਦਕਦਲੀ ਤੇ ਨਿਡਰਤਾ ਨਾਲ ਇਸੇ ਧਰਤੀ ਤੇ ਖਲੋ ਕੇ ਕਿਹਾ ਸੀ ਕਿ ਸੰਤ ਜਰਨੈਲ ਸਿੰਘ 20ਵੀਂ ਸਦੀ ਦੇ ਮਹਾਨ ਸਿੱਖ ਨੇ, 20ਵੀਂ ਸਦੀ ਦੇ ਮਹਾਨ ਜਰਨੈਲ ਨੇ ਔਰ 20ਵੀਂ ਸਦੀ ਦੇ ਮਹਾਨ ਸ਼ਹੀਦ ਨੇ। ਉਹਨਾਂ ਦੀ ਤਸਵੀਰ ਹਰ ਘਰ ਵਿੱਚ ਲੱਗੇਗੀ, ਸਮੇਂ ਦੀ ਹਕੂਮਤ ਇਹਨੂੰ ਰੋਕ ਨਹੀਂ ਸਕੇਗੀ। ਔਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਤਸੱਲੀ ਹੈ, ਮਾਣ ਹੈ ਇਸ ਗੱਲ ਦਾ ਕਿ ਅੱਜ ਘਰ ਘਰ ਦੇ ਵਿੱਚ ਸੰਤ ਜਰਨੈਲ ਸਿੰਘ ਦੀ ਤਸਵੀਰ ਲੱਗੀ ਹੋਈ ਹੈ। ਥਾਂ ਥਾਂ ਦੇ ਉੱਤੇ ਵੱਡੇ ਵੱਡੇ ਲੀਡਰਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੇਖਣ ਨੂੰ ਕਿਤੇ ਨਹੀਂ ਮਿਲਦੀਆਂ, ਲੇਕਿਨ ਸੰਤ ਜਰਨੈਲ ਸਿੰਘ ਜੀ ਦੀ ਤਸਵੀਰ ਨੂੰ ਲੋਕ ਮੰਗ ਕੇ ਆਪਣੇ ਘਰਾਂ ਵਿੱਚ ਮਾਣ ਨਾਲ, ਸਤਿਕਾਰ ਨਾਲ, ਗੌਰਵ ਨਾਲ, ਉਹਨਾਂ ਨੂੰ ਸਨਮਾਨ ਨਾਲ ਆਪਣੇ ਘਰਾਂ ਵਿੱਚ ਲਾਉਣ ਦਾ ਯਤਨ ਕਰਦੇ ਨੇ। ਸੋ ਮੈਂ ਸਮਝਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਸੰਤ ਜਰਨੈਲ ਸਿੰਘ ਜੀ ਦਾ ਦੂਸਰਾ ਇੱਕ ਵੱਡਾ ਕਾਰਨ ਇਹ ਕਿਹਾ, ਬਹੁਤ ਸਾਰੇ ਲੋਕ ਇਹ ਸਵਾਲ ਵੀ ਕਰਦੇ ਨੇ ਕਿ ਜੀ ਸੰਤ ਜਰਨੈਲ ਸਿੰਘ ਜੀ ਦਾ ਜਨਮ ਦਿਹਾੜਾ ਰੋਡੇ ਪਿੰਡ ਕਿਉਂ ਨਹੀਂ ਮਨਾਉਂਦੇ ਮਾਨ ਸਾਹਿਬ? ਕਈ ਕਹਿ ਦਿੰਦੇ ਨੇ ਚੌਂਕ ਮੇਤੇ ਕਿਉਂ ਨਹੀਂ ਬਣਾਉਂਦੇ? ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਦੋਂ ਪਹਿਲੀ ਵਾਰ ਇੱਥੇ ਜਨਮ ਦਿਹਾੜਾ ਮਨਾਉਣ ਦਾ ਫੈਸਲਾ ਕੀਤਾ, ਆਪਣੇ ਘਰ ਉਹਨਾਂ ਨੇ ਜਦੋਂ ਕੋਠੀ ਵਿੱਚ ਮੀਟਿੰਗ ਕੀਤੀ ਵੀ ਕਿੱਥੇ ਮਨਾਇਆ ਜਾ ਸਕੇ, ਤਾਂ ਫੈਸਲਾ ਹੋਇਆ ਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਜੇ ਕਿਸੇ ਨੇ ਸਮੇਂ ਦੀ ਹਕੂਮਤ ਨੂੰ ਲਲਕਾਰ ਕੇ ਆਪਣੇ ਜੀਵਨ ਦਾ, ਆਪਣੇ ਸਰੀਰ ਦਾ ਬੰਦ ਕਟਾਇਆ ਤਾਂ ਉਹ ਸਰਦਾਰ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਸ ਕਰਕੇ ਬੰਦਾ ਸਿੰਘ ਬਹਾਦਰ ਦੀ ਵਿਰਾਸਤ ਦਾ ਅਸਲ ਵਾਰਿਸ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ। ਇਸ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਹਿਬਜ਼ਾਦਿਆਂ ਦੇ ਡੁੱਲੇ ਹੋਏ ਲਹੂ ਦਾ ਬਦਲਾ ਲੈ ਕੇ ਇਸ ਧਰਤੀ ਤੇ ਖਾਲਸਾ ਰਾਜ ਦਾ ਝੰਡਾ ਝੁਲਾਇਆ ਸੀ। ਇਸੇ ਧਰਤੀ ਤੇ ਫੈਸਲਾ ਕੀਤਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ ਨੇ ਲਲਕਾਰ ਕੇ ਕਿਹਾ ਸੀ ਕਿ ਜੇ ਹਰਮੰਦਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਨਾਲ ਢਾਉਣ ਦਾ ਯਤਨ ਕੀਤਾ ਤਾਂ ਮੈਂ ਐਲਾਨ ਕਰਦਾ ਕਿ ਖਾਲਸਾ ਪੰਥ ਖਾਲਿਸਤਾਨ ਦੀ ਨੀਂਹ ਰੱਖੇਗਾ। ਖਾਲਿਸਤਾਨ! ਖਾਲਿਸਤਾਨ!
ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਦੋ ਗੱਲਾਂ ਛੋਟੀਆਂ ਜਿਹੀਆਂ ਕਰਨਾ ਚਾਹੁੰਦਾ। ਇੱਕ ਤਾਂ ਸਾਡੇ ਜ਼ਿਲ੍ਹੇ ਦੇ ਅੰਦਰ ਇੱਕ ਪਿੰਡ ਪੈਂਦਾ, ਕਿਹੜਾ ਪਿੰਡ ਹੈ ਜੀ ਉਹ? ਭੈਣੀ ਪਿੰਡ ਹੈ, ਢੋਲਾ ਭੈਣੀ। ਉੱਥੇ ਦਾ ਇੱਕ ਸਿਰ ਫਿਰਿਆ ਮਨੁੱਖ, ਉਹਨੇ ਖਾਲਸਾ ਪੰਥ ਦੇ ਮਹਾਨ ਜਰਨੈਲ, ਮਹਾਨ ਯੋਧੇ, ਜਿਹਨੂੰ ਸਰਬੱਤ ਖਾਲਸਾ ਵੱਲੋਂ ਉਚੇਚੇ ਤੌਰ ਤੇ ਜਥੇਦਾਰ ਅਕਾਲ ਤਖਤ ਸਾਹਿਬ ਨਿਯੁਕਤ ਕੀਤਾ ਹੋਇਆ, ਉਹਦੇ ਖਿਲਾਫ, ਜਥੇਦਾਰ ਸਾਹਿਬ ਦੇ ਖਿਲਾਫ ਗਲਤ ਕਿਸਮ ਦੀ ਟਿੱਪਣੀ ਕੀਤੀ। ਅਸੀਂ 100-150 ਸੰਗਤ ਇਕੱਠੇ ਹੋ ਕੇ ਉਸ ਪਰਿਵਾਰ ਦੇ ਘਰ ਗਏ ਜਿਨ੍ਹਾਂ ਦਾ ਮੁੰਡਾ ਸੀ। ਅਸੀਂ ਪਰਿਵਾਰ ਨੂੰ ਕਿਹਾ ਵੀ ਤੁਹਾਡੇ ਬੱਚੇ ਨੇ ਕਰਤੂਤ ਕੀਤੀ ਹੈ, ਤੁਸੀਂ ਸਹਿਮਤ ਹੋ? ਪਰਿਵਾਰ ਨੇ ਕਿਹਾ ਵੀ ਨਹੀਂ, ਅਸੀਂ ਹਰਗਿਜ਼ ਸਹਿਮਤ ਨਹੀਂ, ਅਸੀਂ ਆਪਣੇ ਬੱਚੇ ਨੂੰ ਬੇਦਖਲ ਕੀਤਾ ਹੋਇਆ, ਸਾਡਾ ਬੱਚਾ ਨਲਾਇਕ ਹੈ, ਉਹਨੇ ਜਿਹੜੀ ਗਲਤੀ ਕੀਤੀ ਹੈ ਅਸੀਂ ਉਹਦੀ ਸੰਗਤ ਤੋਂ ਖਿਮਾ ਮੰਗਦੇ ਹਾਂ। ਇਹ ਤੋਂ ਬਾਅਦ ਹੋਰ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੋਈ। ਲੇਕਿਨ ਕੁਝ ਸੱਜਣ ਉੱਥੇ ਗਏ ਸਾਡੇ ਤੋਂ ਬਾਅਦ, ਉਹਨਾਂ ਨੇ ਇਸ ਗੱਲ ਨੂੰ ਗਲਤ ਰੰਗਤ ਦੇਣ ਦਾ ਯਤਨ ਕੀਤਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਜਗਤਾਰ ਸਿੰਘ ਜੀ ਹਵਾਰਾ ਕੌਮ ਦੇ ਜਰਨੈਲ ਨੇ, ਉਹਨਾਂ ਦਾ ਅਪਮਾਨ, ਉਹਨਾਂ ਦੇ ਖਿਲਾਫ ਕਿਸੇ ਕਿਸਮ ਦੀ ਸ਼ਬਦਾਵਲੀ ਜਿਹੜੀ ਕਿ ਗਲਤ ਹੈ, ਉਹ ਕਦਾਚਿਤ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਸਾਧ ਸੰਗਤ ਜੀ, ਮੇਰੀ ਦੂਜੀ ਬੇਨਤੀ ਹੈ, ਮੇਰੀ ਦੂਜੀ ਬੇਨਤੀ ਹੈ, ਮੈਂ ਇੱਥੇ ਫਤਿਹਗੜ੍ਹ ਸਾਹਿਬ ਦੇ ਪਿਛਲੇ ਸਾਲ ਸ਼ਹੀਦੀ ਜੋੜ ਮੇਲੇ ਤੇ ਇੱਕ ਗੱਲ ਕਹਿ ਕੇ ਗਿਆ ਸੀ ਉਚੇਚੇ ਤੌਰ ਤੇ ਕਿ ਪੰਜਾਬ ਦੀ ਸਰਜ਼ਮੀਨ ਦੇ ਉੱਤੋਂ ਲੋਕ ਸਭਾ ਦੇ ਵਿੱਚ ਕੋਈ ਹੋਰ ਜਿੱਤ ਕੇ ਜਾਵੇ ਨਾ ਜਿੱਤ ਕੇ ਜਾਵੇ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਲੋਕ ਸਭਾ ਵਿੱਚ ਜਾਣਾ ਬਹੁਤ ਜ਼ਰੂਰੀ ਹੈ। ਬਦਕਿਸਮਤੀ ਪੰਜਾਬ ਦੇ ਲੋਕਾਂ ਨੇ ਸਹੀ ਫੈਸਲਾ ਨਹੀਂ ਕੀਤਾ। ਅੱਜ ਭਾਰਤ ਦੀ ਪਾਰਲੀਮੈਂਟ ਦੇ ਅੰਦਰ ਕੋਈ ਪੰਥ ਦੀ ਗੱਲ ਕਰਨ ਵਾਲਾ ਵਿਅਕਤੀ ਦੱਸੋ ਕੌਣ ਹੈ? ਅੱਜ ਪੰਜਾਬ ਦੀ ਗੱਲ ਕਰਨ ਵਾਲਾ ਵਿਅਕਤੀ ਕੋਈ ਭਾਰਤ ਦੀ ਪਾਰਲੀਮੈਂਟ ਦੇ ਅੰਦਰ ਕੋਈ ਨਜ਼ਰ ਨਹੀਂ ਪੈ ਰਿਹਾ। ਬਿਲਕੁਲ ਰਾਈਟ। ਕੇਵਲ ਤੇ ਕੇਵਲ ਸਰਦਾਰ ਸਿਮਰਨਜੀਤ ਸਿੰਘ ਮਾਨ ਸੀ, ਜਿੰਨੀ ਵਾਰ ਪਾਰਲੀਮੈਂਟ ਵਿੱਚ ਗਏ ਉਨੀ ਵਾਰੀ ਉਹਨਾਂ ਨੇ ਪੰਥ ਤੇ ਪੰਜਾਬ ਦੀ ਗੱਲ ਜਿਹੜੀ ਸੀ ਉਹ ਪੂਰੀ ਦਲੇਰੀ ਨਾਲ ਔਰ ਦਲੀਲ ਨਾਲ ਉਠਾਉਣ ਦਾ ਯਤਨ ਕੀਤਾ ਉਹਨਾਂ ਨੇ। ਇਹ ਪੰਜਾਬ ਨੇ ਇਨਸਾਫ ਨਹੀਂ ਕੀਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ। ਮੇਰੀ ਗੁਜ਼ਾਰਿਸ਼ ਹੈ ਕਿ ਆਉਣ ਵਾਲੀ ਕੱਲ ਇਹ ਧਿਆਨ ਰੱਖਣ ਦਾ ਯਤਨ ਕਰੋ, ਪਾਰਟੀਆਂ ਨਾ ਵੇਖੋ, ਲੋਕਾਂ ਦਾ ਪੈਸਾ ਨਾ ਵੇਖੋ, ਇਹ ਵੇਖੋ ਪਾਰਲੀਮੈਂਟ ਦੇ ਅੰਦਰ ਤੁਹਾਡੇ ਪੰਜਾਬ ਦੀ ਗੱਲ ਕੌਣ ਕਰਦਾ, ਤੁਹਾਡੀ ਸਿੱਖੀ ਦੀ ਗੱਲ ਕੌਣ ਕਰਦਾ। ਇੱਕ ਗੱਲ ਅਖੀਰ ਚ ਹੋਰ ਕਹਿ ਕੇ ਸਮਾਪਤੀ ਕਰਨੀ ਚਾਹੁੰਦਾ। ਆ ਟਰੰਪ ਨੇ ਕੁਝ ਨੌਜਵਾਨ ਫੜ ਕੇ ਪੰਜਾਬ ਭੇਜ ਦਿੱਤੇ, ਭੇਜੇ ਉਹ ਜਿਨ੍ਹਾਂ ਨੌਜਵਾਨਾਂ ਨੇ ਖਾਸ ਕਰਕੇ ਸਿੱਖੀ ਸਰੂਪ ਨੂੰ ਤਲਾਂਜਲੀ ਦਿੱਤੀ ਹੋਈ ਸੀ। ਬਿਲਕੁਲ ਠੀਕ। ਜਿਹੜੇ ਨੌਜਵਾਨਾਂ ਨੇ ਉੱਥੇ ਜਾ ਕੇ ਪੋਲੀਟੀਕਲ ਸਰਨ ਲਈ ਉਹਨਾਂ ਨੇ ਸਿੱਖੀ ਸਰੂਪ ਧਾਰਨ ਕੀਤਾ, ਉਹਨਾਂ ਨੂੰ ਮਾਨ ਸਾਹਿਬ ਦੀਆਂ ਗਵਾਹੀਆਂ ਉੱਤੇ, ਮਾਨ ਸਾਹਿਬ ਦੀਆਂ ਚਿੱਠੀਆਂ ਰਾਹੀਂ ਉੱਥੇ ਅਸਾਈਲਮ ਮਿਲੀ ਹੈ ਔਰ ਉਹ ਨੌਜਵਾਨ ਆਪਣਾ ਆਰਥਿਕ ਜੀਵਨ ਬਹੁਤ ਚੰਗੇ ਤਰੀਕੇ ਨਾਲ ਜਿਉ ਰਹੇ ਨੇ। ਲੇਕਿਨ ਕੁਝ ਸਿਰ ਫਿਰੇ ਲੋਕ ਜਿਨ੍ਹਾਂ ਦੇ ਅੰਦਰ ਨਾ ਪੰਥ ਦਾ ਦਰਦ ਹੈ ਨਾ ਪੰਜਾਬ ਦਾ ਦਰਦ ਹੈ, ਉਹ ਲੋਕ ਟਰੰਪ ਵੱਲੋਂ ਭੇਜੇ ਹੋਏ 2-4 ਵਿਅਕਤੀਆਂ ਦਾ ਇਲਜ਼ਾਮ ਸਿਮਰਨਜੀਤ ਸਿੰਘ ਮਾਨ ਸਾਹਿਬ ਉੱਤੇ ਲਾਉਣ ਦਾ ਯਤਨ ਕਰਦੇ ਨੇ। ਮੈਂ ਕਹਿਣਾ ਚਾਹੁੰਦਾ, ਜੇ ਸਰਦਾਰ ਮਾਨ ਦੀ ਚਿੱਠੀ ਅਮਰੀਕਾ, ਕੈਨੇਡਾ ਜਾਂ ਹੋਰ ਦੇਸ਼ਾਂ ਵਿੱਚ ਨਾ ਚੱਲਦੀ ਹੁੰਦੀ, ਸਿੱਖ ਸੰਸਾਰ ਵਿੱਚ ਨਾ ਫੈਲ ਸਕਦਾ। ਅੱਜ ਸਿੱਖਾਂ ਦੀ ਅੰਤਰਰਾਸ਼ਟਰੀ ਪੱਧਰ ਤੇ ਜਿਹੜੀ ਤਾਕਤ ਬਣੀ ਹੈ, ਜੋ ਸ਼ਕਤੀ ਬਣੀ ਹੈ, ਉਹਦਾ ਨਤੀਜਾ ਹੈ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਹਿੰਦੁਸਤਾਨ ਦੀ ਸਰਕਾਰ ਖਤਮ ਨਹੀਂ ਕਰ ਸਕੀ। ਇਹ ਸਾਡੀ ਤਾਕਤ ਦਾ ਸਿੱਟਾ ਹੈ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਆਪਾਂ ਫੈਲ ਚੁੱਕੇ ਹਾਂ। ਇਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਬਹੁਤ ਵੱਡਾ ਰੋਲ ਹੈ। ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ,
ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਉਲਝੁਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਧੰਨਵਾਦ ਹੈ। ਪੰਜਾਬੀ ਸਾਹਿਬ ਆਪਣਾ ਸਨਮਾਨ ਹਾਸਲ ਕਰੋ ਜੀ। ਮਾਸਟਰ ਕਰਨੈਲ ਸਿੰਘ ਜੀ ਉਹਨਾਂ ਦਾ ਸਨਮਾਨ ਕਰ ਰਹੇ ਨੇ। ਬੋਲੇ ਸੋਨਿਹਾਲ। ਬਲਵੀਰ ਸਿੰਘ ਜੀ ਬਸੋਆਣਾ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ, ਬਲਵਿੰਦਰ ਸਿੰਘ ਜੀ ਮੰਡੇਰ, ਅਜੈ ਸਿੰਘ ਜੀ ਰਲੀ, ਗਿਆਨ ਸਿੰਘ ਜੀ ਬਟਲਾਡਾ ਜਥੇ ਸਮੇਤ ਕਾਫਲੇ ਨਾਲ ਆਏ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਇਸੇ ਤਰ੍ਹਾਂ ਜਥੇਦਾਰ ਕਰਨੈਲ ਸਿੰਘ ਜੀ ਬਰਾਸ ਪਹੁੰਚੇ ਨੇ, ਧੰਨਵਾਦ। ਗੁਰਦਿਆਲ ਸਿੰਘ ਜੀ ਮਾਨਾਵਾਲੀ, ਬੀਬੀ ਸੁਖਜੀਤ ਸਿੰਘ ਜੀ ਫਗਵਾੜਾ ਜਥੇ ਸਮੇਤ ਆਏ ਨੇ, ਧੰਨਵਾਦ। ਮਹਿਲਕਲਾਂ ਹਲਕੇ ਤੋਂ ਜਥੇਦਾਰ ਬਲਦੇਵ ਸਿੰਘ ਜੀ ਗੰਗੌਰ, ਦਰਸ਼ਨ ਸਿੰਘ ਜੀ ਸਹਾਰ, ਮੁਖਤਿਆਰ ਸਿੰਘ ਜੀ ਸਾਬਾ, ਸੁਖਵਿੰਦਰ ਸਿੰਘ ਜੀ ਪੱਪੂ, ਮਹਿੰਦਰ ਸਿੰਘ ਜੀ ਮਹਿਲਕਲਾਂ 3 ਬੱਸਾਂ ਭਰ ਕੇ ਲੈ ਕੇ ਆਏ ਨੇ। ਇਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਕੁਲਵੰਤ ਸਿੰਘ ਜੀ ਲੱਡੀ, ਬੀਬੀ ਹਰਪਾਲ ਕੌਰ, ਰਾਮ ਸਿੰਘ, ਇਹ ਪਹਿਲਾਂ ਵੀ ਮੈਂ ਨਾ ਬੋਲ ਚੁੱਕਿਆ, ਸੰਗਰੂਰ ਤੋਂ ਪਹੁੰਚੇ ਨੇ, ਧੰਨਵਾਦ ਹੈ ਜੀ। ਹਲਕਾ ਧੂਰੀ ਤੋਂ ਨਰਿੰਦਰ ਸਿੰਘ ਜੀ ਕਾਲਾ ਬੂਲਾ, ਸਤਿਕਾਰਯੋਗ ਜਗਤਾਰ ਸਿੰਘ ਜੀ ਖੇੜੀ, ਹਰਮਿੰਦਰ ਸਿੰਘ ਜੀ ਲਾਲੀ ਧੂਰੀ, ਗੁਰਪਾਲ ਸਿੰਘ ਜੀ ਧੂਰੀ, ਅਮਰੀਕ ਸਿੰਘ ਜੀ ਕਾਤਰੋਂ ਇਹ ਜਥੇ ਸਮੇਤ ਆਏ ਨੇ, ਧੰਨਵਾਦ ਹੈ। ਸਾਨੂੰ ਬੜੀ ਵੱਡੀ ਸੱਟ ਵੱਜੀ ਸੀ। ਸਾਡੇ ਹੋਣਹਾਰ ਜਥੇਦਾਰ ਸੁਰਜੀਤ ਸਿੰਘ ਜੀ ਕਾਲਾ ਬੂਲਾ ਜੋ ਬੇਵਕਤ ਸਾਡੇ ਕੋਲੋਂ ਚਲੇ ਗਏ ਸੀ, ਉਹਨਾਂ ਦੇ ਹੋਣਹਾਰ ਸੁਪੁੱਤਰ ਸਰਦਾਰ ਮਨਪ੍ਰੀਤ ਸਿੰਘ ਜੀ ਕੈਨੇਡਾ ਤੋਂ ਇੱਥੇ ਪਹੁੰਚੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਲੁਧਿਆਣੇ ਤੋਂ ਅਵਤਾਰ ਸਿੰਘ ਜੀ ਸੈਣੀ, ਜੋਗਿੰਦਰ ਸਿੰਘ ਜੀ ਬੇਗਲ, ਗੁਰਨਾਮ ਸਿੰਘ ਜੀ ਮੁੰਡੀਆਂ, ਸੁਖਵਿੰਦਰ ਸਿੰਘ ਜੀ ਇਹ ਪਹੁੰਚੇ ਨੇ, ਧੰਨਵਾਦ ਹੈ। ਕੁਲਵਿੰਦਰ ਸਿੰਘ ਜੀ ਮਾਜਰਾ ਇਹ ਵੀ ਪਹੁੰਚੇ ਨੇ, ਧੰਨਵਾਦ ਹੈ। ਬੀਬੀ ਰਵਨੀਤ ਕੌਰ ਜੀ ਪਾਸੋਂ ਪਿੰਡ ਝਾੜ ਕੇ ਖੁਰਜ ਤੋਂ ਬੰਤ ਸਿੰਘ ਦੀ ਅਗਵਾਈ 'ਚ ਸੰਗਤ ਆਈ ਹੈ, ਧੰਨਵਾਦ ਹੈ। ਪਿੰਡ ਚੀਮੇ ਤੋਂ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ, ਧੰਨਵਾਦ ਹੈ। ਗੁਰਪ੍ਰੀਤ ਸਿੰਘ ਜੀ ਖੁੱਡੀ ਜਥਾ ਸਮੇਤ ਬਰਨਾਲੇ ਤੋਂ ਪਹੁੰਚੇ ਨੇ, ਧੰਨਵਾਦ ਹੈ। ਸਰਪੰਚ ਸੁਖਪਾਲ ਸਿੰਘ ਜੀ ਛੰਨਾ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਸਾਥੀ, ਧੰਨਵਾਦ। ਵਰਿੰਦਰ ਸਿੰਘ ਜੀ ਸਰਪੰਚ ਕਿਸਾਨ ਵਿੰਗ ਫਤਿਹਗੜ੍ਹ ਸਾਹਿਬ, ਤਰਲੋਚਨ ਸਿੰਘ ਜੀ ਹਰਗਣਾ, ਪਰਮਿੰਦਰ ਸਿੰਘ ਜੀ ਨੌਵਾ, ਹਰਨੇਕ ਸਿੰਘ ਜੀ ਪੱਦਲਥੂਆ, ਧੰਨਵਾਦ। ਹਰਪਾਲ ਕੌਰ ਮੈਂਬਰ ਪਾਰਲੀਮੈਂਟ ਹਲਕਾ ਸੰਗਰੂਰ, ਧੰਨਵਾਦ ਹੈ। ਬਾਰ-ਬਾਰ ਨਾ ਭੇਜੋ ਜੀ। ਮੁੱਖ ਜਥੇਦਾਰ ਧੀਰਾ ਸਿੰਘ ਜੀ ਇਹਨਾਂ ਦਾ ਵੀ ਧੰਨਵਾਦ ਹੈ ਜੋ ਕੌਮੀ ਇਨਸਾਫ ਮੋਰਚੇ ਵੱਲੋਂ ਇੱਥੇ ਪਹੁੰਚੇ ਨੇ। ਪਿੰਡ ਸੈਦੇਵਾਲਾ ਜ਼ਿਲ੍ਹਾ ਮਾਨਸਾ ਤੋਂ ਮਹਿਲ ਸਿੰਘ, ਵਰਿੰਦਰ ਸਿੰਘ ਹਰੀਪੁਰ, ਗੁਰਦੀਪ ਸਿੰਘ ਗੱਗੜਵਾਲ ਇਹ ਪਹੁੰਚੇ ਨੇ। ਇਹਨਾਂ ਸਾਰੇ ਆਗੂ ਸਾਹਿਬਾਨਾਂ ਦਾ ਧੰਨਵਾਦ। ਜਿਨ੍ਹਾਂ ਦਾ ਨਾਂ ਰਹਿ ਗਿਆ ਉਹ ਪ੍ਰਮਾਤਮਾ ਆਪ ਜਾਣੀ ਜਾਣਨੇ। ਤੁਹਾਡਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਗੁਰੂ ਕੇ ਸਾਜੇ ਨਿਵਾਜੇ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਵੀ ਸੰਗਤਾਂ ਇੱਧਰ ਉੱਧਰ ਘੁੰਮ ਰਹੀਆਂ ਨੇ ਉਹ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰਨ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਪਰਵਿੰਦਰ ਸਿੰਘ ਜੀ ਤਲਵਾੜਾ, ਵਾਰਸ ਪੰਜਾਬ ਦੇ, ਉਹਨਾਂ ਨੂੰ ਕਿ ਉਹ 5 ਮਿੰਟ ਲਈ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸਰਦਾਰ ਪਰਵਿੰਦਰ ਸਿੰਘ ਜੀ ਤਲਵਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੀ ਸਾਧ ਸੰਗਤ ਜੀ, ਅੱਜ ਬਹੁਤ ਹੀ ਪਵਿੱਤਰ ਦਿਨ ਹੈ। ਅੱਜ ਸਿੱਖ ਕੌਮ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਸਾਰੀ ਸਿੱਖ ਕੌਮ ਖਾਲਸਾ ਪੰਥ ਜਨਮ ਦਿਹਾੜਾ ਮਨਾ ਰਿਹਾ। ਅੱਜ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਵੀ ਸਾਰੇ ਇੰਡੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖ ਕੌਮ ਨੂੰ ਜੇ ਕੋਈ ਲੀਡਰ, ਜੇ ਕੋਈ ਜਰਨੈਲ ਮਿਲਿਆ ਤਾਂ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀਗੇ। ਜੂਨ 1984 ਦੇ ਵਿੱਚ ਜਦੋਂ
ਉਸ ਵੇਲੇ ਦੀ ਰਾਣੀ, ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਉਸ ਵੇਲੇ ਸੰਤਾਂ ਨੇ ਇੱਕ ਗੱਲ ਕਹੀ ਸੀ ਕਿ ਇੰਦਰਾ, ਜੇ ਤੈਂ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਤਾਂ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਖਾਲਸਾ ਰਾਜ, ਬੇਗਮਪੁਰਾ ਤੇ ਖਾਲਿਸਤਾਨ ਇੱਕ ਹੀ ਸ਼ਬਦ ਹੈ। ਕੋਈ ਕਿਸੇ ਤਰੀਕੇ ਨਾਲ ਇਹਨੂੰ ਵਰਤਦਾ ਹੈ ਤੇ ਕੋਈ ਕਿਸੇ ਤਰੀਕੇ ਨਾਲ। ਖਾਲਸਾ ਜੀ, ਸੰਤ ਜਰਨੈਲ ਸਿੰਘ ਉਹਨਾਂ ਨੇ ਖਾਲਿਸਤਾਨ ਦੀ ਨੀਂਹ ਨਹੀਂ ਸੀ ਰੱਖੀ। ਖਾਲਿਸਤਾਨ ਦੀ ਨੀਂਹ ਤਾਂ ਇਸ ਇੰਡੀਅਨ ਸਟੇਟ ਨੇ ਆਪ ਰੱਖੀ ਆ। ਜੇ ਹਮਲਾ ਨਾ ਕਰਦੇ ਤਾਂ ਖਾਲਿਸਤਾਨ ਦੀ ਕੋਈ ਗੱਲ ਨਹੀਂ ਸੀ ਹੋਣੀ। ਇਹਨਾਂ ਨੇ ਹਮਲਾ ਕੀਤਾ। ਸੰਤ ਜਰਨੈਲ ਸਿੰਘ ਉਹਨਾਂ ਨੇ ਇਹ ਗੱਲ ਕਹਿਤੀ ਸੀ ਕਿ ਨੀਂਹ ਰੱਖੀ ਜਾਊਗੀ। ਉਸ ਤੋਂ ਬਾਅਦ ਅੱਜ ਤੱਕ ਜੇ ਖਾਲਸਾ ਰਾਜ ਦੀ ਬਿਲਡਿੰਗ ਖੜੀ ਹੋਈ ਆ ਨਾ, ਤਾਂ ਉਹ ਇੱਕੋ ਇੱਕ ਮਹਾਨ ਯੋਧਾ ਸਰਦਾਰ ਸਿਮਰਨਜੀਤ ਸਿੰਘ ਮਾਨ ਔਰ ਸਾਡੇ ਖਾੜਕੂ ਸਿੰਘ ਨੇ, ਜਿਨ੍ਹਾਂ ਨੇ ਐਡਾ ਬੜਾ ਸੰਘਰਸ਼ ਲੜਿਆ। ਅੱਜ ਉਹ ਨੀਂਹ ਰੱਖੀ ਹੋਈ ਦੀਆਂ ਕੰਧਾਂ ਖੜੀਆਂ ਹੋ ਗਈਆਂ। ਪੂਰੇ ਸੰਸਾਰ ਦੇ ਵਿੱਚ ਅੱਜ ਖਾਲਿਸਤਾਨ ਦੀ ਗੱਲ ਚੱਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ, ਜਿਵੇਂ ਸਿੱਖ ਕੌਮ ਸਾਰੀ ਦੁਨੀਆ ਤੇ ਸੰਘਰਸ਼ ਕਰ ਰਹੀ ਹੈ ਆਪਣੇ ਅਲੱਗ ਰਾਜ ਲਈ, ਤਾਂ ਹੁਣ ਸਾਰੀ ਸਿੱਖ ਸੰਗਤ ਦਾ ਫਰਜ਼ ਬਣਦਾ, ਨੀਂਹ ਵੀ ਰੱਖੀ ਗਈ, ਕੰਧਾਂ ਵੀ ਖੜੀਆਂ ਹੋ ਗਈਆਂ। ਹੁਣ ਤਾਂ ਯਾਰ ਲੈਂਟਰ ਪਾਉਣ ਤੇ ਹੀ ਰਹਿ ਗਿਆ, ਉਹ ਸਾਰਾ ਆਪਾਂ ਕਰ ਦਈਏ ਕੰਮ ਰਲ ਮਿਲ ਕੇ। ਇਸ ਵਾਸਤੇ ਆਓ ਸਾਰੇ ਰਲ ਕੇ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਸਪੋਰਟ ਕਰੀਏ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖ ਕੌਮ ਨੂੰ ਇੱਕ ਯੋਧਾ ਜਰਨੈਲ ਸੰਤ ਜਰਨੈਲ ਸਿੰਘ ਮਿਲੇ ਸੀ, ਜਿਨ੍ਹਾਂ ਨੇ ਇਤਿਹਾਸ ਲਿਖ ਦਿੱਤਾ। ਸੰਤ ਜਰਨੈਲ ਸਿੰਘ ਉਹਨਾਂ ਨੇ ਚਮਕੌਰ ਦੀ ਗੜੀ ਦੀਆਂ ਯਾਦਾਂ ਤਾਜ਼ਾ ਕਰਵਾ ਦਿੱਤੀਆਂ ਔਰ ਉਹਨਾਂ ਨੂੰ ਅੱਜ ਯਾਦ ਕਿੰਨਾ ਕਰਦੇ ਆ। ਅੱਜ ਸੰਤਾਂ ਦਾ ਕੋਈ ਸਮਾਂ ਸੀ ਕਿ ਨਾਂ ਲੈਣ ਤੋਂ ਵੀ ਡਰਦੇ ਸੀ। ਅੱਜ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਚੱਲ ਰਹੀ ਆ। ਮੌਜੂਦਾ ਸਮੇਂ ਦੇ ਵਿੱਚ ਸਭ ਤੋਂ ਵੱਧ ਪਹਿਰਾ ਉਸ ਗੱਲ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦਿੱਤਾ। ਹੋਰ ਕੋਈ ਜਥੇਬੰਦੀ, ਹੋਰ ਕੋਈ ਅਕਾਲੀ ਦਲ, ਕੋਈ ਜਥੇਬੰਦੀ ਉਸ ਗੱਲ ਤੇ ਪਹਿਰਾ ਨਹੀਂ ਸੀ ਦੇ ਸਕੇ, ਕਿਉਂਕਿ ਸਟੇਟ ਦੇ ਸਾਹਮਣੇ ਖੜਨਾ, ਜ਼ਬਰ ਔਰ ਜ਼ੁਲਮ ਦੇ ਸਾਹਮਣੇ ਖੜਨਾ, ਉਹ ਗੁਰੂ ਸਾਹਿਬ ਹਰੇਕ ਤੇ ਬਖਸ਼ਿਸ਼ ਨਹੀਂ ਕਰਦੇ। ਬਹੁਤਿਆਂ ਦੀਆਂ ਤਾਂ ਲੱਤਾਂ 'ਚ ਭਾਰ ਨਹੀਂ ਹੁੰਦੀ, ਭਾਰ ਨਹੀਂ ਚੱਲ ਹੁੰਦਾ ਲੱਤਾਂ ਦਾ। ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਉਹਨੇ ਯਤਨ ਕੀਤਾ ਕਿ ਉਸ 20ਵੀਂ ਸਦੀ ਦੇ ਮਹਾਨ ਜਰਨੈਲ ਨੂੰ ਹਰ ਸਾਲ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਤੇ ਆਪਾਂ ਸਾਰੇ ਇੱਥੇ ਹਾਜ਼ਰੀਆਂ ਭਰਦੇ ਆਂ। ਪੰਜੋਰੀ ਸਾਹਿਬ ਬੋਲ ਕੇ ਗਏ ਨੇ ਕਿ ਸੰਗਰੂਰ ਦੇ ਲੋਕਾਂ ਨੇ ਗਲਤੀ ਕਰ ਦਿੱਤੀ, ਲੇਕਿਨ ਉਸ ਵੇਲੇ ਸੰਗਰੂਰ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ ਸੀਗਾ। ਬੈਠੀ ਆ ਸੰਗਰੂਰ ਵਾਲੀ ਜਥੇਬੰਦੀ, ਮੈਂ 1 ਮਹੀਨਾ ਲਾ ਕੇ ਆਇਆ ਪੂਰਾ। ਆਪਾਂ ਕਹਿ ਕੇ ਚਲੇ ਜਾਂਦੇ ਆ, ਲੇਕਿਨ ਉੱਥੇ ਜਾ ਕੇ ਪਹਿਰਾ ਕੌਣ ਦਿੰਦਾ? ਬਹੁਤ ਘੱਟ ਜੰਨੇ ਆ। ਆਪਾਂ ਨੂੰ ਪਹਿਰਾ ਦੇਣਾ ਪਊਗਾ ਹਰੇਕ ਗੱਲ ਤੇ। ਇਸ ਵਾਸਤੇ ਅੱਜ ਜੇਕਰ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਜਿਹੜਾ ਬਾਦਲ ਦਾ ਅਕਾਲੀ ਦਲ ਸੀ, ਉਸ ਨੇ ਨਾ ਸਿਧਾਂਤ ਤੇ ਪਹਿਰਾ ਦਿੱਤਾ, ਨਾ ਪੰਥ ਦੀ ਗੱਲ ਕੀਤੀ। ਜੇ ਅੱਜ ਪੂਰੇ ਸੰਸਾਰ ਦੇ ਵਿੱਚ ਸਿੱਖ ਕੌਮ ਦੀ ਗੱਲ ਹੋ ਰਹੀ ਹੈ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸੰਘਰਸ਼ ਹੈ। ਕਈ ਬੰਦੇ ਫੇਸਬੁੱਕ ਤੇ ਬੋਲਣ ਵਾਲੇ ਪੁੱਛਦੇ ਨੇ ਕਿ ਮਾਨ ਸਾਹਿਬ ਦੀ ਕੀ ਦੇਣ ਹੈ। ਉਹ ਭਲਿਓ ਮਾਨਸੋ, ਜਿਹੜੇ ਅੱਜ ਮੇਲੇ ਪੂਰੇ ਸੰਸਾਰ ਤੇ ਲੱਗ ਰਹੇ ਨੇ ਨਾ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਦੇਣ ਹੈ। ਜੇ ਝੂਠੇ ਪੁਲਿਸ ਮੁਕਾਬਲੇ ਬੰਦ ਹੋਏ, ਨੌਜਵਾਨਾਂ ਨੂੰ ਕੋਹ ਕੇ ਮਾਰਨਾ ਬੰਦ ਹੋਇਆ, ਲੋਕਾਂ ਤੇ ਤਸ਼ੱਦਦ ਬੰਦ ਹੋਇਆ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਦੇਣ ਹੈ। ਜੇ ਅੱਜ ਸੰਤ ਜਰਨੈਲ ਸਿੰਘ ਦੀਆਂ ਫੋਟੋਆਂ ਲੱਗ ਰਹੀਆਂ ਨੇ, ਆਪਾਂ ਆਪਣੇ ਸ਼ਹੀਦਾਂ ਦੀ ਗੱਲ ਕਰ ਰਹੇ ਹਾਂ, ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਦੇਣ ਹੈ। 2-3 ਗੱਲਾਂ ਕਰਕੇ ਮੈਂ ਸਮਾਪਤੀ ਕਰ ਦੇਣੀ ਹੈ। ਪਿਛਲੇ ਦਿਨੀ ਇੱਕ ਗੱਲ ਚੱਲੀ ਸੀ ਕਿ ਬਾਬਾ ਹਰਨਾਮ ਸਿੰਘ ਹੋਣੀ ਗੰਗਾ ਇਸ਼ਨਾਨ ਕਰੇ ਆਏ। ਸਰਦਾਰ ਅਮਾਨ ਸਿੰਘ ਮਾਨ ਉਹਨਾਂ ਨੇ ਵੀ ਤਖਤ ਸਾਹਿਬ ਤੇ ਜਾ ਕੇ ਦਰਖਾਸਤ ਦੇ ਕੇ ਆਂਦੀ ਜਥੇਦਾਰ ਨੂੰ। ਉਹ ਜਥੇਦਾਰ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ। ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਹਰੇਕ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ। ਬੰਦਾ ਗਲਤੀਆਂ ਦਾ ਪੁਤਲਾ।
ਬਾਬਾ ਹਰਨਾਮ ਸਿੰਘ ਆਪ ਦੀਆਂ ਕਰੀਆਂ ਹੋਈਆਂ ਗਲਤੀਆਂ ਪਤੰਦਰ ਕੱਲਾ ਹੀ ਗੰਗਾ ਇਸ਼ਨਾਨ ਕਰਕੇ ਲਾਇਆ ਆ, ਬਾਕੀ ਪੰਥ ਨੂੰ ਦੱਸਿਆ ਹੀ ਨਹੀਂ ਹੈਗਾ। ਇਸ ਕਰਕੇ ਬਾਬੇ ਨੂੰ ਤਾਂ ਇਹ ਲੱਗਦਾ ਬੜੇ ਸਤਿਕਾਰਯੋਗ ਜਥੇਬੰਦੀ ਦੇ ਮੁਖੀ ਨੇ, ਹਨਾ, ਤੇ ਉਹਨਾਂ ਨੇ ਗੰਗਾ ਇਸ਼ਨਾਨ ਕਰਕੇ ਆਪ ਦਾ ਤਾਂ ਧੋ ਲਿਆ। ਬਾਬਾ ਜੀ ਬਾਕੀ ਪੰਥ ਦੀ ਗੱਲ ਕੌਣ ਕਰੂਗਾ? ਜਿਹੜੀ ਸੰਤ ਜਰਨੈਲ ਸਿੰਘ ਦਾ ਸੰਘਰਸ਼ ਅਧੂਰਾ, ਉਹਨੂੰ ਕੌਣ ਨੇਪਰੇ ਚਾੜੂਗਾ? ਉਹ ਚਾੜਨ ਵਾਸਤੇ ਜ਼ੋਰ ਲਾਉਣਾ ਚਾਹੀਦਾ ਦਮਦਮੀ ਟਕਸਾਲ ਨੂੰ, ਉਸ ਗੱਲ ਤੇ ਖੜਨਾ ਚਾਹੀਦਾ। ਵੀਰ ਸਾਡਾ ਦੀਪ ਸਿੱਧੂ ਇੱਕ ਗੱਲ ਕਹਿ ਕੇ ਗਿਆ ਸੀ ਕਿ ਗੁਰੂ ਕੇ ਸਿੱਖੋ, ਪੰਜਾਬ ਦੇ ਨੌਜਵਾਨੋ, ਜੇ ਪੰਜਾਬ ਦੀ ਸਿਆਸਤ ਦੇ ਵਿੱਚ ਕਿਸੇ ਇੱਕ ਸ਼ਖਸ ਦਾ ਤੁਸੀਂ ਸਾਥ ਦੇਣਾ ਨਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ। ਅਸੀਂ ਸਭ ਤੋਂ ਵੱਧ ਮੈਨੂੰ ਉਹਦੇ ਨਾਲ ਰਹਿਣ ਦਾ ਸਮਾਂ ਪ੍ਰਾਪਤ ਹੋਇਆ, ਔਰ ਉਹਨੇ ਇੱਕ ਗੱਲ ਕਹੀ ਸੀ ਕਿ ਸਿਆਸਤ ਦੇ ਵਿੱਚ ਜੇ ਵਾਰਸ ਪੰਜਾਬ ਦੀ ਜਥੇਬੰਦੀ ਐਂਟਰ ਕਰੂਗੀ ਜਾਂ ਚੋਣਾਂ ਲੜਨੀਆਂ ਚਾਹੂਗੀ, ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਹੀ ਜਿਹੜੇ ਬੰਦੇ ਚੋਣਾਂ ਲੜਨੀਆਂ ਚਾਹਣਗੇ ਟਿਕਟਾਂ ਲੈ ਲਾਂਗੇ। ਸਾਡੀ ਆਪ ਦੀ ਤਾਂ ਯਾਰ ਜਥੇਬੰਦੀ ਆ, ਇਸ ਵਾਸਤੇ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਦੀਪ ਸਿੱਧੂ ਦੇ ਨਾਲ ਸ਼ੰਭੂ ਮੋਰਚੇ ਤੇ ਸੀ, ਉਹ ਅਸਲ ਜਥੇਬੰਦੀ ਆ ਜਿਹੜੀ ਜਦ ਬਣਾਈ ਗਈ ਸੀ। ਉਹ ਸਾਰੀ ਡਟ ਕੇ ਸਰਦਾਰ ਸਿਮਰਨਜੀਤ ਸਿੰਘ ਦੇ ਮਾਨ ਦੇ ਨਾਲ ਹੈ। ਜਦੋਂ ਮਾਨ ਸਾਹਿਬ MP ਬਣਨਗੇ ਤਾਂ ਵੀ ਨਾਲ ਹੈ, ਜੇ ਸੰਘਰਸ਼ ਚ ਹੋਣਗੇ ਅਸੀਂ ਤਾਂ ਵੀ ਨਾਲ ਹੈ। ਇਸ ਵਾਸਤੇ ਆਓ ਆਪਾਂ ਸਾਰੇ ਇਕੱਤਰ ਹੋਈਏ। ਬੜਾ ਖੁਸ਼ੀ ਹੁੰਦੀ ਆ ਜਦੋਂ ਇਹ ਪੰਥਕ ਰੂਹਾਂ ਸਾਰੀਆਂ ਇਕੱਠੀਆਂ ਆਪਾਂ ਦੇਖਦੇ ਆ। ਆਪਾਂ ਤੁਸੀਂ ਜਿੰਨੇ ਵੀ ਦੀਪ ਸਿੱਧੂ ਨੂੰ ਔਰ ਸੰਤ ਜਰਨੈਲ ਸਿੰਘ ਉਹਨਾਂ ਨੂੰ ਪਿਆਰ ਕਰਦੇ ਹੋ, ਕਿਉਂਕਿ ਸਮਾਂ ਬਹੁਤ ਘੱਟ ਹੈ, ਬਹੁਤ ਮਹਾਨ ਸ਼ਖਸੀਅਤਾਂ ਇੱਥੇ ਆਈਆਂ ਹੋਈਆਂ ਨੇ। ਮੈਂ 2 ਨਾਅਰੇ ਲਾ ਕੇ ਸਮਾਪਤੀ ਕਰ ਦੇਣੀ ਹੈ। ਉਹ ਨਾਅਰਿਆਂ ਦਾ ਠੋਕ ਵਜਾ ਕੇ ਤੁਸੀਂ ਜਵਾਬ ਦਿਓ। ਮੈਂ ਕਹੂੰਗਾ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆ, ਤੇਰੀ ਸੋਚ ਤੇ ਤੁਸੀਂ ਕਿਹੋ ਪੈਰਾ ਦਵਾਂਗੇ ਠੋਕ ਕੇ। ਮੈਂ ਕਹੂੰਗਾ ਦੀਪ ਸਿੱਧੂ ਤੇਰੀ ਸੋਚ ਤੇ ਤੁਸੀਂ ਕਿਹੋ ਪੈਰਾ ਦਵਾਂਗੇ ਠੋਕ ਕੇ। ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆ, ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆ, ਤੇਰੀ ਸੋਚ ਤੇ ਦੀਪ ਸਿੱਧੂ ਤੇਰੀ ਸੋਚ ਤੇ ਦੀਪ ਸਿੱਧੂ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਲਵਾੜਾ ਸਾਹਿਬ ਦਾ ਸਨਮਾਨ ਬਾਬਾ ਮੁਖਤਿਆਰ ਸਿੰਘ ਜੀ ਮੁਗੀ ਸਾਹਿਬ। ਬੋਲੇ ਸੋਨਿਹਾਲ। ਗੁਰਚਰਨ ਸਿੰਘ ਜੀ ਬਰਸਟ, ਜੋਗਿੰਦਰ ਸਿੰਘ ਜੀ, ਬਲਵੀਰ ਸਿੰਘ ਜੀ, ਸ਼ਹੀਦ ਹਰਵੰਸ ਸਿੰਘ ਜੀ ਸੁਹਾਣਾ, ਨਾਇਬ ਸਿੰਘ ਜੀ ਗੀਗੇ ਮਾਜਰਾ, ਸੇਵਾ ਸਿੰਘ ਜੀ, ਗੁਰਨਾਮ ਸਿੰਘ ਜੀ ਐਡਵੋਕੇਟ, ਦਰਸ਼ਨ ਸਿੰਘ ਜੀ ਭਾਊ ਕੈਨੇਡਾ ਵਾਲੇ, ਉਹਨਾਂ ਦਾ ਧੰਨਵਾਦ ਹੈ। ਇੱਕ ਸੂਚਨਾ ਜੀ, ਜਿਸ ਤਰ੍ਹਾਂ ਸੰਗਤ ਅੱਜ ਇੱਥੇ ਜੁੜੀ ਹੈ, ਆਪਾਂ 15 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਮੌਕੇ ਇਸੇ ਤਰ੍ਹਾਂ ਵੱਡੀ ਗਿਣਤੀ 'ਚ ਪਹੁੰਚਣਾ ਤੇ ਸਾਹਮਣੇ ਖੂਨਦਾਨ ਇੱਕ ਕੈਂਪ ਲੱਗਿਆ ਹੋਇਆ ਹੈ। ਜਿਹੜੇ ਵੀ ਖੂਨਦਾਨ ਕਰਨਾ ਚਾਹੁੰਦੇ ਨੇ ਨੌਜਵਾਨ, ਉਹ ਖੂਨਦਾਨ ਕਰ ਸਕਦੇ ਨੇ। ਦਰਸ਼ਨ ਸਿੰਘ ਜੀ ਮੜੇਰ, ਬਰਨਾਲੇ ਜ਼ਿਲ੍ਹੇ ਦੇ ਪ੍ਰਧਾਨ, ਜਗਰੂਪ ਸਿੰਘ ਜੀ, ਹਰਜੀਤ ਸਿੰਘ ਜੀ ਸੰਘੇੜਾ, ਬੀਬੀ ਸਿੰਦਰ ਕੌਰ, ਇਹ ਬਰਨਾਲੇ ਤੋਂ ਬੱਸ ਲੈ ਕੇ ਆਏ ਨੇ, ਧੰਨਵਾਦ। ਪਾਲ ਸਿੰਘ ਜੀ ਘੜੂਆ, ਅਮਰੀਕ ਸਿੰਘ ਜੀ ਘੜੂਆ, ਇਹਨਾਂ ਦਾ ਧੰਨਵਾਦ। ਜਲੰਧਰ ਤੋਂ ਸੁਖਜੀਤ ਸਿੰਘ ਜੀ ਟਰੌਲੀ, ਮਨਜੀਤ ਸਿੰਘ ਜੀ ਰੇਰੂ, ਸੁਰਜੀਤ ਸਿੰਘ ਜੀ ਖਾਲਿਸਤਾਨੀ, ਸਰਬਜੀਤ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ, ਇਹਨਾਂ ਦਾ ਧੰਨਵਾਦ ਹੈ। ਇਸਤਰੀ ਬਿਗਦੇ ਬੀਬੀ ਕੁਲਵਿੰਦਰ ਕੌਰ ਜਲੰਧਰ ਤੋਂ ਪਹੁੰਚੇ ਨੇ, ਧੰਨਵਾਦ ਹੈ। ਖੋਖਰ ਕਲਾਂ ਤੋਂ ਬਲਮ ਸਿੰਘ ਜੀ ਆਏ ਨੇ, ਧੰਨਵਾਦ ਹੈ। ਮੁੱਲਾਪੁਰ ਤੋਂ ਮੇਜਰ ਸਿੰਘ ਜੀ ਆਏ ਨੇ, ਧੰਨਵਾਦ ਹੈ। ਸੁਲੱਖਣ ਸਿੰਘ ਜੀ ਸਾਹਕੋਟ ਵਾਲੇ ਸਾਥੀਆਂ ਸਮੇਤ ਪਹੁੰਚੇ ਨੇ, ਧੰਨਵਾਦ। ਸੂਰਤ ਸਿੰਘ ਜੀ ਮਮਦੋਟ ਸਾਥੀਆਂ ਸਮੇਤ ਪਹੁੰਚੇ ਨੇ, ਧੰਨਵਾਦ। ਕੌਮ ਦੇ ਜਰਨੈਲ, ਕੌਮ ਦੇ ਇੱਜ਼ਤ ਅਣਖ ਦੇ ਪ੍ਰਤੀਕ ਡੇਰਾ ਬਾਬਾ ਨਾਨਕ ਤੋਂ ਭਾਈ ਨਰਾਇਣ ਸਿੰਘ ਚੌੜਾ ਵੱਲੋਂ ਸੰਗਤ ਪਹੁੰਚੀ ਹੈ, ਉਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਬਿਕਰ ਸਿੰਘ ਜੀ ਚੌਹਾਨ ਹਲਕਾ ਦਿਰਬੇ ਤੋਂ, ਉਹ ਵੀ ਪਹੁੰਚੇ ਨੇ, ਧੰਨਵਾਦ। ਸੋ ਬੇਨਤੀ ਹੈ, ਜਿਹੜੇ ਬੁਲਾਰੇ ਨੇ
ਉਹਨਾਂ ਦੇ ਚਰਨਾਂ 'ਚ ਕਿ ਸਾਨੂੰ ਹੱਥ ਲਾ ਕੇ ਰੋਕਣਾ ਨਾ ਪਵੇ। ਕਿਰਪਾ ਕਰਕੇ ਸਮੇਂ ਦੀ ਨਿਜਾਤ ਨੂੰ ਸਮਝਿਆ ਸਮੇਂ ਵਿੱਚ ਰਹਿਣ ਦੇ ਪਾਬੰਦ ਰਹੋ। ਆ ਪਰਚੀਆਂ ਵਾਲਾ ਕੰਮ ਰੱਬ ਦੇ ਵਾਸਤੇ ਬੰਦ ਕਰ ਦਿਓ। ਇਹ ਪਵਿੱਤਰ ਧਰਤੀ ਹੈ ਉਹ ਸਾਹਿਬਜ਼ਾਦਿਆਂ ਦੀ, ਜਿਨ੍ਹਾਂ ਦਾ ਹਰ ਕਦਮ ਜਿਹੜਾ ਵੀ ਇੱਥੇ ਪਹੁੰਚਦਾ ਹੈ ਉਹ ਦਰਗਾਹ ਦੇ ਵਿੱਚ ਲਿਖਿਆ ਜਾਂਦਾ ਹੈ। ਸੋ ਜਥੇਦਾਰੋ, ਤੁਸੀਂ ਬਹੁਤ ਮਿਹਨਤ ਕੀਤੀ ਹੈ। 10 ਨੌਹਾਂ ਦੀ ਕਿਰਤ ਕਮਾਈ ਚੋਂ ਸੰਗਤ ਲੈ ਕੇ ਤਿਲ ਫੁੱਲ ਪਾ ਕੇ ਇੱਥੇ ਸੰਗਤ ਲੈ ਕੇ ਆਇਓ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਰੀ ਪਾਰਟੀ ਦੇ ਸਿਰ ਤੇ ਹੈ। ਸੋ ਸਾਰਿਆਂ ਦੀ ਹਾਜ਼ਰੀ ਗੁਰੂ ਸਾਹਿਬ ਆਪ ਜਾਣਦੇ ਨੇ। ਅਗਲੀ ਕਾਰਵਾਈ ਲਈ ਸਰਦਾਰ ਬਹਾਦਰ ਸਿੰਘ ਜੀ ਪਸੌੜ। ਗੁਰੂ ਕੇ ਸਾਜੀ ਨਵਾਜੇ ਸਾਧ ਸੰਗਤ ਜੀ, ਆਪ ਜੀ ਨੂੰ ਹੁਣ ਮੈਂ ਬੇਨਤੀ ਕਰੂੰਗਾ, ਸਰਦਾਰ ਗੁਰਚਰਨ ਸਿੰਘ ਜੀ ਜੋ ਕਿ ਭਾਈ ਜਗਤਾਰ ਸਿੰਘ ਜੀ ਹਵਾਰਾ ਦੇ ਧਰਮ ਦੇ ਪਿਤਾ ਨੇ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਅਸੀਂ ਚੁਣੇ ਸੀ, ਉਹਨਾਂ ਨੂੰ ਬੇਨਤੀ ਕਰੂੰਗਾ ਭਾਈ ਗੁਰਚਰਨ ਸਿੰਘ ਜੀ ਨੂੰ ਕਿ ਉਹ 5 ਮਿੰਟ ਲਈ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਕੌਮ ਦੇ ਮਹਾਨ ਸ਼ਹੀਦਾਂ ਦੇ ਖੂਨ ਨਾਲ ਰੰਗੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਅੱਜ ਅਸੀਂ ਉਹਨਾਂ ਮਹਾਨ ਸ਼ਖਸੀਅਤਾਂ ਦਾ ਜਨਮ ਦਿਨ ਮਨਾ ਰਹੇ ਹਾਂ। ਉਸ ਜਨਮ ਦਿਨ ਦੇ ਸਮਾਗਮ ਵਿੱਚ ਪਹੁੰਚੇ ਗੁਰੂ ਰੂਪ ਖਾਲਸਾ ਜੀ ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਮਹਾਨ ਰੂਹਾਂ ਭਗਤ ਰਵਿਦਾਸ ਜੀ, ਜਿਨ੍ਹਾਂ ਨੇ ਆਪਣੀ ਬਾਣੀ ਵਿੱਚ ਬੇਗਮਪੁਰਾ ਰਾਜ ਦੀ ਕਲਪਨਾ ਕੀਤੀ ਤੇ ਇੱਕੋ ਮਹਾਨ ਯੋਧਾ ਕੌਮ ਦਾ, ਜਿਨ੍ਹਾਂ ਨੇ ਸਿੱਖ ਰਾਜ ਖਾਲਿਸਤਾਨ ਦੀ ਗੱਲ ਕੀਤੀ। ਉਹਨਾਂ ਦੇ ਜਨਮ ਦਿਨ ਦੀ ਦੇਸ਼ ਵਿਦੇਸ਼ ਸੰਗਤਾਂ ਨੂੰ ਵਧਾਈਆਂ ਹੋਣ। ਸੋ ਜਿੱਥੇ ਅਸੀਂ ਸਰੀਰਕ ਤੌਰ ਤੇ ਅੱਜ ਦੇ ਸਮਾਗਮ ਵਿੱਚ ਹਾਜ਼ਰੀ ਲਵਾ ਰਹੇ ਹਾਂ, ਉੱਥੇ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਉਹਨਾਂ ਰੂਹਾਂ ਨੂੰ ਸਤਿਕਾਰ ਤੇ ਭੇਟ ਕਰਨ ਲਈ 2 ਸ਼ਬਦ ਭੇਜੇ ਗਏ। ਇੱਕ ਓੰਕਾਰ ਅਕਾਲ ਸਹਾਇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਫਰਮਾਨ ਹੈ, ਜਾਨੀ ਜਨੇ ਤਾਂ ਭਗਤ ਜਨ, ਕਹਿ ਦਾਤਾ ਕੇ ਸੂਰ, ਨਹੀਂ ਤਾਂ ਜਾਨੀ ਬਾਂਝ ਰਹੇ ਕਾਏ ਗਵਾਵੇ ਨੂਰ। ਅੱਜ ਕੌਮੀ ਯੋਧੇ ਸ਼ਹੀਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਮਨਾ ਰਹੀ ਹੈ, ਕਿਉਂਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਕੌਮ ਦਾ ਫਰਜ਼ ਬਣਦਾ ਹੈ। ਸ਼ੁਰੂ ਵਿੱਚ ਇਹ ਕਾਰਜ ਸਰਦਾਰ ਸਿਮਰਨਜੀਤ ਸਿੰਘ ਮਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਉਹਨਾਂ ਦੀ ਸਮੁੱਚੀ ਜਥੇਬੰਦੀ ਨੂੰ ਮਿਲਾਉਣ ਦਾ ਉਪਰਾਲਾ ਕੀਤਾ ਗਿਆ ਸੀ। ਇਹ ਜਥੇਬੰਦੀ ਵਧਾਈ ਦੀ ਪਾਤਰ ਹੈ। ਸੰਤ ਜਰਨੈਲ ਸਿੰਘ ਜੀ ਨੇ 1978 ਤੋਂ ਨਕਲੀ ਗੁਰੂ ਡੰਮ ਦੇ ਖਿਲਾਫ ਤੇ ਜੂਨ 1984 ਤੱਕ ਸਿੱਖਾਂ ਦੀ ਆਜ਼ਾਦੀ ਦੀ ਜੰਗ ਲੜਦੇ ਹੋਏ ਸ਼ਹੀਦ ਹੋਏ। ਉਹਨਾਂ ਦੇ ਨਾਲ ਜਰਨਲ ਸਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਅਨੇਕਾਂ ਸਿੰਘਾਂ ਨੇ ਆਜ਼ਾਦੀ ਦੀ ਜੰਗ ਲੜਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਦੇ ਆਜ਼ਾਦੀ ਦੇ ਪਰਵਾਨਿਆਂ ਦੀ ਕੁਰਬਾਨੀ ਅੱਗੇ ਦਾਸ ਦਾ ਸਿਰ ਝੁਕਦਾ ਹੈ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਥਨੀ ਤੇ ਇੱਕ ਕਰਨੀ ਦੇ ਧਾਰਨੀ ਸਨ, ਜਿਨ੍ਹਾਂ ਨੇ ਆਪਣੇ ਵੱਲੋਂ ਸਮੇਂ-ਸਮੇਂ ਤੇ ਕਹੇ ਬਚਨਾਂ ਨੂੰ ਆਖਰੀ ਦਮ ਤੱਕ ਪਹਿਰਾ ਦੇ ਕੇ ਨਿਭਾਇਆ। ਦੂਜੇ ਪਾਸੇ ਜੇ ਦੇਖਿਆ ਜਾਵੇ, ਮੌਕੇ ਦੀਆਂ ਪੰਥਕ ਸਰਕਾਰਾਂ ਵੱਲੋਂ ਵਿਰੋਧੀਆਂ ਦਾ
ਸਾਥ ਦੇ ਕੇ ਕੌਮ ਵਿਰੋਧੀ ਹੋਣ ਦਾ ਸਪੋਰਟ ਦਿੱਤਾ ਗਿਆ, ਜਿਨ੍ਹਾਂ ਦੀ ਵਜ੍ਹਾ ਕਰਕੇ ਕੌਮ ਅੱਜ ਤੱਕ ਸੰਤਾਪ ਭੋਗ ਰਹੀ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਖਿਲਾਫ ਭਾਵੇਂ 1978 ਦਾ ਸਾਕਾ ਵਾਪਰਿਆ, ਜਿਸ ਵਿੱਚ ਅਖੰਡ ਕੀਰਤਨੀ ਜਥੇ ਅਤੇ ਦਮਦਮੀ ਟਕਸਾਲ ਦੇ ਸਿੰਘਾਂ ਨੂੰ ਇਸੇ ਤਰ੍ਹਾਂ ਬਾਈਬਲ ਕਲਾਂ ਵਿਖੇ ਸ਼ਾਂਤਮਈ ਰੋਸ ਪ੍ਰਗਟ ਕਰਦੀਆਂ ਸੰਗਤਾਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਸ਼ਹੀਦ ਕੀਤਾ ਗਿਆ। ਅੱਜ ਲੋੜ ਹੈ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਵੱਲੋਂ ਸਿਰਜੇ ਮੀਰੀ ਪੀਰੀ ਦੇ ਸਿਧਾਂਤ ਤੇ ਪੈਰਾਂ ਦਿੰਦੇ ਹੋਏ ਆਪਣਾ ਜੀਵਨ ਕੌਮ ਦੇ ਲੇਖੇ ਲਾਇਆ। ਉੱਥੇ ਅੱਜ ਸੰਸਥਾਵਾਂ ਉਹਨਾਂ ਸਿਧਾਂਤਾਂ ਨੂੰ ਪਿੱਠ ਦੇ ਰਹੀਆਂ ਹਨ ਜੋ ਕੌਮ ਲਈ ਚਿੰਤਾ ਦਾ ਵਿਸ਼ਾ ਹੈ। ਸੋ ਅੱਜ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਦਾਸ ਦੀ ਕੌਮ ਨੂੰ ਅਪੀਲ ਹੈ ਕਿ ਆਪਸੀ ਮਤਭੇਦ ਭੁਲਾ ਕੇ ਹਉਮੈ ਦਾ ਤਿਆਗ ਕਰਕੇ ਕੌਮ ਦੇ ਭਲੇ ਲਈ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵਲਾਏ, ਹਰਨਾਮੇ ਕੀ ਹੋਵੇ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਕਿਉਂਕਿ ਭਾਵੇਂ ਕੌਮੀ ਮੁੱਦਿਆਂ ਨੂੰ ਲੈ ਕੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ, ਇਸੇ ਤਰ੍ਹਾਂ ਕਿਸਾਨੀ ਹੱਕਾਂ ਲਈ ਕਿਸਾਨ ਵੱਖ-ਵੱਖ ਬਾਰਡਰਾਂ ਤੇ ਸੰਘਰਸ਼ ਕਰ ਰਿਹਾ ਹੈ। ਉਹਨਾਂ ਦਾ ਡਟ ਕੇ ਸਾਥ ਦਈਏ ਅਤੇ ਗੁਰੂ ਸਾਹਿਬ ਦੀ ਅਸੀਸਾਂ ਦੇ ਪਾਤਰ ਬਣੀਏ। ਅੰਤ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸੰਤ ਜਰਨੈਲ ਸਿੰਘ ਜੀ ਤੇ ਭਗਤ ਰਵਿਦਾਸ ਜੀ ਦੇ ਜਨਮ ਦੀਆਂ ਲੱਖ-ਲੱਖ ਵਧਾਈਆਂ। ਕੌਮ ਦਾ ਸੇਵਾਦਾਰ ਜਥੇਦਾਰ ਜਗਤਾਰ ਸਿੰਘ ਅਵਾਰਾ, ਕੇਂਦਰੀ ਜੇਲ੍ਹ ਮੰਡੌਲੀ, ਦਿੱਲੀ। ਇਹ ਉਹਨਾਂ ਵੱਲੋਂ ਬਚਨ ਸੀ ਜਿਹੜੇ ਸੰਗਤਾਂ ਦੇ ਰੂਬਰੂ ਕੀਤੇ ਗਏ। ਮੈਂ ਆਖਰ 'ਚ ਇੱਕ ਬੇਨਤੀ ਕਰਕੇ ਸਮਾਪਤੀ ਕਰਾਂਗਾ ਕਿ ਅੱਜ ਕੌਮ ਨੂੰ ਸਪਸ਼ਟ ਹੋਣਾ ਪੈਣਾ, ਕਿਉਂਕਿ ਜਦੋਂ 2015 ਵਿੱਚ ਹੋਈਆਂ ਬੇਅਦਬੀਆਂ ਤੇ ਮੌਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇੱਕ ਪਰਿਵਾਰ ਦੇ ਕਹਿਣ ਤੇ ਲੈ ਗਏ ਗਲਤ ਫੈਸਲੇ, ਜਿਨ੍ਹਾਂ ਦੀ ਪ੍ਰੋੜਤਾ 2 ਦਸੰਬਰ ਨੂੰ ਹੋਈ ਹੈ ਕਿ ਉਹ ਬਿਲਕੁਲ ਗਲਤ ਨੇ ਤੇ ਉਹ ਮੌਕੇ ਦਾ ਜਥੇਦਾਰ ਜਿਹੜਾ ਉਹ ਦੋਸ਼ੀ ਪਾਇਆ ਗਿਆ। ਸੋ ਉਹਦੇ ਖਿਲਾਫ ਚੱਬੇ ਦੀ ਧਰਤੀ ਤੇ ਇਕੱਠ ਹੋਇਆ, ਸਰਬੱਤ ਖਾਲਸਾ ਹੋਇਆ। ਉਸ ਸਰਬੱਤ ਖਾਲਸੇ 'ਚ ਜਿੰਨੀ ਮੇਰਾ ਖਿਆਲ ਵੀ ਇੱਥੇ ਧਿਰਾਂ ਪਹੁੰਚੀਆਂ ਸਾਰੀ ਹਾਜ਼ਰ ਸਨ। ਸੋ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਉੱਥੇ ਜਥੇਦਾਰ ਅਕਾਲ ਤਖਤ ਸਾਹਿਬ ਥਾਪਿਆ ਗਿਆ, ਕਿਉਂਕਿ ਉਹਨਾਂ ਨੇ ਇੱਕ ਸ਼ਰਤ ਹੀ ਕੌਮ ਦੀ ਸੇਵਾ ਕਰਨ ਦਾ ਪ੍ਰਵਾਨ ਕਰੀ ਸੀ ਕਿ ਜੇ ਮੇਰੀ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੁੰਦੀ ਹੈ ਤਾਂ ਮੈਂ ਸੇਵਾ ਪ੍ਰਵਾਨ ਕਰਾਂਗਾ। ਸੋ ਅੱਜ ਅਸੀਂ ਉਹਨਾਂ ਜਥੇਦਾਰਾਂ ਦੇ ਜਾ ਕੇ ਫਰਿਆਦਾਂ ਕਰ ਰਹੇ ਹਾਂ ਜਿਨ੍ਹਾਂ ਨੂੰ ਕੌਮ ਨੇ ਨਕਾਰਿਆ। ਅੱਜ ਵੀ ਉਹਨਾਂ 'ਚ ਜੁਰਤ ਨਹੀਂ ਵੀ ਉਹ ਫੈਸਲੇ ਲੈ ਸਕਣ, ਕਿਉਂਕਿ ਜਿਹੜਾ ਸਿੱਖੀ ਆ ਉਹ ਸਿੱਧਕ ਦੀ ਹੈ। ਆਪਾਂ ਸਿੱਖ ਤੇ ਪਹਿਰਾ ਦਿੰਦੇ ਹੋਏ ਇੱਕ ਪਾਸੇ ਸਪਸ਼ਟ ਹੋਈਏ ਕਿ ਅਸੀਂ ਜਥੇਦਾਰ ਉਸ ਨੂੰ ਮੰਨਦੇ ਹਾਂ ਜਿਹੜਾ ਸਰਬੱਤ ਖਾਲਸਾ ਵੱਲੋਂ ਥਾਪਿਆ ਗਿਆ, ਅੱਜ ਵੀ ਉਹਨਾਂ ਦੇ ਸਿਧਾਂਤੇ ਤੇ ਪਹਿਰਾ ਦੇ ਰਿਹਾ। ਇੱਕ ਪਾਸੇ ਉਹ ਜਥੇਦਾਰ ਜਿਹੜੇ ਇੱਕ ਪਰਿਵਾਰ ਦਾ ਲੈਵਲ ਲੱਗ ਰਿਹਾ ਵੀ ਇੱਕ ਪਰਿਵਾਰ ਵੱਲੋਂ ਥਾਪੇ ਗਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਵਾਂ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। गुरु के साजे नवाजे साध संगत जी, मैं बेनती करूंगा सरदार गुरदीप सिंह जी बठिंडा जो कि शेरे पंजाब अकाली दल दे प्रधान ने, उन्होंने कि वो 5 मिनट ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। सरदार गुरदीप सिंह जी बठिंडा। ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਦੇ ਖੂਨ ਨਾਲ ਪਵਿੱਤਰ ਹੋਈ ਧਰਤੀ ਤੇ ਅਣਖੀਲੇ ਪੰਥ ਦਰਦੀਓ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਦਿੱਤੇ ਹੋਏ ਸਮੇਂ ਦੇ ਵਿੱਚ ਹੀ ਕੁਝ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਸਭ ਤੋਂ ਪਹਿਲੀ ਬੇਨਤੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ, ਜਿਹੜੀ ਵਰਤਮਾਨ ਇਤਿਹਾਸ ਦੀ ਇੱਕ ਵਿਲੱਖਣ ਸ਼ਖਸੀਅਤ ਹਨ, ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟੀਮ ਜਿਹੜੀ ਸਟੇਜ ਤੇ ਬੈਠੀ ਹੈ, ਇਹ ਵਧਾਈ ਦੀ ਪਾਤਰ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਉਸ ਸਮੇਂ ਤੋਂ ਯਾਦ ਕਰਨਾ ਸ਼ੁਰੂ ਕੀਤਾ ਜਦੋਂ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਸੀ। ਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ, ਅਸੀਂ ਜਦੋਂ ਆਪਣੇ ਇਤਿਹਾਸ ਦੇ ਨਾਇਕਾਂ ਨੂੰ, ਜਰਨੈਲਾਂ ਨੂੰ ਯਾਦ ਕਰਦੇ ਹਾਂ ਤਾਂ ਅਸੀਂ ਆਪਣੇ ਪੁੱਤਾਂ ਤੋਂ ਸਪੁੱਤਰ ਬਣ ਜਾਂਦੇ ਹਾਂ। ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਵੀ ਹੈ, ਪ੍ਰਕਾਸ਼ ਦਿਹਾੜਾ ਹੈ, ਉਹਦੇ ਲਈ ਵੀ ਸਾਰੀ ਸੰਗਤ ਨੂੰ ਵਧਾਈਆਂ। ਬਹੁਤ ਵਿਸਤਾਰ 'ਚ ਵਿਚਾਰਾਂ ਹੋ ਰਹੀਆਂ ਹਨ, ਆਪਾਂ ਸਾਰੇ ਉਹਨਾਂ ਵਿਚਾਰਾਂ ਨੂੰ ਜਾਣਦੇ ਵੀ ਹਾਂ, ਕਿਉਂਕਿ ਇੱਥੇ ਜਿਹੜੀ ਸਿੰਘ ਸੰਗਤ ਬੈਠੀ ਹੋਈ ਹੈ ਉਹ ਸਾਰਿਆਂ ਨੇ ਉਹ ਹਾਲਾਤ ਆਪਣੇ ਪਿੰਡੇ ਦੇ ਉੱਤੇ ਹੰਢਾਏ ਹੋਏ ਹਨ। ਦੋ ਘਟਨਾਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਸਾਡਾ ਜਿਹੜਾ ਸੰਘਰਸ਼ ਹੈ ਉਹ 15 ਅਗਸਤ 1947 ਤੋਂ ਸ਼ੁਰੂ ਹੋ ਗਿਆ ਸੀ। ਜਿਹੜਾ ਵਰਤਮਾਨ ਸੰਘਰਸ਼ ਹੈ ਇਹ 13 ਅਪ੍ਰੈਲ 1978 ਤੋਂ ਸ਼ੁਰੂ ਹੋਇਆ, ਜਦੋਂ ਅਖੰਡ ਕੀਰਤਨੀ ਜਥੇ ਦੇ ਤੇ ਸੰਤ ਜਰਨੈਲ ਸਿੰਘ ਦੇ ਦਮਦਮੀ ਟਕਸਾਲ ਦੇ ਸਿੰਘਾਂ ਨੇ ਇੱਕ ਨਕਲੀ ਨਿਰੰਕਾਰੀ ਜਿਹੜਾ ਗੁਰੂ ਸਾਹਿਬ ਦਾ ਭੇਸ ਤਾਰ ਕੇ 5 ਪਿਆਰਿਆਂ ਦੀ ਬਜਾਏ 7 ਸਿਤਾਰੇ ਲੈ ਕੇ ਤੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸਾਡੇ ਪਵਿੱਤਰ ਦਿਹਾੜੇ ਦੇ ਉੱਤੇ ਸਾਡਾ ਮਜ਼ਾਕ ਉਡਾ ਰਿਹਾ ਸੀ। ਤੇ ਉਹਨੂੰ ਸ਼ਹਿ ਸੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੀ। ਸੰਤ ਜਰਨੈਲ ਸਿੰਘ ਤੇ ਅਖੰਡ ਕੀਰਤਨੀ ਜਥੇ ਨੇ ਉਹਨਾਂ ਨੂੰ ਬੇਨਤੀ ਕੀਤੀ ਸਰਕਾਰ ਨੂੰ ਕਿ ਪੰਥ ਦੀ ਸਰਕਾਰ ਇਹਦੇ ਤੇ ਪਾਬੰਦੀ ਲਾਈ ਜਾਵੇ। ਥੋੜੀ ਜੀ ਗੱਲ ਤੇ ਕੋਈ ਆਪਾਂ ਕਾਨਫਰੰਸ ਕਰਦੇ ਆ, ਕੋਈ ਗੱਲ ਕਰਦੇ ਆ, ਸਰਕਾਰਾਂ ਫੜ ਕੇ ਸਾਰੇ ਨੂੰ ਅੰਦਰ ਕਰ ਦਿੰਦੀਆਂ ਹਨ। ਉਹ ਅਨੇਕਾਂ ਘਟਨਾਵਾਂ ਹਨ, ਮੈਂ ਵਿਸਤਾਰ 'ਚ ਨਾ ਜਾਵਾਂ, ਪਰ ਸਰਕਾਰ ਨੇ ਉਹਨੂੰ ਸਿਕਿਉਰਿਟੀ ਦਿੱਤੀ ਤੇ 13 ਸਿੰਘਾਂ ਨੂੰ ਸ਼ਹੀਦ ਕੀਤਾ। ਉਹੀ ਸਰਕਾਰ ਜਦੋਂ ਦੁਬਾਰੇ ਆਈ, ਇੱਕ ਬਲਾਤਕਾਰ ਵਾਲੀ ਸਾਧ ਨੂੰ ਜਿਹਨੇ ਸਭ ਤੋਂ ਵੱਡਾ ਜ਼ੁਲਮ ਕੀਤਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੀੜਾਂ ਦੇ ਅੰਗ ਖਿਲਾਰਨ ਵਾਲਿਆਂ ਨੂੰ ਪਨਾਹ ਦਿੱਤੀ, ਉਹਨਾਂ ਦੀ ਹਮਾਇਤ ਕੀਤੀ। ਜੇ ਸਿੱਖਾਂ ਨੇ ਜਾ ਕੇ ਰੋਸ ਪ੍ਰਗਟ ਕੀਤਾ ਤਾਂ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਭੁੰਨਿਆ, ਜਿਵੇਂ 1978 'ਚ ਭੁੰਨਿਆ ਸੀ। ਅੱਜ ਜਿਹੜਾ ਉਹ ਇਤਿਹਾਸ ਤੇ ਉਹ ਸੰਘਰਸ਼ ਹੈ ਜਿਹੜਾ ਉਹ ਜਾ ਰਿਹਾ। ਜਦੋਂ ਸਰਕਾਰ ਤੋਂ ਸਾਨੂੰ ਕੋਈ ਇਨਸਾਫ ਦੀ ਆਸ ਨਹੀਂ ਰਹੀ ਤਾਂ ਬਹੁਤ ਜਥੇਬੰਦੀਆਂ ਨੇ, ਬਹੁਤ ਆਗੂਆਂ ਨੇ ਤੇ ਕੌਮ ਦੇ ਅੰਤਰਰਾਸ਼ਟਰੀ ਪੱਧਰ ਤੇ ਵੀ ਇੱਕ ਬਹੁਤ ਵੱਡੇ ਹਿੱਸੇ ਨੇ ਇਹ ਗੱਲ ਸਮਝ ਲਈ ਕਿ ਸਾਡਾ ਇਸ ਦੇਸ਼ 'ਚ ਨਿਰਵਾਹ ਨਹੀਂ ਹੋ ਸਕਦਾ। ਅੱਜ ਉਧਰ ਨੂੰ ਲੜਾਈ ਹੈ ਜਿਹੜੀ ਤੇਜ਼ ਹੋ ਰਹੀ ਹੈ। ਮੈਂ ਬੇਨਤੀ ਕਰਾਂ ਕਿ ਇੱਕ ਪਾਸੇ ਉਹ ਲੋਕ ਵੀ ਹਨ ਜਿਨ੍ਹਾਂ ਨੇ 1978 ਦੇ ਵਿੱਚ ਵੀ ਗੁਰੂ ਡੰਮ ਨੂੰ ਪਨਾਹ ਦਿੱਤੀ ਤੇ ਅੱਜ ਵੀ ਉਹ ਪੰਥ ਦੇ ਅਗਵਾਈ ਦੇ ਹੱਕ ਦਾਅਵੇਦਾਰ ਬਣੇ ਬੈਠੇ ਹੋਏ ਹਨ। ਉਹ ਵੀ ਲੋਕ ਹਨ, ਉਹੀ ਲੋਕ, ਭਾਵੇਂ ਉਹ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਜਾਂ ਉਹਦੇ ਸਾਥੀ ਹੈ, ਜਿਨ੍ਹਾਂ ਨੇ ਹੁਣੇ ਤਾਜ਼ਾ ਹੀ ਤੁਰੰਤ ਦੀਆਂ ਘਟਨਾਵਾਂ ਦੇ ਵਿੱਚ ਜਦੋਂ ਡੇਰੇ ਵਾਲੇ ਨੂੰ, ਸਰਸੇ ਵਾਲੇ ਬਲਾਤਕਾਰੀ ਨੂੰ ਉਹਨਾਂ ਨੇ ਮਾਫੀ ਵੀ ਦਿੱਤੀ ਤੇ ਉਸੇ ਤਰ੍ਹਾਂ ਹੀ ਫੇਰ ਸੰਗਤ ਦੇ ਉੱਤੇ ਗੋਲੀਆਂ ਚਲਾਈਆਂ। ਖਾਲਸਾ ਜੀ ਅੱਜ ਫੇਰ ਉਹ ਪੰਥ ਦੀ ਦਾਅਵੇਦਾਰੀਆਂ ਦੇ ਦਾਅਵੇਦਾਰ ਬਣਦੇ ਹਨ। ਇਹ ਸਾਡੀ ਕੌਮ ਨੂੰ ਸੋਚਣਾ ਪੈਣਾ। ਸਰਦਾਰ ਸਿਮਰਜੀਤ ਸਿੰਘ ਮਾਨ ਨੇ ਤੇ ਉਹਦੀ ਸਮੁੱਚੀ ਟੀਮ ਨੇ, ਹੋਰ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ ਨੇ ਕੌਮ ਦੀ ਕੌਮੀਅਤ ਨੂੰ ਜਗਾਉਣ ਦਾ ਹਮੇਸ਼ਾ ਯਤਨ ਕੀਤਾ, ਪਰ ਸਾਡੀ ਕੌਮ ਬਿਲਕੁਲ ਕਿਸੇ ਉਦਾਹਰਨ ਦੀ ਜਾਂ ਕਿਸੇ ਦੀ ਸਾਨੂੰ ਲੋੜ ਨਹੀਂ, ਕਿਸੇ ਸਰਟੀਫਿਕੇਟ ਦੀ। ਇੱਕ ਕੌਮ, ਜੇ ਸਾਡੇ ਕੌਮ ਦੇ ਵਿੱਚ ਕੁਝ ਘਟਨਾਵਾਂ ਜਾਂ ਕੁਝ ਕਮਜ਼ੋਰੀਆਂ ਆ ਰਹੀਆਂ ਹਨ, ਉਹਨਾਂ ਦੇ ਵੀ ਕੋਈ ਸਾਨੂੰ ਅੱਜ ਦੇ ਦਿਨ ਦੇ ਉੱਤੇ ਜਦੋਂ ਸਮੁੱਚੀ ਕੌਮ ਇਕੱਠੀ ਹੁੰਦੀ ਹੈ ਉਹਨਾਂ ਨੂੰ ਵਿਚਾਰਨ ਦੀ ਲੋੜ। ਜਿਵੇਂ ਜਥੇਦਾਰ ਗੁਰਚਰਨ ਸਿੰਘ ਜੀ ਵੀ ਬੋਲ ਰਹੇ ਸਨ, ਜਥੇਦਾਰ ਹਵਾੜਾ ਸਾਹਿਬ ਜਿਨ੍ਹਾਂ ਨੂੰ ਕੌਮ ਨੇ ਜਥੇਦਾਰ ਥਾਪਿਆ, ਭਾਈ ਇਸੇ ਤਰ੍ਹਾਂ ਭਾਈ ਤਾਰਾ ਜੀ, ਭਾਈ ਭਿਉਰਾ ਜੀ, ਸਾਰੇ ਕੌਮ ਦੇ ਆਗੂ, ਭਾਈ ਰਾਜੋਆਣਾ ਸਾਹਿਬ, ਉਹ 30 ਸਾਲਾਂ ਤੋਂ ਬੰਦ ਹਨ। ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਲਈ ਵੀ ਮੋਰਚਾ ਲੱਗਿਆ ਹੋਇਆ ਹੈ, ਕਿਸਾਨਾਂ ਦੇ ਵੀ ਮੋਰਚੇ ਲੱਗੇ ਹੋਏ ਹਨ। ਆਪਾਂ ਸਾਰੀ ਕੌਮ ਇਕੱਠੀ ਹੋ ਕੇ ਉਹਨਾਂ ਮੋਰਚਿਆਂ ਨੂੰ ਕਾਮਯਾਬ ਕਰੀਏ। ਦੂਜੀ ਮੈਂ ਬੇਨਤੀ ਕਰਨਾ ਚਾਹੁੰਦਾ, ਜੇ ਛੱਤ ਦੀ ਗੱਲ ਕੀਤੀ ਜਾ ਰਹੀ ਹੈ ਜਿਹੜੀ ਨੀਂਹ ਸੰਤ ਜਰਨੈਲ ਸਿੰਘ ਨੇ ਰੱਖੀ ਸੀ, ਉਹਨਾਂ ਲਈ ਸਾਨੂੰ ਜਿਹੜੀਆਂ ਸਾਡੀਆਂ ਸੰਸਥਾਵਾਂ ਜੋ ਸਾਡੇ ਸੱਤਾ ਦੇ ਕੇਂਦਰ ਆ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲ ਵੀ ਧਿਆਨ ਦੇਣ ਦੀ ਵੀ ਤੇ ਉਹਨਾਂ ਨੂੰ ਜਿੱਤਣ ਦੀ ਜ਼ਰੂਰਤ ਹੈ। ਅਜਿਹੇ ਹਾਲਾਤ ਬਣਾਉਣੇ ਚਾਹੀਦੇ ਆ ਸਾਰਿਆਂ ਨੂੰ ਇਕੱਠੇ ਹੋ ਕੇ। ਜਿਹੜੀ ਆਉਣ ਵਾਲੇ ਕੁਝ ਮਹੀਨਿਆਂ 'ਚ ਚੋਣ ਹੋ ਰਹੀ ਹੈ ਉਹ ਵੀ ਪੰਥਕ ਹੱਥਾਂ ਦੇ ਵਿੱਚ ਹੋਵੇ, ਸਰਦਾਰ ਮਾਨ ਵਰਗੇ ਦੇ ਹੱਥਾਂ 'ਚ ਹੋਵੇ।
ਤਾਂ ਸਾਡੀ ਕੌਮ ਦੀ ਅਗਵਾਈ, ਕੌਮ ਦੀ ਜਿਹੜਾ ਸੰਘਰਸ਼ ਉਹ ਅੱਗੇ ਵਧ ਸਕਦਾ ਹੈ। ਮੈਂ ਜ਼ਿਆਦਾ ਸਮਾਂ ਨਾ ਲਵਾਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਮੁੱਚੀ ਟੀਮ ਬੋਲਣ ਵਾਲੀ ਹੈ, ਇੱਥੇ ਬੈਠੇ ਹੋਏ ਹਨ। ਇਹਨਾਂ ਦਾ ਮੈਂ ਫਿਰ ਇੱਕ ਵਾਰੀ ਧੰਨਵਾਦ ਕਰਦਾ ਹੋਇਆ ਜਿਨ੍ਹਾਂ ਨੇ ਸਾਰੇ ਜੁਝਾਰੂ ਤੇ ਨਖੀਲੇ ਲੋਕਾਂ ਦਾ, ਸਾਰੇ ਸੰਗਤ ਦਾ ਦਰਸ਼ਨ ਕਰਨ ਦਾ ਮੌਕਾ ਦਿੱਤਾ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹੋਇਆ ਬੜੇ ਸਤਿਕਾਰ ਨਾਲ ਸਾਰੀ ਸੰਗਤ ਨੂੰ ਫਤਿਹ ਬਣਾਉਂਦਾ ਹੋਇਆ ਕਿ ਮੈਂ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਸਿੰਘ ਬਠਿੰਡਾ ਨੂੰ ਸਨਮਾਨ ਕੀਤਾ ਜਾ ਰਿਹਾ ਹੈਗਾ। ਅੰਮ੍ਰਿਤਸਰ ਦੀ ਧਰਤੀ ਤੋਂ ਬਹੁਤ ਵੱਡਾ ਜਥੇਦਾਰ ਅਮਰੀਕ ਸਿੰਘ ਨੰਗਲ, ਕੁਲਵੰਤ ਸਿੰਘ ਮਝੈਲ, ਕੁਲਵੰਤ ਸਿੰਘ ਕੋਟਲਾ ਜਥਾ ਲੈ ਕੇ ਆਏ ਨੇ। ਮੁਖਤਿਆਰ ਸਿੰਘ ਜੀ ਕਪੂਰਥਲੇ ਤੋਂ, ਸੰਤੋਖ ਸਿੰਘ ਯੂਥ ਵਿੰਗ ਦੇ ਪ੍ਰਧਾਨ ਨੇ। ਸ਼ਹੀਦ ਟੋਡੀ ਸਿੰਘ ਖਾਲਸਾ ਦੇ ਪਰਿਵਾਰ ਆਏ ਨੇ, ਧੰਨਵਾਦ ਹੈ। ਗੁਰਵਿੰਦਰ ਸਿੰਘ ਬਿੰਦੀ ਸ਼ਾਹਪੁਰ ਸਲਾਮ ਤੋਂ ਜਥਾ ਲੈ ਕੇ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਮੈਂ ਪਸੌੜ ਸਾਹਿਬ ਨੂੰ ਬੇਨਤੀ ਕਰਦਾ ਸਟੇਜ ਦੀ ਕਾਰਵਾਈ ਅਗਲੀ ਕਾਰਵਾਈ ਸ਼ੁਰੂ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਸਾਜੀ ਨਵਾਜੇ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਸਿਮਰਨਜੀਤ ਸਿੰਘ ਜੀ ਜੋ ਕਿ ਹਾਈ ਕੋਰਟ ਦੇ ਵਕੀਲ ਨੇ ਔਰ ਆਪਣੇ ਪੰਜਾਬ ਦੇ ਲੀਗਲ ਸੈੱਲ ਦੇ ਪ੍ਰਧਾਨ ਨੇ, ਉਹਨਾਂ ਨੂੰ ਕਿ ਉਹ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਆਓ ਜੀ ਵਕੀਲ ਸਾਹਿਬ। 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਨਮ ਦਿਨ ਤੇ 71 ਖਾਲਸਾ ਪੰਥ ਫਤਿਹ ਪ੍ਰਵਾਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1984 ਦੇ ਵਿੱਚ ਇਹ ਸਿੱਖਾਂ ਦੀ ਤੀਜੀ ਇੰਬੈਲੈਂਸਡ ਵਾਰ ਸੀ, ਜਿਹਦੇ ਵਿੱਚ ਇੱਕ ਪਾਸੇ ਦੁਨੀਆ ਦੀਆਂ 3 ਸੁਪਰ ਪਾਵਰਸ ਦੀਆਂ ਫੌਜਾਂ ਤੇ ਦੂਜੇ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ ਗਿਣਤੀ ਦੇ ਸਿੱਖ, ਜਿਨ੍ਹਾਂ ਨੇ ਇੰਡੀਅਨ ਸਟੇਟ ਅੱਗੇ ਨਾ ਤਾਂ ਆਤਮ ਸਮਰਪਣ ਕੀਤਾ, ਨਾ ਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਕੁਰਸੀ ਮੁੱਖ ਮੰਤਰੀ ਦੀ ਜਿਹੜੀ ਆਫਰ ਸੀ ਉਹਨੂੰ ਸਵੀਕਾਰ ਕੀਤਾ। ਇਸ ਤੋਂ ਪਹਿਲੇ ਖਾਲਸਾ ਪੰਥ ਨੇ ਜਿਹੜੀਆਂ ਛੋਟੀ ਗਿਣਤੀ ਦੇ ਵਿੱਚ ਜਿਹੜੀਆਂ ਇੰਬੈਲੈਂਸਡ ਵਾਰ ਲੜੀਆਂ ਨੇ, ਉਹ ਚਮਕੌਰ ਸਾਹਿਬ ਦੀ ਵਾਰ ਹੈ, ਉਹ ਜਿਹੜੀ ਸੋ ਇਸ ਕਿਸਮ ਦੀਆਂ ਕਈ ਜੰਗਾਂ ਨੇ ਜਿਹੜੀਆਂ ਖਾਲਸਾ ਪੰਥ ਨੇ ਲੜੀਆਂ ਨੇ। ਤੇ ਮੈਂ ਅੱਜ ਕਿਉਂਕਿ ਪਿਛਲੇ ਹਫਤੇ ਤੋਂ ਜਦੋਂ ਇੱਕ ਜਹਾਜ਼ ਅਮਰੀਕਾ ਨੇ ਸ਼੍ਰੀ ਅੰਮ੍ਰਿਤ ਸਾਹਿਬ ਦੀ ਧਰਤੀ ਤੇ ਉਤਾਰਿਆ ਤੇ ਲਗਾਤਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਅਸੈਲਮ ਲਈ ਅਸੀਂ ਚਿੱਠੀਆਂ ਦਿੱਤੀਆਂ ਨੇ ਉਹਦੇ ਕਰਕੇ ਬੰਦੇ ਉਤਾਰੇ ਗਏ ਨੇ। ਮੈਂ ਖਾਲਸਾ ਪੰਥ ਨੂੰ ਦੱਸਣਾ ਚਾਹੁੰਦਾ ਕਿ ਅਸੈਲਮ ਹੁੰਦੀ ਕੀ ਹੈ। ਅਸੈਲਮ ਇੰਟਰਨੈਸ਼ਨਲ ਲਾਅ ਹੈ, ਜਿਹਦੇ ਵਿੱਚ ਜੇ ਕਿਸੇ ਬੰਦੇ ਨੂੰ ਕਿਸੇ ਦੇਸ਼ ਦੇ ਵਿੱਚ ਖਤਰਾ ਹੈ ਤੇ ਜਦੋਂ ਉੱਥੋਂ ਉੱਡ ਕੇ ਉਹ ਦੂਸਰੇ ਦੇਸ਼ ਚਲੇ ਜਾਂਦਾ ਹੈ, ਉਹਦੇ ਤਹਿਤ ਉੱਥੋਂ ਦਾ ਦੇਸ਼ ਉਹਨੂੰ ਪ੍ਰੋਟੈਕਸ਼ਨ ਗ੍ਰਾਂਟ ਕਰਦਾ ਹੈ। 89 ਦੇ ਵਿੱਚ ਜਦੋਂ ਸਰਦਾਰ ਮਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਕਿਰਪਾਨ ਲਿਜਾਣ ਤੋਂ ਰੋਕ ਦਿੱਤਾ ਸੀ ਤਾਂ ਉਦੋਂ UN ਦੇ ਵਿੱਚ ਸਰਦਾਰ ਮਾਨ ਸਾਹਿਬ ਨੇ ਇਹਨਾਂ ਦੇਸ਼ਾਂ ਨੂੰ ਦੱਸਿਆ ਕਿ ਸਿੱਖਾਂ ਦੇ ਜਿਹੜੇ ਧਾਰਮਿਕ ਹੱਕ ਨੇ ਉਹ ਸੁਰੱਖਿਅਤ ਨਹੀਂ ਹੈਗੇ। ਇੰਡੀਅਨ ਸਟੇਟ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ 2 ਮੈਂਬਰ ਪਾਰਲੀਮੈਂਟ ਖੁੱਡੀਆ ਸਾਹਿਬ, ਬੀਬੀ ਬਿਮਲ ਕੌਰ ਖਾਲਸਾ ਨੂੰ ਕਤਲ ਕੀਤਾ। ਇਵੇਂ ਹੀ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਬੀਬੀ ਰਜਿੰਦਰ ਕੌਰ ਖਾਲਸਾ ਦੇ ਜਿਹੜੇ ਹਸਬੈਂਡ ਸੀ ਪ੍ਰੋਫੈਸਰ ਬੁਲਾਰਾ, ਉਹਨਾਂ ਨੂੰ ਸਮੇਤ ਸੈਣੀ ਨੇ ਚੰਡੀਗੜ੍ਹ ਤੋਂ ਚੱਕ ਕੇ ਕਤਲ ਕੀਤਾ। ਇਵੇਂ ਜਿਹੜਾ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਭਾਈ ਕੌਂਕੇ ਸਾਹਿਬ, ਉਹਨੂੰ ਸ਼ਹੀਦ ਕੀਤਾ ਗਿਆ। ਜਿਹੜੀ ਹਜ਼ਾਰਾਂ ਦੀ ਗਿਣਤੀ ਵਿੱਚ ਅਣਪਛਾਤੇ ਕਹਿ ਕੇ ਇੰਡੀਅਨ ਸਟੇਟ ਨੇ ਸਿੱਖ ਸ਼ਹੀਦ ਕੀਤੇ ਨੇ, ਇਹ ਉਹਨਾਂ ਦੀ ਬਦੌਲਤ ਹੈ। ਤੇ ਅਮਰੀਕਾ ਇੰਟਰਨੈਸ਼ਨਲ ਕਾਨੂੰਨ ਜਿਹਦੇ ਤਹਿਤ ਅਸਾਈਲਮ ਦਿੱਤਾ ਜਾਂਦਾ ਹੈ, ਰਿਫਿਊਜੀ ਐਕਟ ਦਾ ਸੈਕਸ਼ਨ 33 ਕਹਿੰਦਾ ਹੈ ਕੋਈ ਵੀ ਬੰਦੇ ਨੂੰ ਉਸ ਦੇਸ਼ ਵਿੱਚ ਡਿਪੋਰਟ ਕਰਕੇ ਨਹੀਂ ਭੇਜਿਆ ਜਾ ਸਕਦਾ ਜਿੱਥੇ ਉਹਦੀ ਜਾਨ ਨੂੰ ਖਤਰਾ ਹੈ। ਇਹ ਜਿਹੜੇ ਲੋਕ ਡਿਪੋਰਟ ਹੋਏ ਨੇ ਇਹ ਇਲੀਗਲ ਇਮੀਗ੍ਰੈਂਟਸ ਨੇ ਅਮਰੀਕਾ ਦੇ ਵਿੱਚ, ਜਿਨ੍ਹਾਂ ਕੋਲ ਕੋਈ ਵੈਲਿਡ ਵੀਜ਼ਾ ਨਹੀਂ ਸੀ ਹੈਗਾ। ਜਿਹੜੇ ਬੰਦਿਆਂ ਕੋਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਚਿੱਠੀ ਹੈ, ਜਿਹਨੂੰ ਕਿਸੇ ਨੂੰ ਚਿੱਠੀ ਦੇ ਉੱਪਰ ਅਸਾਈਲਮ ਮਿਲਿਆ, ਅਮਰੀਕਾ ਇੰਟਰਨੈਸ਼ਨਲ ਕਾਨੂੰਨ ਦੀ ਵਾਇਓਲੇਸ਼ਨ ਨਹੀਂ ਕਰ ਸਕਦਾ, ਕਿਸੇ ਨੂੰ ਵੀ ਹਿੰਦੁਸਤਾਨ ਨਹੀਂ ਭੇਜਿਆ ਜਾ ਸਕਦਾ। ਸੋ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦਾ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ
ਇੰਡੀਅਨ ਸਟੇਟ ਦੇ ਸਾਡੇ ਪੰਜਾਂ ਚੋਂ ਜਿਹੜੇ 2 ਤਖਤ ਨੇ, ਸ਼੍ਰੀ ਨੰਦੇੜ ਸਾਹਿਬ, ਸ਼੍ਰੀ ਪਟਨਾ ਸਾਹਿਬ ਦੇ ਉੱਪਰ ਜਿਹੜਾ ਇੰਡੀਅਨ ਸਟੇਟ ਦਾ ਕਬਜ਼ਾ ਹੈ ਪਿਛਲੇ 1947 ਤੋਂ। ਉਹਨਾਂ ਦੇ ਬੋਰਡਾਂ ਦੇ ਮੈਂਬਰ, ਉਹਨਾਂ ਦੇ ਪ੍ਰਧਾਨ ਇੰਡੀਅਨ ਸਟੇਟ ਤੈਅ ਕਰਦੀ ਹੈ। ਹੁਣ ਦਿੱਲੀ ਦੀ ਕਮੇਟੀ ਉੱਪਰ ਵੀ ਆਰਐਸਐਸ ਬੀਜੇਪੀ ਦਾ ਕਬਜ਼ਾ ਹੈ, ਹਰਿਆਣੇ ਦੇ ਵਿੱਚ ਵੀ ਉਹਨਾਂ ਦਾ ਕਬਜ਼ਾ ਰਿਹਾ ਹੈ, ਤੇ ਜਿਹੜੀ ਸਟੇਟ ਹੈ ਉਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜਾ ਪੰਜਾਬ ਹੈ, ਸ਼੍ਰੋਮਣੀ ਕਮੇਟੀ ਹੈ, ਉਹਦੇ ਵਿੱਚ ਆਪਦੇ ਬੰਦਿਆਂ ਰਾਹੀਂ ਇੱਥੇ ਕਬਜ਼ਾ ਕਰਾਇਆ ਜਾਏ। ਇਸ ਗੱਲ ਦੀ ਆਪਾਂ ਨੂੰ ਪਛਾਣਨ ਦੀ ਲੋੜ ਹੈ। ਜਿਹੜੀ ਸ਼੍ਰੋਮਣੀ ਕਮੇਟੀ ਦੀ ਚੋਣ ਹੈ ਉਹ ਕਿਸੇ ਵੇਲੇ ਵੀ ਮਈ ਜੂਨ ਦੇ ਵਿੱਚ ਡਿਕਲੇਅਰ ਹੋ ਸਕਦੀ ਹੈ, ਤੇ ਖਾਲਸਾ ਪੰਥ ਨੂੰ ਇਹ ਸਮਝਣ ਦੀ ਲੋੜ ਹੈ ਇਹ ਜਿਹੜੀ ਸਾਜ਼ਿਸ਼ ਹੈ ਇਹਨੂੰ ਆਪਾਂ ਨੂੰ ਬੇਨਕਾਬ ਕਰਨਾ ਚਾਹੀਦਾ ਹੈ। ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾ ਕੇ ਸ਼੍ਰੋਮਣੀ ਕਮੇਟੀ ਦੇ ਉੱਪਰ ਖਾਲਸਾ ਪੰਥ ਦਾ ਕਬਜ਼ਾ ਹੋਏ, ਤਾਂ ਜੋ ਕਿ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਐਡਵੋਕੇਟ ਸਾਹਿਬ ਦਾ। ਮੈਂ ਸਾਰੇ ਸੰਗਤ ਅਤੇ ਸਟੇਜ ਤੇ ਬਿਰਾਜਮਾਨ ਜਥੇਦਾਰ ਸਹਿਬਾਨਾਂ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ। ਉਹ ਇਹ ਹੈ ਕਿ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਿੱਖ ਕੌਮ ਦੇ ਉਹ ਜੁਝਾਰੂ ਯੋਧੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਇਸ ਸਟੇਜ ਤੋਂ ਮਨੁੱਖੀ ਅਧਿਕਾਰਾਂ ਦਾ ਰਾਖਾ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਾਂ ਜਿਹੜੇ ਦੂਰ ਦੂਰ ਸਾਡੇ ਜਥੇਦਾਰ ਸਾਹਿਬਾਨ ਫਿਰਦੇ ਨੇ, ਅੱਜ ਜਿਹੜਾ ਸਾਡਾ ਮੁੱਖ ਮਕਸਦ ਹੈ, ਆਓ ਪੰਡਾਲ ਦੇ ਵਿੱਚ ਜੁੜ ਕੇ ਅੱਜ ਜਿਹੜੇ ਤੁਹਾਡੇ ਆਗੂ ਇਸ ਮੰਚ ਤੋਂ ਤੁਹਾਨੂੰ ਕੁਝ ਕਹਿਣਾ ਚਾਹੁੰਦੇ ਨੇ, ਇਥੋਂ ਪੱਲੇ ਬੰਨ ਕੇ ਲੈ ਕੇ ਜਾਈਏ। ਇਹ ਮੇਲਾ ਨਹੀਂ, ਇੱਕ ਸੋਚ ਦਾ ਇਕੱਠ ਹੈ। ਇਹ ਸੰਤ ਜਰਨੈਲ ਸਿੰਘ ਕੋਈ ਆਮ ਇਨਸਾਨ ਨਹੀਂ ਸੀ। ਸੋ ਜਥੇਦਾਰੋ, ਤੁਹਾਨੂੰ ਬਾਰ-ਬਾਰ ਬੇਨਤੀਆਂ ਨਾ ਕਰਨੀਆਂ ਪਏ, ਆਸੇ ਪਾਸੇ ਨਾ ਖੜੋ, ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਜਿਵੇਂ ਮੈਂ ਪਹਿਲਾਂ ਦੱਸਿਆ, ਜਿੱਥੇ ਖਾਲੜਾ ਸਾਹਿਬ ਦਾ ਸਨਮਾਨ ਹੋਣਾ, ਉੱਥੇ ਸਾਡੀ ਸਤਿਕਾਰਯੋਗ ਬੀਬੀ ਚਰਨਜੀਤ ਕੌਰ ਬੈਠੇ ਨੇ, ਜਿਨ੍ਹਾਂ ਨੇ ਆਪਣਾ ਪਤੀ ਵੀ ਪੰਥ ਤੋਂ ਬਾਰਿਆ ਤੇ ਆਪਣਾ ਪੁੱਤ ਅਵਤਾਰ ਸਿੰਘ ਖੰਡਾ ਵੀ ਕੌਮ ਨੂੰ ਸਮਰਪਿਤ ਕੀਤਾ ਹੈ। ਬੋਲੇ ਉਸ ਬੀਬੀ ਦਾ ਸੋ ਨਿਹਾਲ ਵੀ ਸਨਮਾਨ ਇਸ ਸਟੇਜ ਤੋਂ ਹੋਣਾ ਹੈ। ਇਸ ਸਟੇਜ ਦੇ ਉੱਤੇ ਬੀਬੀ ਕਮਲਜੀਤ ਕੌਰ ਲਾਹੌਰੀਆ ਵੀ ਬਿਰਾਜਮਾਨ ਨੇ। ਸੋ ਵੀਰੋ, ਆਹ ਪੰਡਾਲ ਦੇ ਵਿੱਚ ਬੈਠੀਏ, ਜਿੰਨਾ ਚਿਰ ਸਾਡੇ ਆਗੂ ਸਾਹਿਬਾਨ ਤੁਹਾਡੇ ਨਾਲ ਗੱਲ ਕਰ ਸਕਦੇ ਨੇ, ਇਹ ਸਟੇਜ ਓਨੀ ਦੇਰ ਚੱਲੇਗੀ। ਤੁਹਾਡਾ ਧੰਨਵਾਦ। ਗੁਰੂ ਕੀ ਸਾਜੀ ਨਵਾਜ਼ੇ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਹਰਜਿੰਦਰ ਸਿੰਘ ਜੀ ਜੱਖੂ, ਉਹ 5 ਮਿੰਟ ਲਈ ਸੰਗਤਾਂ ਨੂੰ ਆਪਣੇ ਵਿਚਾਰ ਸਾਂਝੇ ਕਰਨਗੇ। ਡਾਕਟਰ ਹਰਜਿੰਦਰ ਸਿੰਘ ਜੀ ਜੱਖੂ ਸਾਹਿਬ। ਬਹੁਤ ਸਤਿਕਾਰਯੋਗ ਇਸ ਪੰਡਾਲ ਦੇ ਵਿੱਚ ਜੁੜ ਬੈਠੇ ਸਮੂਹ ਖਾਲਸਾ ਜੀ, ਫਤਿਹ ਸਾਂਝੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਇਕੱਠ ਇਹਨਾਂ ਲੋਕਾਂ ਦਾ ਇਕੱਠ ਹੈ। ਸਭ ਤੋਂ ਪਹਿਲਾਂ ਇਹ ਸਮਝਣਾ ਬੜਾ ਜ਼ਰੂਰੀ ਹੈ। ਅੱਜ ਦੇ ਇਸ ਇਕੱਠ ਦੇ ਵਿੱਚ
ਕਿੰਨਾ ਮਹਾਪੁਰਸ਼ਾਂ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਕਿਉਂ ਮਨਾਇਆ ਜਾ ਰਿਹਾ, ਇਹ ਸਮਝਣਾ ਅਤੀ ਜ਼ਰੂਰੀ। ਸਤਿਕਾਰਯੋਗ ਖਾਲਸਾ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ ਦੁਨੀਆ ਭਰ ਦੇ ਵਿੱਚ ਅੱਜ ਮਨਾ ਰਹੇ ਨੇ ਲੋਕ, ਤੇ ਦੁਨੀਆ ਭਰ ਦੇ ਵਿੱਚ ਦੋ ਤਰ੍ਹਾਂ ਦੀ ਵਿਚਾਰਾਂ ਨੂੰ ਲੈ ਕੇ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਇੱਕ ਤਾਂ ਦੁਨੀਆ ਭਰ ਦੇ ਵਿੱਚ ਉਹ ਲੋਕ ਨੇ ਜਿਹੜੇ ਦਾਅਵਾ ਕਰਦੇ ਆ ਕਿ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪੈਰੋਕਾਰ ਨੇ ਤੇ ਉਹਨਾਂ ਦਾ ਮਿਸ਼ਨ ਮਨਾਉਣ ਦਾ ਢੰਗ ਤਰੀਕਾ ਸਿਰਫ ਇੱਕੋ ਹੀ ਹੈ ਕਿ ਇੱਕ ਤੇਰੀ ਪਥਰੀ ਤੇ ਦੂਜੀ ਤੇਰੀ ਯਾਰ, ਸਾਨੂੰ ਦੋਨਾਂ ਨਾਲ ਹੋ ਗਿਆ ਪਿਆਰ, ਕੰਛੀ ਬਾਲੜਿਆ, ਇਹ ਉਹਨਾਂ ਦਾ ਨਾਰਾ ਹੈ, ਇਸ ਤੋਂ ਅੱਗੇ ਨਹੀਂ। ਤੇ ਇੱਕ ਉਹ ਵਿਚਾਰਵਾਨ ਲੋਕ ਨੇ ਜਿਹੜੇ ਗੱਲ ਕਰਦੇ ਨੇ ਉਹਨਾਂ ਦੀ ਕ੍ਰਾਂਤੀਕਾਰੀ ਬਾਣੀ ਦੀ, ਜਿਹੜੇ ਦੁਨੀਆ ਭਰ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਜਿਨ੍ਹਾਂ ਨੂੰ ਭਗਤ ਕਿਹਾ ਜਾ ਰਿਹਾ, ਜਿਨ੍ਹਾਂ ਨੂੰ ਸੰਤ ਕਿਹਾ ਜਾ ਰਿਹਾ, ਜਿਨ੍ਹਾਂ ਨੂੰ ਗੁਰੂ ਸਾਹਿਬਾਨ ਵੀ ਕਹਿ ਰਹੇ ਨੇ ਲੋਕ, ਅਸਲ ਵਿੱਚ ਉਹ ਬਾਗੀ ਆਗੂ ਸਨ। ਸਥਾਪਿਤ ਵਿਵਸਥਾ ਦੇ ਖਿਲਾਫ ਗੱਲ ਕਰਨੀ। 648 ਸਾਲ ਪਹਿਲਾਂ ਦੀ ਵਿਵਸਥਾ ਦੇਖੋ ਕੀ ਸੀ, ਮਨੂ ਦੀ ਵਿਵਸਥਾ, ਬ੍ਰਾਹਮਣਵਾਦ ਦੀ ਵਿਵਸਥਾ, ਹਿੰਦੂਵਾਦ ਦੀ ਵਿਵਸਥਾ, ਮਨੁੱਖ ਨੂੰ ਮਨੁੱਖ ਨਾਲ ਵੰਡਣ ਵਾਲੀ ਵਿਵਸਥਾ ਕਿੰਨੀ ਚਰਮ ਸੀਮਾ ਤੇ ਸੀ। ਉਸ ਵੇਲੇ ਗੱਲ ਕਰਨੀ, ਗੁਲਾਮਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਉਣਾ, ਸੁਨੇਹਾ ਦੇਣਾ, ਪਰਾਧੀਨਤਾ ਪਾਪ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਸ਼ਬਦ ਜਿਹੜਾ ਕਹਿੰਦਾ ਹੈ ਕਿ ਗੁਲਾਮੀ ਪਾਪ ਹੈ, ਪਰਾਧੀਨਤਾ ਪਾਪ ਹੈ, ਜਾਣ ਲਓ ਮੇਰੇ ਮੀਤ। 648 ਸਾਲ ਪਹਿਲਾਂ ਜਿਨ੍ਹਾਂ ਦਾ ਜਨਮ ਹੋਇਆ, ਉਹਨਾਂ ਨੇ ਵੀ ਗੁਲਾਮੀ ਨੂੰ ਪਾਪ ਕਿਹਾ, ਤੇ ਅੱਜ ਉਹਨਾਂ ਦਾ ਵੀ ਜਨਮ ਦਿਹਾੜਾ ਇਹ ਸੰਗਤ ਮਨਾਉਣ ਦੇ ਲਈ ਬੈਠੀ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਨ੍ਹਾਂ ਨੇ ਅਹਿਸਾਸ ਕਰਾਇਆ, ਦੁਨੀਆ ਨੂੰ ਦੱਸਿਆ ਕਿ ਸਿੱਖ ਇਸ ਦੇਸ਼ ਦੇ ਵਿੱਚ ਗੁਲਾਮ ਨਹੀਂ, ਅਸੀਂ ਗੁਲਾਮੀ ਦਾ ਜੂੜਾ ਵੱਢਣਾ ਚਾਹੁੰਦੇ ਹਾਂ, ਅਸੀਂ ਖਾਲਸਾ ਰਾਜ ਲੈ ਕੇ ਆਉਣਾ ਚਾਹੁੰਦੇ ਹਾਂ, ਅਸੀਂ ਖਾਲਿਸਤਾਨ ਚਾਹੁੰਦੇ ਹਾਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਬੇਗਮਪੁਰੇ ਦੀ ਗੱਲ ਕਰ ਦਿੱਤੀ। ਤਾਂ ਫਿਰ ਫਰਕ ਕਿੱਥੇ ਹੈ? ਫਰਕ ਕਿੱਥੇ ਰਹਿ ਗਿਆ? ਖਾਲਿਸਤਾਨ ਦਾ ਥੀਮ ਬੇਗਮਪੁਰਾ ਹਲੀਮੀ ਰਾਜ, ਤੇ ਬੇਗਮਪੁਰੇ ਦੀ ਗੱਲ ਕਰਨ ਵਾਲਿਆਂ ਨੇ ਅੱਜ ਤੱਕ ਇਹ ਸਮਝਿਆ ਹੀ ਨਹੀਂ ਕਿ ਖਾਲਿਸਤਾਨ ਦੀ ਗੱਲ ਹੋ ਰਹੀ ਹੈ, ਇਹ ਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰੇ ਦੇ ਸੁਪਨੇ ਦੀ ਗੱਲ ਹੋ ਰਹੀ ਹੈ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਪਹਿਲੀ ਦਫਾ ਦੁਨੀਆ ਦੇ ਵਿੱਚ ਇਹ ਪਹਿਲ ਕਰ ਲਈ ਕਿ ਇਹ ਜਿਹੜੇ ਗੁਰੂ ਰਵਿਦਾਸ ਜੀ ਦੇ ਪੈਰੋਕਾਰ ਨੇ, ਜਿਨ੍ਹਾਂ ਦੇ ਗੁਰੂ ਨੇ, ਜਿਨ੍ਹਾਂ ਦੇ ਰਹਿਬਰ ਨੇ ਬੇਗਮਪੁਰੇ ਦੀ ਗੱਲ ਕੀਤੀ ਹੈ, ਆਓ ਆਪਾਂ ਇਕੱਠੇ ਹੋ ਕੇ ਗੁਲਾਮੀ ਦਾ ਜੂੜਾ ਵੱਢਣ ਦੀ ਲੜਾਈ ਵਿੱਢੀਏ। ਸਟੇਟ ਦਾ ਜ਼ੋਰ ਲੱਗਾ ਹੋਇਆ, ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਰਲ ਕੇ ਦਿਨ ਮਨਾਉਣਾ। ਚੌਥੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਡਾਕਟਰ ਅੰਬੇਡਕਰ ਦੇ ਬੁੱਤ ਤੇ ਹਮਲਾ ਕਰਵਾਤਾ, ਤਾਂ ਕਿ ਸਿੱਖਾਂ ਦੀ ਤੇ ਗਰੀਬ ਲੋਕਾਂ ਦੀ ਦੂਰੀ ਵੱਜ ਜਾਵੇ, ਸਾਂਝ ਨਾ ਪੈਦਾ ਹੋ ਸਕੇ। ਸਟੇਟ ਕਿਉਂ ਸਾਡੀ ਸਾਂਝ ਤੋਂ ਡਰਦੀ ਹੈ? ਕਿਉਂਕਿ ਪਤਾ ਜਿੱਦਣ ਇਹ ਇਕੱਠੇ ਹੋ ਗਏ, ਜਿੱਦਣ ਗਰੀਬ ਇਕੱਠੇ ਹੋ ਗਏ, ਗੁਰੂ ਦੇ ਸਿੰਘਾਂ ਨਾਲ ਰਲ ਗਏ, ਤਾਂ ਫਿਰ ਇਹਨਾਂ ਨੂੰ ਕੋਈ ਗੁਲਾਮ ਨਹੀਂ ਰੱਖ ਸਕੇਗਾ।
ਇਸ ਗੱਲ ਤੋਂ ਸਟੇਟ ਨੂੰ ਡਰ ਹੈ ਤੇ ਤੁਸੀਂ ਤੇ ਸਤਿਕਾਰਯੋਗ ਖਾਲਸਾ ਜੀ, ਇਹ ਲੜਾਈ ਕੱਲੀ ਖਾਲਿਸਤਾਨ ਦੀ ਲੜਾਈ, ਸਿੱਖਾਂ ਦੀ ਲੜਾਈ ਨਹੀਂ। ਇਹ ਕਹਿੰਦੇ ਸਿੱਖ 2% ਹੈ, ਇਸ ਦੇਸ਼ ਦੇ ਵਿੱਚ ਗੁਰੂ ਰਵਿਦਾਸ ਨੂੰ ਮੰਨਣ ਵਾਲਿਆਂ ਦੀ 22% ਆਬਾਦੀ ਹੈ। ਪੰਜਾਬ ਦੀ ਧਰਤੀ ਤੇ 37% ਲੋਕ ਬੈਠੇ ਨੇ। ਇਹ ਲੜਾਈ ਤਾਂ ਉਹਨਾਂ ਦੀ ਵੀ ਹੈ। ਖਾਲਿਸਤਾਨ ਦੇ ਰਾਜ ਦੀ ਗੱਲ ਕਰਨ ਵਾਲੇ ਸਾਡੇ ਸੂਰਵੀਰ ਯੋਧੇ ਜਿਨ੍ਹਾਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਇਕੱਲੇ ਸਿੱਖਾਂ ਲਈ ਨਹੀਂ, ਬਰਾਬਰਤਾ ਮੰਗਦੇ, ਖਲਕਤ ਲਈ ਬਰਾਬਰਤਾ ਮੰਗਦੇ ਐ। ਖਲਕਤ ਪੂਰੀ ਦੁਨੀਆਦਾਰੀ ਦੇ ਵਿੱਚ ਇਨਸਾਨੀਅਤਵਾਦ ਦੀ ਬਹਾਲੀ ਹੋਵੇ, ਗੁਰੂ ਦਾ ਫਲਸਫਾ ਲਾਗੂ ਹੋਵੇ, ਸਿੱਖ ਉਸੇ ਲਈ ਕੁਰਬਾਨੀ ਕਰ ਰਹੇ ਨੇ। ਸਤਿਕਾਰਯੋਗ ਖਾਲਸਾ ਜੀ, ਆਉਣ ਵਾਲਾ ਸਮਾਂ ਇਹ ਜਿਹੜੀ ਤੁਸੀਂ ਪਹਿਲ ਕਰ ਲਈ ਹੈ, ਇਹਦੇ ਬਹੁਤ ਵੱਡੇ ਨਤੀਜੇ ਨਿਕਲਣੇ ਆ, ਬਹੁਤ ਵੱਡੇ ਨਤੀਜੇ ਆਉਣਗੇ। ਮੈਨੂੰ ਯਾਦ ਹੈ ਕਿ 2003 ਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਮੈਨੂੰ ਕੈਨੇਡਾ ਭੇਜਿਆ ਇੰਟਰਨੈਸ਼ਨਲ ਦਲਿਤ ਕਾਨਫਰੰਸ ਤੇ ਬੋਲਣ ਲਈ। ਜਦੋਂ ਮੈਂ ਗਿਆ ਸੈਮੀਨਾਰ, ਮੇਰਾ ਸਬਜੈਕਟ ਟੌਪਿਕ ਦਿੱਤਾ ਹੋਇਆ, ਤਾਂ ਪ੍ਰਬੰਧਕ ਕਹਿੰਦੇ ਕਿ ਇਹ ਤਾਂ ਖਾਲਿਸਤਾਨੀ ਆ ਗਿਆ, ਇਹ ਸਟੇਜ ਤੋਂ ਬੋਲਣ ਨਹੀਂ ਦੇਣਾ। ਕੋਈ ਗੱਲ ਨਹੀਂ, ਮੈਂ ਗਲਤ ਤਾਂ ਨਹੀਂ ਕਰ ਰਿਹਾ। ਖਾਲਿਸਤਾਨ ਹੈ ਕੀ? ਗੁਰੂ ਰਵਿਦਾਸ ਗੁਰਦੁਆਰੇ ਚ ਲੈ ਗਏ, ਉੱਥੇ ਬੋਲ ਪਏ ਕਿ ਖਾਲਿਸਤਾਨੀ ਆ ਗਿਆ, ਬੋਲਣ ਨਹੀਂ ਦੇਣਾ। ਮੈਂ ਕਿਹਾ ਗੱਲ ਇੱਕ ਸਮਝ ਲਓ, ਨਾ ਬੋਲਣ ਦਿਓ, ਪਰ 2 ਮਿੰਟ ਮੈਂ ਜ਼ਰੂਰ ਬੋਲਾਂਗਾ, ਗੱਲ ਸੁਣ ਲਿਓ। ਕੀ ਗੱਲ ਕੀਤੀ? ਮੈਂ ਕਿਹਾ ਤੁਸੀਂ ਉਹ ਲੋਕ ਹੋ ਸ਼ੈਡਿਊਲਡ ਕਾਸਟ ਜਿਨ੍ਹਾਂ ਨੂੰ ਸਟੇਟ ਪਾਣੀ ਪਿਲਾ ਵੀ ਨਹੀਂ, ਪਾਣੀ ਵੀ ਨਹੀਂ ਪਿਲਾਉਂਦੀ, ਕੁੱਟਣ ਲੱਗੀ। ਕੁੱਟਦੇ ਆ, ਘੜੀਸਦੇ ਆ, ਦੜਾਉਂਦੇ ਆ। ਦੇਸ਼ ਦੇ ਵਿੱਚ ਜਿੰਨੇ ਵੀ ਬਲਾਤਕਾਰ ਹੁੰਦੇ ਆ 80% ਗਰੀਬ ਔਰਤਾਂ ਦੇ ਹੁੰਦੇ ਨੇ। ਦੇਸ਼ ਦੇ ਵਿੱਚ ਜਿੰਨਾ ਆਰਥਿਕਤਾ ਲੁੱਟ ਹੁੰਦੀ ਹੈ, ਤੁਹਾਡੀ ਗਰੀਬਾਂ ਦੀ ਹੁੰਦੀ ਹੈ। ਉਸ ਦੇਸ਼ ਦੇ ਵਿੱਚ, ਭਾਰਤ ਵਿੱਚ, ਮੁਸਲਮਾਨ ਭਾਈਚਾਰੇ ਨੂੰ ਕੁੱਟ ਪੈਂਦੀ ਹੈ, ਸਿੱਖ ਭਾਈਚਾਰੇ ਨੂੰ ਕੁੱਟ ਪੈਂਦੀ ਹੈ। ਮੈਂ ਕਿਹਾ ਮੈਂ ਸਮਝਦਾ ਭਾਰਤ ਦੇਸ਼ ਦੇ ਸੂਬੇ, ਭਾਰਤ ਇੱਕ ਮਹਿਲ ਹੈ, ਸੂਬੇ ਉਹਦੇ ਕਮਰੇ ਨੇ, ਸਾਰੇ ਕਮਰਿਆਂ 'ਚ ਗੁਲਾਮ ਬੈਠੇ ਆ ਜਿਨ੍ਹਾਂ ਨੂੰ ਵਾਰੀ-ਵਾਰੀ ਕੁੱਟਿਆ ਜਾਂਦਾ। ਇੱਕ ਕਮਰਾ ਇਦਾਂ ਦਾ ਪੰਜਾਬ ਜਿਹਨੂੰ ਬੋਲਦੇ ਆ, ਉੱਥੇ ਸਿੱਖ ਗੁਲਾਮ ਹੈ, ਉਹਨਾਂ ਦੇ ਕੁੱਟ ਪੈਂਦੀ ਹੈ। ਜੇ ਉਹ ਕਹਿੰਦੇ ਅਸੀਂ ਮਹਿਲ ਨਾਲੋਂ ਵੱਖਰਾ ਹੋ ਜਾਣਾ, ਕੰਧ ਪਾਉਣੀ ਹੈ, ਤਾਂ ਬਾਕੀ ਗੁਲਾਮਾਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਜੇ ਉਹਨਾਂ ਦੀ ਮਦਦ ਨਹੀਂ ਕਰ ਸਕਦੇ, ਉਹਨਾਂ ਦਾ ਵਿਰੋਧ ਵੀ ਨਾ ਕਰੀਏ। ਜੈਕਾਰੇ ਛੱਡਤੇ ਸੰਗਤ ਨੇ ਕਿ ਗੱਲ ਤਾਂ ਦਰੁਸਤ ਹੈ। ਅੱਜ ਜਿਹੜਾ ਫੈਸਲਾ ਲਿਆ ਖਾਲਸਾ ਜੀ, ਅੱਜ ਜਿਹੜਾ ਫੈਸਲਾ ਕੀਤਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਹੋ ਸਕਦਾ ਕਿਤੇ ਕਿੰਤੂ ਪਰੰਤੂ, ਕਿਉਂਕਿ ਬਾਣੀ ਤੋਂ ਕੋਈ ਵੱਡਾ ਨਹੀਂ। ਬਾਣੀ ਵਿੱਚ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਲਿਖਿਆ, ਬਾਣੀ ਵੱਡੀ ਹੈ, ਬਾਣੀ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਜਿਹੜੇ ਭਗਤ ਕਹਿ ਕੇ ਖੁਸ਼ ਹੈ, ਉਹ ਭਗਤ ਕਹਿ ਕੇ ਖੁਸ਼ ਰਹੋ। ਜਿਹੜੇ ਗੁਰੂ ਰਵਿਦਾਸ ਨੂੰ ਗੁਰੂ ਰਵਿਦਾਸ ਕਹਿਣਾ ਚਾਹੁੰਦੇ, ਗੁਰੂ ਰਵਿਦਾਸ ਕਹਿ ਕੇ ਖੁਸ਼ ਰਹੋ। ਪਰ ਇੱਕ ਗੱਲ ਸੱਚ ਹੈ ਕਿ ਚਾਹੇ ਗੁਰੂ ਰਵਿਦਾਸ ਕਹਿ ਲੋ, ਚਾਹੇ ਭਗਤ ਕਹਿ ਲੋ, ਕਹਿਣ ਵਾਲੇ ਆਪਾਂ ਸਾਰੇ ਗੁਲਾਮ ਆ। ਸਾਰਿਆਂ ਨੂੰ ਆਜ਼ਾਦੀ ਚਾਹੀਦੀ ਹੈ, ਸਾਰਿਆਂ ਨੂੰ ਆਜ਼ਾਦੀ ਲਈ ਲੜਨਾ ਚਾਹੀਦਾ ਹੈ, ਇਕੱਠੇ ਹੋ ਕੇ ਲੜਨਾ ਚਾਹੀਦਾ ਹੈ। ਕਹਿ ਜੋ ਮਰਜ਼ੀ ਲੋ, ਕਿ ਇਹ ਵੀ ਦਿਲ 'ਚ ਰੱਖੋ ਕਿ ਗੁਰੂ ਦੀ ਬਾਣੀ ਤੋਂ ਵੱਡਾ ਕੋਈ ਨਹੀਂ। ਸੋ ਅੱਜ ਦੇ ਇਸ ਦਿਹਾੜੇ ਤੇ ਸਾਡੇ ਲਈ ਬੜਾ ਮੁਸ਼ਕਲ ਹੈ ਇਸ ਸੰਗਤ ਨੂੰ ਸਮਝਾਉਣਾ। ਅੱਜ ਇਸ ਮੰਚ ਤੇ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਪ੍ਰਧਾਨ ਹੁਸ਼ਿਆਰਪੁਰ ਤੋਂ, ਪੰਜਾਬ ਦਾ ਪ੍ਰਧਾਨ ਹੈ ਨੌਜਵਾਨ ਹਰਵਿੰਦਰ ਸਿੰਘ, ਜਿਨ੍ਹਾਂ ਨੇ ਪਤਾ ਨਹੀਂ ਕਿੰਨੀਆਂ ਸਿਟਿੰਗ ਕੀਤੀਆਂ। ਗੁਰਨਾਮ ਸਿੰਘ ਸਿੰਗੜੀਵਾਲ, ਗੁਰਦੀਪ ਸਿੰਘ ਗੜਦੇ, ਸਾਡੇ ਗੁਰਦੀਪ ਸਿੰਘ ਖੁਣਖੁਣ ਜੀ ਨਾਲ, ਉੱਥੋਂ ਦੇ ਆਗੂਆਂ ਨਾਲ ਕਿੰਨੀਆਂ ਕਮੇਟੀਆਂ ਕੀਤੀਆਂ, ਮੇਰੇ ਨਾਲ ਮੀਟਿੰਗ ਕਰਾਈ। ਅੱਜ ਉਹ ਸਾਡੇ ਦਰਮਿਆਨ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੁਆਇਨ ਕਰਨਾ ਉਹਨਾਂ ਨੇ।
ਔਰ ਲੋਕ ਉਹਨਾਂ ਨੂੰ ਪੁੱਛਦੇ ਆ, ਜਿਵੇਂ ਮੈਨੂੰ ਪੁੱਛਦੇ ਕਿ ਯਾਰ ਤੁਸੀਂ ਖਾਲਿਸਤਾਨੀਆਂ ਨਾਲ ਜਾਓਗੇ। ਉਹ ਕਹਿੰਦਾ ਇਹੀ ਤਾਂ ਗੱਲ ਸਮਝਾਉਣ ਲਈ ਮੈਂ ਚੱਲਿਆ ਕਿ ਖਾਲਿਸਤਾਨ ਤੇ ਬੇਗਮਪੁਰਾ ਇੱਕੋ ਹੀ ਹੈ। ਸੋ ਸਤਿਕਾਰਯੋਗ ਖਾਲਸਾ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਪੰਥਕ ਹੋਕਾ ਦਲਿਤਾਂ ਦੇ ਵਿਹੜੇ। ਸਾਨੂੰ ਲੋਕ ਕਹਿੰਦੇ ਆ ਕਿ ਦਲਿਤ ਈਸਾਈ ਬਣੀ ਜਾਂਦੇ ਆ, ਬਣ ਵੀ ਰਹੇ ਆ। ਸ਼੍ਰੋਮਣੀ ਕਮੇਟੀ ਕੋਲ 500 ਕਰੋੜ ਦਾ ਇੱਕ ਸਾਲ ਦਾ ਬਜਟ ਹੈ ਧਰਮ ਪ੍ਰਚਾਰ ਦਾ। ਪਤਾ ਨਹੀਂ ਕਿੱਥੇ ਕਰਦੇ ਆ ਧਰਮ ਪ੍ਰਚਾਰ। ਇੱਕ ਦਿਨ ਦਾ 1.25 ਕਰੋੜ ਦਾ ਬਜਟ। ਲੋਕ ਤਾਂ ਈਸਾਈ ਬਣੀ ਜਾਂਦੇ ਆ, ਪਰ 500 ਕਰੋੜ ਪਤਾ ਨਹੀਂ ਕਿੱਥੇ ਜਾਂਦਾ। ਸੋ ਜਿਨ੍ਹਾਂ ਦੇ ਪੁਰਖਿਆਂ ਨੇ ਸਿੱਖ ਧਰਮ ਦੇ ਲਈ, ਸਿੱਖ ਕੌਮ ਦੇ ਲਈ, ਪੰਥ ਦੇ ਲਈ ਏਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਮਾਣ ਦੇ ਨਾਲ ਸਤਿਕਾਰਯੋਗ ਬਾਬਾ ਜੀਵਨ ਸਿੰਘ ਜੀ ਦਾ ਨਾਮ ਲੈਂਦੇ ਆ, ਹਜ਼ਾਰਾਂ ਸ਼ਹੀਦਾਂ ਦਾ ਨਾਮ ਲੈਂਦੇ ਆ। ਉਹਨਾਂ ਦੀਆਂ ਔਲਾਦਾਂ ਅੱਜ ਕ੍ਰਿਸਚੀਅਨ ਬਣ ਰਹੀਆਂ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਲਾਇਕੀ ਦੇ ਨਾਲ। ਕੋਈ ਫਿਕਰ ਨਹੀਂ। ਜੇ ਫਿਕਰ ਹੈ ਕਿਸੇ ਨੂੰ ਕਿ ਇਹ ਵੀ ਸਾਡਾ ਪੰਥ ਹੈ, ਇਹਨਾਂ ਨੂੰ ਵੀ ਨਾਲ ਲੈਣਾ, ਗੁਰੂ ਨਾਲ ਜੋੜ ਕੇ ਰੱਖਣਾ, ਤਾਂ ਫਿਕਰ ਕਿਹਨਾਂ ਨੇ ਕੀਤਾ? ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ। ਸੋ ਅੱਜ ਦੇ ਇਸ ਦਿਹਾੜੇ ਤੇ, ਇਸ ਮੌਕੇ ਤੇ ਖਾਲਸਾ ਜੀ, ਮੈਂ ਇੱਕ ਮਤਾ ਪਾਸ ਕਰਵਾਉਣਾ ਚਾਹੁੰਦਾ ਸੰਗਤ ਤੋਂ। ਪੰਜਾਬ ਦੇ ਵਿੱਚ ਪਿਛਲੇ 20 ਦਿਨਾਂ ਤੋਂ ਦਲਿਤਾਂ ਤੇ ਵੱਡੇ ਪੱਧਰ ਤੇ ਜ਼ੁਲਮ ਕਰ ਰਹੀ ਹੈ ਸਰਕਾਰ। ਦਾਨ ਸਿੰਘ ਵਾਲਾ, ਨਾਭੇ ਦਾ ਪਿੰਡ, ਬਠਿੰਡੇ ਦਾ ਏਰੀਆ, ਕੱਲ ਕਪੂਰਥਲੇ, ਔਰ ਇਹ ਜਿਹੜਾ ਦਲਿਤ ਭਾਈਚਾਰੇ ਤੇ ਪੁਲਿਸ ਤਸ਼ੱਦਦ ਕਰ ਰਹੀ ਆ ਸਰਕਾਰ ਹੈ, ਜਿਹੜੀ ਆਮ ਆਦਮੀ ਦੀ ਸਰਕਾਰ ਹੈ। ਮੈਂ ਇਹ ਮਤਾ ਪਾਸ ਕਰਵਾਉਣਾ ਚਾਹੁੰਦਾ ਕਿ ਜੇ ਉਹ ਤਸ਼ੱਦਦ ਸਰਕਾਰ ਦੇ ਤਸ਼ੱਦਦ ਦੀ ਆ ਗੁਰੂ ਦਾ ਖਾਲਸਾ ਉਹਦਾ ਵਿਰੋਧ ਕਰਦਾ ਤਾਂ ਜਕਾਰੇ ਦਾ ਜਵਾਬ ਦੋਨੇ ਹੱਥ ਖੜੇ ਕਰਕੇ ਦਿਓ। ਬੋਲੇ ਸੋ ਨਿਹਾਲ। ਕਿਆ ਇਕੱਠ ਜਿਹੜਾ ਦਲਿਤਾਂ ਤੇ ਪੰਜਾਬ 'ਚ ਜ਼ੁਲਮ ਹੋ ਰਿਹਾ ਉਹਦੀ ਨਿੰਦਿਆ ਕਰਦਾ, ਉਹਦਾ ਵਿਰੋਧ ਕਰਦਾ, ਤੇ ਇਹ ਗੁਰੂ ਦਾ ਖਾਲਸਾ ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਉਹਨਾਂ ਦੇ ਨਾਲ ਖੜਾ। ਇੰਨਾ ਹੀ ਕਹਿੰਦਾ ਹੋਇਆ ਬਹੁਤ ਧੰਨਵਾਦੀ ਹਾਂ। ਵਾਹਿ ਖਾਲਸਾ। ਡਾਕਟਰ ਸਨਮਾਨ ਮੱਖਣ ਸਿੰਘ ਸਮਾਉ ਜੀ ਕਰਨਗੇ। ਬੋਲੇ ਸੋ ਨਿਹਾਲ। ਗੁਰੂ ਕੀ ਸਾਜੀ ਨਵਾਜੇ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਹਰਪਾਲ ਸਿੰਘ ਜੀ ਬਲੇਰ ਨੂੰ ਕਿ ਉਹ ਸੰਗਤਾਂ ਨੂੰ 5 ਮਿੰਟ ਲਈ ਸੰਬੋਧਨ ਕਰਨਗੇ। ਸਰਦਾਰ ਹਰਪਾਲ ਸਿੰਘ ਜੀ ਬਲੇਰ। ਜੁਗੋ ਜੋਗਿਆ ਟਲ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਪਾਵਨ ਤੇ ਪਵਿੱਤਰ ਨਿੱਘੀ ਗੋਦ ਅੰਦਰ ਛੋਟੀ ਉਮਰ ਦੇ ਵੱਡੇ ਬਾਬਿਆਂ ਦੇ ਪਵਿੱਤਰ ਸਥਾਨ ਤੇ ਸਿੱਖ ਕੌਮ ਦੇ 20ਵੀਂ ਸਦੀ ਦੇ ਮਹਾਨ ਜਰਨੈਲ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਤੇ ਭਗਤ ਰਵਿਦਾਸ ਜੀ ਦੇ ਜਨਮ ਅਵਤਾਰ ਪੁਰਬ ਨੂੰ ਸਮਰਪਿਤ ਅੱਜ ਦਾ ਇਕੱਠ ਜਿਹਦੇ ਵਿੱਚ ਤੁਸੀਂ ਬੜੇ ਪਿਆਰ ਸਤਿਕਾਰ ਨਾਲ ਦੂਰਾਂ ਦੂਰਾਂ ਤੋਂ ਆਣ ਕੇ ਜੁੜ ਕੇ ਬੈਠੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਦਸਵੇਂ ਪਾਤਸ਼ਾਹ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਹੋਈ ਫਤਿਹ ਅਰਜ ਕਰਨੀ ਆ। ਤਵੱਜੋ ਦੇ ਕੇ ਗੱਜ ਕੇ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਅੱਜ ਦਾ ਇਕੱਠ ਜਿਹੜਾ ਹੈ ਕਿਸੇ ਟਾਈਮ ਹਕੂਮਤ ਨੂੰ ਚੈਲੰਜ ਕਰਕੇ ਇਹ ਇਕੱਠ ਸੱਦਿਆ ਗਿਆ ਸੀ। ਭਾਵੇਂ ਅੱਜ ਦੇ ਦਿਨ ਜਨਮ ਦਿਹਾੜਾ ਨਹੀਂ ਸਨ ਜਰਨੈਲ ਸਿੰਘ ਜੀ ਦਾ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਇੰਨਾ ਇੰਤਜ਼ਾਰ ਨਹੀਂ ਸੀ ਕਰ ਸਕਦੇ ਕਿ ਉਹ ਤਰੀਕ ਆਵੇ, ਕਿਉਂਕਿ ਹਕੂਮਤ ਨੇ ਸਿੱਧੇ ਤੌਰ ਤੇ ਗੱਲ ਕਹੀ ਸੀ ਸਨ 1984 ਤੋਂ ਬਾਅਦ, ਸਾਡੀ ਸਿੱਖਾਂ ਦੀ ਨਸਲਕੁਸ਼ੀ ਤੋਂ ਬਾਅਦ, ਕਿ ਕੋਈ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਨਾਂ ਨਹੀਂ ਲੈ ਸਕੂਗਾ। ਉਸ ਵੇਲੇ ਤੁਹਾਡੀ ਕੌਮ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਦਾ ਚੈਲੰਜ ਕਬੂਲ ਕਰਕੇ ਤੇ ਆਹ ਦਿਨ ਜਿਹੜਾ 12 ਫਰਵਰੀ ਤੈਅ ਕਰ ਦਿੱਤਾ। ਸਤਿਕਾਰਯੋਗ ਖਾਲਸਾ ਜੀ, ਭਾਈ ਸਤਵੰਤ ਸਿੰਘ ਜੀ ਦੱਸ ਕੇ ਗਏ ਨੇ, ਭਾਈ ਬੇਅੰਤ ਸਿੰਘ ਜੀ ਦੇ ਬੇਟੇ, ਉਹ ਕਹਿੰਦੇ ਸਾਡੇ ਪਿਤਾ ਦਾ ਭਾਈ ਕੇਰ ਸਿੰਘ ਤੇ ਭਾਈ ਬੇਅੰਤ ਸਿੰਘ ਸਤਵੰਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਨਹੀਂ ਸੀ ਮਨਾਉਣ ਦਿੰਦੀ ਹੁਕੂਮਤ, ਤੇ ਤੁਹਾਡੇ ਜਰਨੈਲ ਨੇ ਉਹ ਵੀ ਉਹਨਾਂ ਦੇ ਪਿੰਡ ਮਨਾਇਆ। ਕਹਿਣ ਦਾ ਭਾਵ ਅੱਜ ਵਾਲੇ ਰਵਾਇਤੀ ਜਿਹੜੇ ਆ, ਜਿਹੜੇ ਪੰਜਾਬ ਨੂੰ ਲੁੱਟਦੇ ਵੀ ਆ ਤੇ ਕੁੱਟਦੇ ਵੀ ਆ, ਜਿਹੜੇ ਬਲਾਤਕਾਰ ਵੀ ਕਰਦੇ ਆ, ਜਿਹੜੇ ਕਾਲੇ ਕਾਨੂੰਨਾਂ ਦਾ ਸਤਿਕਾਰ ਵੀ ਕਰਦੇ ਆ, ਜਿਹੜੇ ਇਹ ਵੀ ਕਹਿੰਦੇ ਆ ਕਿ ਕਾਤਲ ਆਵਾਰਾ ਕਦੀ ਕੌਮ ਨੂੰ ਸੇਧ ਨਹੀਂ ਦੇ ਸਕਦਾ, ਉਹ ਬੰਦੇ ਵਜ਼ੀਰੀਆਂ ਵੀ ਲੈ ਜਾਂਦੇ ਆ, ਉਹਨਾਂ ਕਦੀ ਕੌਮ ਦੇ ਵਾਸਤੇ ਹਾਂ ਦਾ ਨਾਰਾ ਵੀ ਨਹੀਂ ਮਾਰਿਆ। ਕੌਮ ਕਿੱਥੇ ਖੜੀ ਹੈ? ਆ ਫੋਟੋਆਂ ਲੱਗੀਆਂ ਬਾਬਾ ਬਘੇਲ ਸਿੰਘ ਹੁਣਾਂ ਦੀਆਂ, ਜਰਨਲ ਸ਼ਬੇਗ ਸਿੰਘ ਹੁਣਾਂ ਦੀਆਂ, ਭਾਈ ਅਮਰੀਕ ਸਿੰਘ ਸੰਤ, ਇਹ ਸੰਤਾਂ ਦੀਆਂ ਫੋਟੋਆਂ, ਜਰਨੈਲਾਂ ਦੀਆਂ ਫੋਟੋਆਂ ਕੀ ਦਰਸਾਉਂਦੀਆਂ? ਸਾਡੀ ਗੁਰਬਾਣੀ ਵੀ ਕਹਿੰਦੀ ਹੈ ਆਪਣਾ ਮੂਲ ਪਛਾਣ, ਕਿ ਅਸੀਂ ਆਪਣਾ ਮੂਲ ਪਛਾਣਦੇ ਆ। ਅੱਜ ਵਾਰ-ਵਾਰ ਸਟੇਟ ਇੱਕ ਜਵਾਨੀ ਦੇ ਬੰਦੇ ਤੋਂ ਇਹ ਗੱਲ ਕਢਾਉਂਦੀ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਚਿੱਠੀ ਦਿੱਤੀ ਤੇ ਬੰਦੇ ਵਾਪਸ ਆ ਗਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਉਹ ਬੰਦੇ ਕਿਰਤਕਾਰ ਨਾ ਬਣੇ ਹੁੰਦੇ, ਅੱਜ ਇੱਥੇ ਸ਼ਮਿਆਨਿਆਂ ਤੋਂ ਬਾਹਰ ਤੱਕ ਇਕੱਠ ਹੋਣਾ ਸੀ। ਬੇਸ਼ੱਕ ਤੁਸੀਂ ਮਰਜੀਵੜੇ ਹੋ, ਤੁਸੀਂ ਮੁੱਠੀ ਭਾਰੋ ਸਿੰਘ ਹੋ, ਜਿਹੜੇ 1.25 ਲੱਖ ਸੇ ਇੱਕ ਲੜਾਊ ਤਵੇ ਗੋਬਿੰਦ ਸਿੰਘ ਨਾਮ ਕਹਾਊ, ਤੁਸੀਂ ਉਹ ਜਰਨੈਲ ਹੋ, ਪਰ ਜਿਨ੍ਹਾਂ ਨੇ ਕਾਰੋਬਾਰ ਸੈੱਟ ਕਰ ਲਏ, ਪਰਿਵਾਰ ਰਿਸ਼ਤੇਦਾਰ ਸੈੱਟ ਕਰ ਲਏ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸੈਨਾ ਨਾਲ, ਕਿ ਉਹਨਾਂ ਨੇ ਪਾਰਟੀ ਦਾ ਮੁੱਲ ਪਾਇਆ? ਉਹ ਅੱਜ ਵੀ ਦਰਬਾਰ ਸਾਹਿਬ ਤੇ ਤਖਤ ਢਾਉਣ ਵਾਲਿਆਂ ਦੇ ਨਾਲ ਤੁਰੇ ਫਿਰਦੇ ਆ। ਕੋਈ ਉਹ ਨੌਜਵਾਨ ਇਹ ਨਹੀਂ ਕਹਿੰਦਾ ਆਪਣੇ ਪਰਿਵਾਰ ਨੂੰ ਵੀ ਜਾਓ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਨਾ ਰਿਹਾ ਹੈ, ਆਪਣੇ ਪਰਿਵਾਰ ਨੂੰ ਲੈ ਕੇ ਜਾਓ, ਨਾਲੇ ਛੋਟੇ ਸਾਹਿਬਜ਼ਾਦਿਆਂ ਦੇ ਚਰਨਾਂ ਤੇ ਮੱਥਾ ਟੇਕ ਕੇ ਆਇਓ, ਤੇ ਨਾਲੇ ਤੁਸੀਂ ਕੌਮ ਦੀ ਵੱਡੀ ਗੱਲ ਕਰਕੇ ਆਇਓ। ਕੋਈ ਨਹੀਂ ਆਪਣੀ ਜ਼ਿੰਮੇਵਾਰੀ ਸਮਝਦਾ, ਕੋਈ ਤਾਂ ਤੁਰਿਆ ਫਿਰਦਾ ਦਰਬਾਰ ਸਾਹਿਬ ਢਾਉਣ ਵਾਲਿਆਂ ਦੇ ਨਾਲ, ਉਹ ਕਹਿੰਦਾ ਸਾਨੂੰ ਕੀ ਲੱਗੇ, ਅਸੀਂ ਤਾਂ ਗਲੀਆਂ ਨਾਲੀਆਂ ਚੋਂ ਪੈਸੇ ਖਾਣੇ ਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਅੱਜ ਦਾ ਇਕੱਠ ਬੇਗਮਪੁਰੇ ਦੀ ਗੱਲ ਚੱਲੀ ਹੈ, ਖਾਲਿਸਤਾਨ ਦੀ ਗੱਲ ਚੱਲੀ ਹੈ। ਖਾਲਿਸਤਾਨ ਜਿਹੜਾ ਹੈ ਉਹ ਭੁੱਖੇ ਨੂੰ ਰੋਟੀ ਦੇਊਗਾ, ਨੰਗੇ ਨੂੰ ਬਿਸਤਰਾ ਲੀੜਾ ਦੇਊਗਾ। ਇਹ ਗੱਲਾਂ ਜਿਹੜੀਆਂ ਹੋਰ ਕੌਮਾਂ ਦੇ ਵਿੱਚ ਘੱਟ ਹੈ, ਤੁਸੀਂ ਕਰਕੇ ਦਿਖਾਈਆਂ ਹੈ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਕੋਈ ਉਹਨਾਂ ਨਾਲ ਤੁਰਿਆ ਫਿਰਦਾ ਜਿੰਨਾ ਸਾਡਾ 20,000 ਬੀਬੀ ਤੇ ਬੱਚਾ ਸ਼ਹੀਦ ਕਰ ਦਿੱਤਾ, ਟਾਇਰ ਪਾ ਕੇ ਸਾੜ ਦਿੱਤਾ। ਕੋਈ ਉਹਨਾਂ ਨਾਲ ਤੁਰਿਆ ਫਿਰਦਾ ਹੈ ਜਿਨ੍ਹਾਂ ਨੇ ਕਾਲੇ ਕਾਨੂੰਨਾਂ ਦਾ ਸਤਿਕਾਰ ਕੀਤਾ ਤੇ ਕਹਿ ਦਿੱਤਾ 850 ਲਾਸ਼ ਸਾਡੀ ਕਿਸਾਨਾਂ ਦੀ ਪੰਜਾਬ ਨੂੰ ਆਈ। ਲੋਕੀ ਫੁੱਲ ਨਾਲ ਤੁਰੇ ਫਿਰਦੇ ਆ, ਆਰਐਸਐਸ ਬੀਜੇਪੀ ਦੇ ਮੈਂਬਰ ਬਣੀ ਜਾਂਦੇ ਆ। ਤੇ ਇੱਕ ਧਿਰ ਉਹ ਵੀ ਹੈ ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਸਾਡਾ ਗ੍ਰੰਥ ਗਲੀਆਂ ਨਾਲੀਆਂ 'ਚ ਰੋਲ ਕੇ ਤੇ ਸਾਡੇ ਦੋ ਸਿੰਘ ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਅੱਜ ਲੋਕ ਉਹਨਾਂ ਨਾਲ ਵੀ ਤੁਰੇ ਫਿਰਦੇ ਆ। ਤੇ ਨਾਲ ਦੀ ਨਾਲ ਇੱਕ ਧਿਰ ਹੋਰ ਵੀ ਹੈ ਟੋਪੀਆਂ ਵਾਲੇ, ਅੱਜ ਭਈਏ ਪੰਜਾਬ ਤੇ ਰਾਜ ਕਰਨ ਡਿਆ। ਉਹਨਾਂ ਨੇ
ਸਿੱਖੀ ਦਾ ਪ੍ਰਚਾਰ ਕਰਦੇ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਵੀ ਫੜ ਕੇ ਦਿਬੜੂਗੜ੍ਹ ਦੀ ਜੇਲ੍ਹ 'ਚ ਬੰਦ ਕਰ ਦਿੱਤਾ। ਤੁਹਾਡਾ MP ਵੀ ਅੱਜ ਇੱਕ ਸਿੱਖਾਂ ਦਾ ਅੰਦਰ ਬੰਦ ਹੈ। ਸੋ ਕਿੱਥੇ ਤੁਸੀਂ ਆਜ਼ਾਦ ਕਿੱਥੇ ਹੋ? ਕੋਈ ਆਜ਼ਾਦ ਨਹੀਂ, ਸਾਰੇ ਗੁਲਾਮ ਹੈ ਆਪਾਂ। ਤੇ ਜੇ ਆਪਾਂ ਲੱਤਾਂ ਪੈਰ ਹੱਥ ਪੈਰ ਨਾ ਮਾਰੇ ਇਹ ਗੁਲਾਮੀ ਘਰ ਕਰ ਜੂਗੀ। ਨਾ ਤਾਂ ਜੀਂਦੇ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਨੇ ਪਿੱਛੇ ਹਟਣਾ ਹੈ ਆਜ਼ਾਦੀ ਤੋਂ ਬਗੈਰ, ਤੇ ਨਾ ਤੁਸੀਂ ਹਟਣਾ ਹੈ। ਆਪਾਂ ਨੂੰ ਆਪਣੀ ਲੀਕ ਵੱਡੀ ਕਰਨੀ ਪੈਣੀ ਹੈ, ਪਿੰਡਾਂ 'ਚ ਜਾਣਾ ਪੈਣਾ ਹੈ। ਲੋਕਾਂ ਦੇ ਨੌਜਵਾਨ ਪੁੱਤ, ਸਾਡੀਆਂ ਭੈਣਾਂ ਦੇ ਭਰਾ, ਮਾਵਾਂ ਦੇ ਪੁੱਤ ਦੁੱਧ ਮੱਖਣਾ ਨਾ ਪਾਲੇ। ਅੱਜ ਆਪਣੇ ਮੋਢਿਆਂ ਦੇ ਚੁੱਕ ਕੇ ਮੜੀਆਂ 'ਚ ਸਾੜ ਆਉਂਦੇ, ਕਹਿੰਦੇ ਟੀਕਾ ਲਾ ਕੇ ਮਰ ਗਿਆ। ਮੈਂ ਕੱਲ 4 ਭੋਗਾਂ ਤੇ ਗਿਆ ਹੈ, ਜਿਹਦੇ ਵਿੱਚ 2 ਭੋਗ ਨੌਜਵਾਨ ਟੀਕੇ ਨਾਲ ਮਰਨ ਵਾਲਿਆਂ ਦੇ ਸੀ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹੈ, ਸੰਨ 1984 ਦੇ ਵਿੱਚ ਜੇ ਕਿਸੇ ਪਿੰਡ ਦੀ ਸਭ ਤੋਂ ਵੱਡੀ ਗਿਣਤੀ ਹੋਊਗੀ ਤੇ 10 ਤੋਂ 15 ਨੌਜਵਾਨ ਸ਼ਹੀਦ। ਅੱਜ 40 ਤੋਂ 50 ਨੌਜਵਾਨ ਇੱਕ ਪਿੰਡ ਦੇ ਟੀਕੇ ਨਾਲ ਲਾ ਕੇ ਮਰ ਗਏ। ਕਿਹਨੂੰ ਦੋਸ਼ ਦੇਾਂਗੇ? ਸੋ ਇਹਨੂੰ ਰੋਕਣਾ ਕਿੰਨੇ ਹੈ? ਆਪਾਂ ਰੋਕਣਾ ਹੈ। ਪਿੰਡ ਪਿੰਡ ਦੇ ਵਿੱਚ ਮਾਰਚ ਕਰੋ, ਆਪਣਾ ਮੂਲ ਪਛਾਣ ਮੁਹਿੰਮ ਲੈ ਕੇ ਜਾਓ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਸਤਿਕਾਰਯੋਗ ਖਾਲਸਾ ਜੀ, ਤੁਹਾਡੇ ਤੋਂ ਇਹ ਸਰਕਾਰ ਇਸ ਕਰਕੇ ਖੁਸ਼ ਨਹੀਂ, ਤੁਸੀਂ ਆਪਣਾ ਹੋਮਲੈਂਡ ਮੰਗਦੇ ਹੋ, ਤੁਸੀਂ ਆਪਣਾ ਘਰ ਮੰਗਦੇ ਹੋ, ਤੁਸੀਂ ਨਹੀਂ ਕਿਰਾਏ ਦੇ ਘਰ 'ਚ ਬਹੁਤਾ ਚਿਰ ਰਹਿ ਸਕਦੇ, ਪਰ ਇਹ ਸਰਕਾਰ ਤੁਹਾਡੀ ਗੱਲ ਜਰਦੀ ਨਹੀਂ। ਸੋ ਟਾਈਮ ਬਹੁਤ, ਮੈਂ ਗੱਲ ਜ਼ਿਆਦਾ ਕਰਨੀ ਸੀ, ਨਹੀਂ ਕਰ ਸਕਦਾ। ਮੈਂ ਇਹ ਬੇਨਤੀ ਕਰਦਾ, ਤੁਹਾਡਾ ਦੀਪ ਸਿੰਘ ਸਿੱਧੂ ਖੋਲਿਆ। ਅੱਜ ਕਈ ਕਹਿੰਦੇ ਆ ਜਿਹੜੇ ਲੋਕ ਬਾਹਰੋਂ ਆਏ ਆ ਉਹ ਸਿਰਫ ਆਪਣੀ ਬੇਰੁਜ਼ਗਾਰੀ ਦਾ ਕਰਕੇ ਗਏ। ਬਿਲਕੁਲ ਨਹੀਂ, ਉਹਨਾਂ ਨੂੰ ਇੱਥੇ ਟੇਢੇ ਢੰਗ ਨਾਲ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਜਾਂਦਾ ਹੈ। ਦੀਪ ਸਿੰਘ ਸਿੱਧੂ ਨੂੰ ਕਰਤਾ, ਮੂਸੇ ਵਾਲੇ ਨੂੰ ਕਰਤਾ। ਤੁਹਾਨੂੰ ਕੀ ਦੱਸਾਂ, ਇੱਥੇ ਜਸਪਾਲ ਸਿੰਘ ਚੌੜ ਸਿੱਧਵਾਂ ਕੱਲਾ ਕੱਲਾ ਮਾਪਿਆਂ ਦਾ ਬੱਚਾ, ਉਹਨੂੰ ਵੀ ਕਰ ਦਿੱਤਾ। ਉਸ ਤੋਂ ਬਾਅਦ ਇਸ ਹਕੂਮਤ ਨੇ, ਇਸ ਏਜੰਸੀਆਂ ਨੇ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਕੇ ਹਰਦੀਪ ਸਿੰਘ ਨਿੱਜਰ ਨੂੰ, ਮਲਕ ਸਾਹਿਬ ਨੂੰ ਤੇ ਸੁਖਦੂਰ ਸਿੰਘ ਨੂੰ ਕੈਨੇਡਾ ਦੀ ਧਰਤੀ ਤੇ ਕਰ ਦਿੱਤਾ। ਸੋ ਉਸ ਤੋਂ ਬਾਅਦ ਆ ਸਾਡੇ ਕੋਲ ਬੈਠੀ ਮਹਾਰਾਣੀ ਜਿੰਦ ਕੌਰ ਦੀ ਵਾਰਸ ਸਾਡੀ ਮਾਤਾ ਚਰਨਜੀਤ ਕੌਰ, ਇਹਦੇ ਇੱਕ ਲਗਤਾ ਜਿਗਰ ਭਾਈ ਅਵਤਾਰ ਸਿੰਘ ਖੰਡਾ, ਜਿਨੇ ਕੌਮ ਦੇ ਵਿੱਚ ਨਵੀਂ ਰੂਹ ਫੂਕੀ ਸੀ, ਉਹਨੂੰ ਇੰਗਲੈਂਡ ਦੇ ਵਿੱਚ ਜਾ ਕੇ ਇਹਨਾਂ ਨੇ ਪਲੀਨੀਅਨ ਦੇ ਕੇ ਸ਼ਹੀਦ ਕਰ ਦਿੱਤਾ। ਕੀ ਉਹ ਮਾਂ ਤੇ ਭੈਣ ਦਾ ਦਿਲ ਇਹ ਨਹੀਂ ਜਾਣਦਾ ਉਹਦੇ ਤੇ ਕੀ ਬੀਤਦੀ ਹੈ? ਸੋ ਸਾਡੇ ਘਰ ਜਦੋਂ ਆਪਾਂ ਕਿਸੇ ਦੇ ਘਰ ਲੱਗੀ ਤੇ ਉਹਨੂੰ ਕਹਿੰਦੇ ਅੱਗ ਹੈ, ਇਹ ਬਸੰਤਰ ਹੈ, ਇਹ ਆਉਣੀ ਸਾਰਿਆਂ ਦੇ ਕੋਲ ਆ। ਤਗੜੇ ਹੋ ਜਾਓ, ਸਾਥ ਦਿਓ, ਆਪਣੇ ਸ਼ਹੀਦਾਂ ਦਾ ਸਨਮਾਨ ਕਰੋ। ਉਸ ਤੋਂ ਬਾਅਦ ਪਾਕਿਸਤਾਨ 'ਚ ਤੁਹਾਡੇ ਸਿੰਘ ਸ਼ਹੀਦ ਕਰ ਦਿੱਤੇ, ਕਿੱਥੇ ਕਿੱਥੇ ਨਹੀਂ ਕੀਤੇ। ਅੱਜ ਜੇ ਸਭ ਤੋਂ ਜ਼ਿਆਦਾ ਏਜੰਸੀਆਂ ਭਾਰਤ ਦੀਆਂ ਵੱਡੇ ਵੱਡੇ ਦੇਸ਼ਾਂ ਨੂੰ ਚੈਲੰਜ ਕਰ ਰਹੀਆਂ ਹੈ, ਉਹਨਾਂ ਦੀ ਸੋਵਰਨਟੀ ਨੂੰ, ਉਹਨਾਂ ਦੀ ਪੱਗ ਨੂੰ ਹੱਥ ਪਾਉਂਦੀਆਂ ਹੈ, ਇਹ ਕਿੰਨੇ ਦੱਸਿਆ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਤਾਂ ਕਰਕੇ ਅੱਜ ਤੁਹਾਡੇ ਜਿਹੜੇ ਉਹ ਮੁੰਡੇ ਉੱਥੇ ਆ ਸੇਫ ਆ, ਜਿਹੜੇ ਇੱਧਰ ਆ ਰਹੇ ਆ, ਉਹਨਾਂ ਨੇ ਮਾਨ ਸਾਹਿਬ ਦੇ ਵਾਰ-ਵਾਰ ਕਹਿਣ ਤੇ ਕੇਸ ਕਤਲ ਕਰਾਏ ਆ। ਜਦੋਂ ਵੀ ਸਰਦਾਰ ਮਾਨ ਕਹਿੰਦਾ ਸੀ ਨਾ, ਜੇ ਕਿਸੇ ਨੇ ਲੈਟਰ ਲੈਣੀ ਹੈ ਉਹ ਸੰਤ ਜਰਨੈਲ ਸਿੰਘ ਦਾ ਵਾਰਸ ਬਣ ਕੇ ਆਓ, ਮੈਨੂੰ ਆਪਣਾ ਕੇਸ ਦਿਖਾਓ, ਜੂੜਾ ਦਿਖਾਓ, ਹੈਗਾ ਹੈ, ਦਾੜਾ ਪ੍ਰਕਾਸ਼ ਹੈ। ਤੇ ਲੋਕੀ ਝੂਠ ਮਾਰ ਦਿੰਦੇ ਸਨ ਤੇ ਜਾਂ ਇਥੋਂ ਰਸਤੇ ਦੀ ਜਾਂਦੇ ਚਿੱਠੀ ਲੈ ਕੇ ਕਟਾ ਦਿੰਦੇ ਸਨ। ਭਗਤਾਂ ਵਰਗੇ ਉਹਨਾਂ ਨੇ ਸਿਰ ਕੱਢੇ ਆ ਤੇ ਕਹਿੰਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੰਦੇ ਵਾਪਸ ਆ ਗਏ। ਇਹ ਨਹੀਂ ਹੋ ਸਕਦਾ। ਸਰਦਾਰ ਮਾਨ ਦੇ ਬੰਦੇ ਜਰਨੈਲ ਉੱਥੇ ਦਾੜੇ ਪ੍ਰਕਾਸ਼ ਤੇ ਉਹਨਾਂ ਦੇ ਆ ਗਾਲਾਂ 'ਚ ਗਾਤਰੇ ਆ, ਉਹਨਾਂ ਨੂੰ ਕੋਈ ਟਰੰਪ ਵਰਗਾ ਹੱਥ ਘੜੀ ਨਹੀਂ ਲਾ ਸਕਦਾ। ਕੋਈ ਵੀ ਸਰਕਾਰ, ਕੋਈ ਵੀ ਕਿਸੇ ਵੀ ਦੇਸ਼ ਦੀ ਸਰਕਾਰ ਸਰਦਾਰ ਸਿਮਰਨਜੀਤ ਸਿੰਘ ਬੰਦੇ ਨੂੰ ਹੱਥ ਨਹੀਂ ਲਾ ਸਕਦੀ। ਕੇਵਲ ਉਹਨਾਂ ਲੋਕਾਂ ਨੂੰ ਲਾਉਗੀ ਜਿਹੜੇ ਅੱਜ ਦਿੱਲੀ ਦੇ ਦਲਾਲ ਬਣ ਕੇ ਉੱਥੋਂ ਵੀ ਕੰਮ ਕਰਦੇ ਆ ਤੇ ਇੱਥੇ ਵੀ ਕਰਦੇ ਆ। ਇੰਨੀਆਂ ਬੇਨਤੀਆਂ ਨਾਲ ਮੈਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲੇਰ ਸਾਹਿਬ ਤੁਹਾਡਾ ਸਨਮਾਨ। ਸਾਹਿਬ ਬਹਾਦਰ ਸਿੰਘ ਜੀ, ਬਲੇਰ ਸਾਹਿਬ ਨੂੰ ਸਨਮਾਨ ਕਰੋ ਜੀ। ਬੋਲੇ ਸੋਨਿਹਾ। ਧੰਨਵਾਦ ਜੀ। ਬਹਾਦਰ ਸਿੰਘ ਜੀ ਅਗਲੀ ਕਾਰਵਾਈ ਚਲਾਓ ਜੀ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਬੀਬੀ ਪਰਮਜੀਤ ਕੌਰ, ਬੀਬੀ ਚਰਨਜੀਤ ਕੌਰ ਜੋ ਕਿ ਭਾਈ ਅਵਤਾਰ ਸਿੰਘ ਖੰਡਾ ਜੀ ਦੇ ਮਾਤਾ ਜੀ ਨੇ, ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਇੰਗਲੈਂਡ ਦੀ ਧਰਤੀ ਤੇ
ਸ਼ਹੀਦ ਕੀਤਾ ਹੈ। ਸੋ ਬੀਬੀ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ 5 ਮਿੰਟ ਲਈ ਸੰਗਤਾਂ ਨੂੰ ਸੰਬੋਧਨ ਹੋਣਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿਕਾਰਯੋਗ ਸਾਧ ਸੰਗਤ ਜੀ, ਆਪਣੀ ਜਗ੍ਹਾ ਤੇ ਜਿੱਥੇ ਬੈਠੇ ਹੋ ਬੈਠੇ ਰਹੋ, ਉੱਠ ਕੇ ਨਹੀਂ ਜਾਣਾ ਜਦ ਤੱਕ ਆਪਾਂ ਗੁਰੂ ਮਹਾਰਾਜ ਸਾਹਿਬ ਦੇ ਸਨਮੁਖ ਸਾਰੇ ਅਰਦਾਸ ਨਹੀਂ ਕਰ ਲੈਂਦੇ। ਬੇਨਤੀ ਪ੍ਰਵਾਨ ਕਰੋ, ਆਪਾਂ ਬੜੀ ਦੂਰੋਂ ਚੱਲ ਕੇ ਆਇਆ। ਜਦ ਤੱਕ ਸਰਦਾਰ ਇਮਾਨ ਸਿੰਘ ਮਾਨ ਆਪਣੀ ਸਪੀਚ ਖਤਮ ਨਹੀਂ ਕਰ ਲੈਣਗੇ ਤੇ ਅਰਦਾਸ ਨਹੀਂ ਹੋ ਜਾਵੇਗੀ, ਉਦੋਂ ਤੱਕ ਕਿਸੇ ਨੇ ਨਹੀਂ ਜਾਣਾ। ਇਹ ਬੇਨਤੀ ਪ੍ਰਵਾਨ ਕੀਤੀ ਜਾਵੇ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਤਿਕਾਰਯੋਗ ਸਾਰੀ ਸੰਗਤ ਜੀ, ਗੱਜ ਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 20ਵੀਂ ਸਦੀ ਦੇ ਮਹਾਨ ਯੋਧੇ ਸਿੱਖ ਜਰਨੈਲ ਸੰਤ ਸਿਪਾਹੀ ਸੰਤ ਜਰਨੈਲ ਸਿੰਘ ਜੀ ਦੇ ਜਨਮ ਦਿਨ ਨੂੰ ਅਸੀਂ ਮਨਾ ਰਹੇ ਹਾਂ ਅਤੇ ਭਗਤ ਰਵਿਦਾਸ ਜੀ ਦੇ ਜਨਮ ਦਿਨ ਨੂੰ ਮਨਾ ਰਹੇ ਹਾਂ। ਜਨਮ ਦਿਨ ਉਹਨਾਂ ਦਾ ਮਨਾਇਆ ਜਾਂਦਾ ਹੈ ਜਿਨ੍ਹਾਂ ਤੋਂ ਕੋਈ ਸਾਨੂੰ ਸਿੱਖਿਆ ਜਾਂ ਸੇਧ ਮਿਲੇ। ਸੰਤਾਂ ਨੇ, ਸੰਤ ਜਰਨੈਲ ਸਿੰਘ ਨੇ ਇੱਕ ਸੁੱਤੀ ਹੋਈ ਕੌਮ ਨੂੰ ਹਲੂਣਾ ਦੇ ਕੇ ਜਗਾਇਆ, ਸਾਰੀ ਕੌਮ ਨੂੰ ਜਾਗਰਤ ਕੀਤਾ। ਸਾਨੂੰ ਉਹਨਾਂ ਦੇ ਜਨਮ ਦਿਨ ਤੋਂ ਇਹ ਇੱਥੋਂ ਸੇਧ ਲੈ ਕੇ ਜਾਣੀ ਚਾਹੀਦੀ ਹੈ ਵੀ ਅਸੀਂ ਸੱਚ ਨੂੰ ਤੇ ਝੂਠ ਨੂੰ ਪਛਾਣ ਕਰਨਾ ਸਿੱਖ ਜਾਈਏ। ਅਸੀਂ ਸੱਚ ਤੇ ਖੜੇ ਹਾਂ ਤੇ ਸਾਡੇ ਸਾਰੇ ਸਤਿਕਾਰ ਕਰਦੇ ਆ, ਪਰ ਇੱਕ ਸੱਚ ਨੂੰ ਦਬਾਇਆ ਵੀ ਜਾ ਰਿਹਾ। ਸੰਤਾਂ ਨੇ ਦੇਖੋ 3 ਦੇਸ਼ਾਂ ਨਾਲ ਮੱਥਾ ਲਾਇਆ, ਪਰ ਉਹ ਪਿੱਛੇ ਨਹੀਂ ਹਟੇ। ਉਹਨਾਂ ਨੂੰ ਕਿੱਡੀਆਂ ਕਿੱਡੀਆਂ ਆਫਰਾਂ ਦਿੱਤੀਆਂ ਗਈਆਂ ਸੰਤਾਂ ਨੂੰ, ਪਰ ਉਹ ਪਿੱਛੇ ਨਹੀਂ ਹਟੇ, ਆਪਦੇ ਕੀਤੇ ਤੇ ਅੜੇ ਰਹੇ। ਅਸੀਂ ਵੀ ਥੋੜੀ ਜੀ ਗੱਲ ਤੇ ਥੋੜੇ ਜੇ ਅਸੀਂ ਸਾਨੂੰ ਕੋਈ ਇਮਾਨ ਇੱਜ਼ਤ ਦੇਣ ਲੱਗ ਜਾਏ, ਅਸੀਂ ਉਧਰ ਨੂੰ ਝੁਕ ਜਾਂਦੇ। ਸਾਨੂੰ ਵੇਖਣਾ ਪਊਗਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਸੰਤਾਂ ਤੋਂ ਮਗਰੋਂ ਜੇ ਇਸੇ ਲੈਣ ਨੂੰ ਚਲਾਉਣਾ ਚਾਹਿਆ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਇੱਕੋ ਇੱਕ ਪਾਰਟੀ ਹੈ ਜੋ ਨਿਧੜਕ ਹੋ ਕੇ ਵਿਚਰ ਰਹੀ ਹੈ। ਜੇ ਆਪਣੇ ਸਿਮਰਜੀਤ ਮਾਨ ਸਿੰਘ ਦੀ ਪਾਰਟੀ ਨਾਲ ਜੁੜਦਾ ਕੋਈ, ਜੇ ਜਿਵੇਂ ਦੀਪ ਸਿੱਧੂ ਸੀਗਾ, ਲੋਕ ਕਹਿੰਦੇ ਆ ਵੀ ਜੇ ਮਾਨ ਸਾਹਿਬ ਦੀ ਪਾਰਟੀ ਨਾਲ ਜੁੜਦਾ ਉਹਨੂੰ ਮਾਰ ਦਿੱਤਾ ਜਾਂਦਾ। ਨਹੀਂ, ਜਿਹੜਾ ਉਸ ਨੌਜਵਾਨ ਸੱਚ ਬੋਲ ਰਹੇ ਆ, ਉਹ ਸੱਚ ਨੂੰ ਦਬਾਉਣ ਦੀ ਖਾਤਰ, ਆਵਾਜ਼ ਬੰਦ ਕਰਾਉਣ ਦੀ ਖਾਤਰ ਉਹਨਾਂ ਨੂੰ ਮਰਵਾਇਆ ਗਿਆ। ਸਟੇਟ ਨੇ ਤੇ ਗਦਾਰਾਂ ਨੇ। ਮੈਂ ਇੱਥੇ ਕਹਿਣ ਲੱਗੀ ਝਕਾਂਗੀ ਨਹੀਂ। ਜੇ ਸਾਡੇ ਪੁੱਤਰ ਪਹਿਲਾਂ ਦੀਪ ਨੂੰ ਮਰਵਾਇਆ, ਦੀਪ ਨੇ ਥੋੜੇ ਦਿਨ ਹੋਏ ਸੀਗੇ ਸੰਗਰੂਰ ਦੀਆਂ ਇਲੈਕਸ਼ਨ ਸੀ, ਸਾਰਿਆਂ ਨੂੰ ਆਪਾਂ ਨੂੰ ਪਤਾ ਕਿਵੇਂ ਉਹਨਾਂ ਦਾ ਐਕਸੀਡੈਂਟ ਕਰਾਇਆ। ਉਹ ਐਕਸੀਡੈਂਟ ਨਹੀਂ ਸੀਗਾ, ਉਹ ਇੱਕ ਸੋਚੀ ਸਮਝੀ ਸੀਗੀ, ਸਾਜ਼ਿਸ਼ ਸੀ। ਉਸ ਤੋਂ ਬਾਅਦ ਉਹਨੂੰ ਖਤਮ ਕੀਤਾ ਗਿਆ। ਫਿਰ ਅਵਤਾਰ ਸਿੰਘ ਖੰਡਾ ਬੇਟਾ ਚਲਾ ਰਿਹਾ, ਉਹ ਮੇਰਾ ਨਹੀਂ ਤੁਹਾਡਾ ਸਾਰਿਆਂ ਦਾ ਹੀ ਆ, ਕੌਮ ਦਾ। ਉਹ ਮੈਂ ਕੌਮ ਦੀ ਝੋਲੀ ਚ ਪਾਇਆ। ਉਹਨੇ ਵਾਰਸ ਜਥੇਬੰਦੀ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਕਿਹਾ ਵੀ ਦੀਪ ਤੋਂ ਬਾਅਦ ਇਹ ਦੀਵਾ ਬੁਝਣ ਨਹੀਂ ਦੇਣਾ। ਮੇਰੇ ਨਾਲ ਗੱਲ ਕਰਦਾ ਸੀ। ਉਹਨੇ ਉਸ ਚਿੰਨ੍ਹ ਨੂੰ ਜਗਦੀ ਰੱਖਿਆ। ਤੁਸੀਂ ਉਹਦੀਆਂ ਵੀਡੀਓ ਕੱਢ ਕੇ ਵੇਖੋ ਕੀ ਉਹ ਆਪਣੇ ਘਰ ਦੀ ਗੱਲ ਕਰਦਾ ਸੀ, ਆਪਣਾ ਘਰ ਹੀ ਮੰਗ ਰਿਹਾ ਸੀ। ਕੀ ਉਹਨੇ ਤੋਪ ਸੱਟਤੀ ਸੀਗੀ। ਸਾਰੇ ਆਪਾਂ ਕਰ ਰਹੇ ਹਾਂ ਖਾਲਿਸਤਾਨ ਦੀ ਮੰਗ। ਕੀ ਖਾਲਿਸਤਾਨ ਇੱਕ ਖਾਲਸੇ ਦਾ ਰਾਜ ਹੋ? ਉਹ ਸਿੱਖ ਰਾਜ ਜਿਹੜਾ ਸਾਡਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ, ਉਹੋ ਜਿਹਾ ਰਾਜ ਦੀ ਗੱਲ ਕਰਦਾ ਸੀ। ਉੱਥੇ ਜਾ ਕੇ ਉਹਨੇ ਮਹਾਰਾਜਾ ਦਲੀਪ ਸਿੰਘ ਨੂੰ ਲੱਭਿਆ ਜਾ ਕੇ। ਜਿਸ ਦਿਨ ਉਹ ਮੇਰੇ ਕੋਲ ਜਾਂਦਾ ਹੈ, ਉਹਦਾ ਵੀਜ਼ਾ ਆ ਜਾਂਦਾ ਹੈ ਤੇ ਮੈਂ ਉਹਦੇ ਕੇਸ ਕਰ ਰਹੀ ਹਾਂ। ਇਸ ਲਈ ਤਾਂ ਗੱਲ ਹੈ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਚ ਕਹਿੰਦੀ ਹਾਂ। ਕੇਸ ਉਹਦੇ ਮੈਂ ਬਾਹਰ ਰਹੀ ਹਾਂ, 22 ਸਾਲ ਦੀ ਉਮਰ ਹੈ, ਕੇਸ ਬਹੁਤ ਲੰਬੇ ਸੀ। ਤੇ ਮੈਂ ਉਹਨੂੰ ਕਿਹਾ, ਪੁੱਤਰ ਆਹ ਤੂੰ ਮਹਾਰਾਣੀ ਜਿੰਦਾ ਦਾ ਪੁੱਤਰ ਗਿਆ ਸੀ, ਉਸੇ ਦੇਸ਼ ਜਾ ਰਿਹਾ।
ਮੈਨੂੰ ਉਹ ਕਹਿੰਦਾ ਪਤਾ ਉਹਨੂੰ ਵੀ ਸੀਗਾ, ਮੈਂ ਉਹਨੂੰ ਸਾਰੀ ਸਾਖੀ ਸੁਣਾਈ। ਕਹਿੰਦਾ ਤੇਰਾ ਕੀ ਮਤਲਬ ਮਾਤਾ? ਮੈਂ ਕਿ ਤੂੰ ਦੱਸ। ਕਹਿੰਦਾ ਤੇਰਾ ਚਿੱਤ ਚ ਵੀ ਮੈਂ ਥੜਕ ਜੂੰਗਾ। ਮੈਂ ਆਖਿਆ ਮੈਨੂੰ ਇਹੀ ਆਸ ਸੀ ਤੇਰੇ ਤੋਂ, ਤੂੰ ਥੜਕੇਗਾ ਨਹੀਂ। ਉਹਨੇ ਉੱਥੇ ਜਾ ਕੇ ਉਹੀ ਲੱਭਿਆ। ਉਹ ਕਹਿੰਦਾ ਸੀਗਾ ਮਾਂ ਮੇਰੇ ਕੋਲ ਪੈਸੇ ਜਿੰਨੇ ਹੈਗੇ ਜੋ ਕੋਈ ਮੰਗਦਾ ਮੈਂ ਦੇ ਦਿੰਦਾ। ਉਹ ਮਹਾਰਾਜਾ ਰਣਜੀਤ ਸਿੰਘ ਵਾਂਗੂ ਹਰ ਇੱਕ ਨੂੰ ਖੁਸ਼ੀ ਵੇਖਣਾ ਚਾਹੁੰਦਾ ਸੀ। ਮੈਨੂੰ ਨਾ ਉਹਨੇ, ਮੈਂ ਉਹਨੂੰ ਕਿਹਾ ਸੀ ਪੁੱਤ ਮੈਨੂੰ ਇੰਨੇ ਪੈਸੇ ਭੇਜ, ਤੇ ਨਾ ਮੈਂ ਉਹ ਤੋਂ ਮੰਗੇ ਸੀਗੇ। ਉਹਨੇ ਕਿਹਾ ਮਾਤਾ ਜਿਹਨੂੰ ਮੈਂ ਦੇ ਦੇਣਾ ਮੈਂ ਮੰਗਦਾ ਨਹੀਂ, ਜੇ ਫੜਾਤੇ ਤਾਂ ਠੀਕ ਹੈ। ਸਾਰੇ ਜਾ ਕੇ ਉੱਥੇ ਤਲਾਸ਼ ਕਰਕੇ ਵੇਖ ਲਓ ਜੇ ਮੇਰੇ ਪੁੱਤ ਨੇ ਕੋਈ ਪੈਸੇ ਇਕੱਠੇ ਕੀਤੇ। ਫਿਰ ਉਹਨੇ ਕਿਹਾ ਵੀ ਜਦੋਂ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਕਾਇਮ ਰੱਖਣ ਲਈ ਉਹਦੀਆਂ ਸਪੀਚਾਂ ਸੁਣ ਲਓ। ਉਹਦੇ ਵਿੱਚ ਕਿਹਾ ਗਿਆ ਵੀ ਜਿਹੜੇ ਦੀਪ ਸਿੱਧੂ ਨੇ 16 ਮੈਂਬਰੀ ਕਮੇਟੀ ਬਣਾਈ ਸੀਗੀ ਉਹ ਕਿੱਧਰ ਗਈ? ਉਹਦੇ ਵਿੱਚ ਨਾ ਦੀਪ ਦਾ ਪਰਿਵਾਰ ਇਨਵੋਲਵ ਹੋਏਗਾ ਨਾ ਕੋਈ ਸਾਡਾ ਪਰਿਵਾਰ। ਜੇ ਉਹਨੇ ਇਹ ਗੱਲ ਕਹੀ ਤੇ ਮੇਰੇ ਪੁੱਤ ਨੂੰ ਮਰਵਾਇਆ ਗਿਆ। ਮੈਂ ਇਹ ਨਹੀਂ ਕਹਿੰਦੀ ਸਟੇਟ ਨੇ ਨਹੀਂ, ਸਟੇਟ ਦਾ ਸਭ ਤੋਂ ਵੱਡਾ ਹੱਥ ਹੈ। ਸਟੇਟ ਨੇ ਬੰਦੇ ਖਰੀਦੇ, ਉਹਨਾਂ ਨੇ ਗਾਹ ਬੰਦਾ ਖਰੀਦਿਆ। ਮੇਰੇ ਬੱਚੇ ਨੂੰ ਜ਼ਹਿਰ ਦਵਾਈ ਗਈ, ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ, ਕੋਈ ਕੈਂਸਰ ਨਹੀਂ ਸੀ। 4 ਦਿਨ ਪਹਿਲਾਂ ਆਪਣੇ 4 ਤਰੀਕ ਦੀ ਉੱਥੇ ਪਾਰਟੀ ਹੁੰਦੀ ਹੈ ਇੱਕ, 4 ਤਰੀਕ ਨੂੰ ਉਹ ਰੈਲੀ ਵਿੱਚ ਜਾਂਦਾ ਹੈ, ਬਿਲਕੁਲ ਠੀਕ ਸੀਗਾ। ਫਿਰ ਉਹਨੇ 12 ਤਰੀਕ ਨੂੰ ਮੇਰੇ ਨਾਲ ਖੁਦ ਗੱਲ ਕੀਤੀ, ਹਸਪੀਟਲ 'ਚ ਪਏ ਨੇ। ਮੈਨੂੰ ਕਹਿੰਦਾ ਮਾਂ ਮੈਂ ਠੀਕ ਆ, ਕੁਛ ਨਹੀਂ ਹੋਇਆ ਮੈਨੂੰ। ਕੀ ਗੱਲ ਗਦਾਰ ਤੇ ਸਰਕਾਰ ਇੰਨੇ ਮਿਕ ਹੋ ਗਏ ਆ ਵੀ ਜਿਹੜੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਾਉਣ ਲੱਗੇ। ਇਹ ਸਾਨੂੰ ਸੋਚਣਾ ਪਵੇਗਾ, ਸਮਝਣਾ ਪਵੇਗਾ ਵੀ ਝੂਠਾ ਕੌਣ ਹੈ ਤੇ ਸੱਚਾ ਕੌਣ ਹੈ। ਸੱਚ ਨੂੰ ਪਛਾਣੋ। ਜੇ ਇੱਕ ਰੌਲਾ ਪਾਇਆ ਤੇ ਸਾਡੇ ਬਾਪੂ ਸਿਮਰਜੀਤ ਮਾਨ ਸਿੰਘ ਨੇ ਉੱਥੇ ਅਸੈਂਬਲੀ ਜਾ ਕੇ ਪਾਇਆ ਵੀ ਇੰਨੇ ਮਾਰਦੇ, ਸਾਡੇ ਇੰਨੇ ਜਾਣੇ ਮਾਰੇ ਆ। ਇਹ ਸੱਚ ਹੈ ਕਿ ਝੂਠ? ਤੁਹਾਡੇ ਸਾਹਮਣੇ ਆ ਫੋਟੋਆਂ ਲੱਗੀਆਂ, ਦੇਖੋ ਲੱਗੀਆਂ ਕਿ ਨਹੀਂ? ਇਹ ਝੂਠ ਨਹੀਂਗਾ। ਇੱਕ ਇਹਨਾਂ ਦਾ ਇੱਕ ਵਿੱਚੋਂ ਐਡਵੋਕੇਟ ਹੈ, ਉਹ ਕਹਿੰਦਾ ਮਾਤਾ ਕਮਲੀ ਹੋ ਗਈ, ਖੰਡੇ ਦੀ ਮਾਤਾ ਕਮਲੀ ਐਵੇਂ ਬੋਲੀ ਜਾਂਦੀ ਹੈ। ਕੋਈ ਆਪਦਾ ਪੁੱਤ ਮਰਵਾ ਕੇ ਵੇਖੇ ਵੀ ਮਾਂ ਐਵੇਂ ਕਲਪਦੀ ਕਿ ਸੱਚੀ ਕਲਪਦੀ ਹੈ। ਮੈਨੂੰ ਇਹ ਦੁੱਖ ਨਹੀਂ ਮੇਰੇ ਪੁੱਤ ਦਾ ਵੀ ਮੇਰਾ ਪੁੱਤ ਸ਼ਹੀਦ ਹੋਇਆ। ਮੈਨੂੰ ਇਹ ਦੁੱਖ ਮੇਰੇ ਪੁੱਤ ਨਾਲ ਧੋਖਾ ਹੋਇਆ, ਸਾਰਾ ਕੁਝ ਲੈ ਕੇ ਗਦਾਰੀ ਕੀਤੀ, ਧੋਖਾ ਕੀਤਾ, ਉਹਦੀ ਪਿੱਠ 'ਚ ਛੁਰਾ ਖਵਾਇਆ। ਮੇਰੇ ਪੁੱਤ ਸਾਰਾ ਕੁਝ ਲੈ ਲੈਂਦੇ, ਸਾਡਾ ਘਰ-ਬਾਰ ਲੈ ਲੈਂਦੇ, ਪਰ ਗਦਾਰੀ ਨਾ ਕਰਦੇ ਕੌਮ ਨਾਲ। ਉਹ ਜਦੋਂ ਉਦੋਂ ਕਹਿੰਦੇ ਪੰਥ ਦਾ ਮਿਹਣਾ ਲੈ ਲਿਆ, ਹੁਣ ਮਿਹਣਾ ਨਹੀਂ, ਹੁਣ ਮਿਹਣਾ ਨਹੀਂ। ਆ ਮੇਰੀ ਹੱਥ ਬੰਨ ਕੇ ਸਾਰੀ ਕੌਮ ਅੱਗੇ ਅਰਦਾਸ ਬੇਨਤੀ ਹੈ, ਇੱਕ ਮਿਹਨਤ ਤਰ ਲੈ, ਸਾਰੇ ਇਕੱਠੇ ਹੋ ਜਾਓ। ਅਸਲੀ ਤੇ ਨਕਲੀ ਨੂੰ ਪਛਾਣੋ। ਅਸਲੀ ਦੇ ਮਨ ਧੀਰਜ ਵੇਖੀ, ਨਕਲੀ ਪਾਏ ਫਤੂਰ, ਤਾਂਗ ਦਿਲਾਂ ਵਿੱਚ ਰਹੇ ਹਮੇਸ਼ਾ, ਬੇਸ਼ੱਕ ਵਸੇ ਦੂਰ। ਸੰਤ ਜਰਨੈਲ ਸਿੰਘ ਕੋਈ ਦੂਰ ਨਹੀਂਗਾ, ਉਹ ਅਸਲੀ ਹੈ, ਅਸਲੀ ਰਹੇਗਾ। ਪਰ ਅਸਲੀ ਤੇ ਨਕਲੀ ਨੂੰ ਪਛਾਣੋ। ਕੌਮੇ ਪਛਾਣ ਕਰੋ, ਪਛਾਣ ਕਰੋ। ਮੈਂ ਕਹਿੰਨੀ ਜਿਵੇਂ ਮੇਰਾ ਪੁੱਤ ਐਵੇਂ ਧੋਖੇ ਨਾਲ ਮਰਵਾਇਆ, ਹੋਰ ਨਾ ਕਿਸੇ ਦਾ ਮਰ ਜੇ, ਹੋਰ ਨਾ ਕਿਸੇ ਦਾ ਮਰ ਜੇ। ਇੱਕ ਮਾਵਾਂ ਬੈਠੀਆਂ, ਕਿੰਨੀਆਂ ਇੱਥੇ ਭੈਣਾਂ ਬੈਠੀਆਂ, ਆਦੇ ਦਿਲ ਤੇ ਹੱਥ ਰੱਖ ਕੇ ਵੇਖੋ, ਘਰ ਦਾ ਚਿਰਾਗ ਹੀ ਬੁਝਾ ਦਿੱਤਾ ਜਾਵੇ, ਘਰੇ ਕੋਈ ਰਹੇ ਨਾ। ਸ਼ਾਮ ਦੇ ਟਾਈਮ ਵੇਖਿਆ ਕਰੋ, ਮੇਰੇ ਪੁੱਤ ਦੀ ਸੰਤਾਂ ਵਾਂਗੂ ਏਡੀ ਫੋਟੋ ਲਾਈ ਘਰੇ। ਮੈਂ ਉਹਨੂੰ ਕਹਿੰਦੀ ਪੁੱਤ ਤੂੰ ਮੇਰੇ ਨਾਲ ਹੈ ਨਾ, ਪੁੱਤ ਆਪਾਂ ਇੱਕ ਹੈ, ਤੂੰ ਇੱਥੇ ਹੀ ਫਿਰਦਾ ਕਿਤੇ ਨਹੀਂ, ਤੂੰ ਮੇਰੇ ਸਾਥ ਦੇ, ਮੇਰਾ ਸਾਥ ਦੇ, ਮੇਰਾ ਵਾਹਿਗੁਰੂ ਮੇਰਾ ਸਾਥ ਦੇਊਗਾ, ਸੱਚੇ ਪਾਤਸ਼ਾਹ ਦੇਊਗਾ ਸਾਥ। ਇੱਕ ਨਾ ਇੱਕ ਦਿਨ ਤੁਹਾਡੇ ਸਾਹਮਣੇ ਸੱਚ ਆਵੇਗਾ, ਆਈ ਜਾਂਦਾ, ਆ ਕੇ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਬੜੇ ਫਾਕਰ ਅਤੇ ਮਾਣ ਸਨਮਾਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਅਮਰ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ, ਉਹਨਾਂ ਦੀ ਸਤਿਕਾਰਯੋਗ ਬੀਬੀ ਮਾਤਾ ਜੀ ਬੀਬਾ ਚਰਨਜੀਤ ਕੌਰ, ਉਹਨਾਂ ਨੂੰ ਮਹਾਰਾਣੀ ਜਿੰਦ ਕੌਰ ਅਵਾਰਡ ਦੇ ਨਾਲ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ
ਅਕਾਲੀ ਦਲ ਯੂਥ ਵਿੰਗ ਨੂੰ ਬੜਾ ਮਾਣ ਹੈ ਕਿ ਉਹਨਾਂ ਨੇ ਮਾਤਾ ਜਿੰਦ ਕੌਰ ਦਾ ਅਵਾਰਡ ਬੀਬੀ ਚਰਨਜੀਤ ਕੌਰ ਜੀ ਨੂੰ ਦਿੱਤਾ। ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਆਪੋ ਆਪਣੀ ਥਾਂ ਲੈ ਲਓ ਤੇ ਹੁਣ ਉਹ ਅਵਾਰਡ ਜਿਹੜਾ ਅਵਾਰਡ ਭਾਈ ਪਰਮਜੀਤ ਸਿੰਘ ਜੀ ਖਾਲੜਾ ਸਾਹਿਬ, ਜਿਨ੍ਹਾਂ ਨੂੰ ਮਨੁੱਖੀ ਅਧਿਕਾਰਾਂ ਦਾ ਰਾਖਾ ਅਵਾਰਡ ਦੇ ਨਾਲ ਭਾਈ ਜਸਵੰਤ ਸਿੰਘ ਜੀ ਖਾਲੜਾ ਉਹ ਅਵਾਰਡ ਸਨਮਾਨ ਵਜੋਂ ਮੈਂ ਪੜ ਰਿਹਾ। ਸਾਰੇ ਹੀ ਕੱਲੇ ਕੱਲੇ ਵਰਕਰ ਨੂੰ, ਕੱਲੇ ਕੱਲੇ ਲੀਡਰ ਨੂੰ ਬੇਨਤੀ ਹੈ ਕਿ ਇੱਕ ਇੱਕ ਸ਼ਬਦ ਪੜੋ ਜੋ ਸਰਦਾਰ ਮਾਨ ਸਾਹਿਬ ਨੇ ਭਾਈ ਖਾਲੜਾ ਜੀ ਪ੍ਰਤੀ ਇਸ ਸਟੇਜ ਤੋਂ ਸੁਸ਼ੋਭਿਤ ਕੀਤਾ ਹੈ। ਜਦ ਕਿਧਰੇ ਇਤਿਹਾਸ 'ਚ ਗੱਲਾਂ ਹੋਣਗੀਆਂ, ਬੇਵਕਤੇ ਮਰਿਆਂ ਨੂੰ ਅੱਖੀਆਂ ਰੋਣਗੀਆਂ। ਸਨਮਾਨ ਪੱਤਰ ਅੱਜ ਮਿਤੀ 12 ਫਰਵਰੀ 2025 ਨੂੰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਦੀ ਮੁਕੱਦਸ ਧਰਤੀ ਤੇ ਮਰਦੇ ਮੁਜਾਹਿਦ 20ਵੀਂ ਸਦੀ ਦੇ ਮਹਾਨ ਸ਼ਹੀਦ ਸਿੱਖ ਆਜ਼ਾਦੀ ਦੇ ਲੰਬੜਦਾਰ ਸੰਤ ਬਾਬਾ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਤੇ ਸਮੁੱਚੀ ਖਾਲਸਾ ਪੰਥ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਨੂੰ ਮਨੁੱਖੀ ਅਧਿਕਾਰਾਂ ਦਾ ਰਾਖਾ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿਉਂਕਿ ਹਿੰਦ ਹਕੂਮਤ ਵੱਲੋਂ ਸ੍ਰੀ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ ਤੋਂ ਲਗਾਤਾਰ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਜਾ ਰਹੀ ਸੀ। ਹਜ਼ਾਰਾਂ ਬੇਗੁਨਾਹ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰਕੇ ਅਤੇ ਲਾਸ਼ਾਂ ਨੂੰ ਅਣਪਛਾਤੀਆਂ ਦੱਸ ਕੇ ਵੱਖ-ਵੱਖ ਸ਼ਮਸ਼ਾਨ ਘਾਟਾਂ ਵਿੱਚ ਸੰਸਕਾਰ ਕੀਤੇ ਜਾ ਰਹੇ ਸਨ। ਇਸ ਸਰਕਾਰੀ ਕਰਮ ਦੀ ਤਹਿਕੀਕਾਤ ਕਰਕੇ ਭਾਈ ਜਸਵੰਤ ਸਿੰਘ ਖਾਲੜਾ ਨੇ 25,000 ਅਣਪਛਾਤੀਆਂ ਲਾਸ਼ਾਂ ਦੀ ਨਿਸ਼ਾਨਦੇਹੀ ਕੀਤੀ ਜੋ ਸਿੱਖ ਨੌਜਵਾਨਾਂ ਦੀਆਂ ਸਨ। ਸਰਕਾਰ ਅਤੇ ਪੁਲਿਸ ਨੇ ਆਪਣੇ ਲਹੂ ਲਿਬੜੇ ਮੂੰਹ ਤੇ ਜਨਤਕ ਹੋਣ ਤੋਂ ਘਬਰਾਉਂਦਿਆਂ ਭਾਈ ਜਸਵੰਤ ਸਿੰਘ ਖਾਲੜਾ ਨੂੰ ਅਗਵਾ ਕਰਕੇ ਅਣਮਨੁੱਖੀ ਤਸੀਹੇ ਦੇ ਕੇ 6 ਦਸੰਬਰ 1995 ਨੂੰ ਸ਼ਹੀਦ ਕਰ ਦਿੱਤਾ। ਭਾਈ ਖਾਲੜਾ ਬੇਸ਼ੱਕ ਖੁਦ ਸ਼ਹੀਦ ਹੋ ਗਏ, ਪਰੰਤੂ 25,000 ਸ਼ਹੀਦਾਂ ਉੱਤੇ ਅਣਪਛਾਤੇ ਹੋਣ ਦਾ ਕਫਨ ਹਟਾ ਕੇ ਸਿੱਖ ਕੌਮ ਦੀ ਸਰਕਾਰ ਵੱਲੋਂ ਕੀਤੀ ਨਸਲ ਕੁਸ਼ੀ ਨੂੰ ਨੰਗਾ ਕਰਦਿਆਂ ਮਨੁੱਖੀ ਹੱਕਾਂ ਦਾ ਇੱਕ ਅਨੋਖਾ ਅਧਿਆਇ ਲਿਖ ਗਏ। ਇਸ ਕਰਕੇ ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦਾ ਅਵਾਰਡ ਸਨਮਾਨਿਤ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣਾ ਫਰਜ਼ ਨਿਭਾ ਰਿਹਾ ਹੈ। ਸਿਮਰਨਜੀਤ ਸਿੰਘ ਮਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਸਮੁੱਚੀ ਜਥੇਬੰਦੀ ਇਹ ਅਵਾਰਡ ਪ੍ਰਾਪਤ ਕਰਨ ਦੇ ਲਈ ਭਾਈ ਖਾਲੜਾ ਦਾ ਪਰਿਵਾਰ ਦੇ ਵਿੱਚੋਂ ਵਿਦੇਸ਼ ਵਿੱਚ ਹੋਣ ਕਰਕੇ ਇੱਥੇ ਕੋਈ ਹਾਜ਼ਰ ਨਹੀਂ। ਇਹ ਖਾਲੜਾ ਜੀ ਦਾ ਸਨਮਾਨ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਹਰਪਾਲ ਸਿੰਘ ਜੀ ਬਲੇਰ ਸਾਹਿਬ ਪ੍ਰਾਪਤ ਕਰਨਗੇ। ਇਹ ਅਵਾਰਡ ਦੇਣ ਦੇ ਲਈ ਮੈਂ ਬੇਨਤੀ ਕਰਾਂ ਸਰਦਾਰ ਇਮਾਨ ਸਿੰਘ ਜੀ ਨੂੰ, ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨੂੰ, ਡਾਕਟਰ ਜੱਖੂ ਜੀ ਨੂੰ, ਨਾਰੀ ਕੇ ਸਾਹਿਬ ਨੂੰ ਕਿ ਉਹ ਅੱਗੇ ਆਓ ਤਾਂ ਜੋ ਕਿ ਆਪਾਂ ਇਹ ਅਵਾਰਡ, ਇਹ ਮਾਣ ਸਨਮਾਨ ਉਹਨਾਂ ਨੂੰ ਦੇ ਸਕੀਏ। ਬੋਲੇ
ਸ੍ਰੀ ਅਕਾਲ। ਬੋਲੇ ਸੋ ਨਿਹਾਲ। ਅਕਾਲ ਬੋਲੇ ਸੋ ਨਿਹਾਲ। ਅਕਾਲ। ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕੇ। ਭਾਈ ਖਾਲੜਾ ਅਮਰ ਰਹੇ। ਅਮਰ ਰਹੇ, ਅਮਰ ਰਹੇ, ਭਾਈ ਖਾਲੜਾ ਅਮਰ ਰਹੇ। ਅਮਰ ਰਹੇ, ਅਮਰ ਰਹੇ। ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਮਾਸਟਰ ਕਰਨੈਲ ਸਿੰਘ ਜੀ ਨਾਰੀ ਕੇ ਉਹ 5 ਮਿੰਟ ਲਈ ਤੁਹਾਨੂੰ ਸੰਬੋਧਨ ਕਰਨਗੇ। ਮਾਸਟਰ ਕਰਨੈਲ ਸਿੰਘ ਜੀ ਨਾਰੀ ਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਫਤਿਹਗੜ੍ਹ ਦੀ ਪਵਿੱਤਰ ਧਰਤੀ ਤੇ ਇਕੱਠੇ ਹੋਏ ਮੇਰੇ ਸਚਿਆਰ ਖਾਲਸਾ ਜੀਓ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਟੇਜ ਤੇ ਬੈਠੇ ਲੀਡਰ ਦਾ ਧੰਨਵਾਦ ਹੈ, ਉਹਨਾਂ ਨਾਲੋਂ ਵੀ ਜ਼ਿਆਦਾ ਜਿਹੜੀ ਸੰਗਤ ਸੱਚਾਈ ਦਾ ਸਾਥ ਦੇਣ ਲਈ, ਆਜ਼ਾਦੀ ਦੀ ਲੜਾਈ ਦੇ ਵਿੱਚ ਹਿੱਸਾ ਪਾਉਣ ਲਈ ਆਪਦਾ ਟਾਈਮ ਕੱਢ ਕੇ ਪੈਸੇ ਖਰਚ ਕੇ ਇੱਥੇ ਪਹੁੰਚੀ ਹੈ, ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਖਾਲਸਾ ਜੀ, ਬਿਮਾਰੀ ਦਾ ਇਲਾਜ ਹੁੰਦਾ ਜੇ ਉਹਦੇ ਕਾਰਨ ਦਾ ਪਤਾ ਲੱਗ ਜਾਵੇ ਵੀ ਕੀ ਕਾਰਨ ਹੈ ਇਸ ਬਿਮਾਰੀ ਦਾ। ਜੋ ਸਾਡੇ ਤੇ ਸੰਕਟ ਆਏ ਨੇ, ਜੋ ਸਾਡੀ ਕੌਮ ਨੂੰ ਦੁੱਖ ਤਕਲੀਫਾਂ ਨੇ, ਇਹਦਾ ਕਾਰਨ ਕੀ ਬਣਿਆ? ਜਦੋਂ ਕਿ ਅਸੀਂ ਆਜ਼ਾਦੀ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ 90-93% ਕੁਰਬਾਨੀਆਂ ਦਿੱਤੀਆਂ ਨੇ। ਅਸੀਂ ਤਾਂ ਆਜ਼ਾਦੀ ਪ੍ਰਾਪਤ ਕਰਨੀ ਸੀ, ਆਜ਼ਾਦੀ ਦੇ ਬਜਾਏ ਅਸੀਂ ਗੁਲਾਮੀ 'ਚ ਪੈ ਗਏ। ਕਿਉਂ? ਕਿਉਂਕਿ ਸਾਨੂੰ ਇਹ ਪਛਾਣ ਨਾ ਕੀਤੀ ਵੀ ਜਿਹਦੀ ਅਸੀਂ ਮਦਦ ਕਰਦੇ ਹਾਂ, ਜਿਹੜੀ ਕੌਮ ਦੀ ਹਿੰਦੂਤਵ ਸੋਚ ਦੀ। ਜਥੇਦਾਰ ਜੀ, ਆਪੋ ਆਪਣੀ ਜਗ੍ਹਾ ਗ੍ਰਹਿਣ ਕਰੋ। ਇਸ ਤਰ੍ਹਾਂ ਨਾ ਕੀਤਾ ਜਾਵੇ, ਕਿਉਂਕਿ ਗੁਰੂ ਸਾਹਿਬ ਪ੍ਰਕਾਸ਼ ਨੇ ਆਪਾਂ ਮਹਾਨ ਸ਼ਹੀਦ ਦਾ ਜਨਮ ਦਿਨ ਮਨਾ ਰਿਹਾ। ਸਟੇਜ ਚੱਲ ਰਹੀ ਹੈ, ਪਾਰਟੀ ਦੇ ਬਹੁਤ ਸਤਿਕਾਰਯੋਗ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਭਾਈ ਪਰਮਜੀਤ ਸਿੰਘ ਜੀ ਮੰਡ ਸਾਹਿਬ, ਸਰਦਾਰ ਇਮਾਨ ਸਿੰਘ ਮਾਨ, ਉਹਨਾਂ ਨੇ ਬੋਲਣਾ ਹੈ। ਸੋ ਕਿਰਪਾ ਕਰਕੇ ਆਪੋ ਆਪਣੀ ਜਗ੍ਹਾ ਤੇ ਬਿਰਾਜਮਾਨ ਰਹੋ। ਖਾਲਸਾ ਜੀ, ਟਾਈਮ ਜ਼ਿਆਦਾ ਕਰਕੇ ਮੈਂ ਤੁਹਾਨੂੰ ਸਿਰਫ ਇੱਕ ਬੇਨਤੀ ਕਰਦਾ। ਸੰਤ ਜਰਨੈਲ ਸਿੰਘ ਜੀ ਖਾਲਸਾ ਜੀ ਨੇ ਆਪਣੇ ਜੀਵਨ ਦੇ ਵਿੱਚ ਸੰਘਰਸ਼ ਕੀਤਾ ਤੇ ਸਾਰੀ ਕੌਮ ਨੂੰ ਦ੍ਰਿੜ ਰੱਖਿਆ ਤੇ ਇਹ ਕਿਹਾ ਭਾਰਤ ਸਰਕਾਰ ਨੂੰ ਵੀ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਜੇ ਤੁਸੀਂ ਆਨੰਦਪੁਰ ਦਾ ਮਤਾ ਹੂਬਹੂ ਲਾਗੂ ਕਰਦੇ ਹੋ ਤਾਂ ਮੈਂ ਗੱਲ ਕਰ ਸਕਦਾ। ਉਹਨੂੰ ਪਤਾ ਸੀ, ਕਿਹਾ ਸੀ ਵੀ ਇਹਨਾਂ ਨੇ ਆਨੰਦਪੁਰ ਦਾ ਮਤਾ ਦੇਣਾ ਨਹੀਂ ਤੇ ਸਾਨੂੰ ਸ਼ਹੀਦੀਆਂ ਦੇਣੀਆਂ ਪੈਣਗੀਆਂ। ਉਹਨਾਂ ਸ਼ਹੀਦੀਆਂ ਦੇ ਨਾਲ ਕੌਮ ਜਾਗੂਗੀ ਤੇ ਤਾਂ ਕਿਤੇ ਖਾਲਸਾ ਆਜ਼ਾਦ ਹੋਊਗਾ। ਖਾਲਸਾ ਜੀ, ਜਦੋਂ ਇਹ ਐਲਾਨ ਕੀਤਾ, ਇੱਕ ਗੁਰਸਿੱਖ ਨੇ ਸੰਤਾਂ ਤੋਂ ਪੁੱਛਿਆ ਵੀ ਇਹ ਖਾਲਿਸਤਾਨ ਸਿੱਖਾਂ ਦਾ ਰਾਜ ਕਦੋਂ ਪ੍ਰਾਪਤ ਹੋ ਜਾਊਗਾ, ਕਿੰਨਾ ਕੁ ਚਿਰ ਲੱਗੂਗਾ? ਉਹ ਕਹਿੰਦੇ ਸਮਾਂ ਬਹੁਤਾ ਨਹੀਂ ਲੱਗ ਸਕਦਾ। ਜਦੋਂ ਸਾਰੇ ਖਾਲਸਿਆਂ ਦੇ ਘਰੇ ਘੱਟੋ ਘੱਟ 1-2 ਗੁਰਮੁਖ ਪਿਆਰੇ ਅੰਮ੍ਰਿਤ ਵੇਲੇ ਉੱਠ ਕੇ ਚੌਕੜਾ ਮਾਰ ਕੇ ਜਪਜੀ ਦਾ ਪਾਠ ਕਰਨਗੇ ਤਾਂ ਕੌਮ ਉਸ ਵਕਤ ਆਜ਼ਾਦ ਹੋ ਜਾਊਗੀ। ਜਿਹੜੀ ਸਾਨੂੰ ਸਾਰੇ ਆ ਦੁੱਖ ਤਕਲੀਫ ਖੜੇ ਹੋਏ ਨੇ, ਇਹ ਸਾਡੀ ਕੌਮ ਦੇ ਲੀਡਰਾਂ ਦੇ ਵਿੱਚ ਜਿਹੜੇ ਔਗਣ ਆਏ ਨੇ, ਦੁਨਿਆਵੀ ਲਾਲਸਾਵਾਂ ਆਈਆਂ ਨੇ, ਉਹ ਵਿਪਰਵਾਦ ਦੇ ਗੁਲਾਮ ਹੋਏ ਨੇ।
ਉਹਦੇ ਕਰਕੇ ਸਾਰੀਆਂ ਤਕਲੀਫਾਂ ਆਈਆਂ ਨੇ। ਇਹਦਾ ਕੋਈ ਹੱਲ ਨਹੀਂ ਹੈਗਾ। ਜਿਵੇਂ ਜੇ ਕਹੀਏ ਵੀ ਡੋਲਿਆਂ ਦੇ ਜ਼ੋਰ ਨਾਲ ਜਾਂ ਕਿਸੇ ਹੋਰ ਤਾਕਤ ਨਾਲ ਇਹਦਾ ਹੱਲ ਨਹੀਂ ਆਉਣਾ। ਜਿਵੇਂ ਡੱਲੇ ਨੇ ਹੰਕਾਰ ਕਰਕੇ ਗੁਰੂ ਗੋਬਿੰਦ ਸਿੰਘ ਜੀ ਨਾਲ ਗੱਲ ਕੀਤੀ ਕਿ ਗੁਰੂ ਜੀ ਜੇ ਕਿਤੇ ਤੁਸੀਂ ਸਾਨੂੰ ਯਾਦ ਕਰ ਲੈਂਦੇ ਅਸੀਂ ਤੁਹਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਾ ਹੋਣ ਦਿੰਦੇ। ਗੁਰੂ ਸਾਹਿਬ ਕਹਿੰਦੇ ਭਾਈ ਡੱਲੇ ਇਹ ਜਿਹੜੀਆਂ ਜ਼ਾਲਮ ਬਾਦਸ਼ਾਹੀਆਂ ਹੁੰਦੀਆਂ ਨੇ ਇਹ ਡੋਲਿਆਂ ਦੇ ਜ਼ੋਰ ਨਾਲ ਨਹੀਂ ਕੰਮਦੀਆਂ, ਇਹ ਸਰੀਰਕ ਤਾਕਤਾਂ ਨਹੀਂ ਕੰਮਦੀਆਂ, ਇਹ ਕੰਮਦੀਆਂ ਨੇ ਆਤਮਿਕ ਬਲ ਨਾਲ। ਉਹ ਆਤਮਿਕ ਬਲ ਕਿੱਥੋਂ ਮਿਲੂਗਾ? ਗੁਰੂ ਦੇ ਘਰ ਵਿੱਚੋਂ ਖੰਡੇ ਬਾਟੇ ਦੀ ਅੰਮ੍ਰਿਤ ਛਕ ਕੇ। ਉਸ ਬਲ ਨਾਲ ਜਦੋਂ ਖਾਲਸਾ ਲੜੂਗਾ ਤਾਂ ਦੁਨੀਆ ਦੀ ਕੋਈ ਤਾਕਤ ਮੁਕਾਬਲਾ ਨਹੀਂ ਕਰ ਸਕਦੀ। ਇਸ ਲਈ ਖਾਲਸਾ ਜੀ ਬਹੁਤ ਸਮਾਂ ਵੀ ਹੋ ਗਿਆ, ਸਾਡੇ ਬਹੁਤ ਇੰਪੋਰਟੈਂਟ ਮਹੱਤਵਪੂਰਨ ਬੁਲਾਰਿਆਂ ਨੇ ਬੋਲਣਾ ਹੈ। ਮੈਂ ਇੱਥੇ ਤੋਂ ਖਿਮਾ ਮੰਗਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਭਾਈ ਪਰਮਜੀਤ ਸਿੰਘ ਜੀ ਮੰਡ ਪ੍ਰਧਾਨ ਦਲ ਖਾਲਸਾ, ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ 5 ਮਿੰਟਾਂ ਲਈ ਵਿਚਾਰ ਸਾਂਝੇ ਕਰਨਗੇ। ਭਾਈ ਪਰਮਜੀਤ ਸਿੰਘ ਜੀ ਮੰਡ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੌਮ ਦੇ ਆਗੂ ਦੀ ਗੱਲ ਹੋ ਰਹੀ ਹੋਵੇ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੌਰਾਨ ਕੌਮ ਦੀ ਅਗਵਾਈ ਕੀਤੀ ਹੋਵੇ ਔਰ ਕੌਮ ਦੇ ਨਾਲ ਨਾਲ ਉਹਨਾਂ ਨੇ ਇੱਕ ਐਸੀ ਸੰਸਥਾ ਦੀ ਵੀ ਅਗਵਾਈ ਕੀਤੀ ਹੋਵੇ ਜਿਹਦਾ ਕੌਮ ਦੇ ਵਿੱਚ ਇੱਕ ਨਾਮ, ਇੱਕ ਰੁਤਬਾ, ਇੱਕ ਇੱਜ਼ਤ, ਇੱਕ ਮਾਣ, ਇੱਕ ਸਤਿਕਾਰ ਬਹਾਲ ਰਿਹਾ ਹੋਵੇ, ਤੇ ਜ਼ਾਹਿਰ ਜੀ ਗੱਲ ਆ ਫਿਰ ਜੇ ਉਹਨਾਂ ਨੂੰ ਯਾਦ ਕਰਨਾ ਆ ਤੇ ਉੱਥੇ ਇਹ ਦੋਵੇਂ ਚੀਜ਼ਾਂ ਨਾਲ ਦੀ ਨਾਲ ਹੀ ਯਾਦ ਕਰਨੀਆਂ ਪੈਣੀਆਂ ਵੀ ਕੌਮ ਦੀ ਮੌਜੂਦਾ ਲੀਡਰਸ਼ਿਪ ਕਿੱਥੇ ਖੜੀ ਆ ਤੇ ਜਿਹੜੀ ਸੰਸਥਾ ਦੀ ਅਗਵਾਈ ਉਹ ਕਰਦੇ ਉਹ ਸੰਸਥਾ ਅੱਜ ਕਿੱਥੇ ਖੜੀ ਆ। ਤੇ ਜੇ ਦੋਵੇਂ ਜਿੱਥੇ ਜਿੱਥੇ ਖੜੇ ਨੇ ਅਗਲਾ ਨਾਲ ਹੀ ਸਵਾਲ ਆਉਣਾ ਵੀ ਕਿਉਂ ਖੜੇ ਨੇ। ਜੇ ਇਹ ਦੋ ਚੀਜ਼ਾਂ ਦੇ ਜਵਾਬ ਸਾਨੂੰ ਮਿਲ ਗਏ ਤੇ ਅਗਲੇ ਮਸਲੇ ਹੱਲ ਨਾਲ ਦੀ ਨਾਲ ਹੋਣੇ ਸ਼ੁਰੂ ਹੋ ਜਾਂਦੇ ਜਿਹੜੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਣ। ਪਹਿਲੀ ਗੱਲ ਤਾਂ ਮੈਂ ਉਸ ਸੰਸਥਾ ਦੇ ਬਾਰੇ 2 ਮਿੰਟ ਹੀ ਕਰਨੀ ਚਾਹੁੰਦਾ, ਜ਼ਿਆਦਾ ਸਮਾਂ ਮੈਂ ਉਹਨਾਂ ਬੰਦਿਆਂ ਤੇ ਬਰਬਾਦ ਨਹੀਂ ਕਰਨਾ ਚਾਹੁੰਦਾ ਜਿੱਥੇ ਆ ਕੇ ਅੱਜ ਉਹ ਸੰਸਥਾ ਖੜ ਗਈ ਆ। ਪਰ ਪਿਛਲੇ ਦਿਨੀ ਕਾਫੀ ਉਹ ਦੁਬਾਰਾ ਚਰਚਾ ਦਾ ਵਿਸ਼ਾ ਬਣੀ ਉਹ ਪਰਸਨੈਲਿਟੀ ਜਿਹੜੀ ਅੱਜ ਉਸ ਸੰਸਥਾ ਦੀ ਅਗਵਾਈ ਕਰਦੀ, ਬਾਬਾ ਹਰਨਾਮ ਸਿੰਘ ਜੀ। ਉਹ ਚਰਚਾ ਦਾ ਵਿਸ਼ਾ ਕਿਉਂ ਬਣੀ ਉਹ ਵੀ ਤੁਹਾਨੂੰ ਪਤਾ ਵੀ ਜਾ ਕੇ ਗੰਗਾ 'ਚ ਡੁਬਕੀਆਂ ਲਾਈਆਂ ਤੇ ਲੋਕਾਂ ਨੇ ਕਿਹਾ ਵੀ ਇਹ ਕਿਹੜੇ ਪਾਸੇ ਨੂੰ ਟਕਸਾਲ ਤੁਰ ਪਈ ਹੈ। ਉੱਥੇ 2 ਤਰ੍ਹਾਂ ਦੇ ਲੋਕ ਸਾਹਮਣੇ ਆਏ। ਇੱਕ ਤੇ ਉਹ ਜਿਨ੍ਹਾਂ ਨੇ ਕਿਹਾ ਵੀ ਇਹ ਬ੍ਰਾਹਮਣਵਾਦੀ ਸੋਚ ਆ, ਇਦਾਂ ਨਹੀਂ ਸੀ ਕਰਨਾ ਚਾਹੀਦਾ ਟਕਸਾਲ ਦੇ ਮੁਖੀ ਨੂੰ। ਪਰ ਇੱਕ ਦੂਸਰੀ ਤਰ੍ਹਾਂ ਦੇ ਲੋਕ ਵੀ ਆਏ ਜਿਹੜੇ ਭਗਤ, ਜਿਨ੍ਹਾਂ ਨੂੰ ਅੱਜ ਕੱਲ ਸ਼ਬਦ ਬ੍ਰੈਕਟ ਤੇ ਭਗਤ, ਅਸਲੀ ਵਾਲੇ ਭਗਤ ਨਹੀਂ, ਜਿਨ੍ਹਾਂ ਨੂੰ ਅੱਜ ਕੱਲ ਮੋਦੀ ਭਗਤ ਵੀ ਕਿਹਾ ਜਾਂਦਾ, ਦੂਸਰੇ ਭਗਤ ਵੀ ਕਿਹਾ ਜਾਂਦਾ, ਇਦਾਂ ਦੇ ਬਾਬੇ ਹਰਨਾਮ ਸਿੰਘ ਦੇ ਭਗਤ ਵੀ ਸਾਹਮਣੇ ਆਏ। ਇੱਕ ਗੱਲ ਮੈਂ ਉਹਨਾਂ ਬਾਰੇ ਕਹਿਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਬੇਨਤੀ ਕਰਦਾ, ਮੈਂ ਮੁਕਤਸਰ ਸਾਹਿਬ ਵੀ ਕੀਤੀ, ਜਦੋਂ ਜਦੋਂ ਬੰਦੇ ਦੇ ਭਗਤ ਬਣਾਂਗੇ ਉਦੋਂ ਮਾਰ ਖਾਵਾਂਗੇ। ਅਸੀਂ ਭਗਤ ਬਣਨਾ ਆ ਬੰਦੇ ਦੀ ਵਿਚਾਰਧਾਰਾ ਦੇ। ਗੁਰੂ ਨੇ ਸਾਨੂੰ ਜੋੜਿਆ ਸੀ ਬਾਣੀ ਦੇ ਨਾਲ, ਸ਼ਬਦ ਦੇ ਨਾਲ, ਵਿਚਾਰ ਦੇ ਨਾਲ, ਨਾ ਕਿ ਸਰੀਰ ਦੇ ਨਾਲ। ਪਰ ਸਾਡੀ ਅੱਜ ਸਮੱਸਿਆ ਬਣ ਗਈ, ਅਸੀਂ ਕਹਿੰਦੇ ਅਸੀਂ ਸਰੀਰ ਨਾਲ ਜੁੜ ਜਾਣਾ, ਵਿਚਾਰ ਉਹਦਾ ਭਾਵੇਂ ਸਾਨੂੰ ਚੁੱਕ ਕੇ ਜਿੱਥੇ ਮਰਜ਼ੀ ਲੈ ਜਾਏ ਅਸੀਂ ਤੇ ਉਹਦੇ ਨਾਲ ਨਾਲ ਹੀ ਤੁਰੇ ਫਿਰਨਾ। ਨਹੀਂ, ਬੰਦੇ ਦੇ ਨਾਲ ਉਹਨਾਂ ਚਿਰ ਜੁੜੋ ਜਦੋਂ ਤੱਕ ਉਹ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਵਿਚਾਰਧਾਰਾ ਦੇ ਨਾਲ ਜੁੜਿਆ ਆ। ਜਦੋਂ ਉਹ ਥਿੜਕਿਆ ਫਿਰ ਇਹ ਨਾ ਵੇਖਿਆ ਕਰੀਏ ਵੀ ਨਹੀਂ ਹੁਣ ਉਹਦੀ ਪਿੱਠ ਥਾਪੜੀ ਜਾਣੀ, ਭਾਵੇਂ ਉਹ ਕੌਮ ਨੂੰ ਖੂਹ ਦੇ ਵਿੱਚ ਸੁੱਟ ਦੇ, ਫਿਰ ਅਸੀਂ ਮਰਨਾ ਹੀ ਮਰਨਾ। ਸੋ ਮੇਰੀ ਇਹ ਬੇਨਤੀ ਆ ਕਿ ਬੰਦਾ ਭਗਤੀ ਜੋ ਬਾਹਰ ਨਿਕਲਿਆ ਜਾਵੇ, ਪਰ ਨਹੀਂ ਨਿਕਲਦੀ ਅਜੇ ਕੌਮ। ਇਸ ਕਰਕੇ ਜਿੱਦਾਂ ਦੇ ਸਾਰਿਆਂ ਦੇ ਭਗਤ ਬਣੇ, ਜਿੱਦਾਂ ਦੇ ਮੋਦੀ ਦੇ ਬਣੇ, ਜਿੱਦਾਂ ਦੇ ਕਿਸੇ ਹੋਰ ਦੇ ਬਣੇ, ਉਦਾਂ ਦੇ ਬਾਬਾ ਹਰਨਾਮ ਸਿੰਘ ਦੇ ਵੀ ਬਣ ਗਏ ਨੇ। ਉਹਨਾਂ ਨੇ ਫਿਰ
ਲੰਮੀਆਂ ਲੰਮੀਆਂ ਇੰਟਰਵਿਊਆਂ ਕੱਢੀਆਂ, ਫਿਰ ਐਗਜ਼ਾਮਪਲਾਂ ਦਿੱਤੀਆਂ ਵੀ ਨਹੀਂ ਗੁਰੂ ਮਹਾਰਾਜ ਵੀ ਜਾਂਦੇ ਰਹੇ ਆ ਜੀ। ਮੈਂ ਕੋਈ ਮਨਾ ਨਹੀਂ ਕਰਦਾ ਵੀ ਗੁਰੂ ਮਹਾਰਾਜ ਨਹੀਂ ਗਏ, ਗਏ ਨੇ। ਮੈਂ ਇਹ ਵੀ ਮਾੜਾ ਨਹੀਂ ਕਹਿੰਦਾ ਵੀ ਬਾਬਾ ਹਰਨਾਮ ਸਿੰਘ ਕਿਉਂ ਗਿਆ, ਪਰ ਗੱਲ ਅਗਲੀ ਆ। ਜੇ ਗੁਰੂਆਂ ਦੀਆਂ ਐਗਜ਼ਾਮਪਲਾਂ ਦੇਣੀਆਂ ਆ ਤੇ ਗੁਰੂ ਮਹਾਰਾਜ ਇਕੱਲੇ ਗੰਗਾ ਹੀ ਨਹੀਂ ਗਏ, ਗੁਰੂ ਮਹਾਰਾਜ ਇਕੱਲੇ ਹਰਿਦੁਆਰ ਨਹੀਂ ਗਏ, ਗੁਰੂ ਮਹਾਰਾਜ ਤੇ ਮੱਕੇ ਵੀ ਗਏ ਨੇ। ਤੇ ਬਾਬਾ ਹਰਨਾਮ ਸਿੰਘ ਜੀ ਦੱਸੋ ਹੱਜ ਕਰਨ ਕਦੋਂ ਜਾਣਾ? ਹੁਣ ਸਵਾਲ ਆ, ਗੁਰੂ ਮਹਾਰਾਜ ਤੇ ਜਿਹੜਾ ਉਸ ਸਮੇਂ ਸੱਜਣ ਠੱਗ ਸੀ, ਜਿਹੜਾ ਠੱਗੀਆਂ ਮਾਰਦਾ ਸੀ, ਉਹਦੇ ਡੇਰਿਆਂ ਤੇ ਵੀ ਗਿਆ। ਤੇ ਫਿਰ ਦਸੀਏ ਹੁਣ ਕਾਤਲਾਂ ਦੇ ਘਰ 'ਚ ਆਪਾਂ ਕਦੋਂ ਜਾਣਾ ਜੀ? ਸਾਨੂੰ ਉਹ ਵੀ ਦੱਸ ਦਿਓ। ਪਰ ਇਹ ਗੱਲ ਨਹੀਂ ਗੀ ਵੀ ਉਹ ਗਏ ਗੁਰੂ ਮਹਾਰਾਜ ਉੱਥੇ, ਗੱਲ ਇਹ ਸੀ ਵੀ ਉੱਥੇ ਜਾ ਕੇ ਕੀਤਾ ਕੀ। ਜੇ ਤੁਸੀਂ ਵੀ ਉਹ ਕੰਮ ਕਰਦੇ ਜੋ ਸਾਡੇ ਗੁਰੂਆਂ ਨੇ ਕੀਤਾ ਸੀ ਤੇ ਤੁਹਾਡੇ ਸਾਹਮਣੇ ਵੀ ਸਿਰ ਝੁਕਣਾ ਸੀ। ਬਾਬਾ ਨਾਨਕ ਗਿਆ ਠੱਗ ਦੇ ਘਰ, ਪਰ ਜਿੱਦਣ ਉੱਥੋਂ ਨਿਕਲੇ ਤੇ ਭਾਈ ਸੱਜਣ ਬਣਾ ਕੇ ਨਿਕਲੇ ਉਹਨਾਂ ਨੂੰ, ਤੇ ਸਿੱਖੀ ਦਾ ਪ੍ਰਚਾਰਕ ਥਾਪ ਕੇ ਨਿਕਲੇ। ਬਾਬਾ ਨਾਨਕ ਗਿਆ ਮੱਕੇ ਵੀ, ਪਰ ਉੱਥੇ ਜਾ ਕੇ ਉੱਚੀ ਦੇਣੀ ਜਿਹੜੀ ਆ ਉਹ ਅੱਲਾਹੂ ਅਕਬਰ ਨਹੀਂ ਕਹਿਣਾ ਸ਼ੁਰੂ ਕਰਤਾ। ਉੱਥੇ ਜਾ ਕੇ ਜੇ ਹੋਕਾ ਦਿੱਤਾ ਤੇ ਸੱਚ ਦਾ ਦਿੱਤਾ। ਬਾਬਾ ਨਾਨਕ ਤੇ ਬਾਕੀ ਗੁਰੂ ਮਹਾਰਾਜ ਗਏ, ਮੰਦਰਾਂ 'ਚ ਵੀ ਗਏ, ਉੱਥੇ ਵੀ ਗਏ ਜਿੱਥੇ ਆਰਤੀਆਂ ਹੁੰਦੀਆਂ ਸੀ, ਪਰ ਜਾ ਕੇ ਤੇ ਥਾਲ ਫੜ ਕੇ ਆਰਤੀ ਕਰਨੀ ਸ਼ੁਰੂ ਨਹੀਂ ਕਰਤੀ। ਉੱਥੇ ਜਾ ਕੇ ਦੱਸਿਆ ਵੀ ਜੇ ਆਰਤੀ ਗਾਉਣੀ ਹੈ ਤੇ ਆਹ ਗਾਓ ਗਗਨਮੈ ਥਾਲ ਵਾਲੀ। ਇਹ ਆ ਬਾਬੇ ਨਾਨਕ ਦਾ ਸੁਨੇਹਾ। ਤੇ ਤੁਸੀਂ ਜਾ ਕੇ ਕੀ ਕੀਤਾ ਜੀ? ਜੇ ਗਏ ਹੋ ਤੇ ਦੱਸੋ ਜੀ ਗਿਆਨ ਗੋਦੜੀ ਦਾ ਕੀ ਕੀਤਾ? ਉੱਥੇ ਜਾ ਕੇ ਉੱਥੇ ਦਿੱਤੀ ਉੱਚੀ ਦੁਨੀ ਆਵਾਜ਼ ਕਿ ਉਹ ਦੁਨੀਆ ਦੇ ਲੋਕੋ ਗੰਗਾ ਦੇ ਵਿੱਚ ਡੁਬਕੀਆਂ ਲਾ ਲਾ ਕੇ ਮਰਨ ਨਾਲੋਂ ਚੰਗਾ ਆਪਣਾ ਮਨ ਸ਼ੁੱਧ ਕਰੋ। ਕਿਆ ਜੇ ਤੇ ਕਿਹਾ ਤੇ ਉੱਥੇ ਜਾ ਕੇ ਤੁਸੀਂ ਉੱਚੀ ਦੁਨੀ ਆਵਾਜ਼ ਦਿੱਤੀ ਆ ਤੇ ਫਿਰ ਤੇ ਭਾਈ ਤੁਹਾਡੇ ਸਾਹਮਣੇ ਵੀ ਅਸੀਂ ਸਿਰ ਝੁਕਾਉਂਦੀ ਕੌਮ। ਗੱਲ ਇਹ ਨਹੀਂ ਵੀ ਸਰੀਰ ਕੱਲਾ ਗਿਆ, ਸੁਨੇਹਾ ਕੀ ਦੇ ਕੇ ਆਏ ਹੋ? ਤੇ ਸੁਨੇਹਾ ਤੇ ਉੱਥੇ ਬਾਹਮਣਾਂ ਦੇ ਨਾਲ ਖੜ ਕੇ ਐਂ ਕਰਕੇ ਗੰਗਾ ਡੁਬਕੀਆਂ ਲਾਉਂਦੇ। ਫਿਰ ਜੇ ਹਿੰਮਤ ਹੈਗੀ ਸੀ ਗੁਰੂਆਂ ਵਾਲੀ ਤੇ ਫਿਰ ਦਿੰਦੇ ਉੱਥੇ ਉਪਦੇਸ਼ ਤੇ ਕਹਿੰਦੇ ਬਾਹਮਣ ਨੂੰ ਵੀ ਏਦਾਂ ਡੁਬਕੀ ਨਾ ਗੱਲ ਨਹੀਂ ਬਣਨੀ। ਜੇ ਕਹਿ ਕੇ ਇੰਨੀ ਗੱਲ ਤੇ ਦੱਸੋ, ਪਰ ਨਹੀਂ ਜੀ ਉਹ ਕੰਮ ਅਸੀਂ ਕਰਨਾ ਨਹੀਂ। ਸੋ ਸਾਡੀ ਉੱਥੇ ਸਿਰਫ ਮੇਰੀ ਇੰਨੇ ਪੁਆਇੰਟ ਆ, ਇੰਨੀ ਵਿਚਾਰ ਆ ਤੁਹਾਡੇ ਨਾਲ ਸੰਗਤ ਦੇ ਵੀ ਇਹਨਾਂ ਦੇ ਜਿਹੜੇ ਐਗਜ਼ਾਮਪਲਾਂ ਦਿੰਦੇ ਆ ਨਾ, ਇਹਨਾਂ ਦੇ ਛਲਾਵਿਆਂ 'ਚ ਨਾ ਆ ਜਾਇਆ ਕਰੋ ਤੇ ਫਿਰ ਕਹਿਣ ਨਾਲ ਆਪਿਆ ਕਰੋ ਜੀ ਠੀਕ ਹੋ ਗਿਆ ਠੀਕ ਹੋ ਗਿਆ। ਥੋੜਾ ਜਿਹਾ ਦਿਮਾਗ ਆਪਣਾ ਵੀ ਵਰਤਿਆ ਕਰੀਏ ਅਸੀਂ। ਔਰ ਜਦੋਂ ਉੱਥੇ ਸਭ ਕੁਝ ਹੋਇਆ, ਮੈਂ ਕਹਿੰਦਾ ਤੁਸੀਂ ਗੰਗਾ ਛੱਡ ਕੇ ਭਾਵੇਂ ਜਿੱਥੇ ਮਰਜ਼ੀ ਡੁਬਕੀਆਂ ਮਾਰੋ, ਪਰ ਰੱਬ ਦਾ ਵਾਸਤਾ ਟਕਸਾਲ ਦਾ ਥੋੜਾ ਜਿਹਾ ਖਿਆਲ ਰੱਖੋ, ਗਾਤਰੇ ਪਾਈ ਕਿਰਪਾਨ ਦਾ ਥੋੜਾ ਜਿਹਾ ਖਿਆਲ ਰੱਖੀਏ। ਜੇ ਗੰਗਾ ਇੰਨੀ ਚੰਗੀ ਲੱਗਦੀ ਆ ਤੇ ਲਾ ਦਿਓ ਭਰਾ, ਟਕਸਾਲ ਨੂੰ ਛੱਡ ਦਿਓ, ਗਾਤਰੇ ਕਰ ਦਿਓ ਘਰਾਂ ਦੇ ਵਿੱਚ। ਸਾਡੇ ਵੱਲੋਂ ਗੰਗਾ ਨੂੰ ਛੱਡ ਕੇ ਤੁਸੀਂ ਬੁੱਢੇ ਨਾਲੇ ਦੇ ਵਿੱਚ ਡੁੱਬਦੇ ਫਿਰੋ, ਅਸੀਂ ਕੀ ਲੈਣਾ? ਸੋ ਸਾਨੂੰ ਦਰਦ ਉਦਣ ਹੁੰਦਾ ਜਦੋਂ ਸਾਡੀਆਂ ਸੰਸਥਾਵਾਂ ਦੇ ਮੁਖੀ ਹੋਣ ਦੇ ਨਾਤੇ ਤੁਸੀਂ ਜਾਂਦੇ। ਇਹ ਉਹ ਯੋਧਾ ਸੰਤ ਜਰਨੈਲ ਸਿੰਘ, ਇਹ ਵੀ ਉਸੇ ਟਕਸਾਲ ਦੇ ਮੁਖੀ, ਪਰ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹਿੱਕੜਾ ਕੇ ਖੜੇ ਤੇ ਦੂਜੇ ਪਾਸੇ ਉਸੇ ਸਥਾਨ ਤੇ ਆਪਣੇ ਆਪ ਨੂੰ ਭਾਲ ਕੇ ਕਹਿਣ ਵਾਲੇ ਅੱਜ ਉਹਨਾਂ ਦੇ ਪਾਂਡਿਆਂ ਦੀਆਂ ਲੱਤਾਂ ਦੇ ਥੱਲੇ ਦੀ ਲੰਘ ਕੇ ਗੰਗਾ ਡੁਬਕੀਆਂ ਮਾਰਦੇ ਫਿਰਦੇ। ਤੇ ਸਾਡੀ ਕੌਮ ਦੇ ਲੀਡਰਾਂ ਦਾ ਹਾਲ ਹੋ ਗਿਆ। ਸੋ ਸਾਨੂੰ ਬਾਹਰ ਨਿਕਲਣਾ ਪਏਗਾ। ਲੀਡਰਸ਼ਿਪ ਇੰਨੀ ਗਰਕਦੀ ਜਾਂਦੀ ਆ। ਇਹ ਜਿਹੜੀ ਬਾਹਰੀ ਲੀਡਰਸ਼ਿਪ, ਮੈਂ ਉਹਦੀ ਗੱਲ ਕਰਦਾ। ਇੱਕ ਲੀਡਰਸ਼ਿਪ ਉਹ ਆ ਜਿਹੜੀ ਖਾਲਿਸਤਾਨ ਦੀ ਵਿਚਾਰਧਾਰਾ ਵਾਲੀ ਆ, ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਥਾਂ ਥਾਂ ਤੇ ਚਪੇੜਾ ਮਾਰਦੀ ਆ। ਉਹ ਲੀਡਰਸ਼ਿਪ ਵੀ ਹੈ, ਉਹ ਬੜੀ ਸੀਮਤ ਜੀ ਆ। ਸਰਦਾਰ ਮਾਨ ਸਾਹਿਬ ਹੋ ਗਏ, ਹੋਰ ਜਿਹੜੀ ਇਸ ਵਿਚਾਰਧਾਰਾ ਵਾਲੀ ਲੀਡਰਸ਼ਿਪ ਹੈ ਜਿਹੜੀ ਖਾਲਿਸਤਾਨ ਤੇ ਖੜੀ ਆ ਤੇ ਨਿਰੰਤਰ ਖੜੀ ਰਹੀ ਆ ਪਿਛਲੇ ਕਈ ਸਾਲਾਂ ਤੋਂ, ਉਹ ਲੀਡਰਸ਼ਿਪ ਨੂੰ ਮੈਂ ਇਹਦੇ 'ਚ ਨਹੀਂ ਕਹਿਣ ਲੱਗਾ। ਉਹ ਲੀਡਰਸ਼ਿਪ ਤੇ ਸੱਚੀ ਸੁੱਚੀ ਆ, ਉਹ ਬਾਹਰ ਹੋ ਜਾਂਦੀ ਇਹਨਾਂ ਸਾਰੀਆਂ ਗੱਲਾਂ ਤੋਂ। ਪਰ ਸਾਡਾ ਇੱਕ ਵੱਡਾ ਸਮਾਜ ਆ, ਸਾਨੂੰ ਇਹ ਮੰਨਣਾ ਵੀ ਪਏਗਾ ਵੀ ਜਿਹੜਾ ਇਸ ਲੀਡਰਸ਼ਿਪ ਦੀ ਇੱਜ਼ਤ ਤੇ ਕਰਦਾ ਹੈ ਮਾਨ ਸਾਹਿਬ ਹੋਣਾ ਵਾਲੀ ਦੀ, ਪਰ ਇੱਕ ਵੱਡਾ ਸਮਾਜ ਆ ਜਿਹੜਾ ਉਸ ਲੀਡਰਸ਼ਿਪ ਦੇ ਨਾਲ ਵੀ ਜੁੜਿਆ ਜਿਹੜੀ ਬਾਬਾ ਹਰਨਾਮ ਸਿੰਘ ਤੇ ਤਖਤਾਂ ਦੇ ਜਥੇਦਾਰਾਂ ਵਾਲੀ ਜੁੜਿਆ ਆ। ਜੋ ਸਾਨੂੰ ਸੱਚਾਈ ਆ ਉਹ ਮੰਨਣੀ ਪਏਗੀ। ਤੇ ਜੇ ਜੁੜਿਆ ਆ ਤੇ ਉਸ ਸਮਾਜ ਨੂੰ ਸੁਚੇਤ ਕਰਨਾ ਵੀ ਤੇ ਸਾਡਾ ਫਰਜ਼ ਬਣਦਾ ਕਿ ਨਹੀਂ? ਸੋ ਇਹ ਸਾਡਾ ਫਰਜ਼ ਸਮਝਦਾ। ਮੈਂ ਸਿਰਫ ਉਸ ਲੀਡਰਸ਼ਿਪ ਬਾਰੇ 2 ਮਿੰਟ ਅਗਲੇ ਹੋਰ ਲਾਉਣੇ ਆ। ਹੁਣ ਕੀ ਹੁੰਦਾ ਆ, ਟਕਸਾਲ ਦੀ ਗੱਲ ਹੋ ਗਈ ਇੱਕ ਪਾਸੇ, ਉਹ ਜਿੱਥੇ ਜਾ ਕੇ ਡੇਗੀ ਅਸੀਂ ਵੇਖਿਆ। ਦੂਸਰੀ ਸਾਡੀ ਬੜੀ ਅਹਿਮ ਸੰਸਥਾ ਆ ਸ਼੍ਰੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਇੰਨਾ ਅਹਿਮ ਆ ਕਿ ਗੁਰੂ ਮਹਾਰਾਜ ਨੇ ਜਦੋਂ ਖੁਦ ਗੁਰਬਾਣੀ ਵੀ ਉਚਾਰਨ ਕੀਤੀ ਆ ਆਪਣੇ ਜੀਵਨ ਕਾਲ ਦੇ ਦੌਰਾਨ, ਤੇ ਜੀਵਨ ਕਾਲ ਦੇ ਦੌਰਾਨ ਜੇ ਕੋਈ ਤਖਤ ਧਰਤੀ ਦੇ ਰੂਪਮਾਨ ਕੀਤਾ ਤੇ ਅਕਾਲ ਤਖਤ ਸਾਹਿਬ ਆ। ਉਹ ਬਹੁਤ ਮਹਾਨ ਆ ਔਰ ਉਹਨੇ ਮਹਾਨ ਰਹਿਣਾ ਆ। ਪਰ ਸਾਡੀ ਤਰਾਸਦੀ ਕਿ ਉਸ ਤਖਤ ਨੂੰ ਵੀ ਦੁਨੀਆ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਆ। ਔਰ ਪਿਛਲੇ ਲੰਬੇ ਸਮੇਂ ਤੋਂ
ਉਹ ਤਖਤ ਇਸ ਟਾਈਮ ਬਾਦਲ ਦਲੀਆਂ ਦੇ ਅਧੀਨ ਚੱਲਦਾ ਪਿਆ। ਤਖਤ ਨਹੀਂ, ਤਖਤਾਂ ਦੇ ਬੈਠੇ ਬੰਦੇ ਉਹਨਾਂ ਦੇ ਅਧੀਨ ਚੱਲਦੇ ਨੇ। ਤਖਤ ਦੇ ਅਕਾਲ ਦਾ ਇਹਨਾਂ ਦੇ ਅਧੀਨ ਕਦੀ ਨਹੀਂ ਆਉਣਾ। ਉਹਨੇ ਆਪਣੀ ਕਰਾਮਾਤ ਵਿਖਾਲਣੀ ਆ, ਪਰ ਉਹਦੇ ਤੇ ਜਿਹੜੇ ਬੰਦੇ ਭਾਲੇ ਜਾਂਦੇ ਨੇ ਉਹ ਇੱਕ ਰਾਜਨੀਤਿਕ ਜਮਾਤ ਵੱਲੋਂ ਭਾਲੇ ਜਾਂਦੇ ਨੇ। ਇਹ ਸਮੱਸਿਆ ਹੈ ਸਾਡੀ ਕੌਮ ਦੀ। ਪਰ ਉੱਥੇ ਬਹਿਣ ਵਾਲਾ ਬੰਦਾ ਜਦੋਂ ਇਹ ਸੋਚ ਕੇ ਬਹਿੰਦਾ ਹੈ ਕਿ ਨਹੀਂ ਜੀ ਮੈਂ ਤੇ ਬਣ ਚੱਲਿਆ ਜੀ ਜਥੇਦਾਰ, ਉਦੋਂ ਖਾਂਦਾ ਭੁਲੇਖਾ। ਔਰ ਇਹੀ ਭੁਲੇਖੇ ਵਾਰ-ਵਾਰ ਜਥੇਦਾਰਾਂ ਖਾਦੇ, ਔਰ ਇਹੀ ਭੁਲੇਖਾ ਮੈਨੂੰ ਕੋਈ ਸ਼ੱਕ ਨਹੀਂ ਕਹਿਣ ਦੇ ਵਿੱਚ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਖਾਦਾ ਹੋਏਗਾ। ਜਿੱਦਣ ਉਹ ਜਥੇਦਾਰ ਲੱਗਣ ਜਾ ਰਹੇ ਸੀ, ਇੱਕ ਵਾਰੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਉਹ ਜਥੇਦਾਰ ਲੱਗਣ ਕਿਸ ਤਰੀਕੇ ਨਾਲ ਜਾ ਰਹੇ। ਜਿਹੜੇ ਦਰਵਾਜ਼ੇ ਚੋਂ ਲੰਘ ਕੇ ਜਥੇਦਾਰ ਲੱਗੋਗੇ, ਸੱਚ ਇਹ ਹੈ ਜਿੱਦਣ ਉਹਨਾਂ ਦਾ ਕੰਮ ਪੂਰਾ ਹੋ ਗਿਆ ਉਸੇ ਦਰਵਾਜ਼ੇ ਚੋਂ ਉਸੇ ਤਰੀਕੇ ਨਾਲ ਬਾਹਰ ਜਲੀਲ ਕਰਕੇ ਕੱਢਣਗੇ। ਜ਼ਰੂਰਤ ਤੇ ਇਹ ਚਾਹੀਦੀ ਸੀ ਵੀ ਉਦਣ ਹੀ ਇਹ ਚੈਲੰਜ ਕਰਦੇ ਕਿ ਪ੍ਰਬੰਧ ਠੀਕ ਨਹੀਂ ਆ। ਪਰ ਗੱਲ ਕੱਲੀ ਗਿਆਨੀ ਹਰਪ੍ਰੀਤ ਸਿੰਘ ਦੀ ਨਹੀਂ ਗੀ, ਗੱਲ ਸਾਡੀ ਜਥੇਦਾਰ ਦੀ ਪੋਜੀਸ਼ਨ ਦੀ ਆ, ਗੱਲ ਸਾਡੇ ਅਕਾਲ ਤਖਤ ਸਾਹਿਬ ਦੀ ਆ। ਔਰ ਗਿਆਨੀ ਰਘਵੀਰ ਸਿੰਘ ਵੀ ਇਹ ਗੱਲ ਸਮਝ ਲੈਣ, ਜੇ ਉਹ ਅੱਜ ਇਸ ਇਸ਼ੂ ਤੇ ਚੁੱਪ ਰਹੇ ਤੇ ਸਖਤ ਸਟੈਂਡ ਨਾ ਲਿਆ ਤੇ ਵਾਰੀ ਅਗਲੀ ਭਰਾ ਤੁਹਾਡੀ ਤਿਆਰ ਹੋ ਜਾਏ ਇਹੋ ਜਲਾਲਤ ਸਹਿਣ ਦੇ ਲਈ। ਇਹ ਕੋਈ ਨਵਾਂ ਕੰਮ ਨਹੀਂ ਹੋਣ ਲੱਗਾ। ਸੋ ਜਿੰਨੇ ਅੱਗੇ ਜ਼ਿੰਮੇਵਾਰੀ ਲੈਣੀ ਆ ਉਹਨਾਂ ਦੀ ਬਾਦਲਾਂ ਦੇ ਰਾਹੀਂ, ਉਹ ਵੀ ਗੱਲ ਸਮਝ ਲਓ। ਅੱਜ ਦੇ ਤੁਹਾਨੂੰ ਹਾਰ ਪਾ ਕੇ ਤੇ ਸਰੋਪਾ ਪਾ ਕੇ ਲਾਉਣਗੇ ਜਥੇਦਾਰ, ਤੇ ਜਿੱਦਣ ਹੋਇਆ ਕੱਢਣਾ ਉਸੇ ਸਰੋਪੇ ਤੋਂ ਫੜ ਕੇ ਘਸੀੜ ਕੇ ਬਾਹਰ ਮਾਰਨਗੇ ਜਿੱਦਾਂ ਇਹ ਪੁਰਾਣੇ ਜਥੇਦਾਰਾਂ ਨੂੰ ਕੱਢਦੇ ਪਏ। ਸੋ ਗੱਲ ਪ੍ਰਬੰਧ ਦੀ ਆ। ਸੋ ਮੈਂ ਇਸ ਸਟੇਜ ਤੋਂ ਸਿਰਫ ਇਹਨਾਂ ਨੁਕਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਸਾਨੂੰ ਜਿਹੜੇ ਅਸੀਂ ਆਪਣੇ ਆਪ ਨੂੰ ਸੁਹਿਰਦ ਸਮਝਦੇ ਹਾਂ, ਜਿਨ੍ਹਾਂ ਨੂੰ ਦਰਦ ਹੁੰਦਾ ਹੈ ਜਦੋਂ ਅਕਾਲ ਤਖਤ ਸਾਹਿਬ ਦੀ ਇਹ ਬੇਹਰਮਤੀ ਕਰਦੇ ਆ, ਉਹਨਾਂ ਨੂੰ ਸਿਰਫ ਇੰਨੀ ਬੇਨਤੀ ਆ ਵੀ ਸਾਨੂੰ ਇਸ ਗੱਲ ਦੇ ਵਿਧੀ ਵਿਧਾਨ ਵੱਲ ਵਧਣਾ ਚਾਹੀਦਾ ਆ ਕਿ ਤਖਤਾਂ ਦੇ ਜਥੇਦਾਰ ਨਿਯੁਕਤ ਕਿਵੇਂ ਹੋਣ ਤੇ ਸੇਵਾ ਮੁਕਤ ਕਿਵੇਂ ਹੋਣ। ਇਹਦੀ ਗੱਲ ਕੌਮ ਦੇ ਵਿੱਚ ਤੁਰਨੀ ਚਾਹੀਦੀ ਆ। ਔਰ ਤੀਸਰੀ ਲੀਡਰਸ਼ਿਪ ਆ ਸਾਡੀ, ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਤੇ ਮੋਦੀ ਵਰਗਿਆਂ ਦੇ ਥੱਲੇ ਲੱਗੀ ਫਿਰਦੀ ਆ। ਉਹ ਸਰਨੇ ਹੋਣੀ, ਦੂਜੇ ਤੀਜੇ ਸਿਰਸੇ ਹੋਣੀ, ਜਿਹੜੇ ਸਾਰੇ ਉਹਦੇ ਚ ਆਉਂਦੇ ਨੇ। ਹੁਣ ਇਹ ਲੀਡਰਸ਼ਿਪ ਖਾਸ ਤੌਰ ਤੇ ਨਰਿੰਦਰ ਮੋਦੀ ਵਿਦੇਸ਼ ਦੌਰੇ ਤੇ ਆ, ਇਹ ਉਹੀ ਲੀਡਰਸ਼ਿਪ ਆ ਮੋਦੀ ਦੀ ਜਿਨੇ ਸਾਡੇ ਨੌਜਵਾਨ ਕਤਲ ਕੀਤੇ ਤੇ ਕਰ ਰਹੀ ਆ। ਹੁਣ ਜਦੋਂ ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ ਆ, ਅਮਰੀਕਾ ਇਹਨੇ ਜਾਣਾ ਆ, ਉੱਥੇ ਦੇ ਸਾਡੇ ਸਿੰਘਾਂ ਨੇ ਵਾਈਟ ਹਾਊਸ ਦੇ ਸਾਹਮਣੇ ਜਿੱਦਣ ਇਹਨੇ ਜਾਣਾ ਹੈ ਉੱਥੇ ਰੈਲੀ ਪ੍ਰੋਟੈਸਟ ਰੱਖਿਆ ਆ ਤਾਂ ਕਿ ਸੁਨੇਹਾ ਦਿੱਤਾ ਜਾ ਸਕੇ ਵੀ ਅਮਰੀਕਾ ਦੇ ਵਿੱਚ ਤੂੰ ਵੈਲਕਮ ਨਹੀਂ ਆ। ਉਹਨਾਂ ਨੇ ਟਰੰਪ ਨੂੰ ਸੁਨੇਹਾ ਦੇਣਾ। ਸੋ ਮੇਰੀ ਅਮਰੀਕਾ ਵਾਲਿਆਂ ਨੂੰ ਅਪੀਲ ਹੈ, ਜਿੱਥੇ ਕੋਈ ਸੁਣਦਾ ਆ, ਕਿ ਉਹ ਉਸ ਸਮਾਗਮ 'ਚ ਜ਼ਰੂਰ ਜਾਣ। ਔਰ ਅਖੀਰੀ ਗੱਲ, ਸਟੇਟ ਸਕੱਤਰ ਸਾਹਿਬ ਦਾ ਆ ਗਿਆ ਬੁਲਾਵਾ, ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇੱਕ ਜਿਹੜਾ ਡਿਫਰੈਂਸ ਪਾਉਂਦੇ ਆ ਨਾ ਵੀ ਵਿਦੇਸ਼ਾਂ ਵਾਲੇ ਸਿੱਖ ਦੇ ਇੱਧਰ ਵਾਲੇ ਸਿੱਖ, ਏਦਾਂ ਨਹੀਂ ਆ। ਅਸੀਂ ਸਾਰੇ ਸਿੱਖ ਹੀ ਆ, ਉਹਨਾਂ ਸਾਰਿਆਂ ਦੀ ਜੜ ਇੱਥੇ ਹੀ ਆ, ਉਹ ਵੱਖਰੇ ਨਹੀਂ ਗੇ। ਅਸੀਂ ਇੱਥੇ ਖਾਲਿਸਤਾਨ ਦੀ ਗੱਲ ਕਰਦੇ ਹਾਂ, ਉੱਥੇ ਕਰਦੇ ਹਾਂ। ਅਸੀਂ ਦੋਵੇਂ ਇੱਕ ਦੂਸਰੇ ਦੇ ਭਾਈਵਾਲ ਆ, ਔਰ ਅਸੀਂ ਉਦੋਂ ਤੱਕ ਇੱਕ ਦੂਸਰੇ ਦੀ ਪਿੱਠ ਥਾਪੜਦੇ ਰਹਿਣਾ ਆ ਜਦੋਂ ਤੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡਾ ਕੌਮੀ ਘਰ ਖਾਲਿਸਤਾਨ ਰੂਪ ਮਾਨਣਾ ਹੋ ਗਿਆ। ਸੋ ਇਹ ਨਹੀਂ ਆ ਕਿ ਉਹ ਅਮਰੀਕਾ ਬੈਠੇ ਖਾਲਿਸਤਾਨ ਦੀ ਗੱਲ ਕਰਦੇ, ਕੈਨੇਡਾ ਬੈਠੇ ਕਰਦੇ, ਆਸਟ੍ਰੇਲੀਆ ਕਰਦੇ ਜਾਂ ਹੋਰ। ਗੱਲ ਇਹ ਆ ਵੀ ਇੱਕ ਸਿੱਖ ਖਾਲਿਸਤਾਨ ਦੀ ਗੱਲ ਕਰਦਾ ਆ ਤੇ ਉਹ ਜਿੱਥੇ ਵੀ ਦੁਨੀਆ 'ਚ ਰਹੇਗਾ ਉਹ ਖਾਲਿਸਤਾਨ ਦੀ ਗੱਲ ਕਰੇਗਾ। ਤੇ ਜਿੰਨਾ ਚਿਰ ਇਸ ਧਰਤੀ ਦੇ ਉੱਤੇ ਸਾਡੇ ਸਵਾਸ ਬਰਕਰਾਰ ਨੇ, ਖਾਲਿਸਤਾਨ ਦੀ ਗੱਲ ਹੁੰਦੀ ਰਹੇਗੀ, ਖਾਲਿਸਤਾਨ ਦੇ ਜਕਾਰੇ ਗੂੰਜਦੇ ਰਹਿਣਗੇ। ਔਰ ਇਹ ਗੂੰਜਣੇ ਉਦੋਂ ਤੱਕ ਨੇ ਜਦੋਂ ਤੱਕ ਅਸੀਂ ਤਿਰੰਗੇ ਇਸ ਧਰਤੀ ਤੋਂ ਲਾ ਕੇ ਥੱਲੇ ਸੁੱਟ ਕੇ ਤੇ ਖਾਲਸੀ ਨਿਸ਼ਾਨ ਆਪਣਾ ਖਾਲਿਸਤਾਨ ਦਾ ਝੰਡਾ, ਖਾਲਸਤਾਨ ਜਿਹੜੀਆਂ ਸਰਕਾਰੀ ਇਮਾਰਤਾਂ ਆ ਉਹਦੇ ਤੇ ਚਲਾ ਨਹੀਂ ਦਿੰਦੇ। ਸੋ ਮੇਰੀਆਂ ਇੰਨੀਆਂ ਤੁਹਾਨੂੰ ਬੇਨਤੀਆਂ ਨੇ, ਸਮਾਂ ਵੱਧ ਲੈ ਗਿਆ, ਲੀਡਰਸ਼ਿਪ ਤੋਂ ਮਾਫੀ ਮੰਗਦਾ, ਸੰਗਤ ਤੋਂ ਮਾਫੀ ਮੰਗਦਾ। ਬਹੁਤ ਧੰਨਵਾਦ, ਬਹੁਤ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲ ਕਰਦਾ ਸੀ ਇਹਨਾਂ ਨੂੰ ਹੋਰ ਸੁਣਿਆ ਜਾਂਦਾ, ਪਰ ਸਮੇਂ ਦੀ ਕਿੱਲਤ ਹੋਣ ਕਰਕੇ ਮਾਫੀ ਚਾਹੁੰਦਿਆਂ ਸਨਮਾਨ ਹੋ ਰਿਹਾ। ਬੋਲੇ ਸੋ ਨਿਹਾਲ। ਸਾਡੇ ਵਿਚਕਾਰ ਬੀਬੀ ਸਰਬਜੀਤ ਕੌਰ ਪੰਚਕੂਲੇ ਤੋਂ, ਜਿਨ੍ਹਾਂ ਨੇ ਦਸਤਾਰ ਦੀ ਬੇਅਦਬੀ ਕੀਤੀ ਗੁੰਡਿਆਂ ਨੇ, ਪਰ ਬੀਬੀ ਨੇ ਬੜਾ ਡਟ ਕੇ ਉਸ ਜ਼ਬਰ ਦਾ ਮੁਕਾਬਲਾ ਕੀਤਾ। ਮੈਂ ਬੀਬੀ ਜੀ ਨੂੰ ਬੇਨਤੀ ਕਰਦਾ ਕਿ ਆਉਣ ਸਟੇਜ ਤੋਂ ਪ੍ਰੋਫੈਸਰ ਸਾਹਿਬ ਜੀਆਂ ਤੋਂ ਸਨਮਾਨ ਹਾਸਲ ਕਰ ਲੈਣ ਜੀ। ਬੀਬੀ ਸਰਬਜੀਤ ਕੌਰ, ਐਡਵੋਕੇਟ ਸਾਹਿਬ ਸਿਮਰਨ ਜੀ, ਤੁਸੀਂ ਨਾਲ ਆ ਜਾਓ। ਇਸੇ ਤਰ੍ਹਾਂ ਪਰਮਿੰਦਰ ਸਿੰਘ ਜੀ ਸੇਠੀ ਅਮਰੀਕਾ ਤੋਂ, ਉਹ ਵੀ ਆਪਣਾ ਸਨਮਾਨ ਹਾਸਲ ਕਰ ਲੈਣ ਜੀ। ਗੁਰਦੇਵ ਸਿੰਘ ਜੀ ਦੁਲਟ ਕੈਨੇਡਾ ਤੋਂ, ਉਹ ਵੀ
ਸਨਮਾਨ ਹਾਸਲ ਕਰ ਲੈਣ ਜੀ। ਧੰਨਵਾਦ। ਸੇਠੀ ਸਾਹਿਬ ਆਓ ਜੀ। ਪ੍ਰੋਫੈਸਰ ਸਾਹਿਬ ਜੀ ਦਾ ਸਨਮਾਨ। ਦੌਲਤ ਸਾਹਿਬ ਜੀ, ਗੁਰਦੇਵ ਸਿੰਘ ਜੀ ਦੌਲਤ, ਪਰਮਿੰਦਰ ਸਿੰਘ ਜੀ ਸੇਠੀ ਅਮਰੀਕਾ ਤੋਂ ਆਏ ਨੇ। ਧੰਨਵਾਦ ਹੈ, ਬੜਾ ਸਹਿਯੋਗ ਕਰਦੇ ਨੇ। ਬੋਲੇ ਸੋਨਿਆ ਅਕਾਲ। ਆ ਦੇ ਪ੍ਰੋਫੈਸਰ ਚਲੋ। ਸਤਿ ਸ੍ਰੀ ਅਕਾਲ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਜੋ ਕਿ ਪਾਰਟੀ ਦੇ ਜਨਰਲ ਸਕੱਤਰ ਨੇ, ਉਹਨਾਂ ਨੂੰ ਕਿ ਉਹ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨਗੇ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ। ਬੋਲੇ ਸੋ ਨਿਹਾਲ। ਸਮਾਂ ਬਹੁਤ ਹੋ ਗਿਆ ਹੈ, ਸਿਰਫ 2-3 ਨੁਕਤੇ ਆਪ ਜੀ ਨਾਲ ਸਾਂਝੇ ਕਰੂੰਗਾ। ਸਭ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਜਿਸ ਹਿੰਦੂ ਹਕੂਮਤ ਦੇ ਨਾਲ ਸਾਡਾ ਮੁਕਾਬਲਾ ਹੋ ਰਿਹਾ ਹੈ, ਉਹ ਮੁਕਾਬਲਾ ਕਰਨ ਵਾਲੇ ਲੋਕੋ, ਤੁਹਾਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਇਹਨਾਂ 2-3 ਨੁਕਤਿਆਂ ਤੇ ਗੱਲ ਕਰਨੀ ਹੈ ਕਿ ਸਾਡੀ ਇਸ ਹਕੂਮਤ ਦੇ ਨਾਲ ਲੜਾਈ ਹੈ ਕੀ। ਉਸ ਲੜਾਈ ਦਾ ਜੇ ਸਾਨੂੰ ਕਾਰਨ ਪਤਾ ਹੈ ਤਾਂ ਹੀ ਇਹ ਲੜਾਈ ਅਸੀਂ ਲੜਾਂਗੇ, ਤੇ ਲੰਮੀ ਲੜਾਂਗੇ ਜਾਂ ਫੈਸਲਾ ਕੋਲ ਲੜਾਂਗੇ ਜਦੋਂ ਤੱਕ ਇਹ ਫੈਸਲਾ ਨਹੀਂ ਹੋ ਜਾਂਦਾ ਕਿ ਖਾਲਿਸਤਾਨ ਬਣਨਾ, ਤਾਂ ਅਸੀਂ ਆਪਣੀ ਲੜਾਈ ਖਤਮ ਕਰਨੀ ਹੈ। ਮੈਂ ਜਿਵੇਂ ਅੱਜ 12 ਫਰਵਰੀ ਅਸੀਂ ਪਿਛਲੇ 30 ਸਾਲ ਤੋਂ ਸੰਤ ਜਰਨੈਲ ਸਿੰਘ ਜੀ ਦਾ ਜਨਮ ਦਿਨ ਮਨਾਉਂਦੇ ਆ ਰਹੇ ਹਾਂ, ਪਰ ਕੁਦਰਤ ਨੇ ਕਿਰਪਾ ਕੀਤੀ ਹੈ ਕਿ ਅੱਜ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਨ ਵੀ ਉਸੇ ਡੇਟ ਤੇ ਆ ਗਿਆ ਜਿਸ ਡੇਟ ਤੇ ਅਸੀਂ ਸੰਤ ਜਰਨੈਲ ਸਿੰਘ ਜੀ ਦਾ ਜਨਮ ਦਿਨ ਮਨਾਉਂਦੇ ਆ ਰਹੇ ਹਾਂ। ਸੋ ਮੈਂ ਇੱਕ ਸੁਨੇਹਾ ਭਗਤ ਰਵਿਦਾਸ ਜੀ ਦੇ ਪਰਥਾਏ ਆਪ ਜੀ ਨੂੰ ਦੇਣਾ ਚਾਹੁੰਦਾ ਕਿ ਜਿਸ ਹਕੂਮਤ ਨੂੰ ਉਹਦਾ ਰੂਪ ਕੋਈ ਵੀ ਹੋਵੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ 650 ਸਾਲ ਪਹਿਲਾਂ ਭਗਤ ਰਵਿਦਾਸ ਜੀ ਨੇ ਸਪਸ਼ਟ ਰੂਪ ਦੇ ਵਿੱਚ ਚੈਲੰਜ ਕੀਤਾ, ਭਗਤ ਜੀ ਨੂੰ ਮੰਨਣ ਵਾਲੇ ਲੋਕੋ, ਤੁਸੀਂ ਉਸ ਪੇਪਰ ਦੀ ਚਾਲ ਦੇ ਵਿੱਚ ਨਾ ਆਓ। ਇੱਕ ਪਾਸੇ ਅਸੀਂ ਕਹਿੰਦੇ ਆ ਕਿ ਭਗਤ ਜੀ ਨੂੰ ਮੰਨਣ ਵਾਲੇ ਲੋਕ 85% ਨੇ, ਇੱਕ ਪਾਸੇ ਜਿੱਤ ਦਾ ਵਿਪਰਵਾਦ ਹੈ। ਇਹਦਾ ਮਤਲਬ ਭਗਤ ਜੀ ਨੂੰ ਮੰਨਣ ਵਾਲੇ ਲੋਕ ਵੀ ਬਾਹਮਣ ਨੂੰ ਵੋਟਾਂ ਪਾ ਰਹੇ ਨੇ। ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਤਾਂ ਜੋ ਅਸੀਂ ਇਹ ਲੜਾਈ ਫੈਸਲਾ ਕੋਲ ਲੈ ਕੇ ਜਾ ਸਕੀਏ। ਮੈਂ ਅਗਲੀ ਗੱਲ ਕਰਦਾ। ਅੱਜ ਹਿੰਦੁਸਤਾਨ ਦੇ ਵਿੱਚ ਅਸੀਂ 2 ਵੱਡੀਆਂ ਲੜਾਈਆਂ ਲੜ ਰਹੇ ਹਾਂ। ਪਹਿਲੀ ਅਸੀਮੀਲੇਸ਼ਨ, ਸਾਨੂੰ ਹਰ ਤਰ੍ਹਾਂ ਦੇ ਨਾਲ ਹਿੰਦੂ ਧਰਮ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ, ਤੇ ਮੈਂ ਐਲਾਨੀਆ ਤੌਰ ਤੇ ਅੱਜ ਇਹ ਗੱਲ ਕਹਿਣਾ ਚਾਹੁੰਦਾ ਕਿ ਸੰਵਿਧਾਨ ਲਿਖਣ ਵਾਲਿਆਂ ਨੇ ਸਾਡੇ ਨਾਲ ਧੋਖਾ ਕੀਤਾ, ਜਿਹੜਾ ਧਾਰਾ 25 ਦੇ ਵਿੱਚ ਸਾਨੂੰ ਇੱਕ ਅੱਡਰੀ ਕੌਮ ਸਵੀਕਾਰ ਨਹੀਂ ਕੀਤਾ। ਬੜੇ ਲੋਕ ਕਹਿੰਦੇ ਨੇ ਕਿ ਸੰਵਿਧਾਨ ਲਿਖਣ ਵਾਲੇ ਬੜੇ ਪੜ੍ਹੇ ਲਿਖੇ ਬੰਦੇ ਸੀ, ਜਿਨ੍ਹਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਿੱਖ ਕੌਮ ਕਿਸ ਖਾਸੇ ਚੋਂ ਨਿਕਲੀ ਹੈ, ਉਹਦੀ ਵਿਲੱਖਣਤਾ ਕੀ ਹੈ। ਜਿਵੇਂ ਆਹ ਇਕੱਠ ਬੈਠਾ ਹੈ,
ਇਸ ਤਰ੍ਹਾਂ ਸਿੱਖਾਂ ਨੇ 2 ਨੁਮਾਇੰਦੇ ਭੇਜੇ ਉਸ ਸੰਵਿਧਾਨ ਦਾ ਰੂਪ ਰੇਖਾ ਤਿਆਰ ਕਰਨ ਦੇ ਲਈ। ਜਦੋਂ ਉਹਨਾਂ ਨੁਮਾਇੰਦਿਆਂ ਨੇ ਦੇਖਿਆ ਕਿ ਸਾਡੇ ਨਾਲ ਇਹ ਹਕੂਮਤ ਧੋਖਾ ਕਰ ਰਹੀ ਹੈ ਸੰਵਿਧਾਨ ਦੇ ਨਾਂ ਦੇ ਉੱਤੇ, ਤਾਂ ਉਹਨਾਂ ਨੇ ਸੰਵਿਧਾਨ ਦੇ ਖਰੜੇ ਤੇ ਸਿਗਨੇਚਰ ਕਰਨ ਤੋਂ ਨਾ ਕਰ ਦਿੱਤੀ। ਅਸੀਂ ਇਸ ਸੰਵਿਧਾਨ ਨੂੰ ਬਿਲਕੁਲ ਨਾ ਸਵੀਕਾਰ ਕਰਦੇ ਹਾਂ, ਕੇਵਲ ਪ੍ਰੋਟੈਸਟ ਦੇ ਤੌਰ ਤੇ ਅਸੀਂ ਇਹਨੂੰ ਸਵੀਕਾਰ ਕਰਦੇ ਹਾਂ। ਕਿਉਂ? ਕਿਉਂਕਿ ਅਸੀਂ ਫਸ ਗਏ ਹਾਂ ਇਸ ਹਿੰਦੂਵਾਦੀ ਦੇਸ਼ ਦੇ ਵਿੱਚ ਜਿੱਥੇ 47 ਦੇ ਵਿੱਚ ਸਾਡੇ ਨਾਲ ਧੋਖੇ ਹੋਏ। ਦੂਜੀ ਗੱਲ, 1946 ਯਾਦ ਕਰੋ ਮੇਰੀ ਕੌਮ ਦੇ ਲੋਕੋ, 1946 47 ਤੋਂ 1 ਸਾਲ ਪਹਿਲਾਂ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਕਿ ਸਿੱਖ, ਇਹੀ ਗੱਲ ਉਹਨਾਂ ਨੇ ਕਹੀ ਜਿਹੜੀ ਇਹਨਾਂ ਨੇ ਸੰਵਿਧਾਨ ਲਿਖਣ ਵਾਲਾ ਸਾਡਾ ਧੋਖਾ ਕੀਤਾ, ਵਿਸ਼ਵਾਸਘਾਤ ਕੀਤਾ। ਇਹੀ ਗੱਲ 1946 9 ਮਾਰਚ ਨੂੰ ਸ਼੍ਰੋਮਣੀ ਕਮੇਟੀ ਨੇ ਪਾਸ ਕੀਤਾ ਕਿ ਸਿੱਖ ਇੱਕ ਅੱਡਰੀ ਕੌਮ ਹੈ। ਇਹ ਮਤੇ ਦੀ ਕਾਪੀ ਮੇਰੇ ਕੋਲ ਹੈ, ਜਿਹੜਾ SGPC ਦੇ ਜਰਨਲ ਹਾਊਸ ਨੇ ਪਾਸ ਕੀਤਾ ਹੈ। 80 ਮੈਂਬਰਾਂ ਨੇ ਹਾਜ਼ਰੀ ਭਰੀ ਹੈ ਤੇ 80 ਦੇ ਸਾਈਨ ਨੇ ਕਿ ਅਸੀਂ ਇੱਕ ਅੱਡ ਮੁਲਕ ਜੇ ਨਾ ਬਣਾਇਆ ਤਾਂ ਸਾਡੀ ਵਿਲੱਖਣਤਾ ਤੇ ਸਾਡੀ ਤਰੱਕੀ ਇਸ ਮੁਲਕ ਦੇ ਵਿੱਚ ਰਹਿ ਕੇ ਮੁਮਕਿਨ ਨਹੀਂ ਹੈ। ਇਹ ਮਤਾ 1946 ਦੇ ਵਿੱਚ SGPC ਨੇ ਪਾਸ ਕੀਤਾ ਹੈ। ਇਹ ਸਾਡੀ ਪਾਰਟੀ ਦੀ ਜਦੋਜਹਿਦ ਦਾ ਮੂਲ ਢਾਂਚਾ ਹੈ, ਜਿਹਦੇ ਕਰਕੇ ਅਸੀਂ ਇਹ ਲੜਾਈ ਲੜ ਰਹੇ ਹਾਂ। ਸਾਡੇ ਪੁਰਖਿਆਂ ਨੇ ਸਾਨੂੰ ਦਿੱਤਾ ਹੈ ਕਿ ਤੁਸੀਂ ਗਲਤ ਦੇਸ਼ 'ਚ ਫਸ ਰਹੇ ਹੋ, ਉੱਤੋਂ ਸੰਵਿਧਾਨ ਐਸਾ ਬਣਾ ਦਿੱਤਾ ਗਿਆ, ਸਾਨੂੰ ਸਦਾ ਲਈ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਿਲਕੁਲ ਇਸ ਸੰਵਿਧਾਨ ਨੂੰ ਨਹੀਂ ਮੰਨਦੇ ਤਾਂ 25 ਧਾਰਾ ਜਦ ਤੱਕ ਇਸ ਸੰਵਿਧਾਨ ਦੇ ਵਿੱਚ ਰਹੂਗੀ, ਕੋਈ ਸਿੱਖ ਜਿਹੜਾ ਸੰਤ ਜਰਨੈਲ ਸਿੰਘ ਜੀ ਨਾਲ ਸਹਿਮਤੀ ਪ੍ਰਗਟ ਕਰਦਾ ਹੈ ਇਸ ਸੰਵਿਧਾਨ ਨੂੰ, ਹਿੰਦੁਸਤਾਨੀ ਸੰਵਿਧਾਨ ਨੂੰ ਬਿਲਕੁਲ ਸਵੀਕਾਰ ਨਹੀਂ ਕਰੂਗਾ। ਦੂਸਰੀ ਗੱਲ, 1966 ਦੇ ਵਿੱਚ ਸਾਡੇ ਤੋਂ ਸੁਸਾਈਡ ਹੋਇਆ। ਅਸੀਂ ਸੁਸਾਈਡ ਕੀਤਾ ਕਿ ਜਿਹਨੇ ਅੱਜ ਖਾਲਿਸਤਾਨ ਬਣਨਾ ਹੈ। 1966 ਚ ਉਹਦਾ ਏਰੀਆ ਵੱਡਾ ਸੀ, ਉਸ ਏਰੀਏ ਨੂੰ ਸਾਡੀ ਮੂਰਖ ਲੀਡਰਸ਼ਿਪ ਨੇ ਆਪ ਮੋਰਚੇ ਲਾ ਕੇ ਉਸ ਸੂਬੇ ਨੂੰ, ਉਸ ਮੁਲਕ ਦੇਸ਼ ਪੰਜਾਬ ਨੂੰ ਛੋਟਾ ਕਰਤਾ। ਇਹ ਕਿਹਦੀ ਚਾਲ ਸੀ? ਜਿਵੇਂ ਅੱਜ ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ ਲੋਕ ਭੁਲੇਖੇ 'ਚ ਪਏ ਹੋਏ ਨੇ ਵਿਪਰਵਾਦ ਦੇ ਤੇ ਵੋਟਾਂ ਪਾ ਰਹੇ ਨੇ, ਜਿਤਾ ਰਹੇ ਨੇ, ਉਸੇ ਤਰ੍ਹਾਂ ਸਿੱਖ ਭੁਲੇਖੇ 'ਚ ਪੈ ਕੇ ਆਪਣਾ ਹੀ ਸੂਬਾ ਛੋਟਾ ਕਰ ਗਏ। ਇਹ ਦੂਜਾ ਧੋਖਾ 1966 'ਚ ਹੋਇਆ, ਅਸੀਂ ਖੁਦ ਕਰਵਾਇਆ। ਪਰ ਤੁਹਾਡੇ ਕੋਲ ਉਸ ਵਕਤ ਸਰਦਾਰ ਕਪੂਰ ਸਿੰਘ ਸੀ, ICS, ਜੇ ਸਿਮਰਨਜੀਤ ਸਿੰਘ ਮਾਨ IPS ਹੈ ਨਾ, ਇਹਦਾ ਜਿਹੜਾ ਪੋਲੀਟੀਕਲ ਉਸਤਾਦ ਹੈ ਉਹ ਸਰਦਾਰ ਕਪੂਰ ਸਿੰਘ ਹੈ। ਉਹ ਸੀ, ਉਹਨੇ ਫਿਰ ਕਿਹਾ ਸੰਵਿਧਾਨ 'ਚ ਸਾਨੂੰ ਜਕੜ ਦਿੱਤਾ ਹੈ, ਕੌਮ ਤੋਂ ਫੈਸਲੇ ਗਲਤ ਹੋ ਗਏ ਨੇ, ਹੁਣ ਸਾਨੂੰ ਇਹਦੇ ਵਿੱਚ ਜਿਉਂਦੇ ਰਹਿਣ ਲਈ ਕੁਝ ਕਰਨਾ ਪਊਗਾ। 1973 ਚ ਸਰਦਾਰ ਕਪੂਰ ਸਿੰਘ ਨੇ ਸਿੱਖਾਂ ਦੀ ਵੱਡੀ ਲੀਡਰਸ਼ਿਪ ਨੂੰ ਲੈ ਕੇ ਇੱਕ ਮਤਾ ਪਾਸ ਕਰਵਾਇਆ, ਜਿਹੜਾ ਆਨੰਦਪੁਰ ਦੇ
ਤਖਤ ਸਾਹਿਬ ਦੇ ਉੱਤੇ ਪਾਸ ਹੋਇਆ, ਇਸ ਲਈ ਉਹਦਾ ਨਾਂ ਰੱਖਿਆ ਗਿਆ ਆਨੰਦਪੁਰ ਦਾ ਮਤਾ। ਇਹ ਲੜਾਈ ਜਿਹੜੀ ਹੈ ਇਹਦੇ ਪੜਾਅ ਅੱਗੇ ਨੂੰ ਵੱਧ ਰਹੇ ਨੇ। 1973 ਚ ਅਕਾਲੀ ਲੀਡਰਸ਼ਿਪ ਦੇ ਪੈਰ ਕੰਬੇ, ਉਹ ਉਸ ਮਤੇ ਨੂੰ ਆਪਣਾ ਆਧਾਰ ਨਹੀਂ ਬਣਾ ਸਕੀ, ਤਾਂ ਉਹਨਾਂ ਨੇ ਹਿੰਦੁਸਤਾਨੀ ਹਕੂਮਤ ਨਾਲ ਮਿਲ ਕੇ 1973 ਵਾਲੇ ਮਤੇ ਨੂੰ ਅਮੈਂਡ ਕਰਕੇ ਸੋਧ ਕੇ 1978 ਚ ਇੱਕ ਹਲਕਾ ਮਤਾ, ਨਰਮ ਮਤਾ, ਜਿਹੜਾ ਹਿੰਦੂਤਵੀਆਂ ਨੂੰ ਚੰਗਾ ਲੱਗਦਾ ਸੀ, ਉਹ ਬਣਾ ਦਿੱਤਾ। ਕਿਉਂਕਿ 1973 ਵਾਲਾ ਮਤਾ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ। ਕੇਵਲ 5 ਸੂਬੇ, 5 ਡਿਪਾਰਟਮੈਂਟ ਸੈਂਟਰ ਕੋਲ ਰੱਖ ਕੇ ਬਾਕੀ ਸਾਰਿਆਂ ਦਾ ਅਧਿਕਾਰ ਸੂਬੇ ਨੂੰ ਦੇਣਾ ਚਾਹੁੰਦਾ ਸੀ 1973 ਦਾ ਮਤਾ। ਕਦੇ ਦੇਖਿਆ ਧਿਆਨ ਨਾਲ? ਮੈਂ ਤੁਹਾਡੇ ਰਾਹੀਂ ਦੁਨੀਆ ਨੂੰ ਕਹਿ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਜਦੋਂ MP ਬਣਿਆ ਤਾਂ ਉਹਨੇ ਇੱਕ ਬੋਰੀ ਕਣਕ ਦੀ ਸਿੰਬੋਲਿਕਲੀ ਚੁੱਕ ਕੇ ਆਪਣੇ ਨਾਲ ਦੇ ਬੰਦੇ ਦੇ ਮੋਢਿਆਂ ਤੇ ਪਾਕਿਸਤਾਨ ਲੈ ਕੇ ਗਿਆ ਤੇ ਕਿਹਾ ਕਿ ਇਹ ਬਾਰਡਰ ਤੋੜ ਦੋ। ਮੇਰੇ ਪੰਜਾਬ ਦੀ, ਭਾਵ ਮੇਰੇ ਖਾਲਿਸਤਾਨ ਦੀ ਕਣਕ ਜਿੱਥੇ ਜ਼ਿਆਦਾ ਕੀਮਤ ਵਿਕਦੀ ਹੈ ਉੱਥੇ ਜਾਣੀ ਚਾਹੀਦੀ ਹੈ। ਅੱਜ ਬੇਸ਼ੱਕ ਕਈ ਲੋਕ ਇਹ ਕਹਿੰਦੇ ਹੋਣੇ ਕਿ ਇੰਟਰਨੈਸ਼ਨਲ ਬਾਰਡਰ ਖੁੱਲ ਜਾਣਗੇ, ਆ ਸੜਕਾਂ ਵੀ ਬਣ ਰਹੀਆਂ ਨੇ, ਪਰ 30 ਸਾਲ ਪਹਿਲਾਂ ਜੇ ਇਹਦੀ ਕਿਸੇ ਨੇ ਮੰਗ ਕੀਤੀ ਜਾਂ ਉਠਾਈ, ਉਹ ਸਿਮਰਨਜੀਤ ਸਿੰਘ ਮਾਨ ਸੀ। ਉਹ 1973 ਦੇ ਮਤੇ ਮੁਤਾਬਕ ਸੀ ਤੇ ਅਸੀਂ ਇਹ ਲੈ ਕੇ ਰਹਾਂਗੇ। ਉਸ ਤੋਂ ਬਾਅਦ 1978 ਆ ਗਿਆ, ਜਦੋਂ ਬਾਦਲ ਲਾਣੇ ਨੇ ਸਮੁੱਚੇ ਸਿੱਖਾਂ ਨੂੰ ਨਾਲ ਲਾ ਕੇ 1978 ਚ ਤੁਹਾਡਾ ਕਤਲੇਆਮ ਕਰਵਾਇਆ। ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ, ਕੋਈ ਇਨਕੁਆਰੀ ਨਹੀਂ, ਕੋਈ ਸਜ਼ਾ ਨਹੀਂ, 47 ਸਾਲ ਹੋ ਗਏ। ਆਖਰ ਉਹਨਾਂ 13 ਸਿੰਘਾਂ ਨੂੰ ਕੌਣ ਸ਼ਹੀਦ ਕਰ ਗਿਆ? ਅੱਜ ਵੀ ਇਹ ਵੱਡਾ ਸਵਾਲ ਕੌਮ ਦੇ ਕੋਲ ਹੈ, ਖੜਾ ਹੈ। 84 ਆਇਆ, 84 ਦੇ ਵਿੱਚ ਜਿਹੜਾ ਆਨੰਦਪੁਰ ਦੇ ਮਤੇ ਤੇ ਮੋਰਚਾ ਲੱਗਿਆ ਸੀ ਖੁਦ ਮੁਖਤਿਆਰੀ ਦਾ, ਉਹਦੇ ਬਾਰੇ ਸੰਤਾਂ ਨੂੰ ਸਪਸ਼ਟ ਕਰਨਾ ਪਿਆ ਕਿ ਜੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਹਿੰਦੁਸਤਾਨ ਦੀ ਵਿਸ਼ਵਾਸਘਾਤੀ ਲੀਡਰਸ਼ਿਪ ਜਿਹੜੀ ਸਾਨੂੰ ਸੰਵਿਧਾਨ ਰਾਹੀਂ ਗੁਲਾਮ ਬਣਾ ਕੇ ਰੱਖ ਰਹੀ ਹੈ, ਜੇ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੁਸੀਂ ਜਾਣਦੇ ਹੋ ਕੀ ਕਿਹਾ ਸੰਤਾਂ ਨੇ, ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਕੀ ਹਮਲਾ ਨਹੀਂ ਹੋਇਆ? ਹਮਲਾ ਹੋ ਚੁੱਕਾ ਹੈ, ਨੀਂਹ ਰੱਖੀ ਜਾ ਚੁੱਕੀ ਹੈ, ਕੰਧਾਂ ਉਸਰ ਰਹੀਆਂ ਨੇ। ਤੁਸੀਂ ਮਹਾਨ ਲੋਕ ਹੋ ਜਿਹੜੇ ਉਸ ਖਾਲਿਸਤਾਨ ਦੀ ਉਸਾਰੀ ਵਾਸਤੇ ਹਰ ਸਾਲ ਇੱਥੇ ਆਉਨੇ ਹੋ। ਜਿਹੜੀ ਅਸਿਮੀਲੇਸ਼ਨ ਦੀ ਗੱਲ ਸੀ, ਮੈਂ ਆਪ ਜੀ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ, ਨਵੇਂ ਬੱਚਿਆਂ ਨੂੰ ਸਮਝਾਉਣਾ ਚਾਹੁੰਦਾ। ਹਿੰਦੁਸਤਾਨ 1947 ਤੋਂ ਨਹੀਂ, 1880 ਤੋਂ ਇਹ ਚਾਹੁੰਦਾ ਹੈ ਕਿ ਸਿੱਖ ਹਿੰਦੂਆਂ ਦਾ ਹਿੱਸਾ ਬਣ ਜਾਵੇ। 1880 ਦਇਆਨੰਦ ਸਰਸਵਤੀ ਗੁਜਰਾਤ ਤੋਂ ਉੱਠ ਕੇ ਲਾਹੌਰ ਆਉਂਦਾ ਹੈ। ਜਦੋਂ ਤੁਹਾਡੇ ਰਾਜ ਨੂੰ ਗਿਆ ਅਜੇ ਕੇਵਲ 30 ਸਾਲ ਹੋਏ ਸੀ, 30 ਸਾਲ ਤਾਂ ਕੀ ਕਹਿੰਦਾ ਦਇਆਨੰਦ ਸਰਸਵਤੀ ਕਿ ਸਿੱਖ ਹਿੰਦੂਆਂ ਦਾ ਇੱਕ ਹਿੱਸਾ ਹੈ। ਇਹ ਕਹਿੰਦਾ ਦਇਆਨੰਦ ਸਰਸਵਤੀ 1880 ਚ, ਤੇ ਉਹਦੇ ਵਾਰਿਸ 1947 ਚ
ਉਹੀ ਗੱਲ ਸੰਵਿਧਾਨ 'ਚ ਲਿਖ ਦਿੰਦੇ। ਤਾਂ ਅਸੀਂ ਲੜਾਈ ਲੜ ਰਹੇ ਹਾਂ ਹਿੰਦੁਸਤਾਨ ਦੇ ਨਾਲ। ਸਾਡੇ ਕਾਰਨ ਨੇ, ਅਸੀਂ ਉਹ ਕਾਰਨਾਂ ਕਰਕੇ ਲੜਾਈ ਲੜਦੇ ਰਹਾਂਗੇ। ਮੇਰੇ ਤੋਂ ਬਾਅਦ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਈਮਾਨ ਸਿੰਘ ਮਾਨ ਨੇ ਬੋਲਣਾ ਹੈ। ਉਹਨੂੰ ਸਮਝ ਕੇ ਜਾਇਓ ਕਿ ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ ਉਹ ਹਜੇ 2-3 ਪੁਆਇੰਟ ਨੇ। ਸਮੁੱਚੇ ਤੌਰ ਤੇ ਈਮਾਨ ਸਿੰਘ ਮਾਨ ਦੱਸਣਗੇ ਕਿ ਅਸੀਂ ਲੜਾਈ ਅੱਗੇ ਵੀ ਕਿਵੇਂ ਲੜਨੀ ਹੈ, ਕਿਵੇਂ ਲੜ ਰਹੇ ਹਾਂ। ਮੈਂ 2 ਡਾਕੂਮੈਂਟਸ ਤੁਹਾਡੇ ਨਾਲ ਗੱਲ ਕੀਤੀ ਹੈ। ਇੱਕ 1946 ਦਾ ਮਤਾ ਹੈ SGPC ਦਾ, ਇੱਕ ਅਕਾਲ ਤਖਤ ਸਾਹਿਬ ਨੇ ਪਾਰਟੀ ਬਣਾਈ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 1 ਮਈ 1994। ਉਹ ਅੰਮ੍ਰਿਤਸਰ ਐਲਾਨਨਾਮਾ ਵੀ ਮੇਰੇ ਕੋਲ ਹੈ। ਇਹ ਵੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨ ਹੋਇਆ ਹੈ। ਇਹਦੇ ਵਿੱਚ ਵੀ ਉਹੀ ਲਿਖਿਆ ਹੈ ਜੋ 1946 ਦੇ ਮਤੇ ਵਿੱਚ ਲਿਖਿਆ ਹੋਇਆ। ਸਿੱਖਾਂ ਦੀ ਸੋਚ ਉਹੀ ਹੈ, ਭੁਲੇਖੇ 'ਚ ਨਾ ਪਾਉਣ ਲੋਕ। ਸਿੱਖ ਸਭ ਤੋਂ ਸੁਹਿਰਦ ਤੇ ਸਿਆਣੀ ਕੌਮ ਹੈ। ਇਹਨਾਂ ਨੂੰ ਜਿਹੜਾ ਸ਼ਾਮ ਦਾਮ ਦੰਡ ਭੇਦ ਹੈ, ਉਹਦੇ ਚੋਂ ਜਿਹੜਾ ਸ਼ਾਮ ਹੈ, ਖੁਸ਼ਾਮਦੀਦ ਹੈ, ਉਹ ਬੜੀ ਵਾਰ ਖਰਾਬ ਕਰਦੀ ਹੈ। ਅਦਰਵਾਈਜ਼ ਅੰਮ੍ਰਿਤਸਰ ਐਲਾਨਨਾਮਾ ਜਿਹੜਾ ਇਸ ਪਾਰਟੀ ਦਾ ਏਜੰਡਾ ਹੈ, ਜਿਹੜਾ ਅਕਾਲ ਤਖਤ ਸਾਹਿਬ ਤੇ ਆ ਸਿਗਨੇਚਰ ਹੋਏ ਪਏ ਨੇ ਹੇਠਾਂ, ਅਮਰਿੰਦਰ ਸਿੰਘ, ਜਸਮੇਰ ਸਿੰਘ ਬਾਲਾ, ਸੁਰਜੀਤ ਸਿੰਘ ਬਰਨਾਲਾ, ਜਗਦੇਵ ਸਿੰਘ ਤਲਵੰਡੀ, ਭਾਈ ਮਨਜੀਤ ਸਿੰਘ ਤੇ ਸਿਮਰਨਜੀਤ ਸਿੰਘ ਮਾਨ ਨੇ ਸਿਗਨੇਚਰ ਕੀਤੇ ਨੇ। ਇਹ ਉਸ ਟਾਈਮ ਅੱਡ-ਅੱਡ ਅਕਾਲੀ ਦਲ ਸੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਕਿਹਾ ਕਿ ਅਸੀਂ ਅੰਮ੍ਰਿਤਸਰ ਐਲਾਨਨਾਮਾ ਮੰਨ ਕੇ ਚੱਲਾਂਗੇ। ਪਰ ਅੰਮ੍ਰਿਤਸਰ ਐਲਾਨਨਾਮਾ ਜਿਹੜਾ ਮੂਲ ਤੱਤ ਹੈ ਕਿ ਅਸੀਂ ਇੱਕ ਪ੍ਰਭੂ ਸੱਤਾ ਦੇਸ਼ ਸਥਾਪਿਤ ਕਰਨਾ ਹੈ, ਇਹ ਅੰਮ੍ਰਿਤਸਰ ਐਲਾਨਨਾਮਾ ਕਹਿੰਦਾ ਹੈ। ਉੱਥੋਂ ਸਾਰੇ ਭਗੌੜੇ ਹੋਏ ਨੇ। ਜੇ ਕੋਈ ਭਗੌੜਾ ਨਹੀਂ ਹੋਇਆ, ਇਸ ਸਟੇਜ ਦਾ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਨਹੀਂ ਹੋਈ। ਬੜੇ ਬਲਬਲੇ ਨੇ, ਜ਼ਰੂਰ ਕਰਾਂਗੇ, ਪਰ ਮੈਂ ਆਪਣੇ ਕਾਰਜਕਾਰੀ ਪ੍ਰਧਾਨ ਨੂੰ ਪੂਰਾ ਟਾਈਮ ਦੇਣਾ ਚਾਹੁੰਦਾ, ਇਸ ਲਈ ਆਪਣੀ ਗੱਲ ਨੂੰ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਹੈ ਪ੍ਰੋਫੈਸਰ ਸਾਹਿਬ ਦਾ। ਆ ਸਟੇਜ ਤੋਂ ਇੱਕ ਬੁੱਕ ਬਾਗੜੀ ਸਾਹਿਬ ਜੀਆਂ ਦੀ ਬਾਗੜੀ ਬੋਲੀ ਚ ਉਹ ਰਿਲੀਜ਼ ਕੀਤੀ ਜਾ ਰਹੀ ਹੈ ਬਾਬਾ ਕੁਲਦੀਪ ਸਿੰਘ ਜੀਆਂ ਵੱਲੋਂ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਇੱਕ ਤਾਂ ਜ਼ਰੂਰ ਪੜੋ ਜੀ। ਮੈਂ ਬੇਨਤੀ ਕਰ ਰਿਹਾ ਸਾਰੇ ਜਥੇਦਾਰਾਂ ਨੂੰ, ਸੁਣਨ ਵਾਲੇ ਹੁੰਦੇ ਨੇ, ਜਿਹੜੇ ਪ੍ਰਧਾਨ ਨੇ, ਪਾਰਟੀ ਦੇ ਵਰਕਿੰਗ ਕਮੇਟੀ ਮੈਂਬਰ ਨੇ, ਕਿ ਪਾਰਟੀ ਦੀ ਮੈਂਬਰਸ਼ਿਪ 14 ਦਸੰਬਰ ਤੋਂ ਚੱਲ ਰਹੀ ਹੈ। ਜਿਹੜੇ ਆਗੂਆਂ ਨੂੰ ਅਜੇ ਤੱਕ ਮੈਂਬਰਸ਼ਿਪ ਦੀਆਂ ਕਾਪੀਆਂ ਨਹੀਂ ਮਿਲੀਆਂ, ਉਹ ਹੁਣੇ ਸਟੇਜ ਦੇ ਬੈਕ ਤੋਂ ਪਿੱਛੋਂ ਪ੍ਰਾਪਤ ਕਰ ਸਕਦੇ ਹੋ। ਕੱਲ ਨੂੰ ਕੋਈ ਇਹ ਨਾ ਕਹੇ ਕਿ ਸਾਨੂੰ ਕਾਪੀਆਂ ਨਹੀਂ ਮਿਲੀਆਂ। ਕਾਪੀਆਂ ਜ਼ਰੂਰ ਲੈ ਕੇ ਜਾਓ। ਆਪਾਂ ਜਲਦੀ ਮੈਂਬਰਸ਼ਿਪ ਕੱਟ ਕੇ ਜਨਰਲ ਅਜਲਾਸ ਬੁਲਾਉਣਾ ਪਾਰਟੀ ਦਾ। ਸੋ ਸਤਿਕਾਰਯੋਗ ਜਥੇਦਾਰੋ, ਆਪਾਂ ਪਿੰਡਾਂ ਦੀ ਹਰ ਗਲੀ ਦੇ ਵਿੱਚ, ਹਰ ਦਹਲੀਜ਼ ਤੇ ਜਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸੁਨੇਹਾ ਲੈ ਕੇ ਜਾਣਾ ਹੈ। ਅੱਜ ਕਈ ਕਾਰਨਾਂ ਕਰਕੇ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੇ ਵਿੱਚ ਹਾਜ਼ਰ ਨਹੀਂ ਹੋ ਸਕੇ। ਉਹ ਵਿਦੇਸ਼ ਦੇ ਦੌਰੇ ਤੇ ਨੇ। ਉਹਨਾਂ ਨੂੰ ਅਸੀਂ ਸਾਰੇ ਮਿਸ ਕਰ ਰਹੇ ਹਾਂ। ਉਹਨਾਂ ਦੀ ਘਾਟ ਅਸੀਂ ਮਹਿਸੂਸ ਕਰ ਰਹੇ ਹਾਂ। ਪਰ ਹੁਣ ਪਾਰਟੀ ਦੇ ਫੈਸਲੇ ਅਨੁਸਾਰ ਜਿਨ੍ਹਾਂ ਦੇ ਮੋਢਿਆਂ ਤੇ ਪਾਰਟੀ ਜ਼ਿੰਮੇਵਾਰੀ ਦੇਣ ਲੱਗੀ ਹੈ,
ਜਿਨ੍ਹਾਂ ਨੂੰ ਜ਼ਿੰਮੇਵਾਰੀ ਦੇਣ ਲੱਗੀ ਹੈ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਦੀ, ਉਹ ਨੇ ਸਰਦਾਰ ਇਮਾਨ ਸਿੰਘ ਜੀ ਮਾਨ। ਉਹਨਾਂ ਨੇ ਤੁਹਾਡੇ ਨਾਲ ਪਾਰਟੀ ਦੀ ਵਿਚਾਰਧਾਰਾ ਅਤੇ ਕੌਮੀ ਫੈਸਲਿਆਂ ਬਾਰੇ ਗੱਲਾਂ ਬਾਤਾਂ ਕਰਦੀਆਂ ਨੇ। ਸੋ ਜਥੇਦਾਰੋ, ਆਪੋ ਆਪਣੀ ਜਗ੍ਹਾ ਤੇ ਬੈਠੋ। ਅਰਦਾਸ ਕਰਨ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ। ਸਾਰਾ ਬਹਾਦਰ ਸਿੰਘ ਜੀ ਪਸੌੜ। ਗੁਰੂ ਕੇ ਸਾਜੀ ਨਵਾਜੀ ਸਾਧ ਸੰਗਤ ਜੀ, ਆਪਣੇ ਕੈਲੀਫੋਰਨੀਆ ਦੇ ਪ੍ਰਧਾਨ ਜੋਗਾ ਸਿੰਘ ਜੀ ਵੱਲੋਂ ਕਿਤਾਬ ਜਾਰੀ ਕੀਤੀ ਜਾ ਰਹੀ ਹੈ, ਚੜ੍ਹਦੀ ਕਲਾ ਦੇ ਸੋਹਲੇ, ਉਹ ਅੱਜ ਰਿਲੀਜ਼ ਕੀਤੀ ਜਾ ਰਹੀ ਹੈ ਇਮਾਨ ਸਿੰਘ ਜੀ ਵੱਲੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਸਰਦਾਰ ਸਿੰਘਾਰਾ ਸਿੰਘ ਜੀ ਬਡਲਾ ਉਹਨਾਂ ਤੱਕ ਪਹੁੰਚਾ ਦੇਣਗੇ ਜੀ। ਗੁਰੂ ਕੇ ਸਾਜੀ ਨਵਾਜੀ ਸਾਧ ਸੰਗਤ ਜੀ, ਭਾਈ ਪਰਮਜੀਤ ਸਿੰਘ ਜੀ ਭਿਓਰਾ ਜੋ ਕਿ ਨਜ਼ਰਬੰਦ ਨੇ, ਜੇਲ੍ਹ 'ਚ ਬਹੁਤ ਦੇਰ ਤੋਂ, ਉਹਨਾਂ ਨੇ ਵੀ ਸਾਰੀ ਸੰਗਤ ਨੂੰ ਸੰਤਾਂ ਦੇ ਜਨਮ ਦਿਹਾੜੇ ਦੀ ਮੁਬਾਰਕਬਾਦ ਭੇਜੀ ਹੈ। ਸੋ ਹੁਣ ਮੈਂ ਬੇਨਤੀ ਕਰੂੰਗਾ, ਸਰਦਾਰ ਹਰਵਿੰਦਰ ਸਿੰਘ ਜੀ ਹੀਰਾ, ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਪਾਹੀ ਬਣ ਜਾ ਰਹੇ ਨੇ। ਉਹਨਾਂ ਨੂੰ ਕਿ ਉਹ ਆਉਣ ਤੇ ਸਰਦਾਰ ਇਮਾਮ ਸਿੰਘ ਤੋਂ ਆਪਣਾ ਸਨਮਾਨ ਹਾਸਲ ਕਰਨ। ਬੋਲੇ ਸੋ ਨਿਹਾਲ, ਅਕਾਲ। ਗੁਰੂ ਕੇ ਸਾਜੀ ਨਵਾਜੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਪਾਰਟੀ ਦੇ ਪ੍ਰਧਾਨ, ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਬੋਲੇ ਸੋ ਨਿਹਾਲ, ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਣਖੀਲੇ ਯੋਧਿਆਂ ਦੀ ਧਰਤੀ ਤੇ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੀ ਧਰਤੀ, ਇਨਕਲਾਬੀ ਸੋਚ ਰੱਖਣ ਵਾਲੇ ਸਾਡੇ ਸਤਿਕਾਰਯੋਗ ਭਗਤ ਰਵਿਦਾਸ ਜੀ ਮਹਾਰਾਜ ਔਰ ਉਹੀ ਸੋਚ ਨੂੰ ਪਾਲਣਾ ਕਰਦੇ ਹੋਏ ਸਾਡੇ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜਨਮ ਦਿਹਾੜਾ ਮਨਾਉਣ ਵਾਸਤੇ, ਉਰੇ ਭਗਤ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਉਣ ਵਾਸਤੇ ਇਹਨਾਂ ਦੀ ਸੋਚ ਤੇ ਤੁਰਨ ਵਾਲੀ ਇਨਕਲਾਬੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਹੋ ਜਿਹਾ ਸਮਾਂ ਸੀਗਾ ਜਿਸ ਵਿੱਚ ਭਗਤ ਰਵਿਦਾਸ ਮਹਾਰਾਜ ਆਪਣੇ ਵਚਨ ਕਰਕੇ ਗਏ। ਮੰਨੂ ਦਾ ਸਮਾਂ ਸੀਗਾ ਤੇ ਮੰਨੂ ਕਹਿੰਦਾ ਕੀ ਹੈ? ਕਹਿੰਦਾ ਬ੍ਰਹਮ ਦੇ ਜਿਹੜੇ 4 ਹਿੱਸੇ ਐ ਉਹ ਬਾਹਮਣ ਨੂੰ ਆਪਣੇ ਮੂੰਹ ਤੋਂ ਪੈਦਾ ਕਰਕੇ, ਛਤਰੀ ਨੂੰ ਮੋਢਿਆਂ ਤੋਂ, ਵੈਸ਼ ਨੂੰ ਪੱਟਾਂ ਤੋਂ ਤੇ ਸਾਡੇ ਵਰਗਿਆਂ ਨੂੰ ਆਪਣੇ ਪੈਰਾਂ ਤੋਂ, ਸ਼ੂਦਰਾਂ ਨੂੰ। ਸਾਧ ਸੰਗਤ ਜੀ, ਫੇਰ ਕੀ ਕਹਿੰਦਾ ਹੈ ਕਿ ਸ਼ੂਦਰ ਦਾ ਕੰਮ ਕੀ ਹੈ? ਕਹਿੰਦੇ ਕਿ ਜਿਹੜੇ ਉਤਲੇ ਵਰਨ ਨੇ, ਉੱਚ ਵਰਨ ਨੇ, 2 ਵਾਰੀ ਜੰਮੇ ਆ, ਉਹਨੂੰ ਸੇਵਾ ਕਰਨੀ ਬਿਨਾ ਕਿਸੇ ਰੋਸ ਤੋਂ, ਉਹ ਉਹਦਾ ਨੌਕਰ ਰਹੇ। ਉਹਨਾਂ ਦੇ ਨਾਂ ਵੀ ਉਸ ਤਰ੍ਹਾਂ ਦੇ ਰੱਖੇ। ਔਰ ਅੱਗੇ ਜਾ ਕੇ ਮੰਨੂ ਵਚਨ ਕਰਦਾ ਹੈ
ਕਿ ਕਦੀ ਵੀ ਬਾਹਮਣ ਨੂੰ ਕਿਸੇ ਹੋਰ ਵਰਨ ਨੂੰ ਰੋਟੀ ਨਹੀਂ ਦੇਣੀ ਚਾਹੀਦੀ, ਜੇ ਦਿੱਤੀ ਤਾਂ ਕਿਸੇ ਹੋਰ ਰਾਹੀਂ ਦੋ। ਜਿਹੜਾ ਬਾਹਮਣ ਕਿਸੇ ਸ਼ੂਦਰ ਨੂੰ ਪੜ੍ਹਾਵੇ ਉਹ ਫਿਰ ਸ਼ਰਧਾ 'ਚ ਨਹੀਂ ਆ ਸਕਦਾ, ਪੜ੍ਹਾਈ ਲਿਖਾਈ ਨਹੀਂ ਦੇ ਸਕਦੇ ਤੁਸੀਂ ਇਹਨੂੰ। ਫਿਰ ਕਹਿੰਦਾ ਕਿ ਜਿਹੜਾ ਸ਼ੂਦਰ ਕਿਸੇ ਨੂੰ ਸਿੱਖਿਆ ਦਿੰਦਾ ਉਸ ਤੋਂ ਨਹੀਂ ਲੈਣੀ ਚਾਹੀਦੀ, ਜਿਹੜਾ ਵੀ ਉਹਨਾਂ ਤੋਂ ਲੈਂਦਾ ਉਹ ਸਿੱਧੇ ਨਰਕ ਜਾਣਗੇ, ਨਰਕ। ਫਿਰ ਕਹਿੰਦਾ ਕਿ ਜਿਹੜੇ ਦੇਸ਼ 'ਚ ਸ਼ੂਦਰ ਸਲਾਹ ਦਿੰਦੇ ਆ ਜਾਂ ਰਾਜ ਕਰਦੇ ਆ ਉਹਦੇ 'ਚ ਰਹਿਣਾ ਨਹੀਂ ਚਾਹੀਦਾ। ਕਦੀ ਵੀ ਵੇਦ ਸ਼ੂਦਰ ਦੇ ਸਾਹਮਣੇ ਨਹੀਂ ਪੜੇ ਜਾਣੇ ਚਾਹੀਦੇ। ਜਿਹੜੇ ਦੇਸ਼ 'ਚ ਬਾਹਮਣ ਖੁਸ਼ ਨਹੀਂ ਉਹ ਦੇਸ਼ ਖਤਮ ਹੋ ਜਾਊਗਾ। ਜਿਹੜਾ ਰਾਜ ਜਿਹਦੇ ਵਿੱਚ ਸ਼ੂਦਰ ਆਪਣਾ ਫੈਸਲਾ ਕਾਨੂੰਨਨ ਸੁਣਾਉਂਦਾ ਹੈ ਉਹ ਜਿਵੇਂ ਗਊ ਦਲਦਲ 'ਚ ਡੁੱਬ ਜਾਂਦੀ ਹੈ ਉਦਾਂ ਡੁੱਬ ਜੂ। ਜਿਹੜਾ ਕਦੀ ਕੋਈ ਸ਼ੂਦਰ ਕਿਸੇ ਨੂੰ ਮਾੜਾ ਬੋਲ ਪਿਆ ਉੱਚ ਜਾਤੀ ਨੂੰ, ਉਹਦੀ ਜੀਭ ਕੱਟੀ ਜਾਊ। ਜੇ ਉਹਦਾ ਨਾਂ ਲੈਂਦਾ ਹੈ ਕਿਸੇ ਬਾਹਮਣ ਦਾ ਕਿਸੇ ਵਿਤਕਰੇ ਨਾਲ, ਮਾੜੀ ਸੋਚ ਨਾਲ, ਫਿਰ 10 ਉਂਗਲਾਂ ਲੰਬਾ ਤੱਤਾ ਲੋਹੇ ਦਾ ਜਿਹੜਾ ਕਿੱਲ ਹੈ ਉਹਦੇ ਮੂੰਹ 'ਚ ਠੋਕਿਆ ਜਾਊ। ਜੇ ਸ਼ੂਦਰ ਕਿਸੇ ਬਾਹਮਣ ਨੂੰ ਆਪਣਾ ਧਰਮ ਸਿਖਾਉਣਾ ਚਾਹੁੰਦਾ ਹੈ ਤਾਂ ਉਹਦੇ ਮੂੰਹ 'ਚ ਬਲ ਦਾ ਤੇਲ ਪਾਇਆ ਜਾਊਗਾ। ਕਹਿਣ ਦਾ ਭਾਵ ਇਹ ਹੈ ਕਿ ਜਿਹੋ ਜਿਹੇ ਸਮੇਂ ਤੇ ਮਹਾਰਾਜ ਰਵਿਦਾਸ ਜਿਉਂਦੇ ਸੀ ਉਹਦੇ ਵਿੱਚ ਵੀ ਰਾਜ ਭਾਗ ਦਾ ਉਹੀ ਕੰਮ ਸੀ ਜਿਹੜਾ ਅੱਜ ਤੁਹਾਨੂੰ ਭਾਰਤ ਕਰਕੇ ਦਿਖਾ ਰਿਹਾ। ਤੁਹਾਡੇ ਹੱਕ ਖੋਲਣੇ, ਤੁਹਾਨੂੰ ਰੈਡੀਕਲ ਕਹਿ ਕੇ ਤੁਹਾਡੇ ਉੱਤੇ ਹਮਲੇ ਕਰਦੇ ਨੇ, ਮਾਂ ਦਾ ਪੁੱਤ ਜਾ ਕੇ ਮਰਡਰ ਕਰ ਦੇਣਾ ਬਾਹਰਲੇ ਦੇਸ਼ਾਂ 'ਚ, ਕਿਉਂਕਿ ਉਹਦੀ ਗੱਲ ਇਹ ਬਾਹਮਣ ਨੂੰ ਸੁਣਨ 'ਚ ਠੀਕ ਨਹੀਂ ਲੱਗੀ। ਤਾਂ ਕਰਕੇ ਮਾਂ ਦਾ ਪੁੱਤ ਇੰਗਲੈਂਡ 'ਚ ਜਾ ਕੇ ਖੰਡਾ ਉੱਥੇ ਖਤਮ ਕੀਤਾ। ਅੱਜ ਦੇ ਯੁੱਗ ਦੇ ਜਿਹੜੇ ਸ਼ੂਦਰ ਹੈ ਉਹ ਸ਼ੂਦਰ ਕੌਣ ਹੈ? ਜਿਹੜੇ ਗੁਰੂ ਕੇ ਹੈ। ਤੁਹਾਨੂੰ ਸ਼ੂਦਰ ਬਣਾ ਕੇ ਰੱਖਿਆ, ਤੁਸੀਂ ਆਪਣੇ ਗੁਰੂ ਕੀ ਗੱਲ ਕਰ ਨਹੀਂ ਸਕਦੇ। ਜੇ ਦਮਦਮੀ ਟਕਸਾਲ ਦੇ ਮੁਖੀ ਬਣ ਗਏ ਤਾਂ ਤੁਸੀਂ ਸੰਤ ਜਰਨੈਲ ਸਿੰਘ ਬਾਬਾ ਦੀਪ ਸਿੰਘ ਦੀ ਗੱਲ ਨਹੀਂ ਕਰ ਸਕਦੇ। ਤੁਸੀਂ ਅੱਖਾਂ 'ਚ ਧੂੜ ਪਾ ਸਕਦੇ ਆ। ਜੇ ਤੁਸੀਂ ਗੁੰਮਰਾਹ ਕਰਨਾ ਹੈ ਤੁਸੀਂ ਉੱਠ ਕੇ ਉਹਨਾਂ ਦੀ ਗੱਲ ਕਰ ਸਕਦੇ ਹੋ, ਪਰ ਜੇ ਤੁਸੀਂ ਕੀਤਾ ਫਿਰ ਆ ਕੇ ਗੰਗਾ 'ਚ ਇਸ਼ਨਾਨ ਕਰਕੇ ਸਾਫ਼ ਸੁਥਰੇ ਵੀ ਹੋ ਕੇ ਸਾਨੂੰ ਦਿਖਾਓ। ਇਹ ਸਥਿਤੀ ਸਾਡੀ ਉਰੇ ਬਣੀ ਹੋਈ ਹੈ। ਸਾਧ ਸੰਗਤ ਜੀ, ਜਿੱਥੇ ਮਹਾਰਾਜ ਰਵਿਦਾਸ ਨੇ ਸਾਨੂੰ ਬੇਗਮਪੁਰੇ ਦਾ ਹੁਕਮ ਕੀਤਾ, ਉਹ ਬੇਗਮਪੁਰੇ ਦੇ ਵਿੱਚ ਕਿਹੋ ਜਿਹਾ ਹੋਣਾ ਚਾਹੀਦਾ ਸੀ? ਮੇਰੇ ਨਾਲ ਜਿਨ੍ਹਾਂ ਦੀ ਆਪਾਂ ਕਿਤਾਬ ਰਿਲੀਜ਼ ਕੀਤੀ ਹੈ, ਬਾਬਾ ਜੀ ਕਹਿੰਦੇ ਕਿ ਭਗਤ ਕਬੀਰ ਜੀ ਮਹਾਰਾਜ ਨੇ ਪਹਿਲਾਂ ਖਾਲਸ ਲਫ਼ਜ਼ ਵਰਤਿਆ ਸੀਗਾ। ਉਹਦੇ ਖਾਲਸ ਲਫ਼ਜ਼ ਵਰਤੇ ਤੇ ਭਗਤ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਬੇਗਮਪੁਰੇ ਦਾ ਆਦੇਸ਼ ਦਿੱਤਾ ਸੀਗਾ। ਉਸੇ ਸਮੇਂ ਤੇ ਜਿਉਂਦੇ ਗੁਰੂ ਨਾਨਕ ਸਾਹਿਬ ਨੇ ਇਹ ਮਹਾਨ ਭਗਤਾਂ ਦੀ ਬਾਣੀ ਕਿਸੇ ਹੋਰ ਥਾਂ 'ਚ ਰੁਲਣ ਦੀ ਥਾਂ ਉਹਨਾਂ ਨੇ ਆਪਣੇ ਪੋਥੀਆਂ 'ਚ ਦਰਜ ਕਰ ਲਈ। ਉਹੀ ਪੋਥੀਆਂ ਨੂੰ ਜਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦੇ ਕੇ ਫਿਰ ਅਮਰਦਾਸ ਸਾਹਿਬ ਮਹਾਰਾਜ ਨੂੰ, ਤੇ ਉਹ ਪੋਥੀਆਂ ਚਲਦੀਆਂ ਪੰਚਮ ਪਿਤਾ ਦੇ ਹੱਥ 'ਚ ਪਹੁੰਚੀਆਂ ਔਰ ਉਹ ਜਾ ਕੇ ਫਿਰ ਸਾਡੀ ਜਿਹੜੀ ਆਦਿ ਗ੍ਰੰਥ ਜਿਹਨੂੰ ਆਪਾਂ ਕਹਿੰਦੇ ਆ ਉਹਦੇ ਰੂਪ 'ਚ ਜਾ ਕੇ ਅਖੀਰ 'ਚ ਜਾ ਕੇ
ਦਸਮ ਪਿਤਾ ਜਿਨ੍ਹਾਂ ਦਾ ਸਰਬੰਸ ਦਾਨ ਕੀਤਾ, ਕਿਹਦੇ ਵਾਸਤੇ ਕੀਤਾ? ਜਦ ਭੀਮ ਚੰਦ ਬਿਲਾਸਪੁਰੀਆ, ਜਿੱਥੋਂ ਆ ਐਕਟਰੈਸ ਤੁਹਾਡੀ MP ਬਣੀ ਹੋਈ ਹੈ, ਉਹ ਮੰਡੀ ਸਾਈਡ ਤੋਂ, ਕੰਗਣਾ ਰਣੌਤ, ਉੱਥੋਂ ਭੀਮ ਚੰਦ ਜਦ ਆ ਕੇ ਕਹਿੰਦਾ ਕਿ ਮੈਂ ਤੇਰੇ ਨਾਲ, ਤੁਹਾਡੇ ਨਾਲ ਲੜਨਾ ਹੈ, ਲੜ ਕੇ ਮੈਂ ਤੁਹਾਡੇ ਸ਼ਸਤਰ ਹਾਸਲ ਕਰਨੇ ਆ, ਤੁਹਾਡਾ ਧਨ ਦੌਲਤ ਮੈਂ ਤੁਹਾਡੇ ਤੋਂ ਲੈਣਾ ਹੈ, ਕੁੱਟ ਖਾ ਕੇ ਫੇਰ ਜਾ ਕੇ ਆ ਕੇ ਲੇਲੜੀਆਂ ਕੱਢ ਕੇ ਕਹਿੰਦਾ ਕਿ ਕਸ਼ਮੀਰ ਦਾ ਜਿਹੜਾ ਸੂਬੇਦਾਰ ਆ ਮੇਰੇ ਤੋਂ ਪੈਸੇ ਮੰਗਦਾ ਹੈ, ਤੁਸੀਂ ਹੁਣ ਮੇਰੇ ਨਾਲ ਖੜ ਕੇ ਆ ਜਿਹੜਾ ਜਜ਼ੀਆ ਮੇਰੇ ਤੋਂ ਲਾਓ। ਗੁਰੂ ਸਾਹਿਬ ਨੇ ਉਹਦੀ ਮਦਦ ਕੀਤੀ। ਫੇਰ ਜਦ ਆ ਸੂਬੇ ਸਰਹੰਦ ਦੇ ਨਾਲ ਲੜਨ ਦਾ ਵਾਅਦਾ ਕੀਤਾ, ਕਹਿੰਦਾ ਸਾਡਾ ਪੰਗਤ ਵੱਖਰਾ ਕਰੋ, ਗੁਰੂ ਸਾਹਿਬ ਨੇ ਆ ਜਿਹੜੀ ਮਰਿਆਦਾ ਟੁੱਟਣ ਤੋਂ ਉਹਨੂੰ ਕਿਹਾ ਕਿ ਤੂੰ ਪਰਾਂ ਹੋ। ਫੇਰ ਜਾ ਕੇ ਉਹ ਬਿਲਾਸਪੁਰੀਏ ਮੰਡੀ ਵਾਲੇ ਆ ਸੂਬੇ ਸਰਹੰਦ ਨਾਲ ਲੜ ਕੇ ਗੁਰੂ ਸਾਹਿਬ ਨੇ ਆਪਣੇ ਨਿਯਮ ਮਾਨਸ ਕੀ ਜਾਤ ਸਭੇ ਇੱਕ ਪਛਾਣ ਬੋ, ਇਹ ਗੁਰੂ ਸਾਹਿਬ ਨੇ ਤਾਂ ਸਾਨੂੰ ਆਪਣਾ ਸਰਬੰਸ ਦਾਨ ਕਰਕੇ ਇਹ ਨਿਯਮ ਬਖਸ਼ਿਆ ਹੈਗਾ। ਜਿਹੜੀ ਚੀਜ਼ ਮਹਾਰਾਜ ਰਵਿਦਾਸ ਨੇ ਸਾਨੂੰ ਸਿਖਾਉਣ ਦਾ ਯਤਨ ਕੀਤਾ ਤੇ ਸਫਲ ਰਹੇ, ਇਹ ਸਾਰੀ ਇੱਕ ਇਨਕਲਾਬ ਤੇ ਆਜ਼ਾਦੀ ਦੀ ਬਾਣੀ ਹੈ, ਇਹ ਮੁਕਤੀ ਦੀ ਬਾਣੀ ਹੈ। ਇਹ ਸਾਡੇ ਗੁਰੂ ਸਾਹਿਬ ਉਸ ਪਦਵੀ ਤੇ ਤਾਂ ਬੈਠੇ ਹੈ ਕਿਉਂਕਿ ਸਰਬੰਸ ਵੀ ਦਾਨ ਤੇ ਔਰ ਆਪਣਾ ਜੀਵਨ ਵੀ ਨਹੀਂ ਉਹਨਾਂ ਨੇ ਖੱਬੇ ਸੱਜੇ ਹੋਣ ਦਿੱਤਾ। ਇਸ ਸੋਚ ਦੇ ਉੱਤੇ ਬਾਬਾ ਦੀਪ ਸਿੰਘ ਨੇ ਟਕਸਾਲ ਚਲਾਈ ਔਰ ਇਸ ਸੋਚ ਨੂੰ ਸੱਟ ਲੱਗਣ ਤੋਂ ਆਪਣਾ ਸੀਸ ਗਵਾਇਆ। ਔਰ ਇਸ ਸੋਚ ਨੂੰ ਇਸ ਦੇਸ਼ 'ਚ ਜਿਵੇਂ ਪ੍ਰੋਫੈਸਰ ਸਾਹਿਬ ਨੇ ਦੱਸਿਆ, ਇਹਦੇ ਸੰਵਿਧਾਨ 'ਚ ਗੁਲਾਮ ਹੋਣ ਦੇ ਥਾਂ ਜਿੱਥੇ ਸਾਨੂੰ ਧਾਰਾ 25 'ਚ ਕਹਿੰਦੇ ਆ ਕਿ ਸਿੱਖਸ ਆਰ ਡੀਮਡ ਟੂ ਬੀ ਹਿੰਦੂਸ, ਉਹਦੇ ਬਰਖਲਾਫ ਖੜ ਕੇ ਆਪਣੇ ਗੁਰੂ ਸਾਹਿਬ ਦੇ ਤਾਬਿਆਂ ਬੈਠ ਕੇ ਸੀਨੇ 'ਚ ਗੋਲੀ, ਜਿਹੜੇ ਅਸੀਂ ਅੱਜ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਯਾਦ ਕਰਦੇ ਆਂ, ਉਹਨਾਂ ਨੇ ਸਟੈਂਡ ਲਾ ਕੇ ਸਾਨੂੰ ਫੇਰ ਆਜ਼ਾਦ ਕੀਤਾ। ਨਹੀਂ ਅਸੀਂ ਤਾਂ ਮੰਨ ਬੈਠੇ ਸੀਗੇ ਕਿ ਇਹ ਜਿਹੜਾ ਸੰਵਿਧਾਨ ਕਹਿੰਦਾ ਕਿ ਹਿੰਦੂ ਧਰਮ ਸਰਵੋਤਮ ਹੈ, ਅਸੀਂ ਉਹਦੇ ਹਿੱਸੇ ਆਂ, ਉਹ ਅਸੀਂ ਮੰਨ ਬੈਠੇ ਸੀ। ਪਰ ਗੁਰੂ ਸਾਹਿਬ ਨੇ ਤਾਂ ਥਾਂ ਥਾਂ ਸਾਨੂੰ ਹੁਕਮ ਕੀਤਾ। ਸਵਈਆਂ 'ਚ ਕਹਿੰਦੇ ਆ, ਪਈ ਗਏ ਜਬ ਤੇ ਤੁਮਰੇ तब तो कोई आंख तरे नहीं आन्यो, राम रहीम पुराण कुरान अनेक कहे मत एक ना मान्यो, सिमरत शास्त्र वेद सवे बहु भेद कहे हम एक ना जान्यो। ओ महाराज श्री अस्पान कृपा तुमरी, कर मैं ना कहो सब तोहे बधान्यो। साध संगत जी ਅਸੀਂ नहीं है हिंदू, गुरु साहब सानू स्पष्ट कहने हैं, ਅਸੀਂ मनु दे पुजारी नहीं है। फिर पैरों महला पंजवा अंग 1136 ते कहंदे, ना हम हिंदू ना मुसलमान, माफ करना ये मैं गलत ले गया, पैरों महला पंजवा, वर्त ना रहो ना हम रमदान, ते सेवी जो रखे निदान, एक गुसाई अल्लाह मेरा हिंदू तुर्क दुहा नवेरा। रहाओ हज काबे जाओ ना तीर्थ पूजा, एको सेवी और ना दूजा, पूजा करो ना निवाज गुजराओ, एक निरंकार ले रिदे नमस्कार। ना हम हिंदू ना मुसलमान, अल्लाह राम के पिंड पुराण, कहो कबीर एहो कहा वखाना, गुर पीर मिल खुद खसम पछाना। श्री गुरु ग्रंथ साहिब अंग 1136। सो ਅਸੀਂ ਇਹ ਸੰਵਿਧਾਨ ਜਿਵੇਂ ਸਾਨੂੰ ਦੱਸਿਆ ਉਹਨੂੰ ਕਿਵੇਂ ਮੰਨ ਲਈਏ ਜਦ ਗੁਰੂ ਸਾਹਿਬ ਹਾਜ਼ਰ ਨਾਜ਼ਰ ਸਾਨੂੰ ਸਪਸ਼ਟ ਕਹਿੰਦੇ ਆ ਕਿ ਅਸੀਂ ਹਿੰਦੂ ਨਹੀਂ ਹੈਗੇ ਤੇ ਇਹ ਹਿੰਦੁਸਤਾਨ ਬਣ ਗਿਆ ਹੈਗਾ ਤੇ ਇਹਨੂੰ ਕਿਸੇ ਹੋਰ ਦੀ ਕਦਰ ਨਹੀਂ। ਜੇ ਇਹ ਡਾਕਟਰ ਅੰਬੇਦਕਰ ਦਾ ਪਾਰਟ 3 ਕਨਸਟੀਟਿਊਸ਼ਨ ਦਾ ਮੰਨਦੇ, ਫਿਰ ਸਾਡਾ ਬਿਨਾਂ ਕਾਨੂੰਨ ਤੋਂ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਿਵੇਂ ਹੁੰਦੀ। ਜੇ ਅੱਜ ਅਸੀਂ ਜਾ ਕੇ ਆਪਣੇ ਸਤਿਕਾਰਯੋਗ
ਇਨਾਮ ਦਿੱਤਾ ਹੈਗਾ ਸਰ ਜਸਵੰਤ ਸਿੰਘ ਖਾਲੜਾ ਨੂੰ, ਉਹ ਮਨੁੱਖੀ ਅਧਿਕਾਰ ਦੇ ਬਰਖਲਾਫ ਜੋ ਕੰਮ ਕੀਤਾ ਹੈ ਉਹ ਕਾਢ ਸਾਨੂੰ ਕਰਕੇ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਜਸਟਿਸ ਕੁਲਦੀਪ ਸਿੰਘ ਤੋਂ ਉਹੀ 5-5 ਰੁਪਏ ਦੇ ਸਟੈਂਪ ਪੇਪਰਾਂ ਤੇ ਸਾਈਨ ਕਰਾ ਕੇ ਉਦਾਂ ਹੀ ਕੇਸ ਚਲਾਏ ਹੋਏ ਹੈਗੇ ਆ। ਜੇ ਇਹ ਦੇਸ਼ ਅੱਜ ਸਿੱਖਾਂ ਨੂੰ ਕਾਨੂੰਨ ਦੇ ਦਾਇਰੇ ਤੋਂ ਮਾਰਦਾ ਹੈ, ਫਿਰ ਇਹਦੀ ਸੋਚ ਕਿੱਥੋਂ ਆਉਂਦੀ ਹੈ? ਇਹ ਅੰਬੇਦਕਰ ਸਾਹਿਬ ਦੇ ਸੰਵਿਧਾਨ ਤੋਂ ਕਿ ਮਨੂ ਕੀ ਸਮ੍ਰਿਤੀ ਤੋਂ, ਜਿਹੜਾ ਸਾਨੂੰ ਸ਼ੂਦਰ ਮੰਨਦਾ ਹੈਗਾ, ਜਿਹੜਾ ਸਾਨੂੰ ਧੱਕੇ ਨਾਲ ਗੁਰੂ ਸਾਹਿਬ ਤੋਂ ਵੱਖਰਾ ਕਰਕੇ ਆਪਣੇ ਵਿੱਚ ਰੱਖਦਾ ਹੈ। ਹੁਣ ਜਿਸ ਸਥਿਤੀ 'ਚ ਅਸੀਂ ਫਸੇ ਹਾਂ, ਉਹਦੇ ਕੀ ਆਪਾਂ ਰਾਹ ਚੱਕ ਸਕਦੇ ਹਾਂ? ਦੇਖੋ, ਇਹਨਾਂ ਨੇ ਨਰਿੰਦਰ ਮੋਦੀ ਨੇ 2015 'ਚ 100ਵਾਂ ਆਪਣਾ ਸੰਵਿਧਾਨ ਦੀ ਤਬਦੀਲੀ ਕੀਤੀ ਹੈ। ਉਹਦੇ ਵਿੱਚ ਬੰਗਲਾਦੇਸ਼ ਦੇ ਬਾਰਡਰ ਤੇ ਲੈਣ ਦੇਣ ਕੀਤੀ ਹੈ। ਉੱਥੇ 17,000 ਏਕੜ ਬੰਗਲਾਦੇਸ਼ ਨੂੰ ਦਿੱਤੇ, ਵਟਾਈ 'ਚ 7,000 ਏਕੜ ਬੰਗਲਾਦੇਸ਼ ਤੋਂ ਲਿੱਤੇ। ਕਹਿਣ ਦਾ ਭਾਵ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ ਇਹਨਾਂ ਨੇ 10,000 ਕਿੱਲੇ ਦਿੱਤੇ। ਤੇ ਜੇ ਅਸੀਂ ਮੰਗੀਏ ਫਿਰ ਇਸ 'ਚ ਮਾੜਾ ਕੀ ਹੈ? ਜੇ ਤੁਸੀਂ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ ਦੇ ਸਕਦੇ ਹੋ, ਫਿਰ ਸਿੱਖਾਂ ਨੂੰ ਖਾਲਸਾ ਸਥਾਨ ਵਾਸਤੇ ਜ਼ਮੀਨ ਕਿਉਂ ਨਹੀਂ ਦੇ ਸਕਦੇ? ਜਦ ਅਸੀਂ ਖਾਲਿਸਤਾਨ ਮੰਗਦੇ ਆਂ, ਅਸੀਂ ਕੋਈ ਸੈਸ਼ਨ ਜਾਂ ਹੋਰ ਨਹੀਂ ਕਰ ਰਹੇ, ਅਸੀਂ ਤਾਂ ਉਹ ਕਰ ਰਹੇ ਆਂ ਜੋ ਤੁਸੀਂ ਕਰਕੇ ਇਸਲਾਮ ਨੂੰ ਦਿੱਤਾ ਹੈ। ਅਸੀਂ ਕਿਉਂ ਨਾ ਲੈ ਸਕੀਏ? ਇਹ ਸਾਡਾ ਹੱਕ ਹੈ, ਕਿਉਂਕਿ ਤੁਸੀਂ ਹੋਰਾਂ ਨੂੰ ਵੀ ਦਿੱਤਾ, ਤੁਸੀਂ ਪ੍ਰੈਜ਼ੀਡੈਂਟ ਸੈੱਟ ਕੀਤਾ ਤਾਂ ਅਸੀਂ ਮੰਗ ਰਹੇ ਆਂ। ਫਿਰ ਜਿਹੜਾ ਆ ਤੁਹਾਡੀ ਨਵੀਂ ਧਾਰਾ BNS ਦੇ ਵਿੱਚ 150 ਨੰਬਰ ਤੁਸੀਂ ਪਾਤਾ ਹੈਗਾ ਕਿ ਜਿਹੜਾ ਵੀ ਕੋਈ ਗੱਲ ਕਰੂਗਾ ਸੈਸ਼ਨ ਜੀ, ਉਹਦੇ ਉੱਤੇ ਕੇਸ ਪਊਗਾ। ਜਿਹੜਾ 124 ਹੈ ਸੁਪਰੀਮ ਕੋਰਟ ਨੇ ਰੱਦ ਕਰਤਾ, ਉਹ ਤੁਸੀਂ BNS 'ਚ 150 ਫੇਰ ਲਾਗੂ ਕਰਤਾ। ਤੇ ਇਹਦੇ ਬਰਖਲਾਫ 20 ਅਗਸਤ ਨੂੰ ਆਪਾਂ ਨੇ ਜਾ ਕੇ ਜਿਹੜੇ ਠੀਕਰੀਵਾਲ ਸੇਵਾ ਸਿੰਘ ਜੀ ਸੀਗੇ, ਉਹਨਾਂ ਦੇ ਉੱਤੇ ਜਿਹੜਾ ਕੇਸ ਪਿਆ ਸੀਗਾ, ਉਹ ਸੰਗਰੂਰ ਦੇ ਪਿੰਡ ਖੜਿਆਲ ਦੇ ਵਿੱਚ ਜਿਹੜਾ ਕੇਸ ਪਿਆ ਸੀ, ਉੱਥੇ ਅਸੀਂ ਕਾਨਫਰੰਸ ਕਰਾਂਗੇ ਕਿ ਇਹ ਤੁਸੀਂ ਜਿਹੜਾ ਨਵੀਂ ਧਾਰਾ ਦਿੱਤੀ ਹੈ, ਇਹ ਅਲਟਰਾ ਵਾਇਜ਼ ਆਫ ਦਾ ਕਨਸਟੀਟਿਊਸ਼ਨ ਹੈ। ਇਲਾਹਾਬਾਦ ਹਾਈ ਕੋਰਟ ਨੇ ਵੀ 124A ਨੂੰ ਬਿਲਕੁਲ ਅਲਟਰਾ ਵਾਇਜ਼ ਕਿਹਾ ਸੀਗਾ ਤੇ ਸੁਪਰੀਮ ਕੋਰਟ ਵੀ ਇਸ ਤੇ ਪਾਬੰਦੀਆਂ ਲਾਉਂਦਾ ਹੈ। ਪਰ ਅਸੀਂ ਇਹਦੇ ਲਾਗੂ ਹੋਣ ਤੋਂ ਆਪਾਂ ਕਹੀਏ ਕਿ ਇਹ ਗਲਤ ਹੈ। ਸਾਧ ਸੰਗਤ ਜੀ, ਜੇ ਇਹ ਜ਼ਮੀਨ ਦੇ ਸਕਦੇ ਆ ਤੇ ਦਿੱਤੀ ਹੈ ਤਾਂ ਅਸੀਂ ਕਿਉਂ ਨਾ ਲਈਏ? ਫਿਰ ਦੂਜੀ ਗੱਲ ਆ ਗਈ ਅੰਤਰਰਾਸ਼ਟਰੀ ਕਾਨੂੰਨ। ਅੰਤਰਰਾਸ਼ਟਰੀ ਕਾਨੂੰਨ ਯੂਐਨ ਚਾਰਟਰ ਉਸ ਸਮੇਂ ਨੂੰ ਮੁੱਖ ਰੱਖਦੇ ਹੋਏ ਜਿੱਥੇ ਭੇਦ ਆਪਸ 'ਚ ਸੀਗੇ, ਉਹਨਾਂ ਨੇ ਜਿਹੜਾ ਆਰਟੀਕਲ 1 ਪਾਰਟ 2 ਹੈ ਉਹਦੇ ਵਿੱਚ ਕਿਹਾ ਹੈਗਾ ਐਵਰੀ ਪੀਪਲ, ਹਰੇਕ ਜਿਹੜੇ ਵਿਚਾਰਧਾਰਾ ਵਾਲੇ ਲੋਕ ਹੈਗੇ, ਹੈਵ ਦਾ ਰਾਈਟ, ਉਹਨਾਂ ਦਾ ਹੱਕ ਹੈ ਟੂ ਸੈਲਫ ਡਿਟਰਮੀਨੇਸ਼ਨ, ਖੁਦ ਮੁਖਤਿਆਰੀ। ਇਹ ਉਹਦੇ ਵਿੱਚ ਲਿਖਿਆ ਹੋਇਆ ਹੈ। ਭਾਰਤ ਦਾ ਆਰਟੀਕਲ 51 ਕਹਿੰਦਾ ਹੈ ਕਿ ਤੁਸੀਂ ਹਰੇਕ ਇੰਟਰਨੈਸ਼ਨਲ ਟ੍ਰੀਟੀ ਮੰਨਣੀ ਹੈਗੀ ਹੈ ਤੇ ਭਾਰਤ ਨੇ ਸਾਈਨ ਕੀਤਾ ਹੋਇਆ ਹੈਗਾ। ਫਿਰ ਸਾਨੂੰ ਖੁਦ ਮੁਖਤਿਆਰੀ ਮੰਗਣਾ ਭਾਰਤ ਦੇ ਕਾਨੂੰਨ ਦੇ ਅੰਦਰ ਦਰਜ ਹੈ ਤੇ ਸੁਪਰੀਮ ਕੋਰਟ ਵੀ ਮੰਨਦਾ ਹੈ। ਫਿਰ ਅਸੀਂ ਮੰਗਦੇ ਆਂ, ਇਸ ਸਟੇਜ ਤੋਂ ਮੰਗਦੇ ਆਂ, ਮਹਾਰਾਜ ਰਵਿਦਾਸ ਦੀ ਸੋਚ ਦੇ ਅਧੀਨ ਮੰਗਦੇ ਆਂ, ਬੇਗਮਪੁਰਾ ਦੇ ਰਾਹ ਤੇ ਮੰਗਦੇ ਆਂ, ਸਰ ਆਪਣੇ ਸੰਤ ਜਰਨੈਲ ਸਿੰਘ ਖਾਲਸਾ ਦੇ ਖਾਲਸਾਈ ਸੋਚ ਦੇ ਅਧੀਨ ਖਾਲਿਸਤਾਨ ਮੰਗਦੇ ਆਂ, ਜਿਹੜਾ ਬੇਗਮਪੁਰੇ ਦੇ ਰਾਹ ਤੇ ਹੋਵੇ। ਸਾਧ ਸੰਗਤ ਜੀ, ਅਸੀਂ ਬਿਲਕੁਲ ਜਾਇਜ਼ ਗੱਲਾਂ ਕਰ ਰਹੇ ਆਂ, ਬਿਲਕੁਲ ਕਾਨੂੰਨ ਦੇ ਦਾਇਰੇ 'ਚ ਕਰ ਰਹੇ ਆਂ, ਆਪਣੇ ਹੱਕ ਮੰਗ ਰਹੇ ਆਂ। ਇਹ ਸਟੇਜ ਤੇ ਅੱਜ ਜਦ ਅਸੀਂ ਆਪਣੇ ਭਗਤਾਂ ਨੂੰ ਯਾਦ ਕਰਦੇ ਆਂ, ਸੰਤਾਂ ਨੂੰ ਯਾਦ ਕਰਦੇ ਆਂ, ਅਸੀਂ ਉਹ ਸਾਡੀ ਆਜ਼ਾਦ ਸੋਚ ਬਾਣੀ, ਸਾਡੇ ਜਿਹੜੇ ਸ਼ਹੀਦ ਹੈ ਉਹਨਾਂ ਨੂੰ ਚੇਤੇ ਕਰਕੇ ਅਸੀਂ ਇਸ ਸਟੇਜ ਤੋਂ ਅੱਜ ਇਹੀ ਹੱਕ ਮੰਗਦੇ ਆਂ, the right to self determination, ਆਜ਼ਾਦੀ, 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 ਖਾਲਿਸਤਾਨ, ਖਾਲਿਸਤਾਨ।
ਲੰਬੀ ਤਾਂ ਬਹੁਤ ਲਿਜਾ ਸਕਦੇ ਆ, ਪਰ ਆ ਸਾਡਾ ਹੱਕ ਹੈ, ਅਸੀਂ ਮੰਗ ਰਹੇ ਹਾਂ ਤੇ ਸਾਨੂੰ ਮਿਲਣਾ ਚਾਹੀਦਾ ਹੈ। ਇੰਨੀ ਕੀ ਬੇਨਤੀ ਕਰਦਾ, ਆਪ ਤੋਂ ਮੈਂ ਆਗਿਆ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਸਾਹਿਬ ਨੇ ਥੋੜਾ ਜਿਹਾ ਹੋਰ ਵੀ ਕਿਹਾ ਸੀਗਾ ਕਿ ਜਿਹੜੇ ਤੁਹਾਡੇ ਹਿਊਮਨ ਰਾਈਟਸ ਦੇ ਅਬਿਊਜ਼ਸ ਹੈ ਉਹਦੀ ਡਾਕੂਮੈਂਟੇਸ਼ਨ ਕਰਨੀ ਹੈ, ਤੇ ਜਿਹੜੀ ਸਾਡੀ ਕੋਲੋਨਾਈਜੇਸ਼ਨ ਹੋਣੀ ਹੈ ਉਹਦੀ ਡਾਕੂਮੈਂਟੇਸ਼ਨ ਕਰਨੀ ਹੈ। ਉਹ ਅਗਲੀ ਵਾਰੀ ਆਪਾਂ ਵਿਚਾਰ ਕਰ ਲਾਂਗੇ। ਮੇਰਾ ਖਿਆਲ ਦੂਰੋਂ ਸੰਗਤਾਂ ਆਈਆਂ, ਇੰਨੀਆਂ ਗੱਲਾਂ ਕਰਦੇ ਆਗਿਆ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਹੁਣ ਅਰਦਾਸ ਹੋਵੇ। At Grainger, we're for the ones who pay attention to every little detail. The ones who fuss, tinker, and sweat the small stuff. Because you know the tiniest thing can make the biggest difference when it comes to keeping business moving. We get it. We're the same way, offering access to product experts to help you quickly and easily find what you need. So whatever your industry, you know you're always getting professional grade products. Call, click Grainger.com, or just stop by. Grainger, for the ones who get it done. The kind introduction, and I want to start by thanking President Macron for hosting the event and, of course, for the lovely dinner last night. During the dinner, President Macron looked at me and asked if I would like to speak, and I said, Mr. President, I'm here for the good company and free wine, but I have to earn my keep today. And I, of course, want to thank Prime Minister Modi for being here and for co-hosting the summit, for all of you for participating. And I'm not here this morning to talk about AI safety, which was the title of the conference a couple of years ago. I'm here to talk about AI opportunity. When conferences like this convene to discuss a cutting-edge technology, oftentimes I think our response is to be too self-conscious, too risk-averse. But never have I encountered a breakthrough in tech that so clearly calls us to do precisely the opposite. Now, our administration, the Trump administration, believes that AI will have countless revolutionary applications in economic innovation, job creation, national security, healthcare, free expression, and beyond. And to restrict its development now will not only unfairly benefit incumbents in the space, it would mean paralyzing one of the most promising technologies we have seen in generations. Now, with that in mind, I'd like to make 4 main points today. Number 1, this administration will ensure that American AI technology continues to be the gold standard worldwide, and we are the partner of choice for others, foreign countries, and certainly businesses as they expand their own use of AI. Number 2, we believe that excessive regulation of the AI sector could kill a transformative industry just as it's taking off, and will make every effort to encourage pro-growth AI policies. And I like to see that deregulatory flavor making its